ਜੋ ਵਿਸ਼ੇਸ਼ ਦੀਵਾਨ ਕਥਾ ਕੀਰਤਨ ਢਾਡੀ ਦਰਬਾਰ ਹੋਣਗੇ। ਸਭ ਸੰਗਤਾਂ ਹਾਜ਼ਰੀ ਲਵਾਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤਿਚਰ ਮੂਲ ਨਾ ਥੁੜੀ ਦੋ, ਜਿਚਰ ਆਪ ਕਿਰਪਾਲ। ਸ਼ਬਦ ਆਖੋਟ ਬਾਬਾ ਨਾਨਕਾ, ਖਾਹੇ ਖਰਚ ਧਨ ਮਾਲ। ਖਾਂਬ ਕਾਂਦੜੇ ਜੇਲਹਾਂ, ਕਿੰਨਾ ਸਾਵੀ ਤੋਲ। ਤਨ ਜੜਾਈ ਆਪਣੇ, ਲਹਾ ਸੋ ਸਜਣ ਟੋਲ। ਸਜਣ ਸੱਚਾ ਪਾਤਸ਼ਾਹ, ਸਿਰ ਸ਼ਾਹਾਂ ਦੇ ਸ਼ਾਹ। ਜਿਸ ਪਾਸ ਬੈਠਿਆ ਸੋਹੀਐ, ਸਭਨਾਂ ਦਾ ਵਿਸਾਹੋ। ਸੱਜਣ ਸੱਚਾ ਪਾਤਸ਼ਾਹ, ਸਿਰ ਸ਼ਾਹਾਂ ਦੇ ਸ਼ਾਹੋ। ਜਿਸ ਪਾਸ ਬੈਠਿਆ ਸੋਹੀਐ, ਸਭਨਾਂ ਦਾ ਵਿਸਾਹੋ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਸ਼ਲੋਕ ਮਹੱਲਾ ਨੌਵਾਂ। ਗੁਣ ਗੋਬਿੰਦ ਗਾਇਓ ਨਹੀਂ, ਜਨਮ ਅਕਾਰਥ ਕੀਨ। ਕਹੋ ਨਾਨਕ ਹਰਿ ਭਜ ਮਨਾ, ਜਿਹ ਬਿਦ ਜਲ ਕਉ ਮੀਨ। ਦੇਖਿਅਨ ਸਿਉ ਕਾਹੇ ਰਚਿਓ, ਨਿਮਖ ਨ ਹੋਏ ਉਦਾਸ। ਕਹੋ ਨਾਨਕ ਭਜ ਹਰਿ ਮਨਾ, ਪਰੈ ਨ ਜਮ ਕੀ ਫਾਸ। ਤਰ ਨਾ ਪੋਏ ਉਹੀ ਗਇਓ, ਲਿਓ ਜਰਾ ਤਨ ਜੀਤ। ਕਹੋ ਨਾਨਕ ਭਜ ਹਰਿ ਮਨਾ, ਔਦ ਜਾਤ ਹੈ ਬੀਤ। ਬਿਰਦ ਭਇਓ ਸੂਝੈ ਨਹੀਂ, ਕਾਲ ਪਹੁੰਚਿਓ ਆਨ। ਕਹੋ ਨਾਨਕ ਨਰ ਬਾਵਰੇ, ਕਿਉ ਨ ਭਜੈ ਭਗਵਾਨ। ਧਨ ਦਾਰਾ ਸੰਪਤ ਸਗਲ, ਜਿਨ ਆਪਣੀ ਕਰ ਮਾਨ। ਇਨ ਮੈਂ
ਕਛ ਸੰਗੀ ਨਹੀਂ। ਨਾਨਕ ਸਾਚੀ ਜਾਨ। ਪਤ ਤੇ ਉਦਾਰਨ ਭੈ ਹਰਨ। ਹਰਿ ਅਨਾਥ ਕੇ ਨਾਥ। ਕਹੋ ਨਾਨਕ ਤੇ ਜਾਣੀਐ ਸਦਾ ਬਸਤ ਤੁਮ ਸਾਥ। ਧਨ ਧਨ ਜਿਹ ਤੋ ਕੋ ਦਿਓ ਤਾ ਸਿਓ ਨਿਹੋ ਨ ਕੀਨ। ਕਹੋ ਨਾਨਕ ਨਰ ਬਾਵਰੇ ਅਬ ਕਿਉ ਡੋਲਤ ਦੀਨ। ਧਨ ਧਨ ਸੰਪੈ ਸੁਖ ਦਿਓ ਅਰ ਜਿਹਨੀ ਕੇ ਤਾਮ। ਕਹੋ ਨਾਨਕ ਸੁਨ ਰੇ ਮਨਾ ਸਿਮਰਤ ਕਾਹੇ ਨ ਰਾਮ। ਸਭ ਸੁਖ ਦਾਤਾ ਰਾਮ ਹੈ ਦੂਸਰ ਨਾਹਿ ਨ ਕੋਇ। ਕਹੋ ਨਾਨਕ ਸੁਨ ਰੇ ਮਨਾ ਤੇ ਸਿਮਰਤ ਗਤ ਹੋਏ। ਜਿਹ ਸਿਮਰਤ ਗਤ ਪਾਈਐ ਤੇ ਭਜੜੇ ਤੈ ਮੀਤਾ। ਕਹੋ ਨਾਨਕ ਸੁਨ ਰੇ ਮਨਾ ਔਦ ਘਟਤ ਹੈ ਨੀਤਾ। ਪੰਚ ਤਾਤ ਕੋ ਤਨ ਰਚਿਓ ਜਾਨੋ ਚਤਰ ਸੁਜਾਨਾ। ਜਿਹ ਤੇ ਉਪਜਿਓ ਨਾਨਕਾ ਲੀਨ ਤਾਹੇ ਮੈਂ ਮਾਨਾ। ਘਟ ਘਟ ਮੈਂ ਹਰ ਜੂ ਬਸੈ ਸੰਤਨ ਕਹੇ ਉਪਕਾਰ। ਕਹੋ ਨਾਨਕ ਤੇ ਭਜ ਮਨਾ ਪਉ ਨਿਦ ਉਤਰਹਿ ਪਾਰ। ਸੁਖ ਦੁਖ ਜਿਹ ਪਰਸੈ ਨਹੀਂ ਲੋਭ ਮੋਹ ਅਭਿਮਾਨ। ਕਹੋ ਨਾਨਕ ਸੁਨ ਰੇ ਮਨਾ ਸੋ ਮੂਰਤ ਭਗਵਾਨ। ਉਸ ਤਤ ਨਿੰਦਿਆ ਨਾਹਿ ਜਿਹ ਕੰਚਨ ਲੋ ਸਮਾਨ। ਕਹੋ ਨਾਨਕ ਸੁਨ ਰੇ ਮਨਾ ਮੁਕਤ ਤਾਹੇ ਤੈ ਜਾਨ। ਹਰਖ ਸੋਗ ਜਾ ਕੈ ਨਹੀਂ ਬੈਰੀ ਮੀਤ ਸਮਾਨ। ਕਹੋ ਨਾਨਕ ਸੁਨ ਰੇ ਮਨਾ ਮੁਕਤ ਤਾਹੇ ਤੈ ਜਾਨ। ਭੈ ਕਾਹੂ ਕੋ ਦੇਤ ਨਹਿ ਨਹਿ ਭੈ ਮਾਨਤ ਆਨ। ਕਹੋ ਨਾਨਕ ਸੁਨ ਰੇ ਮਨਾ ਗਿਆਨੀ ਤਾਹੇ ਬਖਾਨਾ। ਜਿਹ ਬਿਖਿਆ ਸਗਲੀ ਤਜੀ ਲਿਓ ਭੇਖ ਬੈਰਾਗ। ਕਹੋ ਨਾਨਕ ਸੁਨ ਰੇ ਮਨਾ ਤੇ ਨਰ ਮਾਥੈ ਭਾਗ। ਜਿਹ ਮਾਇਆ ਮਮਤਾ ਤਜੀ ਸਭ ਤੇ ਭਇਓ ਉਦਾਸ। ਕਹੋ ਨਾਨਕ ਸੁਨ ਰੇ ਮਨਾ ਤੇ ਘਟ ਬ੍ਰਹਮ ਨਿਵਾਸ। ਜਿਹ ਪ੍ਰਾਨੀ ਹਉ ਮੈਂ ਤਜੀ ਕਰਤਾ ਰਾਮ ਪਛਾਨਾ। ਕਹੋ ਨਾਨਕ ਬਹੁ ਮੁਕਤ ਨਰ ਇਹ ਮਨ ਸਾਚੀ ਮਾਨਾ। ਭੈ ਨਾਸਨ ਦੁਰਮਤ ਹਰਨ ਕਲ ਮੈਂ ਹਰ ਕੋ ਨਾਮ। ਨਿਸ ਦਿਨ ਜੋ ਨਾਨਕ ਭਜੈ ਸਫਲ ਹੋਏ ਤੇ ਕਾਮ। ਜਿਹ
ਗੋਬਿੰਦ ਭਜੋ ਕਰਨ ਸੁਨੋ ਹਰ ਨਾਮ। ਕਹੋ ਨਾਨਕ ਸੁਨ ਰੇ ਮਨਾ ਪਰਹਿ ਨ ਜਮ ਕੈ ਧਾਮ। ਜੋ ਪ੍ਰਾਨੀ ਮਮਤਾ ਤਜੈ ਲੋਭ ਮੋਹ ਅਹੰਕਾਰ। ਕਹੋ ਨਾਨਕ ਆਪਨ ਤਰੈ ਔਰ ਨ ਲੇਤ ਉਧਾਰ। ਜਿਉ ਸੁਪਨਾ ਯਾਰ ਪੇਖਨਾ ਐਸੇ ਜਗ ਕੋ ਜਾਨਾ। ਇਨ ਮੈਂ ਕਛ ਸਾਚੋ ਨਹੀਂ ਨਾਨਕ ਬਿਨ ਭਗਵਾਨ। ਇਸ ਦਿਨ ਮਾਇਆ ਕਾਰਨੇ ਪ੍ਰਾਨੀ ਡੋਲਤ ਨੀਤ। ਕੋਟਨ ਮੈਂ ਨਾਨਕ ਕੋ ਨਾਰਾਇਣ ਜਿਹ ਚੀਤ। ਜੈਸੇ ਜਲ ਤੇ ਬੁੱਧ ਬੁਧਾ ਉਪਜੈ ਬਿਨ ਸਨੀਤ। ਜਗ ਰਚਨਾ ਤੈਸੇ ਰਚੀ ਕਹੋ ਨਾਨਕ ਸੁਨ ਮੀਤ। ਪ੍ਰਾਨੀ ਕਛੂ ਨ ਚੇਤਈ ਮਦ ਮਾਇਆ ਕੈ ਅੰਧ। ਕਹੋ ਨਾਨਕ ਬਿਨ ਹਰ ਭਜਨ ਪਰਤ ਤਾਹੇ ਜਮ ਫੰਦ। ਜੋ ਸੁਖ ਕੋ ਚਾਹੈ ਸਦਾ ਸਰਨ ਰਾਮ ਕੀ ਲੇਹ। ਕਹੋ ਨਾਨਕ ਸੁਨ ਰੇ ਮਨਾ ਦੁਰਲਭ ਮਾਨੁਖ ਦੇਹ। ਮਾਇਆ ਕਾਰਨ ਧਾਵਹੀ ਮੂਰਖ ਲੋਕ ਅਜਾਨਾ। ਕਹੋ ਨਾਨਕ ਬਿਨ ਹਰ ਭਜਨ ਬਿਰਥਾ ਜਨਮ ਸਿਰਾਨਾ। ਜੋ ਪ੍ਰਾਨੀ ਨਿਸ ਦਿਨ ਭਜੈ ਰੂਪ ਰਾਮ ਤੇ ਜਾਨਾ। ਹਰ ਜਨ ਹਰ ਅੰਤਰ ਨਹੀਂ ਨਾਨਕ ਸਾਚੀ ਮਾਨਾ। ਮਨ ਮਾਇਆ ਮੈਂ ਫਦ ਰਹਿਓ ਬਿਸਰਿਓ ਗੋਬਿੰਦ ਨਾਮਾ। ਕਹੋ ਨਾਨਕ ਬਿਨ ਹਰ ਭਜਨ ਜੀਵਨ ਕੌਨੇ ਕਾਮਾ। ਪ੍ਰਾਨੀ ਰਾਮ ਨ ਚੇਤਈ ਮਦ ਮਾਇਆ ਕੈ ਅੰਧ। ਕਹੋ ਨਾਨਕ ਹਰ ਭਜਨ ਬਿਨ ਪਰਤ ਤਾਹੇ ਜਮ ਫੰਦ। ਸੁਖ ਮੈਂ ਬਹੁ ਸੰਗੀ ਭਏ ਦੁਖ ਮੈਂ ਸੰਗ ਨ ਕੋਏ। ਕਹੋ ਨਾਨਕ ਹਰ ਭਜ ਮਨਾ ਅੰਤ ਸਹਾਈ ਹੋਏ। ਜਨਮ ਜਨਮ ਭਰਮਤ ਫਿਰਿਓ ਮਿਟਿਓ ਨ ਜਮ ਕੋ ਤਰਾਸ। ਕਹੋ ਨਾਨਕ ਹਰ ਭਜ ਮਨਾ ਨਿਰਭੈ ਪਾਵਹਿ ਬਾਸ। ਯਤਨ ਬਹੁਤ ਮੈਂ ਕਰ ਰਹਿਓ ਮਿਟਿਓ ਨ ਮਨ ਕੋ ਮਾਨਾ। ਗੁਰਮਤਿ ਸਿਓ ਨਾਨਕ ਫਦਿਓ ਰਾਖ ਲਿਓ ਭਗਵਾਨ। ਬਾਲ ਜੁਆਨੀ ਅਰ ਬਿਰਦ ਫੁਨ ਤੀਨ ਅਵਸਥਾ ਜਾਨ। ਕਹੋ ਨਾਨਕ ਹਰ ਭਜਨ ਬਿਨ ਬਿਰਥਾ ਸਭ ਹੀ ਮਾਨ। ਕਰਣੋ ਤੋ ਸੋਨਾ ਕੀਓ ਪਰਿਓ ਲੋਭ ਕੈ ਫੰਦ। ਨਾਨਕ
ਸਮਿਓ ਰਮ ਗਇਓ ਅਬ ਕਿਉ ਰੋਵਤ ਅੰਧ ਮਨ ਮਾਇਆ ਮੈਂ ਰਮ ਰਹਿਓ ਨਿਕਸਤ ਨਾਹਿ ਨ ਮੀਤਾ ਨਾਨਕ ਮੂਰਤ ਚਿਤਰ ਜਿਉ ਛਾੜਤ ਨਾਹਿ ਨ ਪੀਤਾ ਨਰ ਚਾਹਤ ਕਛ ਔਰ ਔਰੈ ਕੀ ਔਰੈ ਪਾਈ ਚਿਤਵਤ ਰਹੋ ਠਗੌਰ ਨਾਨਕ ਫਾਸੀ ਗਲ ਪਰੀ ਯਤਨ ਬਹੁਤ ਸੁਖ ਕੇ ਕੀਏ ਦੁਖ ਕੋ ਕੀਓ ਨਾ ਕੋਏ ਕੋ ਨਾਨਕ ਸੁਨ ਰੇ ਮਨਾ ਹਰ ਭਾਵੈ ਸੋ ਹੋਏ ਜਗਤ ਭਿਖਾਰੀ ਫਿਰਤ ਹੈ ਸਭ ਕੋ ਦਾਤਾ ਰਾਮ ਕੋ ਨਾਨਕ ਮਨ ਸਿਮਰਤੇ ਪੂਰਨ ਹੋਵੈ ਕਾਮ ਝੂਠੈ ਮਾਨ ਕਹਾ ਕਰੈ ਜਗ ਸੁਪਨੇ ਜਿਉ ਜਾਨ ਇਨ ਮੈਂ ਕਛ ਤੇਰੋ ਨਹੀਂ ਨਾਨਕ ਕਹਿਓ ਬਖਾਨ ਗਰਭ ਕਰਤ ਹੈ ਦੇਹ ਕੋ ਬਿਨ ਸੈਸ਼ਨ ਮੈਂ ਮੀਤਾ ਜੇ ਪ੍ਰਾਨੀ ਹਰ ਜਸ ਕਹਿਓ ਨਾਨਕ ਤੇ ਜਗ ਜੀਤਾ ਜੇ ਘਟ ਸਿਮਰਨ RAM ਕੋ ਸੋ ਨਰ ਮੁਕਤਾ ਜਾਨ ਤੇ ਨਰ ਹਰ ਅੰਤਰ ਨਹੀਂ ਨਾਨਕ ਸਾਚੀ ਮਾਨ ਏਕ ਭਗਤ ਭਗਵਾਨ ਜੇ ਪ੍ਰਾਨੀ ਕੈ ਨਾਹਿ ਮਨ ਜੈਸੇ ਸੂਕਰ ਸਵਾਨ ਨਾਨਕ ਮਾਨੋ ਤਾਹੇ ਤਨ ਸੁਆਮੀ ਕੋ ਗ੍ਰਹਿ ਜਿਉ ਸਦਾ ਸਵਾਨ ਤਜਤ ਨਹੀਂ ਨਿਤ ਨਾਨਕ ਇਹ ਬਿਦ ਹਰ ਭਜੋ ਇਕ ਮਨ ਹੋਏ ਇਕ ਚਿਤ ਤੀਰਥ ਵਾਰ ਤਿਆਰ ਦਾਨ ਕਰ ਮਨ ਮੈਂ ਧਰੈ ਗੁਮਾਨ ਨਾਨਕ ਨੇ ਫਲ ਜਾਤ ਤੇ ਜਿਉ ਕੁੰਚਰ ਇਸ਼ਨਾਨ ਸਿਰ ਕੰਪਿਓ ਪਗ ਡਗ ਮਗੇ ਨੈਣ ਜੋਤ ਤੇਹੀਨਾ ਕਹੋ ਨਾਨਕ ਇਹ ਬਿਦ ਭਾਈ ਤਉ ਨ ਹਰ ਰਸ ਲੀਨਾ ਨਿਜ ਕਰ ਦੇਖਿਓ ਜਗਤ ਮੈਂ ਕੋ ਕਾਹੋ ਕੋ ਨਾਹੀ ਨਾਨਕ ਥਿਰ ਹਰ ਭਗਤ ਹੈ ਤੇ ਰਾਖੋ ਮਨ ਮਾਏ ਜਗ ਰਚਨਾ ਸਭ ਝੂਠ ਹੈ ਜਾਨ ਲਿਹੋ ਰੇ ਮੀਤਾ ਕਹਿ ਨਾਨਕ ਥਿਰ ਨਾ ਰਹੈ ਜਿਉ ਬਾਲੂ ਕੀ ਪੀਤਾ ਰਾਮ ਗਇਓ ਰਾਵਣ ਗਇਓ ਜਾ ਕੋ ਬਹੁ ਪਰਵਾਰ ਕਹੋ ਨਾਨਕ ਥਿਰ ਕਛ ਨਹੀਂ ਸੁਪਨੇ ਜਿਉ ਸੰਸਾਰ ਚਿੰਤਾ ਤਾ ਕੀ ਕੀਜੀਐ ਜੋ ਅਨਹੋਣੀ ਹੋਏ ਇਹੋ ਮਾਰਗ ਸੰਸਾਰ ਕੋ ਨਾਨਕ ਫਿਰ ਨਹੀਂ ਕੋਏ ਜੋ ਉਪਰ
ਭਜਿਓ ਸੋ ਬਿਨਸ ਹੈ ਪਰੋ ਆਜ ਕੈ ਕਾਲ। ਨਾਨਕ ਹਰ ਗੁਣ ਗਾਏ ਲੈ ਛਾੜ ਸਗਲ ਜੰਜਾਲ ਦੋਹਰਾ। ਬਲ ਛੁਟ ਕਿਉ ਬੰਧਨ ਪਰੇ ਕਛੂ ਨ ਹੋਤ ਉਪਾਏ। ਓ ਨਾਨਕ ਅਬ ਓਟ ਹਰ ਗਜ ਜਿਉ ਹੋ ਸਹਾਏ। ਬਲ ਹੋਆ ਬੰਧਨ ਛੁਟੇ ਸਭ ਕਿਛ ਹੋਤੇ ਉਪਾਏ। ਨਾਨਕ ਸਭ ਕਿਛ ਤੁਮਰੇ ਹਾਥ ਮੈਂ ਤੁਮ ਹੀ ਹੋਤ ਸਹਾਏ। ਸੰਗ ਸਖਾ ਸਭ ਤਜ ਗਏ ਕੋ ਨ ਨਿਭਿਓ ਸਾਥ। ਕਹੋ ਨਾਨਕ ਇਹ ਬਿਪਤ ਮੈਂ ਟੇਕ ਏਕ ਰਘੁਨਾਥ। ਨਾਮ ਰਹਿਓ ਸਾਧੂ ਰਹਿਓ ਰਹਿਓ ਗੁਰ ਗੋਬਿੰਦ। ਕਹੋ ਨਾਨਕ ਇਹ ਜਗਤ ਮੈਂ ਕਿਨ ਜਪਿਓ ਗੁਰਮੰਤ। ਰਾਮ ਨਾਮ ਔਰ ਮੈਂ ਗਹਿਓ ਜਾ ਕੈ ਸਮ ਨਹੀਂ ਕੋਏ। ਇਹ ਸਿਮਰਤ ਸੰਕਟ ਮਿਟੈ ਦਰਸ ਤੁਹਾਰੋ ਹੋਏ। ਰਾਮ ਨਾਮ ਔਰ ਮੈਂ ਗਹਿਓ ਜਾ ਕੈ ਸਮ ਨਹੀਂ ਕੋਏ। ਇਹ ਸਿਮਰਤ ਸੰਕਟ ਮਿਟੈ ਦਰਸ ਤੁਹਾਰੋ ਹੋਏ। ਮੁੰਦਾਵਣੀ ਮਹੱਲਾ ਪੰਜਵਾ ਥਾਲ ਵਿੱਚ ਤਿਨ ਵਸਤੂ ਪਈਓ ਸਤ ਸੰਤੋਖ ਵਿਚਾਰੋ। ਅੰਮ੍ਰਿਤ ਨਾਮ ਠਾਕੁਰ ਕਾ ਪਇਓ ਜਿਸ ਕਾ ਸਬਸ ਆਧਾਰੋ। ਜੇ ਕੋ ਖਾਵੇ ਜੇ ਕੋ ਪੁੰਚੈ ਤਿਸ ਕਾ ਹੋਏ ਉਧਾਰੋ। ਇਹ ਵਸਤ ਤਜੀ ਨਹਿ ਜਾਈ ਨਿਤ ਨਿਤ ਰਖਿਓਰ ਧਾਰੋ। ਧਮ ਸੰਸਾਰ ਚਰਨ ਲਗ ਤਰੀਐ ਸਭ ਨਾਨਕ ਬ੍ਰਹਮ ਪਸਾਰੋ। ਸਲੋਕ ਮਹੱਲਾ ਪੰਜਵਾ। ਤੇਰਾ ਕੀਤਾ ਜਾਤੋ ਨਾਹੀ ਮੈਨੋ ਜੋਗ ਕੀ ਤੋਈ। ਮੈਂ ਨਿਰਗੁਣ ਆਰੇ ਕੋ ਗੁਣ ਨਾਹੀ ਆਪੇ ਤਰਸ ਪਇਓਈ। ਤਰਸ ਪਿਆ ਮਿਹਰਾਮਤ ਹੋਈ ਸਤਿਗੁਰ ਸੱਜਣ ਮਿਲਿਆ। ਨਾਨਕ ਨਾਮ ਮਿਲੈ ਤਾਂ ਜੀਵਾ ਤਨ ਮਨ ਥੀਵੈ ਹਰਿਆ। ਤਰਸ ਪਿਆ ਮਿਹਰਾਮਤ ਹੋਈ ਸਤਿਗੁਰ ਸੱਜਣ ਮਿਲਿਆ। ਨਾਨਕ ਨਾਮ ਮਿਲੈ ਤਾਂ ਜੀਵਾ ਤਨ ਮਨ ਥੀਵੈ ਹਰਿਆ। ਇੱਕ ਓੰਕਾਰ ਸਤਿਗੁਰ ਪ੍ਰਸਾਦ ਰਾਗ ਮਾਲਾ। ਰਾਗ ਏਕ ਸੰਗ ਪੰਚ ਬਰੰਗਨ ਸੰਗੇ ਅੱਲਾ ਪਹਿ ਆਠੋ ਨੰਦਨ। ਪ੍ਰਥਮ ਰਾਗ ਭੈਰੋ ਵੈ ਕਰਹੀ ਪੰਚ ਰਾਗਨੀ ਸੰਗ ਉਚਰਹੀ। ਪ੍ਰਥਮ ਭੈਰਵੀ ਬਿਲਾਵਲੀ ਪੁਨਿਆ ਕੀ ਗਾਵੈ ਬੰਗਲੀ। ਪੁਨ ਅਸਲੇ ਕੀ ਭਈ ਵਾਰੀ ਏ ਭੈਰੋ ਕੀ ਪੰਚੋ ਨਾਰੀ।
ਪੰਚਮ ਹਰਖ ਦਿਸਾਖ ਸੁਨਾਵਹਿ, ਬੰਗਾਲ ਮਾਧ ਮਾਧਵ ਗਾਵਹਿ। ਲਲਤ ਬਿਲਾਵਲ ਗਾਵਹੀ, ਆਪਣੀ ਆਪਣੀ ਭਾਂਤ। ਅਸ਼ਟ ਪੁੱਤਰ ਭੈਰਵ ਕੇ ਗਾਵਹਿ, ਗਾਇਨ ਪਾਤਰ। ਦੁਤੀਆ ਮਾਲ ਕੋ ਸਕਿਆ ਲਾਪਹਿ, ਸੰਗ ਰਾਗਨੀ ਪੰਚੋ ਥਾਪਹਿ। ਗੋਂਡ ਕਰੀ ਅਰਦੇਵ ਗੰਧਾਰੀ, ਗੰਧਾਰੀ ਸਿਹੁਤੀ ਉਚਾਰੀ। ਤਨਾਸਰੀਏ ਪੰਚੋ ਗਾਈ, ਮਾਲ ਰਾਗ ਕੌਸਕ ਸੰਗ ਲਾਈ। ਮਾਰੂ ਮਸਤ ਅੰਗ ਮੇ ਵਾਰਾ, ਪ੍ਰਬਲ ਚੰਡ ਕੋ ਸਕਿਓ ਵਾਰਾ। ਖੋ ਖਟਿਓ ਭੌਰਾ ਨਦ ਗਾਏ, ਅਸ਼ਟ ਮਾਲ ਕੌਸਕ ਸੰਗ ਲਾਏ। ਪੁਨੇ ਆਇਓ ਹਿੰਡੋਲ, ਪੰਚ ਨਾਰ ਸੰਗ ਅਸ਼ਟ ਸੁਤ। ਉਠਹਿ ਤਾਨ ਕਲੋਲ, ਗਾਇਨ ਤਾਰ ਮਿਲਾਵਹੀ। ਤੇ ਲੰਗੀ ਦੇਵ ਕਰੀ ਆਈ, ਬਸੰਤੀ ਸੰਦੂਰ ਸੁਹਾਈ। ਸਰਸ ਹੀਰੀ ਲੈ ਭਾਰ ਜਾ, ਸੰਗ ਲਾਈ ਪੰਚੋ ਆਰਜਾ। ਸੁਰਮਾਨੰਦ ਭਾਸ ਕਰ ਆਏ, ਚੰਦਰ ਬਿਮੰਗਲਨ ਸੁਹਾਏ। ਸਰਸ ਵਾਨੋ ਆਏ ਬਿਨੋਦਾ, ਗਾਵੇ ਸਰਸ ਬਸੰਤ ਕਮੋਦਾ। ਅਸ਼ਟ ਪੁੱਤਰ ਮੈਂ ਕਹੇ ਸਵਾਰੀ, ਪੁਨ ਆਈ ਦੀਪਕ ਕੀ ਵਾਰੀ। ਕਸ਼ੇਲੀ ਪਟ ਮੰਜਰੀ, ਟੋਡੀ ਕਹੀ ਅਲਾਪ। ਕਾਮੋਦੀਓ ਗੂਜਰੀ, ਸੰਗ ਦੀਪਕ ਕੇ ਥਾਪ। ਕਾਲੰਕਾ ਕੁੰਤਲਿਓ ਰਾਮਾ, ਕਮਲ ਕੁਸਨ ਚੰਪਕ ਕੇ ਨਾਮਾ। ਗੌਰਾਇਓ ਕਾਨਰਾ ਕਲਿਆਣਾ, ਅਸ਼ਟ ਪੁੱਤਰ ਦੀਪਕ ਕੇ ਜਾਨਾ। ਸਭ ਮਿਲ ਸ੍ਰੀ ਰਾਗਵੈ ਗਾਵੈ, ਪੰਚੋ ਸੰਗ ਵਰੰਗਨ ਲਾਵੈ। ਵੈਰਾਰੀ ਕਰਨਾਟੀ ਧਰੀ, ਗਬਰੀ ਗਾਵੈ ਆਸਾਵਰੀ। ਤੇ ਪਾਸ਼ੈ ਸਿੰਧ ਵੀ ਆਲਾਪੀ, ਸ੍ਰੀ ਰਾਗ ਸਿਉ ਪੰਚੋ ਥਾਪੀ। ਸਾਲੂ ਸਾਰਗ ਸਾਗਰਾ, ਔਰ ਗੋਂਡ ਗੰਭੀਰ। ਅਸ਼ਟ ਪੁੱਤਰ ਸ੍ਰੀ ਰਾਗ ਕੇ, ਗੋਂਡ ਕੁੰਭ ਹਮੀਰ। ਖਸ਼ਟ ਮੇਘ ਰਾਗ ਬੈ ਗਾਵਹਿ, ਪੰਚੋ ਸੰਗ ਬਰੰਗਨ ਲਾਵਹਿ। ਸੋਰਠ ਗੋਂਡ ਮਲਾਰੀ ਧੁਨੀ, ਪੁਨ ਗਾਵਹਿ ਆਸਾ ਗੁਣ ਗੁਨੀ। ਊਚੈ ਸੁਰ ਸੂਹੋ ਪੁਨ ਕੀਨੀ, ਮੇਘ ਰਾਗ ਸਿਉ ਪੰਚੋ ਚੀਨੀ। ਪੈਰਾ ਧਰ ਗਜ ਧਰ ਕੇ ਦਾਰਾ, ਜਬਲੀ ਧਰ ਨਾਟਿਓ ਜਲ ਧਾਰਾ। ਪੁਨ ਗਾਵਹਿ ਸ਼ੰਕਰ ਆਉ ਸਿਆਮਾ, ਮੇਘ ਰਾਗ ਪੁੱਤਰਨ ਕੇ ਨਾਮਾ। ਅਸ਼ਟ ਰਾਗ ਯੁਨ ਗਾਏ, ਸੰਗ ਰਾਗਨੀ ਤੇ ਸਭੈ ਪੁੱਤਰ ਰਾਗਨ ਕੇ। 18 10 20 ਖਸ਼ਟ ਰਾਗ ਹੁਨ ਗਾਏ। ਸੰਗ ਰਾਗਨੀ ਦੇਸ, ਸਭੈ ਪੁੱਤਰ ਰਾਗਨ ਕੇ। 18 10 20 ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ। ਅਕਾਲ ਮੂਰਤ ਆਜੂਨੀ ਸੈਭੰ ਗੁਰ ਪ੍ਰਸਾਦ ਜਪ।
ਆਦ ਸੱਚ ਜੁਗਾਦ ਸੱਚ ਹੈ ਭੀ ਸੱਚ ਨਾਨਕ ਹੋਸੀ ਭੀ ਸੱਚ। ਸੋਚੈ ਸੋਚ ਨਾ ਹੋਵਈ ਜੇ ਸੋਚੀ ਲੱਖ ਵਾਰ, ਚੁਪੈ ਚੁੱਪ ਨਾ ਹੋਵਈ ਜੇ ਲਾਇ ਰਹਾ ਲਿਵਤਾਰ। ਭੁਖਿਆ ਭੁੱਖ ਨਾ ਉਤਰੀ ਜੇ ਬੰਨਾ ਪੁਰੀਆ ਭਾਰ, ਸਹਿਸ ਸਿਆਣਪਾ ਲੱਖੋ ਹੀ ਤਾਂ ਇੱਕ ਨਾ ਚੱਲੈ ਨਾਲ। ਕਿਵ ਸਚਿਆਰਾ ਹੋਈਐ ਕਿਵ ਕੂੜੈ ਟੁੱਟੈ ਪਾਲ, ਹੁਕਮ ਰਜਾਈ ਚੱਲਣਾ ਨਾਨਕ ਲਿਖਿਆ ਨਾਲ। ਹੁਕਮੀ ਹੋਵਨ ਆਕਾਰ ਹੁਕਮ ਨਾ ਕਹਿਆ ਜਾਈ, ਹੁਕਮੀ ਹੋਵਨ ਜੀ ਹੁਕਮ ਮਿਲੈ ਵਡਿਆਈ। ਹੁਕਮੀ ਉਤਮ ਨੀਚ ਹੁਕਮ ਲਿਖ ਦੁਖ ਸੁਖ ਪਾਈਐ, ਇਕ ਨਾ ਹੁਕਮੀ ਬਖਸ਼ੀਸ਼ ਇਕ ਹੁਕਮੀ ਸਦਾ ਪਵਾਈਐ। ਹੁਕਮੈ ਅੰਦਰ ਸਭ ਕੋ ਬਾਹਰ ਹੁਕਮ ਨਾ ਕੋਏ, ਨਾਨਕ ਹੁਕਮੈ ਜੇ ਬੁਝੈ ਤਾ ਹਉ ਮੈਂ ਕਹਿ ਨਾ ਕੋਏ। ਗਾਵੈ ਕੋ ਤਾਣ ਹੋਵੈ ਕਿਸੈ ਤਾਣ, ਗਾਵੈ ਕੋ ਦਾਤ ਜਾਣੈ ਨਿਸ਼ਾਨ। ਗਾਵੈ ਕੋ ਗੁਣ ਵਡਿਆਈ ਆਚਾਰ, ਗਾਵੈ ਕੋ ਵਿਦਿਆ ਵਿਖਮ ਵਿਚਾਰ। ਗਾਵੈ ਕੋ ਸਾਜ ਕਰੇ ਤਨ ਖੇ, ਗਾਵੈ ਕੋ ਜੀ ਲੈ ਫਿਰ ਦੇਹ। ਗਾਵੈ ਕੋ ਜਾਪੈ ਦਿਸੈ ਦੂਰ, ਗਾਵੈ ਕੋ ਵੇਖੈ ਹਾਦਰਾ ਹਦੂਰ। ਕਥ ਨਾ ਕਥੀ ਨਾ ਆਵੈ ਟੋਟ, ਕਤ ਕਤ ਕਥੀ ਕੋਟੀ ਕੋਟ ਕੋਟ। ਦੇਦਾ ਦੇ ਲੈ ਦੇ ਤਕ ਪਾਹੇ, ਜੁਗਾ ਜੁਗੰਤਰ ਖਾਹੀ ਖਾਹੇ। ਹੁਕਮੇ ਹੁਕਮ ਚਲਾਏ ਰਾਹੋ, ਨਾਨਕ ਵਿਗਸੈ ਵੇ ਪ੍ਰਵਾਹੋ। ਸਾਚਾ ਸਾਹਿਬ ਸਾਚ ਨਾਏ, ਭਾਖਿਆ ਪਾਉ ਅਪਾਰੋ। ਆਖੈ ਮੰਗੈ ਦੇਹ ਦੇਹ, ਦਾਤ ਕਰੇ ਦਾਤਾਰ। ਫਿਰ ਕੇ ਅੱਗੇ ਰਖੀਐ ਜਿਤ ਦਿਸੈ ਦਰਬਾਰ। ਮੋਹਾਉ ਕੇ ਬੋਲਣ ਬੋਲੀਐ ਜਿਤ ਸੁਣ ਧਰੇ ਪਿਆਰ। ਅੰਮ੍ਰਿਤ ਵੇਲਾ ਸਚ ਨਾਉ ਵਡਿਆਈ ਵਿਚਾਰ। ਕਰਮੀ ਆਵੇ ਕਪੜਾ ਨਦਰੀ ਮੁਖ ਦੁਆਰ, ਨਾਨਕ ਏਵੈ ਜਾਣੀਐ ਸਭ ਆਪੇ ਸਚਿਆਰ। ਥਾਪਿਆ ਨਾ ਜਾਏ ਕੀਤਾ ਨਾ ਹੋਏ, ਆਪੇ ਆਪ ਨਿਰੰਜਨ ਸੋਏ। ਜਿਨ ਸੇਵਿਆ ਤਿਨ ਪਾਇਆ ਮਾਨ, ਨਾਨਕ ਗਾਵੀਐ ਗੁਣੀ ਨਿਧਾਨ। ਗਾਵੀਐ ਸੁਣੀਐ ਮਨ ਰਖੀਐ ਭਾਉ, ਦੁਖ ਪਰ ਹਰ ਸੁਖ ਕਰ ਲੈ ਜਾਏ। ਗੁਰਮੁਖ ਨਾਦੰ ਗੁਰਮੁਖ ਵੇਦੰ ਗੁਰਮੁਖ ਰਹਿਆ ਸਮਾਈ। ਗੁਰ ਈਸ਼ਰ ਗੁਰ ਗੋਰਖ ਬਰਮਾ ਗੁਰ ਪਾਰਬਤੀ ਮਾਈ। ਜੇ ਹਉ ਜਾਣਾ ਆਖਾ ਨਾਹੀ, ਕਹਿਣਾ ਕਥਨ ਨਾ ਜਾਈ। ਗੁਰਾ ਇੱਕ ਦੇਹ 부ਝਾਈ, ਸਭਨਾ ਜੀਆਂ ਕਾ ਇਕ ਦਾਤਾ। ਸੋ ਮੈਂ ਵਿਸਰ ਨਾ ਜਾਈ। ਤੀਰਥ ਨਾਵਾਂ ਜੇ ਤਿਸ ਪਾਵਾਂ, ਵਿਣ ਭਾਣੇ ਕੇ ਨਾਏ ਕਰੀ। ਜੇ ਤਿਸ ਰਟਿਉ ਪਾਈ ਵੇਖਾ, ਵਿਣ ਕਰਮਾਂ ਕੇ ਮਿਲੈ ਲਈ। ਮਤ ਵਿੱਚ ਰਤਨ ਜਵਾਹਰ ਮਾਣਕ, ਜੇ ਇੱਕ ਗੁਰ ਕੀ ਸਿੱਖ ਸੁਣੀ। ਗੁਰਾ ਇੱਕ ਦੇਹ 부ਝਾਈ, ਸਭਨਾ ਜੀਆਂ ਕਾ ਇਕ ਦਾਤਾ। ਸੋ ਮੈਂ ਵਿਸਰ ਨਾ ਜਾਈ। ਜੇ ਜੁਗ ਚਾਰੇ ਆਰਜਾ ਹੋਰ ਦਸੋਣੀ ਹੋਏ, ਨਵਾ ਖੰਡਾ ਵਿੱਚ ਜਾਣੀਐ ਨਾਲ ਚੱਲੈ ਸਭ ਕੋਏ। ਚੰਗਾ ਨਾ ਉਰਖਾਇ ਕੈ ਜਸ ਕੀਰਤ ਜਗ ਲੈ, ਜੇ ਤਿਸ ਨਦਰ ਨਾ ਆਵਈ ਤਵਾਤ ਨ ਪੁੱਛੈ ਕੀ। ਕੀਟਾ ਅੰਦਰ ਕੀਟ ਕਰੇ ਦੋਸ਼ੀ ਦੋਸ ਧਰੇ, ਨਾਨਕ ਨਿਰਗੁਣ ਗੁਣ ਕਰੇ। ਗੁਣਵੰਤਿਆ ਗੁਣ ਦੇ ਤਿਹਾ ਕੋਈ ਨਾ ਸੁਝਈ, ਜੇ ਤਿਸ ਗੁਣ ਕੋਈ ਕਰੇ। ਸੁਣਿਐ ਸਿੱਧ ਪੀਰ ਸੁਰ ਨਾਥ, ਸੁਣਿਐ ਧਰਤ ਧਵਲ ਆਕਾਸ਼। ਸੁਣਿਐ ਦੀਪ ਲੋ ਪਾਤਾਲ, ਸੁਣਿਐ ਪੋਹਿ ਨ ਸਕੈ ਕਾਲ। ਨਾਨਕ ਭਗਤਾਂ ਸਦਾ ਵਿਗਾਸ, ਸੁਣਿਐ ਦੁਖ ਪਾਪ ਕਾ ਨਾਸ। ਸੁਣਿਐ ਈਸ਼ਰ ਬਰਮਾ ਇੰਦ, ਸੁਣਿਐ ਮੁਖ ਸਲਾਹਣ ਮੰਦ। ਸੁਣਿਐ ਜੁਗ ਜੁਗਾ ਤਨ ਭੇਦ, ਸੁਣਿਐ ਸਾਸਤ ਸਿਮਰਤ ਵੇਦ। ਨਾਨਕ ਭਗਤਾਂ ਸਦਾ ਵਿਗਾਸ, ਸੁਣਿਐ ਦੁਖ ਪਾਪ ਕਾ ਨਾਸ। ਸੁਣਿਐ ਸਤ ਸੰਤੋਖ ਗਿਆਨ, ਸੁਣਿਐ 68 ਕਾ ਇਸ਼ਨਾਨ। ਸੁਣਿਐ ਪੜ ਪੜ ਪਾਵਹਿ ਮਾਨ, ਸੁਣਿਐ ਲਾਗੈ ਸਹਿਜ ਧਿਆਨ। ਨਾਨਕ ਭਗਤਾਂ ਸਦਾ ਵਿਗਾਸ, ਸੁਣਿਐ ਦੁਖ ਪਾਪ ਕਾ ਨਾਸ। ਸੁਣਿਐ ਸਰਾ ਗੁਣਾ ਕੇ ਗਾਹ, ਸੁਣਿਐ ਸ਼ੇਖ ਪੀਰ ਪਾਤਸ਼ਾਹ। ਸੁਣਿਐ ਅੰਧੇ ਪਾਵਹਿ ਰਾਹੋ, ਸੁਣਿਐ ਹਾਥ ਹੋਇ ਅਸਗਾਹੋ। ਨਾਨਕ ਭਗਤਾਂ ਸਦਾ ਵਿਗਾਸ, ਸੁਣਿਐ ਦੁਖ ਪਾਪ ਕਾ ਨਾਸ। ਮੰਨੇ ਕੀ ਗਤ ਕਹੀ ਨਾ ਜਾਏ, ਜੇ ਕੋ ਕਹਿ ਪਿਛੈ ਪਛਤਾਏ। ਕਾਗਦ ਕਲਮ ਨਾ ਲਿਖਣ ਹਾਰ, ਮੰਨੇ ਕਾ ਬਹਿ ਕਰਨ ਵਿਚਾਰ। ਐਸਾ ਨਾਮ ਨਿਰੰਜਨ ਹੋਏ, ਜੇ ਕੋ ਮਨ ਜਾਣੈ ਮਨ ਕੋਏ। ਮੰਨੈ ਸੁਰਤ ਹੋਵੈ ਮਨ ਬੁੱਧ, ਮੰਨੈ ਸਗਲ ਭਵਨ ਕੀ ਸੁਧ। ਮੰਨੈ ਮੁਹ ਝੂਟਾ ਨਾ ਖਾਏ, ਮੰਨੈ ਜਮ ਕੈ ਸਾਥ ਨਾ ਜਾਏ। ਐਸਾ ਨਾਮ ਨਿਰੰਜਨ ਹੋਏ, ਜੇ ਕੋ ਮਨ ਜਾਣੈ ਮਨ ਕੋਏ।
ਮੰਨੈ ਮਾਰਗ ਠਾਕ ਨ ਪਾਏ, ਮੰਨੈ ਪਤ ਸਿਉ ਪ੍ਰਗਟ ਜਾਏ, ਮੰਨੈ ਮਗ ਨ ਚੱਲੈ ਪੰਥ, ਮੰਨੈ ਧਰਮ ਸੇਤੀ ਸੰਬੰਧ, ਐਸਾ ਨਾਮ ਨਿਰੰਜਨ ਹੋਏ, ਜੇ ਕੋ ਮਨ ਜਾਣੈ ਮਨ ਕੋਏ। ਮੰਨੈ ਪਾਵੈ ਮੁਖ ਦੁਆਰ, ਮੰਨੈ ਪਰਵਾਰੈ ਸਾਧਾਰ, ਮੰਨੈ ਤਰੈ ਤਾਰੇ ਗੁਰ ਸਿੱਖ, ਮੰਨੈ ਨਾਨਕ ਭਵੈ ਨਾ ਭਿਖ, ਐਸਾ ਨਾਮ ਨਿਰੰਜਨ ਹੋਏ, ਜੇ ਕੋ ਮਨ ਜਾਣੈ ਮਨ ਕੋਏ। ਪੰਜ ਪਰਵਾਣ ਪੰਜ ਪ੍ਰਧਾਨ, ਪੰਚੇ ਭਾਵੈ ਦਰਗਹਿ ਮਾਨ, ਪੰਚੇ ਸੋਹੇ ਦਰ ਰਾਜਾਨ, ਪੰਚਾਂ ਕਾ ਗੁਰ ਏਕ ਧਿਆਨ, ਜੇ ਕੋ ਕਹੈ ਕਰੈ ਵਿਚਾਰੇ, ਕਰਤੇ ਕਹਿ ਕਰਣੈ ਨਾਹੀ ਸੁਮਾਰੇ। ਧੌਲ ਧਰਮ ਦਇਆ ਕਾ ਪੂਤ, ਸੰਤੋਖ ਥਾਪ ਰਖਿਆ ਜਿਨ ਸੂਤ, ਜੇ ਕੋ ਬੁੱਝੈ ਹੋਵੈ ਸਚਿਆਰੇ, ਤਵਲੇ ਉੱਪਰ ਕੀਤਾ ਪਾਰ। ਧਰਤੀ ਹੋਰ ਪਰੈ ਹੋਰ ਹੋਰ, ਤਿਸ ਤੇ ਭਾਰ ਤਲੈ ਕਵਣ ਜੋਰ, ਜੀ ਜਾਤ ਰੰਗਾਂ ਕੇ ਨਾਵ, ਸਭਨਾ ਲਿਖਿਆ ਬੁੜੀ ਕਲਾਮ, ਇਹੋ ਲੇਖਾ ਲਿਖ ਜਾਣੈ ਕੋਏ, ਲੇਖਾ ਲਿਖਿਆ ਕੀਤਾ ਹੋਏ। ਕੀਤਾ ਤਣ ਸਵਾਲਿਆ ਰੂਪ, ਕੀਤੀ ਦਾਤ ਜਾਣੈ ਕੌਣ ਕੂਤ, ਕੀਤਾ ਪਸਾਓ ਏਕੋ ਕਵਾਓ, ਤਿਸ ਤੇ ਹੋਏ ਲੱਖ ਦਰਿਆਓ। ਕੁਦਰਤ ਕਵਣ ਕਹਾ ਵਿਚਾਰ, ਵਾਰਿਆ ਨਾ ਜਾਵਾ ਏਕ ਵਾਰ, ਜੋ ਤੁਧ ਭਾਵੈ ਸਾਈ ਭਲੀ ਕਾਰ, ਤੂੰ ਸਦਾ ਸਲਾਮਤ ਨਿਰੰਕਾਰ। ਅਸੰਖ ਜਪ ਅਸੰਖ ਭਾਉ, ਅਸੰਖ ਪੂਜਾ ਅਸੰਖ ਤਪ ਤਾਓ, ਅਸੰਖ ਗ੍ਰੰਥ ਮੁਖ ਵੇਦ ਪਾਠ, ਅਸੰਖ ਜੋਗ ਮਨ ਰਹਿ ਹੈ ਉਦਾਸ, ਅਸੰਖ ਭਗਤ ਗੁਣ ਗਿਆਨ ਵਿਚਾਰੇ, ਅਸੰਖ ਸਤੀ ਅਸੰਖ ਦਾਤਾਰੇ, ਅਸੰਖ ਸੂਰ ਮੋਹ ਭਖ ਸਾਰੇ, ਅਸੰਖ ਮੋਨ ਲਿਵ ਲਾਏ ਤਾਰੇ। ਕੁਦਰਤ ਕਵਣ ਕਹਾ ਵਿਚਾਰ, ਵਾਰਿਆ ਨਾ ਜਾਵਾ ਏਕ ਵਾਰ, ਜੋ ਤੁਧ ਭਾਵੈ ਸਾਈ ਭਲੀ ਕਾਰ, ਤੂੰ ਸਦਾ ਸਲਾਮਤ ਨਿਰੰਕਾਰ। ਅਸੰਖ ਮੂਰਖ ਅੰਧ ਘੋਰ, ਅਸੰਖ ਚੋਰ ਹਰਾਮ ਖੋਰ, ਅਸੰਖ ਅਮਰ ਕਰ ਜਾਹੇ ਜੋਰ, ਅਸੰਖ ਗਲ ਵਡ ਹੱਤਿਆ ਕਮਾਹੇ, ਅਸੰਖ ਪਾਪੀ ਪਾਪ ਕਰ ਜਾਹੇ, ਅਸੰਖ ਕੂੜਿਆਰ ਕੂੜੇ ਫੇਰਾਹੇ, ਅਸੰਖ ਮਲੇਸ਼ ਮਲ ਭਖ ਖਾਏ, ਅਸੰਖ ਨਿੰਦਕ ਸਿਰ ਕਰਹਿ ਭਾਰ, ਨਾਨਕ ਨੀਚ ਕਹਿ ਵਿਚਾਰ, ਵਾਰਿਆ ਨਾ ਜਾਵਾ ਏਕ ਵਾਰ, ਜੋ ਤੁਧ ਭਾਵੈ ਸਾਈ ਭਲੀ ਕਾਰ, ਤੂੰ ਸਦਾ ਸਲਾਮਤ ਨਿਰੰਕਾਰ। ਅਸੰਖ ਨਾਵ ਅਸੰਖ ਥਾਵ, ਅਗਮ ਅਗਮ ਅਸੰਖ ਲੋ, ਅਸੰਖ ਕਹਿ ਹੈ ਸਿਰ ਭਾਰ ਹੋਏ, ਅਖਰੀ ਨਾਮ ਅਖਰੀ ਸਲਾਹ, ਅਖਰੀ ਗਿਆਨ ਗੀਤ ਗੁਣ ਗਾ, ਅਖਰੀ ਲਿਖਣ ਬੋਲਣ ਬਾਣ, ਅਖਰਾਂ ਸਿਰ ਸੰਜੋਗ ਵਖਾਣ, ਜਿਨ ਇਹ ਲਿਖੇ ਤਿਸ ਸਿਰ ਨਾਹੇ, ਜਿਵ ਫੁਰਮਾਏ ਤਿਵ ਤਿਵ ਪਾਹੇ, ਜੇਤਾ ਕੀਤਾ ਤੇਤਾ ਨਾਓ, ਵਿਣ ਨਾਵੈ ਨਾਹੀ ਕੋ ਥਾਓ। ਕੁਦਰਤ ਕਵਣ ਕਹਾ ਵਿਚਾਰ, ਵਾਰਿਆ ਨਾ ਜਾਵਾ ਏਕ ਵਾਰ, ਜੋ ਤੁਧ ਭਾਵੈ ਸਾਈ ਭਲੀ ਕਾਰ, ਤੂੰ ਸਦਾ ਸਲਾਮਤ ਨਿਰੰਕਾਰ। ਭਰੀਐ ਹੱਥ ਪੈਰ ਤਨ ਦੇਹ, ਪਾਣੀ ਧੋਤੈ ਉਤਰ ਸਖੇ, ਮੂਤ ਪਲੀਤੀ ਕੱਪੜ ਹੋਏ, ਦੇ ਸਾਬੂਣ ਲਈਐ ਉਹ ਧੋਏ। ਭਰੀਐ ਮਤ ਪਾਪਾ ਕੈ ਸੰਗ, ਉਹ ਧੋਪੈ ਨਾਵੈ ਕੈ ਰੰਗ, ਪੁੰਨੀ ਪਾਪੀ ਆਖਣ ਨਾਹੇ, ਕਰ ਕਰ ਕਰਣਾ ਲਿਖ ਲੈ ਜਾਓ, ਆਪੇ ਬੀਜ ਆਪੇ ਹੀ ਖਾਓ, ਨਾਨਕ ਹੁਕਮੀ ਆਵਹੁ ਜਾਓ। ਤੀਰਥ ਤਪ ਦਇਆ ਦਤ ਦਾਨ, ਜੇ ਕੋ ਪਾਵੈ ਤਿਲ ਕਾ ਮਾਨ, ਸੁਣਿਆ ਮੰਨਿਆ ਮਨ ਕੀਤਾ ਭਾਓ, ਅੰਤਰਗਤ ਤੀਰਥ ਮਲ ਨਾਓ। ਸਭ ਗੁਣ ਤੇਰੇ ਮੈਂ ਨਾਹੀ ਕੋਏ, ਵਿਣ ਗੁਣ ਕੀਤੇ ਭਗਤ ਨਾ ਹੋਏ, ਸਵਸਤ ਆਤ ਬਾਣੀ ਬਰਮਾਓ, ਸਤ ਸੁਹਾਣ ਸਦਾ ਮਨ ਚਾਓ। ਕਵਣ ਸੋ ਵੇਲਾ ਵਕਤ ਕਵਣ, ਕਵਣ ਥਿਤ ਕਵਣ ਵਾਰੇ, ਕਵਣ ਸਿਰ ਉੱਤੀ ਮਾਹੋ ਕਵਣ, ਜਿਤ ਹੋਵਾ ਆਕਾਰ। ਵੇਲ ਨਾ ਪਾਈਆ ਪੰਡਤੀ, ਜੇ ਹੋਵੈ ਲੇਖ ਪੁਰਾਣ, ਵਕਤ ਨਾ ਪਾਇਓ ਕਤਿਆ, ਜੇ ਲਿਖਣ ਲੇਖ ਕੁਰਾਨ। ਥਿਤ ਵਾਰ ਨਾ ਜੋਗੀ ਜਾਣੈ, ਰੁਤ ਮਾਹੋ ਨਾ ਕੋਈ, ਜਾ ਕਰਤਾ ਸਿਰ ਟੀਕੋ ਸਾਜੇ, ਆਪੇ ਜਾਣੈ ਸੋਈ। ਕਿਵ ਕਰੇ ਆਖਾਂ ਕਿਵ ਸਲਾਹੀ, ਕਿਉ ਵਰਨੀ ਕਿਵ ਜਾਣਾ, ਨਾਨਕ ਆਖਣ ਸਭ ਕੋ ਆਖੈ, ਇਕ ਦੋ ਇਕ ਸਿਆਣਾ। ਵੱਡਾ ਸਾਹਿਬ ਵੱਡੀ ਨਾਈ, ਕੀਤਾ ਜਾ ਕਾ ਹੋਵੈ, ਨਾਨਕ ਜੇ ਕੋ ਆਪੋ ਜਾਣੈ, ਅਗੈ ਗਿਆ ਨਾ ਸੋਹੈ। ਪਾਤਾਲਾ ਪਾਤਾਲ ਲੱਖ ਅਗਾਸਾ ਅਗਾਸ, ਓੜਕ ਓੜਕ ਭਾਲ ਤੱਕੇ, ਵੇਦ ਕਹਿਣ ਇਕ ਬਾਤ। ਸਹਿਸ 18 ਕਹਿਣ ਕਤੇਬਾ, ਅਸਲੋ ਇਕ ਧਾਤ, ਲੇਖਾ ਹੋਏ ਤਾ ਲਿਖੀਐ, ਲੇਖੈ ਹੋਏ ਵਿਨਾਸ਼। ਨਾਨਕ ਵੱਡਾ ਆਖੀਐ, ਆਪੇ ਜਾਣੈ ਆਪ,
ਸਾਲਾਹੀ ਸਾਲਾਹੇ ਤੀ ਸੁਰਤ ਨਾ ਪਾਈਆ, ਨਦੀਆਂ ਅਤੈ ਵਾਹ ਪਵਹਿ ਸਮੁੰਦ ਨਾ ਜਾਣੀਐ। ਸਮੁੰਦ ਸ਼ਾਹ ਸੁਲਤਾਨ ਗਿਰਹਾ ਸੇਤੀ ਮਾਲ ਧਾਨੇ, ਕੀੜੀ ਤੁਲ ਨਾ ਹੋਵਨੀ ਜੇ ਤਿਸ ਮਨੋ ਨਾ ਵਿਸਰੈ। ਅੰਤ ਨਾ ਸਿਫਤੀ ਕਹਿਣ ਨਾ ਅੰਤੇ, ਅੰਤ ਨਾ ਕਰਨੈ ਦੇਣ ਨਾ ਅੰਤੇ, ਅੰਤ ਨਾ ਵੇਖਣ ਸੁਣਨ ਨਾ ਅੰਤੇ, ਅੰਤ ਨਾ ਜਾਪੈ ਕਿਆ ਮਨ ਮੰਤੇ, ਅੰਤ ਨਾ ਜਾਪੈ ਕੀਤਾ ਆਕਾਰੇ, ਅੰਤ ਨਾ ਜਾਪੈ ਪਾਰਾਵਾਰ, ਅੰਤ ਕਾਰਨ ਕੀਤੇ ਬਿਲ ਲਾਹੇ, ਤਾਕੇ ਅੰਤ ਨਾ ਪਾਏ ਜਾਹੇ। ਇਹੋ ਅੰਤ ਨਾ ਜਾਣੈ ਕੋਏ, ਬਹੁਤਾ ਕਹੀਏ ਬਹੁਤਾ ਹੋਏ। ਵੱਡਾ ਸਾਹਿਬ ਉੱਚਾ ਥਾਓ, ਉੱਚੇ ਉਪਰ ਉੱਚਾ ਨਾਓ। ਏ ਵਡ ਉੱਚਾ ਹੋਵੈ ਕੋਏ, ਤਿਸ ਉੱਚੇ ਕਹੋ ਜਾਣੈ ਸੋਏ। ਜੇ ਵਡ ਆਪ ਜਾਣੈ ਆਪ ਆਪ, ਨਾਨਕ ਨਦਰੀ ਕਰਮੀ ਦਾਤ। ਬਹੁਤਾ ਕਰਮ ਲਿਖਿਆ ਨਾ ਜਾਏ, ਵੱਡਾ ਦਾਤਾ ਤਿਲ ਨਾ ਤਮਾਏ। ਕੇਤੇ ਮੰਗਹਿ ਜੋਧ ਅਪਾਰੇ, ਕੇਤਿਆਂ ਗਣਤ ਨਹੀਂ ਵਿਚਾਰੇ। ਕੇਤੇ ਖਪ ਟੁਟਹਿ ਬੇਕਾਰੇ, ਕੇਤੇ ਲੈ ਲੈ ਮੁਕਰ ਪਾਹੇ। ਕੇਤੇ ਮੂਰਖ ਖਾਹੀ ਖਾਹੇ, ਕੇਤਿਆਂ ਦੁਖ ਭੂਖ ਸਦ ਮਾਰੇ। ਏ ਪੇ ਦਾਤ ਤੇਰੀ ਦਾਤਾਰੇ, ਬੰਦ ਖਲਾਸੀ ਭਾਣੈ ਹੋਏ, ਹੋਰ ਆਖ ਨਾ ਸਕੈ ਕੋਏ। ਜੇ ਕੋ ਖਾਏ ਕੇ ਆਖਣ ਪਾਏ, ਉਹੋ ਜਾਣੈ ਜੇਤੀਆਂ ਮੋਹ ਖਾਏ। ਆਪੇ ਜਾਣੈ ਆਪੇ ਦੇ, ਆਖੈ ਸੇ ਪੇ ਕਈ ਕੇ। ਜਿਸਨੂੰ ਬਖਸ਼ੇ ਸਿਫਤ ਸਲਾਹ, ਨਾਨਕ ਪਾਤਸ਼ਾਹੀ ਪਾਤਸ਼ਾਹ। ਅਮੁੱਲ ਗੁਣ ਅਮੁੱਲ ਵਪਾਰੇ, ਅਮੁੱਲ ਵਪਾਰੀਏ ਅਮੁੱਲ ਭੰਡਾਰ। ਅਮੁੱਲ ਆਵਹਿ ਅਮੁੱਲ ਲੈ ਜਾਹੇ, ਅਮੁੱਲ ਭਾਏ ਅਮੁੱਲਾ ਸਮਾਹੇ। ਅਮੁੱਲ ਧਰਮ ਅਮੁੱਲ ਦੀਵਾਣੀ, ਅਮੁੱਲ ਤੋਲ ਅਮੁੱਲ ਪਰਵਾਣੇ। ਅਮੁੱਲ ਬਖਸ਼ੀਸ ਅਮੁੱਲ ਨਿਸ਼ਾਨ, ਅਮੁੱਲ ਕਰਮ ਅਮੁੱਲ ਫਰਮਾਨ। ਅਮੁੱਲੋ ਅਮੁੱਲ ਆਖਿਆ ਨਾ ਜਾਏ, ਆਖ ਆਖ ਰਹੇ ਲਿਵ ਲਾਏ। ਆਖੈ ਵੇਦ ਪਾਠ ਪੁਰਾਣ, ਆਖੈ ਪੜ੍ਹੇ ਕਰਹਿ ਵਖਿਆਣ। ਆਖੈ ਬਰਮੇ ਆਖੈ ਇੰਦ, ਆਖੈ ਗੋਪੀ ਤੈ ਗੋਬਿੰਦ। ਆਖੈ ਈਸਰ ਆਖੈ ਸਿੱਧ, ਆਖੈ ਕੀਤੇ ਕੀਤੇ ਬੁੱਧ। ਆਖੈ ਦਾਨਵ ਆਖੈ ਦੇਵ, ਆਖੈ ਸੁਰ ਨਰ ਮੁਨ ਜਨ ਸੇਵ। ਕੀਤੇ ਆਖੈ ਆਖਣ ਪਾਹੇ, ਕੀਤੇ ਕਹੇ ਕਹੇ ਉੱਠ ਉੱਠ ਜਾਏ। ਏਤੇ ਕੀਤੇ ਹੋਰ ਕਰੇ ਤਾਂ ਆਖ ਨਾ ਸਕੈ ਕਈ ਕੇ। ਜੇ ਵਡ ਭਾਵੈ ਤੇ ਵਡ ਹੋਏ, ਨਾਨਕ ਜਾਣੈ ਸਾਚਾ ਸੋਏ। ਜੇ ਕੋ ਆਖੈ ਬੋਲ ਵਿਗਾੜ, ਤਾਂ ਲਿਖੀਐ ਸਿਰ ਗਵਾਰਾਂ ਗਵਾਰੇ। ਸੋ ਦਰ ਕਿਹਾ ਸੋ ਕਰ ਕਿਹਾ, ਜਿਤ ਬੈ ਸਰਬ ਸਮਾਲੇ। ਵਾਜੇ ਨਾਦ ਅਨੇਕਾ ਸੰਖਾ, ਕੀਤੇ ਵਾਵਣ ਹਾਰੇ। ਕੀਤੇ ਰਾਗ ਭਰੀ ਸਿਓ ਕਈਨ, ਕੀਤੇ ਗਾਵਣ ਹਾਰੇ। ਗਾਵੇ ਤੋਨੋ ਪਉਣ ਪਾਣੀ ਬੈ ਸੰਤਰ, ਗਾਵੇ ਰਾਜਾ ਧਰਮ ਦੁਆਰੇ। ਗਾਵਹਿ ਚਿਤ ਗੁਪਤ ਲਿਖ ਜਾਣ ਹੈ, ਲਿਖ ਲਿਖ ਧਰਮ ਵਿਚਾਰੇ। ਗਾਵਹਿ ਈਸ਼ਰ ਬਰਮਾ ਦੇਵੀ, ਸੋਹਣ ਸਦਾ ਸਵਾਰੇ। ਗਾਵਹਿ ਇੰਦ ਇਦਾਸਣ ਬੈਠੇ, ਦੇਵਤਿਆਂ ਦਰ ਨਾਲੇ। ਗਾਵਹਿ ਸਿੱਧ ਸਮਾਧੀ ਅੰਦਰ, ਗਾਵਨ ਸਾਧ ਵਿਚਾਰੇ। ਗਾਵਨ ਜਤੀ ਸਤੀ ਸੰਤੋਖੀ, ਗਾਵਹਿ ਵੀਰ ਕਰਾਰੇ। ਗਾਵਨ ਪੰਡਤ ਪੜ੍ਹਨ ਰਖੀ ਸਾਰੇ, ਜੁਗ ਜੁਗ ਵੇਦਾਂ ਨਾਲੇ। ਗਾਵੈ ਮੋਹਣੀਆਂ ਮਨ ਮੋਹਨ, ਸੁਰਗਾ ਮੱਛ ਪਿਆਲੇ। ਗਾਵਨ ਰਤਨ ਉਪਾਏ ਤੇਰੇ, 68 ਤੀਰਤ ਨਾਲੇ। ਗਾਵਹਿ ਜੋਧ ਮਹਾਬਲ ਸੂਰਾ, ਗਾਵਹਿ ਖਾਣੀ ਚਾਰੇ। ਗਾਵਹਿ ਖੰਡ ਮੰਡਲ ਵਰ ਭੰਡਾ, ਕਰ ਕਰ ਰੱਖੇ ਧਾਰੇ। ਸਈ ਤੁਧ ਨੂੰ ਗਾਵਹਿ ਜੋ ਤੁਧ ਭਾਵਨ, ਰਤੇ ਤੇਰੇ ਭਗਤ ਰਸਾਲੇ। ਹੋਰ ਕੇਤੇ ਗਾਵਨ ਸੇ ਮੈਂ ਚਿਤ ਨਾ ਆਵਨ, ਨਾਨਕ ਕਿਆ ਵਿਚਾਰੇ। ਸੋਈ ਸੋਈ ਸਦਾ ਸੱਚ, ਸਾਹਿਬ ਸਾਚਾ ਸਾਚੀ ਨਾਈ। ਹੈ ਪੀ ਹੋਸੀ ਜਾਏ ਨਾ ਜਾਸੀ, ਰਚਨਾ ਜੇ ਨ ਰਚਾਈ। ਰੰਗੀ ਰੰਗੀ ਭਾਤੀ ਕਰ ਕਰ, ਜਿਨਸੀ ਮਾਇਆ ਜਿਨ ਉਪਾਈ। ਕਰ ਕਰ ਵੇਖੈ ਕੀਤਾ ਆਪਣਾ, ਜਿਵ ਤਿਸ ਦੀ ਵਡਿਆਈ। ਜੋ ਤਿਸ ਭਾਵੈ ਸੋਈ ਕਰਸੀ, ਹੁਕਮ ਨਾ ਕਰਨਾ ਜਾਈ। ਸੋ ਪਾਤਸ਼ਾਹੋ ਸਾਹਾ ਪਾਤ ਸਾਹਿਬ, ਨਾਨਕ ਰਹਿਣ ਰਜਾਈ। ਮੁੰਦਾ ਸੰਤੋਖ ਸਰਮਪਤ ਝੋਲੀ, ਧਿਆਨ ਕੀ ਕਰੈ ਬੇਪੋਤ। ਖਿੰਤਾ ਕਾਲ ਕੁਆਰੀ ਕਾਇਆ, ਜੁਗਤ ਡੰਡਾ ਪ੍ਰਤੀਤ। ਆਈ ਪੰਥੀ ਸਗਲ ਜਮਾਤੀ, ਮਨ ਜੀਤੈ ਜਗ ਜੀਤ। ਆਦੇਸ ਤਸੈ ਆਦੇਸ, ਆਦ ਅਨੀਲ ਅਨਾਦ ਅਨਾਹਤ। ਜੁਗ ਜੁਗ ਏਕੋ ਵੇਸ, ਭੁਗਤ ਗਿਆਨ ਦਇਆ ਭੰਡਾਰਣ। ਘਟ ਘਟ ਵਾਜਹਿ ਨਾਦ, ਆਪ ਨਾਥ ਨਾਤੀ ਸਭ ਜਾ ਕੀ। ਰਿੱਧ ਸਿੱਧ ਅਵਰਾ ਸਾਧ, ਸੰਜੋਗ ਵਿਜੋਗ ਦੋਏ ਕਾਰ ਚਲਾਵਹਿ। ਲੇਖੇ ਆਵਹਿ ਭਾਗ, ਆਦੇਸ ਤਸੈ ਆਦੇਸ। ਆਦ ਅਨੀਲ ਅਨਾਦ ਅਨਾਹਤ, ਜੁਗ ਜੁਗ ਏਕੋ ਵੇਸ। ਏਕਾ ਮਾਈ ਜੁਗਤ ਵਿਆਈ, ਤਿੰਨ ਚੇਲੇ ਪਰਵਾਣ। ਇੱਕ ਸੰਸਾਰੀ ਇੱਕ ਭੰਡਾਰੀ, ਇੱਕ ਲਾਏ ਦੀ ਬਾਣ। ਜਿਵ ਤਿਸ ਭਾਵੈ ਤਿਵੈ ਚਲਾਵੈ, ਜਿਵ ਹੋਵੈ ਫੁਰਮਾਨ। ਉਹ ਵੇਖੈ ਉਹ ਨਾ ਨਦਰ ਨਾ ਆਵੈ, ਬਹੁਤਾ ਇਹੋ ਵਿਡਾਣ। ਆਦੇਸ ਤਸੈ ਆਦੇਸ, ਆਦ ਅਨੀਲ ਅਨਾਦ ਅਨਾਹਤ। ਜੁਗ ਜੁਗ ਏਕੋ ਵੇਸ। ਆਸਣ ਲੋਏ ਲੋਏ ਭੰਡਾਰੇ, ਜੋ ਕਿਛ ਪਾਇਆ ਸੋ ਏਕਾ ਵਾਰੇ।
ਕਰ ਕਰ ਵੇਖੈ ਸਿਰਜਣਹਾਰ, ਨਾਨਕ ਸੱਚੇ ਕੀ ਸਾਚੀ ਕਾਰ। ਆਦੇਸ ਤਿਸੈ ਆਦੇਸ, ਆਦ ਅਨੀਲ ਅਨਾਦ ਅਨਾਹਤ, ਜੁਗ ਜੁਗ ਏਕੋ ਵੇਸ। ਇਕ ਦੂਜੀ ਬਹੁ ਲੱਖ ਹੋਏ, ਲੱਖੋ ਵੈ ਲੱਖ ਵੀਸ, ਲੱਖ ਲੱਖ ਗੇੜਾ ਆਖੀਐ, ਏਕ ਨਾਮ ਜਗਦੀਸ਼। ਏ ਤੁਰਾਏ ਪਤ ਪਵੜੀਆਂ, ਚੜੀਐ ਹੋਈ ਕੀਸ, ਸੁਣ ਗੱਲਾਂ ਆਕਾਸ ਕੀ, ਕੀਟਾ ਆਈ ਰੀਸ। ਨਾਨਕ ਨਜ਼ਰੀ ਪਾਈਐ, ਕੂੜੀ ਕੂੜੈ ਠੇਸ। ਆਖਣ ਜੋਰ, ਚੁਪੈ ਨਹਿ ਜੋਰ, ਜੋਰ ਨ ਮੰਗਣ ਦੇਣ ਨ ਜੋਰ, ਜੋਰ ਨ ਜੀਵਨ ਮਰਨ ਨਹਿ ਜੋਰ, ਜੋਰ ਨ ਰਾਜਮਾਲ ਮਨਸੂਰ, ਜੋਰ ਨ ਸੁਰਤੀ ਗਿਆਨ ਵਿਚਾਰ, ਜੋਰ ਨ ਜੁਗਤੀ ਛੁਟੈ ਸੰਸਾਰ। ਜਿਸ ਹੱਥ ਜੋਰ ਕਰ ਵੇਖੈ ਸੋਏ, ਨਾਨਕ ਉਤਮ ਨੀਚ ਨਾ ਕੋਏ। ਰਾਤੀ ਰੁੱਤੀ ਤਿੱਤੀ ਵਾਰ, ਪਵਨ ਪਾਣੀ ਅਗਨੀ ਪਾਤਾਲ, ਤਿਸ ਵਿੱਚ ਧਰਤੀ ਥਾਪ ਰੱਖੀ ਧਰਮਸਾਲ। ਤਿਸ ਵਿੱਚ ਜੀ ਜੁਗਤ ਕੇ ਰੰਗ, ਤਿਨ ਕੇ ਨਾਮ ਅਨੇਕ ਅਨੰਤ। ਕਰਮੀ ਕਰਮੀ ਹੋਏ ਵਿਚਾਰ, ਸੱਚਾ ਆਪ ਸੱਚਾ ਦਰਬਾਰ। ਤਿਤੈ ਸੋਨ ਪੰਚ ਪ੍ਰਵਾਨ, ਨਦਰੀ ਕਰਮ ਪਵੈ ਨਿਸ਼ਾਨ। ਕੱਚ ਪਕਾਈ ਉਤੈ ਪਾਏ, ਨਾਨਕ ਗਿਆ ਜਾਪੈ ਜਾਏ। ਧਰਮ ਖੰਡ ਕਾ ਇਹੋ ਧਰਮ, ਗਿਆਨ ਖੰਡ ਕਾ ਆਖੋ ਕਰਮ। ਕੇਤੇ ਪਵਨ ਪਾਣੀ ਵੈ ਸੰਤਰ, ਕੇਤੇ ਕਾਨ ਮਹੇਸ਼। ਕੇਤੇ ਬਰਮੇ ਘਾੜਤ ਘੜੀਐ, ਰੂਪ ਰੰਗ ਕੇ ਵੇਸ। ਕੇਤੀਆ ਕਰਮ ਭੂਮੀ ਮੇਰ, ਕੇਤੇ ਕੇਤੇ ਤੂਪ ਦੇਸ। ਕੇਤੇ ਇੰਦ ਚੰਦ ਸੂਰ, ਕੇਤੇ ਕੇਤੇ ਮੰਡਲ ਦੇਸ। ਕੇਤੇ ਸਿੱਧ ਬੁੱਧ ਨਾਥ, ਕੇਤੇ ਕੇਤੇ ਦੇਵੀ ਵੇਸ। ਕੇਤੇ ਦੇਵ ਦਾਨਵ ਮੁਨ, ਕੇਤੇ ਕੇਤੇ ਰਤਨ ਸਮੁੰਦ। ਕੇਤੀਆਂ ਖਾਣੀ ਕੇਤੀਆਂ ਬਾਣੀ, ਕੇਤੇ ਪਾਤ ਨਰਿੰਦ। ਕੇਤੀਆਂ ਸੁਰਤੀ ਸੇਵਕ, ਕੇਤੇ ਨਾਨਕ ਅੰਤ ਨਾ ਅੰਤ। ਗਿਆਨ ਖੰਡ ਮਹਿ ਗਿਆਨ ਪ੍ਰਚੰਡ, ਤਿੱਥੈ ਨਾਦ ਬਨੋਦ ਕੋਡ ਆਨੰਦ। ਸਰਮ ਖੰਡ ਕੀ ਬਾਣੀ ਰੂਪ, ਤਿੱਥੈ ਘਾੜਤ ਘੜੀਐ ਬਹੁਤ ਅਨੂਪ। ਤਾ ਕੀਆ ਗੱਲਾਂ ਕਥੀਆਂ ਨਾ ਜਾਹੇ, ਜੇ ਕੋ ਕਹੈ ਪਿਛੈ ਪਛਤਾਏ। ਤਿੱਥੈ ਘੜੀਐ ਸੁਰਤ ਮਤ ਮਨ ਬੁੱਧ, ਤਿੱਥੈ ਘੜੀਐ ਸੁਰਾਂ ਸਿੱਧਾਂ ਕੀ ਸੁਧ। ਕਰਮ ਖੰਡ ਕੀ ਬਾਣੀ ਜੋਰ, ਤਿੱਥੈ ਹੋਰ ਨਾ ਕੋਈ ਹੋਰ। ਤਿੱਥੈ ਜੋਧ ਮਹਾਬਲ ਸੂਰ, ਤਿਨ ਮਹਿ ਰਾਮ ਰਹਿਆ ਭਰਪੂਰ। ਤਿੱਥੈ ਸੀਤੋ ਸੀਤਾ ਮਹਿਮਾ ਮਾਹੇ, ਤਾ ਕੇ ਰੂਪ ਨਾ ਕਤਨੇ ਜਾਹੇ। ਨਾ ਉਹ ਮਰਹਿ ਨਾ ਠਾਗੇ ਜਾਏ, ਜਿਨ ਕੈ ਰਾਮ ਵਸੈ ਮਨ ਮਾਹੇ। ਤਿੱਥੈ ਭਗਤ ਵਸਹਿ ਕੇਲੋ, ਕਰਹਿ ਆਨੰਦ ਸੱਚਾ ਮਨ ਸੋਏ। ਸੱਚਖੰਡ ਵਸੈ ਨਿਰੰਕਾਰ, ਕਰ ਕਰ ਵੇਖੈ ਨਦਰ ਨਿਹਾਲ। ਤਿੱਥੈ ਖੰਡ ਮੰਡਲ ਵਰਪੰਡ, ਜੇ ਕੋ ਕਥੈ ਤਾ ਅੰਤ ਨਾ ਅੰਤ। ਤਿੱਥੈ ਲੋ ਲੋ ਆਕਾਰ, ਜਿਵ ਜਿਵ ਹੁਕਮ ਤਿਵੈ ਤਿਵ ਕਾਰ। ਵਿਖੈ ਵਿਗਸੈ ਕਰ ਵਿਚਾਰ, ਨਾਨਕ ਕਥਨਾ ਕਰੜਾ ਸਾਰੇ। ਜਤ ਪਹਾਰਾ ਧੀਰਜ ਸੁਨਿਆਰ, ਅਹਰਣ ਮਤ ਵੇਦ ਹਥਿਆਰ। ਪਉ ਖੱਲਾ ਅਗਨ ਤਪ ਤਾਓ, ਭਾਂਡਾ ਪਾਓ ਅੰਮ੍ਰਿਤ ਤਿਤ ਢਾਲ। ਘੜੀਏ ਸ਼ਬਦ ਸੱਚੀ ਟਕਸਾਲ, ਜਿਨ ਕਉ ਨਦਰ ਕਰਮ ਤਿਨ ਕਾਰ। ਨਾਨਕ ਨਦਰੀ ਨਦਰ ਨਿਹਾਲ। ਸ਼ਲੋਕ। ਪਵਨ ਗੁਰੂ ਪਾਣੀ ਪਿਤਾ, ਮਾਤਾ ਧਰਤ ਮਹਤ। ਦਿਵਸ ਰਾਤ ਦੋਇ ਦਾਈ ਦਾਇਆ, ਖੇਲਾਏ ਸਗਲ ਜਗਤ। ਚੰਗਿਆਈਆਂ ਬੁਰਿਆਈਆਂ, ਵਾਚੈ ਧਰਮ ਹਦੂਰ। ਕਰਮੀ ਆਪੋ ਆਪਣੀ, ਕੇ ਨੇੜੇ ਕੇ ਦੂਰ। ਜਿਨੀ ਨਾਮ ਧਿਆਇਆ, ਗਏ ਮਸਕਤ ਕਾਲ। ਨਾਨਕ ਤੇ ਮੁਖ ਉਜਲੇ, ਕੀਤੀ ਛੁਟੀ ਨਾਲ। ਜਿਨੀ ਨਾਮ ਧਿਆਇਆ, ਗਏ ਮਸਕਤ ਕਾਲ। ਨਾਨਕ ਤੇ ਮੁਖ ਉਜਲੇ, ਕੀਤੀ ਛੁਟੀ ਨਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਰਾਮ ਕਲੀ ਮਹੱਲਾ ਤੀਜਾ। ਆਨੰਦ ਇੱਕ ਓੰਕਾਰ ਸਤਿਗੁਰ ਪ੍ਰਸਾਦ। ਆਨੰਦ ਭਇਆ ਮੇਰੀ ਮਾਏ, ਸਤਿਗੁਰੂ ਮੈਂ ਪਾਇਆ। ਸਤਿਗੁਰਤਾ ਪਾਇਆ ਸਹਿਜ ਸੇਤੀ, ਮਨ ਬਜੀਆ ਬਾਧਾਈਆ। ਰਾਗ ਰਤਨ ਪਰਵਾਰ ਭਰੀਆਂ, ਸ਼ਬਦ ਗਾਵਣ ਆਈਆ। ਸ਼ਬਦ ਹੋਤ ਗਾਵੋ ਹਰੀ ਕੇਰਾ, ਮਨ ਜਿਨੇ ਵਸਾਇਆ। ਕਹਾ ਨਾਨਕ ਆਨੰਦ ਹੋਆ, ਸਤਿਗੁਰੂ ਮੈਂ ਪਾਇਆ। ਏ ਮਨ ਮੇਰਿਆ ਤੂੰ ਸਦਾ ਰਹੋ ਹਰ ਨਾਲੇ, ਹਰ ਨਾਲ ਰਹੋ ਤੂੰ ਮਨ ਮੇਰੇ। ਦੁਖ ਸਭ ਵਿਸਾਰਨਾ,
ਅੰਗੀਕਾਰ ਉਹ ਕਰੇ ਤੇਰਾ, ਕਾਰਜ ਸਭ ਸਵਾਰਣਾ। ਸਭਨਾ ਗੱਲਾਂ ਸਮਰੱਥ ਸੁਆਮੀ, ਸੋ ਕਿਉ ਮਨਹੁ ਵਿਸਾਰੇ। ਕਹਾ ਨਾਨਕ ਮਨ ਮੇਰੇ ਸਦਾ ਰਹੋ ਹਰਿ ਨਾਲੇ। ਸਾਚੇ ਸਾਹਿਬਾ ਕਿਆ ਨਾਹੀ ਕਰ ਤੇਰਾ, ਕਰਤਾ ਤੇਰਾ ਸਭ ਕਿਛ ਹੈ। ਜਿਸ ਦੇਹ ਸੋ ਪਾਵੈ, ਸਦਾ ਸਿਫਤ ਸਲਾਹ ਤੇਰੀ। ਨਾਮ ਮਨ ਵਸਾਵੈ, ਨਾਮ ਜਿਨ ਕਾ ਮਨ ਵਸਿਆ। ਵਾਜੇ ਸ਼ਬਦ ਕਨੇਰੇ, ਕਹਾ ਨਾਨਕ ਸੱਚੇ ਸਾਹਿਬ ਕਿਆ ਨਾਹੀ ਕਰ ਤੇਰਾ। ਸਾਚਾ ਨਾਮ ਮੇਰਾ ਆਧਾਰੋ, ਸਾਚ ਨਾਮ ਆਧਾਰ ਮੇਰਾ। ਜਿਨ ਭੁੱਖਾਂ ਸਭ ਗਵਾਈਆ, ਕਰ ਸ਼ਾਂਤ ਸੁਖ ਮਨਾਏ ਵਸਿਆ। ਜਨ ਇੱਛਾ ਸਭ ਪਜਾਈਆ, ਸਦਾ ਕੁਰਬਾਨ ਕੀਤਾ ਗੁਰੂ ਵਿਟੋ। ਜਿਸ ਦੀਆਂ ਇਹ ਵਡਿਆਈਆ, ਕਹਾ ਨਾਨਕ ਸੁਣੋ ਸੰਤ ਹੋ। ਸ਼ਬਦ ਧਰੋ ਪਿਆਰੋ, ਸਾਚਾ ਨਾਮ ਮੇਰਾ ਆਧਾਰੋ। ਵਾਜੇ ਪੰਜ ਸ਼ਬਦ ਤਿਤ ਘਰ ਸੁਭਾਗਾ, ਘਰ ਸੁਭਾਗਾ ਸ਼ਬਦ ਵਾਜੇ। ਕਲਾ ਜਿਤ ਘਰ ਧਾਰਿਆ, ਪੰਜ ਦੋ ਤੁਧ ਵਸ ਕੀਤੇ। ਕਾਲ ਕੰਟਕ ਮਾਰਿਆ, ਧੁਰ ਕਰਮ ਪਾਇਆ। ਤੁਧ ਜਿਨ ਕੋ ਸੇ ਨਾਮ ਹਰ ਕਾ ਲਾਗੇ। ਕਹਾ ਨਾਨਕ ਤਹ ਸੁਖ ਹੋਆ, ਤਿਤ ਕਰ ਅਨਹਦ ਵਾਜੇ। ਸਾਚੇ ਲਿਵੈ ਬਿਨ ਦੇਹ ਨਮਾਣੀ, ਦੇਹ ਨਮਾਣੀ ਲਿਵੈ ਵਾਜੋ। ਕਿਆ ਕਰੇ ਵਿਚਾਰੀਆ, ਤੁਧ ਵਾਜ ਸਮਰੱਥ ਕੋਇ ਨਾਹੀ। ਕਿਰਪਾ ਕਰ ਬਨਵਾਰੀਆ, ਏਸ ਨਾ ਹੋਰ ਥਾਉ ਨਾਹੀ। ਸ਼ਬਦ ਲਾਗ ਸਵਾਰੀਆ, ਕਹਿ ਨਾਨਕ ਲਿਵੈ ਵਾਜੋ। ਕਿਆ ਕਰੇ ਵਿਚਾਰੀਆ। ਆਨੰਦ ਆਨੰਦ ਸਭ ਕੋ ਕਹੈ, ਆਨੰਦ ਗੁਰੂ ਤੇ ਜਾਣਿਆ। ਜਾਣਿਆ ਆਨੰਦ ਸਦਾ ਗੁਰ ਤੇ। ਕਿਰਪਾ ਕਰੇ ਪਿਆਰਿਆ, ਕਰ ਕਿਰਪਾ ਕਿਲਵੇ ਕਟੇ। ਗਿਆਨ ਅੰਜਨ ਸਾਰਿਆ, ਅੰਦਰੋਂ ਜਿਨ ਕਾ ਮੋਹ ਟੁੱਟਾ। ਤਿਨ ਕਾ ਸ਼ਬਦ ਸੱਚਾ ਸਵਾਰਿਆ। ਕਹਾ ਨਾਨਕ ਇਹੋ ਆਨੰਦ ਹੈ, ਆਨੰਦ ਗੁਰ ਤੇ ਜਾਣਿਆ। ਬਾਬਾ ਜਿਸ ਤੂੰ ਦੇਹ ਸੋਈ ਜਨ ਪਾਵੈ, ਪਾਵੈ ਤਾ ਸੋ ਜਨ ਦੇਹ। ਜਿਸ ਨੂੰ ਹੋਰ ਕਿਆ ਕਰੇ ਵਿਚਾਰਿਆ। ਇੱਕ ਭਰਮ ਭੂਲੇ ਫਿਰਹਿ ਦਹਿ ਦਿਸ, ਇੱਕ ਨਾਮ ਲਾਗ ਸਵਾਰਿਆ। ਗੁਰ ਪ੍ਰਸਾਦੀ ਮਨ ਭਇਆ ਨਿਰਮਲ, ਜਿਨਾ ਭਾਣਾ ਭਾਵੈ। ਕਹਾ ਨਾਨਕ ਜਿਸ ਦੇਹ ਪਿਆਰੇ, ਸੋਈ ਜਨ ਪਾਵੈ। ਆਵਹੁ ਸੰਤ ਪਿਆਰ ਹੋਆ, ਕਥ ਕੀ ਕਰੈ ਕਹਾਣੀ। ਕਰੈ ਕਹਾਣੀ ਕਥ ਕੇਰੀ, ਕਿਤ ਦੁਆਰਾ ਪਾਈਐ। ਤਨ ਮਨ ਧਨ ਸਭ ਸੌਂਪ ਗੁਰ ਕੋ ਹੁਕਮ ਮੰਨਿਆ ਪਾਈਐ। ਹੁਕਮ ਮੰਨਹੁ ਗੁਰੂ ਕੇਰਾ, ਗਾਵਹੁ ਸੱਚੀ ਬਾਣੀ। ਕਹਾ ਨਾਨਕ ਸੁਣੋ ਸੰਤੋ, ਕਥਹੁ ਅਕਥ ਕਹਾਣੀ। ਏ ਮਨ ਚੰਚਲਾ, ਚਤੁਰਾਈ ਕਿਨੇ ਨਾ ਪਾਇਆ। ਚਤੁਰਾਈ ਨਾ ਪਾਇਆ ਕਿਨੈ, ਤੂੰ ਸੁਣ ਮਨ ਮੇਰਿਆ। ਇਹ ਮਾਇਆ ਮੋਹਣੀ, ਜਿਨ ਏਤ ਭਰਮ ਭੁਲਾਇਆ। ਮਾਇਆ ਤਮੋਣੀ ਤਨੈ ਕੀਤੀ, ਜਨ ਠਗੌਲੀ ਪਾਈਆ। ਕੁਰਬਾਨ ਕੀਤਾ ਤਿਸੈ ਵਿਟੋ, ਜਨ ਮੋਹ ਮੀਠਾ ਲਾਇਆ। ਕਹੈ ਨਾਨਕ ਮਨ ਚੰਚਲ, ਚਤੁਰਾਈ ਕਿਨੇ ਨਾ ਪਾਇਆ। ਏ ਮਨ ਪਿਆਰਿਆ, ਤੂੰ ਸਰਾ ਸੱਚ ਸਮਾਲੇ। ਹੋ ਕਟੰਬ ਤੂੰ ਜੇ ਦੇਖਦਾ, ਚੱਲਾ ਨਾਹੀ ਤੇਰਾ ਨਾਲੇ। ਸਾਥ ਤੇਰਾ ਚੱਲਾ ਨਾਹੀ, ਤਿਸ ਨਾਲ ਕਿਉ ਚਿਤ ਲਾਈਐ। ਐਸਾ ਕੰਮ ਮੂਲੇ ਨਾ ਕੀਚੈ, ਜੇ ਤੰਤ ਪਛੋਤਾਈਐ। ਸਤਿਗੁਰੂ ਕਾ ਉਪਦੇਸ਼ ਸੁਣ ਤੂੰ, ਹੋਵੈ ਤੇਰਾ ਨਾਲੇ। ਕਹੈ ਨਾਨਕ ਮਨ ਪਿਆਰੇ, ਤੂੰ ਸਰਾ ਸੱਚ ਸੰਭਾਲੇ। ਅਗਮ ਗੋਚਰਾ ਤੇਰਾ ਅੰਤ ਨਾ ਪਾਇਆ। ਅੰਤ ਨਾ ਪਾਇਆ ਕਿਨੈ ਤੇਰਾ, ਆਪਣਾ ਆਪ ਤੂੰ ਜਾਣਹਿ। ਜੀ ਜੰਤ ਸਭ ਖੇਲ ਤੇਰਾ, ਕਿਆ ਕੋ ਆਖ ਬਖਾਣੈ। ਆਖ ਹੈ ਤਾਂ ਵੇਖ ਹੈ, ਸਭ ਤੂੰ ਹੈ ਜਿਨ ਜਗਤ ਪਾਇਆ। ਕਹੈ ਨਾਨਕ ਤੂੰ ਸਦਾ ਅਗੰਮ ਹੈ, ਤੇਰਾ ਅੰਤ ਨ ਪਾਇਆ। ਸੌਰ ਨਾਰ ਮੋਨ ਜਨ ਅੰਮ੍ਰਿਤ ਖੋਜਦੇ, ਸੋ ਅੰਮ੍ਰਿਤ ਗੁਰ ਤੇ ਪਾਇਆ। ਪਾਇਆ ਅੰਮ੍ਰਿਤ ਗੁਰ ਕਿਰਪਾ ਕੀਨੀ, ਸੱਚਾ ਮਨ ਵਸਾਇਆ। ਜੀ ਜੰਤ ਸਭ ਤੁਧ ਉਪਾਏ, ਇੱਕ ਵੇਖ ਪਰਸਨ ਆਇਆ। ਲੱਭ ਲੋਭ ਅਹੰਕਾਰ ਚੁਕਾ, ਸਤਿਗੁਰੂ ਭਲਾ ਭਾਇਆ। ਕਹਾ ਨਾਨਕ ਜਿਸਨੂੰ ਆਪ ਤੁਠਾ, ਤਨ ਅੰਮ੍ਰਿਤ ਗੁਰ ਤੇ ਪਾਇਆ। ਭਗਤਾਂ ਕੀ ਚਾਲ ਦਰਾਲੀ, ਚਾਲਾਂ ਨਰਾਲੀ ਭਗਤਾ ਹਕੇਰੀ। ਬਿਖਮ ਮਾਰਗ ਚਲਣਾ, ਲੱਭ ਲੋਭ ਅਹੰਕਾਰ ਤਜ ਤ੍ਰਿਸ਼ਨਾ। ਬਹੁਤ ਨਾਹੀ ਬੋਲਣਾ, ਖਾਨਿਓ ਤੇ ਕੀ ਵਾਲਹੁ ਨਿਕੀ। ਏਤ ਮਾਰਗ ਜਾਣਾ, ਗੁਰ ਪ੍ਰਸਾਦੀ ਜਿਨੇ ਆਪ ਤਜਿਆ। ਹਰ ਬਾਸਨਾ ਸਮਾਣੀ, ਕਹਾ ਨਾਨਕ ਚਾਲ ਭਗਤਾਂ ਜੁਗ ਹੋ ਜੁਗ ਨਰਾਲੀ। ਜਿਉ ਤੂੰ ਚਲਾਏ ਹੈ ਤਿਵ ਚਲਹਿ ਸੁਆਮੀ, ਹੋਰ ਕਿਆ ਜਾਣਾ ਗੁਣ ਤੇਰੇ। ਜਿਵ ਤੂੰ ਚਲਾਏ ਹੈ ਤਵੈ ਚੱਲਹਿ, ਜਿਨਾ ਮਾਰਗ ਪਾਵਹਿ। ਕਰ ਕਿਰਪਾ ਜਿਨ ਨਾਮ ਲਾਏ ਹੈ, ਸੇ ਹਰ ਹਰ ਸਦਾ ਧਿਆਵਹਿ। ਜਿਸਨੂੰ ਕਥਾ ਸੁਣਾਏ ਹੈ ਆਪਣੀ, ਸੇ ਗੁਰਦੁਆਰਾ ਸੁਖ ਪਾਵਹਿ। ਕਹਾ ਨਾਨਕ ਸੱਚੇ ਸਾਹਿਬ, ਜੋ ਭਾਵੈ ਤਿਵੈ ਚਲਾਵਹਿ। ਇਹੋ ਸੋਹਿਲਾ ਸ਼ਬਦ ਸੁਹਾਵਾ, ਸ਼ਬਦ ਸੁਹਾਵਾ ਸਦਾ ਸੋਹਿਲਾ। ਸਤਿਗੁਰੂ ਸੁਨਾਇਆ, ਇਹੋ ਤਿਨ ਕਾ ਮਨ ਵਸਿਆ। ਜਿਨ ਧੁਰੋਂ ਲਿਖਿਆ ਆਇਆ, ਇੱਕ ਫਿਰੇ ਕਨੇਰੇ ਕਰੇ ਗੱਲਾਂ। ਗੱਲੇ ਕਿਨੇ ਨਾ ਪਾਇਆ। ਕਹੈ ਨਾਨਕ ਸ਼ਬਦ ਸੋਹਿਲਾ, ਸਤਿਗੁਰੂ ਸੁਨਾਇਆ। ਪਵਿੱਤ ਹੋਏ ਸੇ ਜਨਾ, ਜਿਨੇ ਹਰ ਧਿਆਇਆ। ਹਰ ਧਿਆਇਆ ਪਵਿੱਤ ਹੋਈ। ਗੁਰਮੁਖ ਜਿਨੇ ਧਿਆਇਆ, ਪਵਿੱਤ ਮਾਤਾ ਪਿਤਾ ਕੁਟੰਬ ਸਹਿਤ ਸਿਉ। ਪਵਿੱਤ ਸੰਗਤ ਸਵਾਈਆ, ਕਹਦੇ ਪਵਿੱਤ ਸੁਣਦੇ ਪਵਿੱਤ। ਸੇ ਪਵਿੱਤ ਜਿਨੇ ਮਨ ਵਸਾਇਆ। ਕਹਾ ਨਾਨਕ ਸੇ ਪਵਿੱਤ ਜਿਨੇ ਗੁਰਮੁਖ ਹਰ ਹਰ ਧਿਆਇਆ। ਕਰਮੀ ਸਹਿਜ ਨ ਊਪਜੈ, ਬਿਨ ਸਹਿਜੈ ਸਹਸਾ ਨਾ ਜਾਏ।
ਨਹਿ ਜਾਏ ਸਹਿਸਾ ਕਿਤਾ ਸੰਜਮ ਰਹੀ ਕਰਮ ਕਮਾਏ। ਸਹਿਸਾ ਜੀਉ ਮਲੀਨ ਹੈ ਕਿਤ ਸੰਜਮ ਧੋਤਾ ਜਾਏ। ਮਨ ਧੋਵਹੁ ਸ਼ਬਦ ਲਾਗੂ ਹਰ ਸੋ ਰਹੋ ਚਿਤ ਲਾਏ। ਕਹ ਨਾਨਕ ਗੁਰ ਪ੍ਰਸਾਦੇ ਸਹਿਜ ਉਪਜਾਏ ਹੋ ਸਹਿਸਾ ਬਜਾਏ। ਜੀਉ ਮੈਲੇ ਬਾਹਰੋ ਨਿਰਮਲ ਜੀਉ ਤੋ ਮੈਲੇ। ਤਿੰਨੇ ਜਨਮ ਜੂਆ ਹਾਰਿਆ ਇਹ ਤਿਸਨਾ ਵੱਡਾ ਰੋਗ ਲੱਗਾ। ਮਰਨ ਮਨਹੁ ਵਿਸਾਰਿਆ ਵੇਦਾਂ ਮਹਿ ਨਾਮ ਉਤਮ ਸੋ ਸੁਣਹਿ ਨਾਹੀ ਫਿਰਹਿ ਜਿਉ ਬੇਤਾਲਿਆ। ਕਹ ਨਾਨਕ ਜਿਨ ਸੱਚ ਤਜਿਆ ਕੂੜੇ ਲਾਗੇ ਤਿਨ ਜਨਮ ਜੂਆ ਹਾਰਿਆ। ਜੀਉ ਨਿਰਮਲ ਬਾਹਰੋ ਤਾਂ ਨਿਰਮਲ ਜੀਉ ਨਿਰਮਲ ਸਤਿਗੁਰ ਤੇ ਕਰਨੀ ਕੁਮਾਣੀ। ਕੋੜ ਕੀ ਸੋਏ ਪਹੁੰਚਾ ਨਾਹੀ ਮਨਸਾ ਸੱਚ ਸਮਾਣੀ। ਜਨਮ ਰਤਨ ਜਿਨ ਖਟਿਆ ਭਲੇ ਸੇਵਨ ਜਾਰੇ। ਕਹ ਨਾਨਕ ਜਿਨ ਮਨ ਨਿਰਮਲ ਸਦਾ ਰਹੇ ਗੁਰ ਨਾਲੇ। ਜੇ ਕੋ ਸਿੱਖ ਗੁਰੂ ਸਹਿਤੀ ਸਨਮੁਖ ਹੋਵੈ ਤਾਂ ਸਨਮੁਖ ਸਿੱਖ ਕੋਈ। ਜੀਉ ਰਹਿ ਗੁਰ ਨਾਲੇ ਗੁਰ ਕੇ ਚਰਨ ਹਿਰਦੈ ਤੇ ਹਾਈ। ਅੰਤਰਾਤਮੈ ਸਮਾਲੇ ਆਪ ਛੱਡ ਸਦਾ ਰਹਿ ਪਰਨੈ। ਗੁਰ ਬਿਨ ਅਵਰ ਨਾ ਜਾਣੈ ਕੋਈ। ਕਹ ਨਾਨਕ ਸੁਣੋ ਸੰਤ ਹੋ ਸੋ ਸਿੱਖ ਸਨਮੁਖ ਹੋਏ। ਜੇ ਕੋ ਗੁਰ ਤੇ ਬੇਮੁਖ ਹੋਵੈ ਬਿਨ ਸਤਿਗੁਰ ਮੁਕਤ ਨਾ ਪਾਵਾ ਮੁਕਤ ਨਾ ਹੋਰ ਥੈ ਕੋਈ। ਪੁੱਛੋ ਬਬੇ ਕੀਆ ਜਾਏ ਅਨੇਕ ਜੋ ਨੀ ਭਰਮੇ ਆਵੈ। ਬਿਨ ਸਤਿਗੁਰ ਮੁਕਤ ਨਾ ਪਾਏ ਫਿਰ ਮੁਕਤ ਪਾਏ ਲਾਗ ਚਰਨੀ। ਸਤਿਗੁਰੂ ਸ਼ਬਦ ਸੁਨਾਏ ਕਹ ਨਾਨਕ ਵਿਚਾਰ ਦੇਖੋ ਬਿਨ ਸਤਿਗੁਰ ਮੁਕਤ ਨਾ ਪਾਏ। ਆਵੋ ਸਿੱਖ ਸਤਿਗੁਰੂ ਕੇ ਪਿਆਰ ਹੋ ਗਾਵੋ ਸੱਚੇ ਬਾਣੀ। ਬਾਣੀ ਤਾਂ ਗਾਵੋ ਗੁਰੂ ਕੇਰੀ ਬਾਣੀਆਂ ਸਿਰ ਬਾਣੀ। ਜਿਨ ਕੋ ਨਦਰ ਕਰਮ ਹੋਵੈ ਹਿਰਦੈ ਤਨਾ ਸਮਾਣੀ। ਪੀਵੋ ਅੰਮ੍ਰਿਤ ਸਦਾ ਰਹੋ ਹਰ ਰੰਗ ਜਪੋ ਸਾਰਗ ਪਾਣੀ। ਕਹਾ ਨਾਨਕ ਸਦਾ ਗਾਵੋ ਇਹ ਸੱਚੀ ਬਾਣੀ। ਸਤਿਗੁਰੂ ਬਿਨਾ ਹੋਰ ਕੱਚੀ ਹੈ ਬਾਣੀ। ਬਾਣੀ ਤਾਂ ਕੱਚੀ ਸਤਿਗੁਰੂ ਬਾਝੋ ਹੋਰ ਕੱਚੀ ਬਾਣੀ। ਕਹਿੰਦੇ ਕੱਚੇ ਸੁਣਦੇ ਕੱਚੇ ਕੱਚੀ ਆਖ ਵਖਾਣੀ। ਹਾਰ ਹਰ ਨਿਤ ਕਰਹਿ ਰਸਨਾ ਕਹਿਆ ਕਛੂ ਨਾ ਜਾਣੀ। ਚਿਤ ਜਿਨ ਕਾ ਹਿਰ ਲਿਆ ਮਾਇਆ ਬੋਲਣ ਪਏ ਰਵਾਣੀ। ਕਹਿ ਨਾਨਕ ਸਤਿਗੁਰੂ ਬਾਝੋ ਹੋਰ ਕੱਚੀ ਬਾਣੀ। ਗੁਰ ਕਾ ਸ਼ਬਦ ਰਤਨ ਹੈ ਹੀਰੇ ਜਿਤ ਜੜਾਓ। ਸ਼ਬਦ ਰਤਨ ਜਿਤ ਮਨ ਲਾਗਾ ਇਹੋ ਹੋਆ ਸਮਾਉ। ਸ਼ਬਦ ਸੇਤੀ ਮਨ ਮਿਲਿਆ ਸੱਚਾ ਲਾਇਆ ਭਾਉ। ਆਪੇ ਹੀਰਾ ਰਤਨ ਆਪੇ ਜਿਸਨੋਂ ਦੇ ਬੁਝਾਏ। ਕਹ ਨਾਨਕ ਸ਼ਬਦ ਰਤਨ ਹੈ ਹੀਰਾ ਜਿਤ ਜੜਾਉ। ਸਭ ਸਖਤ ਆਪ ਉਪਾਇ ਕਾ ਕਰਤਾ ਆਪੇ ਹੁਕਮ ਵਰਤਾਏ ਆਪ ਵੇਖਾ। ਗੁਰਮੁਖ ਕਿਸੈ ਬੁਝਾਏ ਤੋੜੇ ਬੰਧਨ ਹੋਵੈ ਮੁਕਤ ਸ਼ਬਦ ਮਨ ਬਸਾਏ। ਗੁਰਮੁਖ ਜਿਸਨੋਂ ਆਪ ਕਰੇ ਸੋ ਹੋਵੈ ਏਕ ਸਿਉ ਲਿਵ ਲਾਏ। ਕਹ ਨਾਨਕ ਆਪ ਕਰਤਾ ਆਪੇ ਹੁਕਮ ਬੁਝਾਈ। ਸਿਮਰਤ ਸਾਸਤਰ ਪੁਨ ਪਾਪ ਵਿਚਾਰ ਦੇ। ਤਤੈ ਸਾਰ ਨਾ ਜਾਣੀ ਗੁਰੂ ਬਾਝੋਂ ਤਤੈ ਸਾਰ ਨਾ ਜਾਣੀ। ਤੇ ਗੁਣੀ ਸੰਸਾਰ ਭ੍ਰਮ ਸੁੱਤਿਆ ਰਹਿਣ ਬਹਾਣੀ। ਗੁਰ ਕਿਰਪਾ ਤੇ ਸੇ ਜਨ ਜਾਗੇ ਜਿਨਾ ਹਰ ਮਨ ਬਸਿਆ। ਬੋਲ ਹੈ ਅੰਮ੍ਰਿਤ ਬਾਣੀ। ਕਹ ਨਾਨਕ ਸੋ ਤਤ ਪਾਏ ਜਿਸਨੂੰ ਅੰਦਨ ਹਰ ਲਬ ਲਾਗਾ। ਜਾਗਤ ਰਹਿਣ ਬਿਹਾਣੀ ਮਾਤਾ ਕੇ ਉਦਰਮ ਹੈ ਪ੍ਰਤਪਾਲ ਕਰੇ। ਸੋ ਕਿਉ ਮਨੋ ਵਿਸਾਰੀਆ ਇਹ ਬੜਦਾਤਾ। ਜੇ ਅਗਨ ਮਹਿ ਆਹਾਰ ਪਹੁੰਚਾਵੇ ਉਸ ਨੂੰ ਕਿਹ ਪਹੁ ਨਾ ਸਕੇ। ਜਿਸਨੂੰ ਆਪਣੀ ਲਿਵ ਲਾਵੇ ਆਪਣੀ ਲਿਵ ਆਪੇ ਲਾਏ। ਗੁਰਮੁਖ ਸਲਾ ਸੰਭਾਲੀਆ। ਕਹ ਨਾਨਕੇ ਬੜਦਾਤਾ ਸੋ ਕਿਉ ਮਨੋ ਵਿਸਾਰੀਆ। ਜੈਸੀ ਅਗਨ ਉਦਰ ਮਹਿ ਤੈਸੀ ਬਾਹਰ ਮਾਇਆ ਅਗਨ ਸਭ ਇੱਕੋ ਜਿਹੀ। ਕਰਤਾ ਖੇਲ ਰਚਾਇਆ ਜਾਤ ਸੁਭਾਣਾ ਤਾਂ ਜੰਮਿਆ। ਪਰਿਵਾਰ ਭਲਾ ਪਾਇਆ ਲਿਵ ਛੁਟਕੀ ਲੱਗੀ ਤ੍ਰਿਸ਼ਨਾ। ਮਾਇਆ ਅਮਰ ਵਰਤਾਇਆ ਇਹ ਮਾਇਆ ਜਿਤ ਹਰ ਵਿਸਰੈ। ਮੋਹ ਉਪਜੈ ਭਾਉ ਦੂਜਾ ਲਾਇਆ। ਕਹ ਨਾਨਕ ਗੁਰ ਪ੍ਰਸਾਦੀ ਜਿਨ੍ਹਾਂ ਲਿਵ ਲਾਗੀ ਤਿਨ ਵਿੱਚੇ ਮਾਇਆ ਪਾਇਆ। ਹਰ ਆਪ ਅਮੁੱਲ ਕਹੈ ਮੁੱਲ ਨਾ ਪਾਇਆ ਜਾਏ ਕਿਸੈ ਵਿਟੋ। ਰਹੇ ਲੋਕ ਬਿਲਲਾਏ ਐਸਾ ਸਤਿਗੁਰ ਜੇ ਮਿਲਾ। ਤਿਸਰੋਂ ਸਿਰ ਸੌਪੀਐ ਵਿੱਚੋਂ ਆਪ ਜਾਏ। ਜਿਸ ਦਾ ਜੀਉ ਤਿਸ ਮਿਲ ਰਹਾ ਹਰ ਬਸੈ ਮਨ ਆਏ। ਹਰ ਆਪ ਅਮੁੱਲਕ ਹੈ ਭਾਗ ਤਿਨਾ ਕੇ ਨਾਨਕਾ। ਜਿਨ ਹਰ ਪੱਲਾ ਪਾਏ। ਹਰ ਆਸ ਮੇਰੀ ਮਨ ਬਣਜਾਰਾ। ਸਤਿਗੁਰ ਤੇ ਰਾਸ ਜਾਣੀ। ਹਰ ਨਿਤ ਜਪੋ ਜੀਓ ਲਾਹ ਖਟੋ ਦਿਹਾੜੀ। ਇਹੋ ਧਨ ਤੇ ਨਾ ਮਿਲਿਆ ਜਿਨ ਹਰ ਆਪੇ ਭਾਣਾ। ਕਹ ਨਾਨਕ ਰਸ ਮੇਰੀ ਮਨ ਹੋਆ ਬਣਜਾਰਾ। ਇਹ ਰਸ ਨਾ ਤੂੰ ਅਨ ਰਸ ਰਾਚ ਰਹੀ। ਤੇਰੀ ਪਿਆਸ ਨ ਜਾਏ ਹੋਰ ਕਿਤੈ। ਜਿਚਰ ਹਰ ਰਸ ਪੱਲੇ ਨਾ ਪਾਏ। ਹਰ ਰਸ ਪਾਏ ਪੱਲੇ ਪੀਆ ਹਰ ਰਸ ਬਾਹੜ ਨਾ ਤ੍ਰਿਸ਼ਨਾ ਲਾਗੈ ਆਏ। ਇਹੋ ਹਰ ਰਸ ਕਰਮੀ ਪਾਈਐ ਸਤਿਗੁਰ ਮਿਲੈ ਜਿਸ ਆਈ। ਕਹ ਨਾਨਕ ਹੋਰ ਅਨ ਰਸ ਬਿਸਰੇ ਜਾਂ ਹਰ ਬਸਾ ਮਨ ਆਏ। ਏ ਸਰੀਰਾ ਮੇਰਿਆ ਹਰ ਤੋਂ ਮੈਂ ਜੋਤ ਰੱਖੀ ਤਾਂ ਤੂੰ ਜਗ ਮੈਂ ਆਇਆ। ਹਰ ਜੋਤ ਰੱਖੀ ਤੁਧ ਵਿੱਚ
ਤਾ ਤੂੰ ਜਗ ਮੈਂ ਆਇਆ, ਹਰ ਆਪੇ ਮਾਤਾ ਆਪੇ ਪਿਤਾ, ਜਿਨ ਜੀਉ ਪਾਏ ਜਗ ਤੁ ਦਿਖਾਇਆ। ਗੁਰ ਪ੍ਰਸਾਦੀ ਬੁੱਝਿਆ ਤਾਂ ਚਲਤ ਹੋਆ, ਚਲਤ ਨਦਰੀ ਆਇਆ। ਕਹਿ ਨਾਨਕ ਸ੍ਰਿਸ਼ਟ ਕਾ ਮੂਲ ਰਚਿਆ, ਜੋਤ ਰਾਖੀ ਤਾ ਤੂੰ ਜਗ ਮੈਂ ਆਇਆ। ਮਨ ਚਾਉ ਭਇਆ ਪ੍ਰਵਾਗਮ ਸੁਣਿਆ, ਹਰ ਮੰਗਲ ਗਾਉ ਸਖੀ। ਗ੍ਰਹ ਮੰਦਰ ਬਣਿਆ, ਹਰ ਗਾਉ ਮੰਗਲ ਨਰ ਸਖੀਏ। ਸੋਗ ਦੁਖ ਨਾ ਵਿਆਪੇ, ਗੁਰ ਚਰਨ ਲਾਗੇ ਦਿਨ ਸੁਭਾਗੇ। ਆਪਣਾ ਪਿਰਜਾ ਪਾਈ ਅਨਹਤ ਬਾਣੀ, ਗੁਰ ਸ਼ਬਦ ਜਾਣੀ। ਹਰ ਨਾਮ ਹਰ ਰਸ ਭੋਗੋ, ਕਹਾ ਨਾਨਕ ਪ੍ਰਭ ਆਪ ਮਿਲਿਆ ਕਰਨ ਕਾਰਨ ਜੋਗੋ। ਏ ਸਰੀਰਾ ਮੇਰਿਆ ਇਸ ਜਗ ਮੈਂ ਆਏ ਕਾ, ਕਿਆ ਤੁਧ ਕਰਮ ਕਮਾਇਆ ਕਿ ਕਰਮ ਕਮਾਇਆ ਤੁਧ ਸਰੀਰਾ। ਜਾ ਤੂੰ ਜਗ ਮੈਂ ਆਇਆ, ਜਿਨ ਹਰ ਤੇਰਾ ਰਚਨ ਰਚਿਆ। ਸੋ ਹਰ ਮਨ ਨਾ ਵਸਾਇਆ, ਗੁਰ ਪ੍ਰਸਾਦੀ ਹਰ ਮਨ ਬਸਿਆ। ਪੂਰਬ ਲਿਖਿਆ ਪਾਇਆ, ਕਹਿ ਨਾਨਕ ਇਹੋ ਸਰੀਰ ਪ੍ਰਵਾਨ ਹੋਆ। ਜਿਨ ਸਤਿਗੁਰ ਸਿਉ ਚਿਤ ਲਾਇਆ, ਏ ਨੇਤਰ ਹੋ ਮੇਰੇ ਹੋ। ਹਰ ਤੋਂ ਮੈਂ ਜੋ ਧਰੀ, ਹਰ ਬਨਾਵਰ ਨਾ ਦੇਖੋ ਕੋਈ। ਹਰ ਬਨਾਵਰ ਨਾ ਦੇਖੋ ਕੋਈ, ਨਦਰੀ ਹਰ ਨਿਹਾਲਿਆ। ਇਹੋ ਬਿਸ ਸੰਸਾਰ ਤੁਮ ਦੇਖਦੇ, ਇਹੋ ਹਰ ਕਾ ਰੂਪ ਹੈ। ਹਰ ਰੂਪ ਨਦਰੇ ਆਇਆ, ਗੁਰ ਪ੍ਰਸਾਦੀ ਬੁੱਝਿਆ। ਜਾਂ ਵੇਖਾਂ ਹਰ ਇੱਕ ਹੈ, ਹਰ ਬਿਨ ਅਵਰ ਨ ਕੋਈ। ਕਹਾ ਨਾਨਕ ਇਹ ਨੇਤਰ ਅੰਧ ਸੇ, ਸਤਿਗੁਰ ਮਿਲਿਆ ਦਿਵ ਦ੍ਰਿਸ਼ਟ ਹੋਈ। ਇਹ ਸ਼ਰਵਣ ਹੋ ਮੇਰੇ ਹੋ, ਸਾਚਾ ਸੁਣਨਾ ਨੋ ਪਠਾਈ। ਸਾਚਾ ਸੁਣਨਾ ਨੋ ਪਠਾਈ, ਸਰੀਰ ਲਾਏ ਸੁਣੋ ਸਤ ਬਾਣੀ। ਜੈਤ ਸੁਣੀ ਮਨ ਤਨ ਹਰਿਆ ਹੋਆ, ਰਸਨਾ ਰਸ ਮਾਣੀ। ਸੱਚ ਅਲਖ ਵਡਾਣੀ, ਤਾਂ ਕੀ ਗਤ ਕਹੀ ਨਾ ਜਾਈ। ਕਹਾ ਨਾਨਕ ਅੰਮ੍ਰਿਤ ਨਾਮ ਸੁਣੋ, ਪਵਿੱਤਰ ਹੋਵੋ। ਸਾਚਾ ਸੁਣਨਾ ਨੋ ਪਠਾਈ, ਹਰ ਜੀਓ ਗੁਫਾ ਅੰਦਰ ਰੱਖ ਕੇ। ਬਾਜਾ ਪਵਨ ਵਜਾਇਆ, ਵਜਾਇਆ ਬਾਜਾ ਪਾਉਣ। ਨੌ ਦੁਆਰੇ ਪ੍ਰਗਟ ਕੀਏ, ਦਸਵਾਂ ਗੁਪਤ ਰਖਾਇਆ। ਗੁਰਦੁਆਰਾ ਲੈ ਭਾਵਨੀ ਇੱਕ ਨਾ, ਦਸਵਾਂ ਦੁਆਰ ਦਿਖਾਇਆ। ਤਹ ਅਨੇਕ ਰੂਪ ਨਾਉ ਨਾਵ ਨਿਧ, ਤੈਦਾ ਅੰਤ ਨ ਜਾਈ ਪਾਇਆ। ਕਹ ਨਾਨਕ ਹਰ ਪਿਆਰਾ ਜੀਓ, ਗੁਫਾ ਅੰਦਰ ਰੱਖ ਕੇ। ਬਾਜਾ ਪਵਨ ਵਜਾਇਆ, ਇਹੋ ਸਾਚਾ ਸੋਹਿਲਾ। ਸਾਚਾ ਘਰ ਗਾਵੋ, ਗਾਵੋ ਤਾਂ ਸੋਹਿਲਾ ਘਰ ਸਾਚਾ। ਜਿੱਥੈ ਸਰਾ ਸੱਚ ਧਿਆਵਹੀ, ਸਚੋ ਧਿਆਵਹਿ ਜਾ ਤੁਧ ਭਾਵਹਿ। ਗੁਰਮੁਖ ਜਿਨਾ ਬੁਝਾਵਹੀ, ਇਹੋ ਸਚ ਸਭਨਾ ਕਾ ਖਸਮ ਹੈ। ਜਿਸ ਬਖਸ਼ੇ ਸੋ ਜਨ ਪਾਵਹੀ। ਕਹ ਨਾਨਕ ਸੱਚ ਸੋਹਿਲਾ, ਸਚੈ ਘਰ ਗਾਵਹੀ। ਆਨੰਦ ਸੁਣੋ ਬੜ ਭਾਗੀ ਹੋ, ਸਗਲ ਮਨੋਰਥ ਪੂਰੇ। ਪਾਰ ਬ੍ਰਹਮ ਪ੍ਰਭ ਆਇਆ, ਉਤਰੇ ਸਗਲ ਵਸੂਰੇ। ਦੁਖ ਰੋਗ ਸੰਤਾਪ ਉਤਰੇ, ਸੁਣੀ ਸੱਚੇ ਬਾਣੀ। ਸੰਤ ਸਾਜਨ ਭਏ ਸਰਸੇ, ਪੂਰੇ ਗੁਰ ਤੇ ਜਾਣੀ। ਸੁਣ ਤੇ ਪਨੀਤ ਕਹਤੇ ਪਵਿੱਤ, ਸਤਿਗੁਰ ਰਹਿਆ ਭਰਪੂਰੇ। ਬੈਨਵੰਤ ਨਾਨਕ ਗੁਰ ਚਰਨ ਲਾਗੇ, ਵਾਜੇ ਅਨਹਦ ਤੂਰੇ। ਸੁਣ ਤੇ ਪਨੀਤ ਕਹਤੇ ਪਵਿੱਤ, ਸਤਿਗੁਰ ਰਹਿਆ ਭਰਪੂਰੇ। ਬੈਨਵੰਤ ਨਾਨਕ ਗੁਰ ਚਰਨ ਲਾਗੇ, ਵਾਜੇ ਅਨਹਦ ਤੂਰੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੂੰ ਠਾਕੁਰ ਕਹਿ ਅਰਦਾਸ ਜੀਓ, ਪਿੰਡ ਸਭ ਤੇਰੀ ਰਾਸ। ਤੁਮ ਮਾਤ ਪਿਤਾ ਹਮ ਬਾਰਕ ਤੇਰੇ, ਤੁਮਰੀ ਕਿਰਪਾ ਮੈਂ ਕੋਇ ਨਾ ਜਾਣੈ। ਤੁਮਰਾ ਅੰਤ ਉਚੇ ਤੇ ਉਚਾ ਭਗਵੰਤ, ਸਗਲ ਸਮਗਰੀ ਤੁਮਰੈ। ਤੁਮ ਤੇ ਹੋਏ ਸੋ ਆਗਿਆਕਾਰੀ ਜੀ। ਤੁਮਰੀ ਗਤ ਮਿਤ ਤੁਮ ਹੀ ਜਾਣੀ। ਬੋਲਣਾ ਜੀ ਵਾਹਿਗੁਰੂ। ਇੱਕ ਓੰਕਾਰ। ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸ੍ਰੀ ਭਗਵਤੀ ਜੀ ਸਹਾਏ। ਵਾਰ ਸ੍ਰੀ ਭਗਵਤੀ ਜੀ ਕੀ ਪਾਤਸ਼ਾਹੀ ਦਸਵੀਂ। ਪ੍ਰਥਮ ਭਗਵਤੀ ਸਿਮਰ ਕੈ, ਗੁਰੂ ਨਾਨਕ ਲਈ ਧਿਆਏ। ਫਿਰ ਅੰਗਦ ਗੁਰ ਤੇ ਅਮਰਦਾਸ, ਰਾਮਦਾਸੇ ਹੋਏ ਸਹਾਏ। ਅਰਜਨ ਹਰਿ ਗੋਬਿੰਦ ਨਾਮ ਸਿਮਰੋ, ਸ੍ਰੀ ਹਰਿ ਰਾਏ। ਸ੍ਰੀ ਹਰਿ ਕ੍ਰਿਸ਼ਨ ਧਿਆਈਐ, ਜਿਹ ਡਿਠੈ ਸਭ ਦੁਖ ਜਾਏ।
ਤੇਗ ਬਹਾਦਰ ਸਿਮਰਿਆ ਘਰ ਨੌ ਨਿਦ ਆਵੇ ਧਾਏ ਸਭ ਥਾਈ ਹੋਏ ਸਹਾਏ। ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਦਸਵੇਂ ਪਾਤਸ਼ਾਹ ਜੀ ਸਭ ਥਾਈ ਹੋਏ ਸਹਾਏ। ਦਸਾਂ ਪਾਤਸ਼ਾਹੀਆਂ ਦੀ ਜੋਤ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਠ ਦੀਦਾਰ ਦਾ ਧਿਆਨ ਧਰ ਕੇ ਬੋਲਣਾ ਜੇ। ਪੰਜਾਂ ਪਿਆਰਿਆਂ ਚੌਹਾਂ ਸਾਹਿਬਜ਼ਾਦਿਆਂ 40 ਮੁਕਤਿਆਂ ਹਠੀਆਂ ਜਪੀਆਂ ਤਪੀਆਂ ਜਿਨ੍ਹਾਂ ਨਾਮ ਜਪਿਆ ਵੰਡ ਕੇ ਛਕਿਆ ਦੇਗ ਜਲਾਈ ਤੇਗ ਵਾਹੀ ਦੇਖ ਕੇ ਅੰਮ੍ਰਿਤ ਕੀਤਾ। ਤਿਨਾਂ ਪਿਆਰਿਆਂ ਸਚਿਆਰਿਆਂ ਦੀ ਕਮਾਈ ਦਾ ਧਿਆਨ ਧਰ ਕੇ ਬੋਲਣਾ ਜੀ। ਜਿਨ੍ਹਾਂ ਸਿੰਘ ਸਿੰਘਣੀਆਂ ਨੇ ਧਰਮ ਹੈ ਸੀਹ ਦਿੱਤੇ ਬੰਦ ਬੰਦ ਕਟਵਾਏ ਖੋਪਰੀਆਂ ਲੋਹਾਈਆਂ ਚਰਖੜੀਆਂ ਤੇ ਚੜੇ ਤਨਾਰਿਆਂ ਨਾਲ ਚਰਵਾਏ। ਗੁਰਦੁਆਰਿਆਂ ਦੀ ਸੇਵਾ ਲਈ ਕੁਰਬਾਨੀਆਂ ਕੀਤੀਆਂ ਧਰਮ ਨਹੀਂ ਹਾਰਿਆ। ਸਿੱਖੇ ਸਿਰਕੇ ਸਾਂ ਸੁਆਸਾਂ ਸੰਗ ਨਿਭਾਇਆ। ਤਿਨਾਂ ਸਮੂਹ ਸ਼ਹੀਦਾਂ ਦੀ ਕਮਾਈ ਦਾ ਧਿਆਨ ਧਰ ਕੇ ਬੋਲਣਾ ਜੇ। ਪੰਜਾਂ ਤਖਤਾਂ ਸਰਬੱਤ ਗੁਰਦੁਆਰਿਆਂ ਜੀ ਕਾ ਧਿਆਨ ਧਰ ਕੇ ਬੋਲਣਾ ਜੇ। ਪ੍ਰਿਥਮੈ ਸਰਬੱਤ ਖਾਲਸਾ ਜੀ ਕੀ ਅਰਦਾਸ ਹੈ ਜੀ। ਸਰਬੱਤ ਖਾਲਸਾ ਜੀ ਕੋ ਵਾਹਿਗੁਰੂ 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 ਨਾਮ ਚਿਤ ਆਵੈ। ਚੇਤਾਵਨ ਕਾ ਸਦਕਾ ਸਰਬ ਸੁਖ ਹੋਏ। ਜਹਾਂ ਜਹਾਂ ਖਾਲਸਾ ਜੀ ਸਾਹਿਬ ਤਹਾਂ ਤਹਾਂ ਰਛਿਆ ਰਿਆਇਤ। ਦੇਗ ਤੇਗ ਫਤਿਹ ਬਿਰਦ ਕੀ ਪੈਜ ਪੰਥ ਕੀ ਜੀਤ ਸ੍ਰੀ ਸਾਹਿਬ ਜੀ ਸਹਾਏ। ਖਾਲਸਾ ਜੀ ਕੇ ਬੋਲ ਬਾਲੇ ਬੋਲਣਾ ਜੇ। ਸਿੱਖਾਂ ਨੂੰ ਸਿੱਖੀ ਦਾਨ ਕੇਸ ਦਾਨ ਰਹਿਤ ਦਾਨ ਵਿਵੇਕ ਦਾਨ ਵਿਸਾਹੋ ਦਾਨ ਭਰੋਸਾ ਦਾਨ ਦਾਨਾ ਸਿਰ ਦਾਨ ਨਾਮ ਦਾਨ। ਸ੍ਰੀ ਅੰਮ੍ਰਿਤਸਰ ਸਾਹਿਬ ਜੀ ਦੇ ਦਰਸ਼ਨ ਇਸ਼ਨਾਨ। ਚੌਂਕੀਆਂ ਝੰਡੇ ਬੁੰਗੇ ਜੁਗੋ ਜੁਗ ਅਟਲ ਧਰਮ ਕਾ ਜੈਕਾਰ ਹੋਵੇ ਬੋਲਣਾ ਜੇ। ਸਿੱਖਾਂ ਦਾ ਮਨ ਨੀਵਾਂ ਮੱਤ ਉੱਚੀ ਮੱਤ ਪੱਤ ਦੇ ਰਾਖੇ ਆਪ ਅਕਾਲ ਪੁਰਖ ਵਾਹਿਗੁਰੂ। ਆਪਣੇ ਪੰਥ ਦੇ ਸਦਾ ਸਹਾਈ ਦਤਾਰ ਜੀਓ ਸ੍ਰੀ ਨਨਕਾਣਾ ਸਾਹਿਬ। ਸਮੂਹ ਗੁਰਧਾਮਾਂ ਦੇ ਖੁੱਲੇ ਦਰਸ਼ਨ ਦੀਦਾਰ। ਸੇਵਾ ਸੰਭਾਲਤਾ ਦਾ ਦਾਨ ਪਿਆਰੇ ਖਾਲਸਾ ਜੀ ਨੂੰ ਬਖਸ਼ੋ। ਨਿਮਾਣਿਆਂ ਦੇ ਮਾਣ ਨਿਤਾਣਿਆਂ ਦੇ ਤਾਣ ਨਿਓਟਿਆਂ ਦੀ ਓਟ। ਨਿਆਸਰਿਆਂ ਦੇ ਆਸਰਾ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀਓ। ਆਪ ਜੀਆਂ ਦੇ ਹਜ਼ੂਰ ਅਰਦਾਸ ਬੇਨਤੀ ਹੈ ਜੀ। ਆਪ ਜੀਆਂ ਨੇ ਕਿਰਪਾ ਰਹਿਮਤ ਕੀਤੀ ਹੈ। ਪਿੰਡ ਬਿਲਗਾ ਤੇ ਉੱਥੋਂ ਦੀਆਂ ਸਮੂਹ ਸੰਗਤਾਂ ਵੱਲੋਂ ਸੱਚੇ ਪਾਤਸ਼ਾਹ ਜੀ ਹੋਰ ਪਰਿਵਾਰਾਂ ਵੱਲੋਂ ਸੱਚੇ ਪਾਤਸ਼ਾਹ ਜੀਓ। ਪੰਚਮ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਸਾਹਿਬ ਜੀ ਮਾਤ ਗੰਗਾ ਜੀ ਆਪ ਜੀਆਂ ਦੇ ਵਿਆਹ ਪੁਰਬ ਮਨਾਉਂਦਿਆਂ ਹੋਇਆਂ ਪਰਸੋਂ ਰੋਜ਼ ਤੋਂ ਧੁਰਕੀ ਬਾਣੀ ਦੇ 8 ਸ੍ਰੀ ਅਖੰਡ ਪਾਠ ਸਾਹਿਬ ਦੀ ਆਰੰਭਤਾ ਹੋਈ। ਇਸ ਵੇਲੇ ਸੰਪੂਰਨਤਾਵਾਂ ਹੋਈਆਂ ਹਨ। ਸਮੁੱਚੀ ਬਾਣੀ ਪੜ੍ਹਦਿਆਂ ਸੁਣਦਿਆਂ ਭੁੱਲ ਚੁੱਕ ਦੀ ਖਿਮਾ ਬਖਸ਼ਣਾ। ਪਹਿਲੇ ਸ੍ਰੀ ਅਖੰਡ ਪਾਠ ਸਾਹਿਬ ਦੀ ਸੇਵਾ ਪਿੰਡ ਬਿਲਗਾ ਦੀਆਂ ਸਮੂਹ ਸੰਗਤਾਂ ਵੱਲੋਂ ਸੱਚੇ ਪਾਤਸ਼ਾਹ ਜੀ ਕਰਵਾਈ ਜਾਂਦੀ ਹੈ ਹਰ ਸਾਲ। ਇਸ ਵਾਰੀ ਵੀ ਸੱਚੇ ਪਾਤਸ਼ਾਹ ਜੀ ਆਪਦੀਆਂ ਪਿਆਰੀਆਂ ਸੰਗਤਾਂ ਨੇ ਪਰਸੋਂ ਰੋਜ਼ ਤੋਂ ਲੈ ਕੇ ਤਨ ਮਨ ਧਨ ਦੁਆਰਾ ਕਰਕੇ ਬੇਅੰਤ ਸੇਵਾਵਾਂ ਆਪਦੇ ਦਰ 'ਤੇ ਹਾਜ਼ਰ ਕੀਤੀਆਂ। ਸੱਚੇ ਪਾਤਸ਼ਾਹ ਜੀ ਉਹ ਲੰਗਰਾਂ ਵਿੱਚ ਸੇਵਾਵਾਂ ਨਿਭਾਈਆਂ ਹਨ। ਸੱਚੇ ਪਾਤਸ਼ਾਹ ਜੀ ਉਹ
ਸੰਗਤਾਂ ਦੀਆਂ ਕੀਤੀਆਂ ਸੇਵਾਵਾਂ ਥਾਏ ਪਾਉਣੇ, ਕਿਰਤ ਕਮਾਈਆਂ ਵਿੱਚ ਵਾਧੇ ਪਾਉਣੇ, ਦੇਸ਼ਾਂ ਵਿਦੇਸ਼ਾਂ ਵਿੱਚ ਰਹਿਮਤਾਂ ਭਰਿਆ ਹੱਥ ਰੱਖਣਾ, ਸਭ ਦੀਆਂ ਗੁਰਮਤਿ ਅਨੁਸਾਰ ਮਨੋ ਕਾਮਨਾ ਪੂਰੀਆਂ ਕਰਨੀਆਂ। ਦੂਸਰੇ ਸ੍ਰੀ ਅਖੰਡ ਪਾਠ ਸਾਹਿਬ ਦੀ ਸੇਵਾ ਭਾਈ ਸੁਰਜੀਤ ਸਿੰਘ ਸਮੂਹ ਮਠਾਰੂ ਪਰਿਵਾਰ ਵੱਲੋਂ ਆਪ ਜੀ ਵੱਲੋਂ ਦਿੱਤੀਆਂ ਦਾਤਾਂ ਦਾ ਸ਼ੁਕਰਾਨਾ ਕੀਤਾ ਕਰਦਿਆਂ ਕਰਵਾਈ ਗਈ। ਸੱਚੇ ਪਾਤਸ਼ਾਹ ਜੀਓ, ਪਰਿਵਾਰ ਦੀ ਕੀਤੀ ਹੋਈ ਸੇਵਾ ਸਫਲੀ ਕਰਨੀ, ਕਿਰਤ ਕਮਾਈਆਂ ਵਿੱਚ ਵਾਧੇ ਪਾਉਣੇ, ਗੁਰਮਤਿ ਅਨੁਸਾਰ ਮਨੋ ਕਾਮਨਾ ਪੂਰੀਆਂ ਕਰਨੀਆਂ। ਤੀਸਰੇ ਸ੍ਰੀ ਅਖੰਡ ਪਾਠ ਸਾਹਿਬ ਦੀ ਸੇਵਾ ਭਾਈ ਬਲਦੇਵ ਸਿੰਘ ਬਿਲਗਾ ਸਮੂਹ ਪਰਿਵਾਰ ਵੱਲੋਂ ਸੱਚੇ ਪਾਤਸ਼ਾਹ ਜੀ ਸੁਖ ਸ਼ਾਂਤੀ ਕੌਮ ਦੀ ਚੜ੍ਹਦੀ ਕਲਾ ਵਾਸਤੇ ਅਤੇ ਸੱਚੇ ਪਾਤਸ਼ਾਹ ਜੀ ਪੁਰਬ ਮਨਾਉਂਦਿਆਂ ਹੋਇਆਂ ਕਰਵਾਈ ਗਈ ਹੈ। ਪਰਿਵਾਰ ਦੀ ਕੀਤੀ ਸੇਵਾ ਸਫਲੀ ਕਰਨੀ, ਕਿਰਤ ਕਮਾਈਆਂ ਵਿੱਚ ਵਾਧੇ ਪਾਉਣੇ, ਸਮੂਹ ਪਰਿਵਾਰ ਦੀਆਂ ਗੁਰਮਤਿ ਅਨੁਸਾਰ ਮਨੋ ਕਾਮਨਾ ਪੂਰੀਆਂ ਕਰਨੀਆਂ। ਚੌਥੇ ਸ੍ਰੀ ਅਖੰਡ ਪਾਠ ਸਾਹਿਬ ਦੀ ਸੇਵਾ ਸਮੂਹ ਸ਼ੇਰ ਗਿੱਲ ਪਰਿਵਾਰ ਵੱਲੋਂ ਸੱਚੇ ਪਾਤਸ਼ਾਹ ਜੀ ਆਪ ਜੀ ਵੱਲੋਂ ਦਿੱਤੀਆਂ ਦਾਤਾਂ ਦਾ ਸ਼ੁਕਰਾਨਾ ਕਰਦਿਆਂ ਹੋਇਆਂ ਬੱਚਿਆਂ ਨੂੰ ਜੌਬਾਂ ਵਾਸਤੇ ਅਤੇ ਆਪ ਦਾ ਸ਼ੁਕਰਾਨਾ ਕਰਦਿਆਂ ਹੋਇਆਂ ਕਰਵਾਈ ਗਈ ਹੈ। ਪਰਿਵਾਰ ਦੀ ਕੀਤੀ ਸੇਵਾ ਸਫਲੀ ਕਰਨੀ, ਸੁਖ ਸ਼ਾਂਤੀ ਚੜ੍ਹਦੀਆਂ ਕਲਾ ਬਖਸ਼ਣੀਆਂ, ਕਿਰਤ ਕਮਾਈਆਂ ਵਿੱਚ ਵਾਧੇ ਪਾਉਣੇ, ਸਮੂਹ ਪਰਿਵਾਰ ਦੀਆਂ ਗੁਰਮਤਿ ਅਨੁਸਾਰ ਮਨੋ ਕਾਮਨਾ ਪੂਰੀਆਂ ਕਰਨੀਆਂ। ਪੰਜਵੇਂ ਸ੍ਰੀ ਅਖੰਡ ਪਾਠ ਸਾਹਿਬ ਦੀ ਸੇਵਾ ਦਰ ਕਰਦੇ ਪ੍ਰੀਤਵਾਨ ਭਾਈ ਦਲਜੀਤ ਸਿੰਘ ਬੀਬੀ ਕੁਲਦੀਪ ਕੌਰ ਉਹਨਾਂ ਵੱਲੋਂ ਆਪਣੇ ਬੇਟੇ ਤਰਨਜੀਤ ਸਿੰਘ ਦੇ ਗ੍ਰੈਜੂਏਟ ਹੋਣ ਤੇ ਸੱਚੇ ਪਾਤਸ਼ਾਹ ਜੀ ਆਪ ਦਾ ਸ਼ੁਕਰਾਨਾ ਕਰਦਿਆਂ ਹੋਇਆਂ ਕਰਵਾਈ ਗਈ ਹੈ। ਪਰਿਵਾਰ ਦੀ ਕੀਤੀ ਹੋਈ ਸੇਵਾ ਸਫਲੀ ਕਰਨੀ, ਤਰਨਜੀਤ ਸਿੰਘ ਨੂੰ ਚੜ੍ਹਦੀਆਂ ਕਲਾ ਬਖਸ਼ਣੀਆਂ, ਸਮੂਹ ਪਰਿਵਾਰ ਦੀਆਂ ਕਿਰਤ ਕਮਾਈਆਂ ਵਿੱਚ ਵਾਧੇ ਪਾਉਣੇ, ਗੁਰਮਤਿ ਅਨੁਸਾਰ ਮਨੋ ਕਾਮਨਾ ਪੂਰੀਆਂ ਕਰਨੀਆਂ। ਛੇਵੇਂ ਸ੍ਰੀ ਅਖੰਡ ਪਾਠ ਸਾਹਿਬ ਦੀ ਸੇਵਾ ਦਰ ਕਰਦੇ ਪ੍ਰੀਤਵਾਨ ਭਾਈ ਜਸਪਾਲ ਸਿੰਘ ਜੀ ਬੀਬੀ ਲਖਵਿੰਦਰ ਕੌਰ ਸਮੂਹ ਔਜਲਾ ਪਰਿਵਾਰ ਵੱਲੋਂ ਆਪਣੇ ਦੋਹਤਰੇ ਰੌਣਕ ਸਿੰਘ ਦੇ ਸੱਚੇ ਪਾਤਸ਼ਾਹ ਦੇ ਦੋਹਤੀ ਅਜੂਨੀ ਕੌਰ ਦੇ ਜਨਮ ਦੀ ਖੁਸ਼ੀ ਵਿੱਚ ਆਪ ਦਾ ਸ਼ੁਕਰਾਨਾ ਕਰਦਿਆਂ ਹੋਇਆਂ ਕਰਵਾਈ ਗਈ ਹੈ। ਬੱਚਿਆਂ ਦੇ ਸਿਰ 'ਤੇ ਮਿਹਰ ਭਰਿਆ ਹੱਥ ਰੱਖਣਾ, ਗੁਰਮਤਿ ਦੀਆਂ ਦਾਤਾ ਵਿਦਿਆ ਦੇ ਦਾਨ ਬਖਸ਼ਣੇ, ਪਰਿਵਾਰ ਦੀਆਂ ਕਿਰਤ ਕਮਾਈਆਂ ਵਿੱਚ ਵਾਧੇ ਪਾਉਣੇ, ਸਮੂਹ ਪਰਿਵਾਰ ਦੀਆਂ ਗੁਰਮਤਿ ਅਨੁਸਾਰ ਮਨੋ ਕਾਮਨਾ ਪੂਰੀਆਂ ਕਰਨੀਆਂ। ਸਤਵੇਂ ਸ੍ਰੀ ਅਖੰਡ ਪਾਠ ਸਾਹਿਬ ਦੀ ਸੇਵਾ ਭਾਈ ਚਰਨਜੀਤ ਸਿੰਘ ਸੱਚੇ ਪਾਤਸ਼ਾਹ ਜੀ ਸਮੂਹ ਪਰਿਵਾਰ ਵੱਲੋਂ ਆਪ ਜੀ ਵੱਲੋਂ ਦਿੱਤੀਆਂ ਦਾਤਾਂ ਦਾ ਸ਼ੁਕਰਾਨਾ ਕਰਦਿਆਂ ਹੋਇਆਂ ਪਰਿਵਾਰ ਦੀ ਸੁਖ ਸ਼ਾਂਤੀ ਵਾਸਤੇ ਕਰਵਾਈ ਗਈ ਹੈ। ਕਿਰਪਾ ਕਰਨੀ ਜੀ, ਚੜ੍ਹਦੀਆਂ ਕਲਾ ਬਖਸ਼ਣੀਆਂ, ਤੰਦਰੁਸਤੀਆਂ ਬਖਸ਼ਣੀਆਂ, ਕਿਰਤ ਕਮਾਈਆਂ ਵਿੱਚ ਵਾਧੇ ਪਾਉਣੇ, ਸਮੂਹ ਪਰਿਵਾਰ ਦੀਆਂ ਗੁਰਮਤਿ ਅਨੁਸਾਰ ਮਨੋ ਕਾਮਨਾ ਪੂਰੀਆਂ ਕਰਨੀਆਂ। ਅੱਠਵੇਂ ਸ੍ਰੀ ਅਖੰਡ ਪਾਠ ਸਾਹਿਬ ਦੀ ਸੇਵਾ ਭਾਈ ਜਸਵੀਰ ਸਿੰਘ ਸਮੂਹ ਬਾਸੀ ਪਰਿਵਾਰ ਵੱਲੋਂ ਸੱਚੇ ਪਾਤਸ਼ਾਹ ਜੀਓ ਆਪ ਜੀ ਵੱਲੋਂ ਦਿੱਤੀਆਂ ਦਾਤਾਂ ਦਾ ਸ਼ੁਕਰਾਨਾ ਕਰਦਿਆਂ ਹੋਇਆਂ ਪਰਿਵਾਰ ਦੀ ਸੁਖ ਸ਼ਾਂਤੀ ਵਾਸਤੇ ਕਰਵਾਈ ਗਈ ਹੈ। ਪਰਿਵਾਰ ਦੀ ਕੀਤੀ ਹੋਈ ਸੇਵਾ ਸਫਲੀ ਕਰਨੀ, ਕਿਰਤ ਕਮਾਈਆਂ ਵਿੱਚ ਵਾਧੇ ਪਾਉਣੇ, ਚੜ੍ਹਦੀਆਂ ਕਲਾ ਬਖਸ਼ਣੀਆਂ, ਗੁਰਮਤਿ ਅਨੁਸਾਰ ਸਭ ਦੀਆਂ ਮਨੋ ਕਾਮਨਾ ਪੂਰੀਆਂ ਕਰਨੀਆਂ। 8 ਸ੍ਰੀ ਅਖੰਡ ਪਾਠ ਸਾਹਿਬ ਜੀ ਕੀ ਅਰਦਾਸ। ਸੰਪੂਰਨ ਜਪਜੀ ਸਾਹਿਬ ਆਨੰਦ ਸਾਹਿਬ ਜੀ ਕੀ ਅਰਦਾਸ। ਭੁੱਲ ਚੁੱਕ ਦੀ ਖਿਮਾ ਬਖਸ਼ਣਾ। ਸਮੂਹੀ ਸੰਗਤਾਂ ਵੱਲੋਂ ਪਰਿਵਾਰਾਂ ਵੱਲੋਂ ਆਪ ਜੀ ਨੂੰ ਸੁੰਦਰ ਦੁਸ਼ਾਲੇ ਭੇਟ ਕੀਤੇ ਹਨ, ਅੰਗੀਕਾਰ ਕਰਨੇ। ਸੇਵਕਾਂ ਦੇ ਲੋਕ ਪਰਲੋਕ ਵਿੱਚ ਪੜਦੇ ਕੱਜਨੇ। ਧੰਨ ਧੰਨ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਪਾਤਸ਼ਾਹ ਮਹਾਰਾਜ ਜੀ, ਮਾਤ ਗੰਗਾ ਜੀਓ ਆਪ ਜੀ ਦੇ ਵਿਆਹ ਪੁਰਬ ਦੀਆਂ ਸਭ ਸੰਗਤਾਂ ਨੂੰ ਲੱਖ ਲੱਖ ਵਧਾਈਆਂ ਹੋਣ। ਇਸੇ ਤਰ੍ਹਾਂ ਆਪਣੇ ਸੇਵਕਾਂ ਤੋਂ ਸੱਚੇ ਪਾਤਸ਼ਾਹ ਜੀ ਦੇਸ਼ਾਂ ਵਿਦੇਸ਼ਾਂ ਵਿੱਚ ਆਪਣੇ ਦਰ ਕਰਦੀਆਂ ਸੇਵਾਵਾਂ ਲੈਂਦੇ ਰਹਿਣਾ। ਇਸ ਵੇਲੇ ਬਖਸ਼ਿਆਂ ਖਜ਼ਾਨਿਆਂ ਵਿੱਚੋਂ ਕੜਾਹ ਪ੍ਰਸ਼ਾਦ ਦੀ ਦੇਗ ਸਜ ਕੇ ਹਾਜ਼ਰ ਹੈ। ਕਰੀ ਪਾਕ ਸਾਲ ਸੋਚ ਪਵਿੱਤਰਾ ਹੁਣ ਲਾਭ ਭੋਗ ਹਰਾਏ। ਆਪ ਜੀ ਦਾ ਸੀਤ ਪ੍ਰਸ਼ਾਦ ਜੋ ਛਕੇ ਨਾਮ ਵਾਹਿਗੁਰੂ ਵਾਹਿਗੁਰੂ ਜਪੇ। ਸ੍ਰੀ ਮੁਖ ਵਾਗ ਦੀ ਬਖਸ਼ਿਸ਼ ਕਰੋ, ਸਹੀ ਪਿਆਰੇ ਮੇਲ ਜਿਨ੍ਹਾਂ ਮਿਲੇ ਆਮ ਦਾ ਨਾਮ ਚਿਤਾਵੇ। ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ।
ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਦੋਹਰਾ ਆਗਿਆ ਭਈ ਅਕਾਲ ਕੀ, ਸਭ ਸਿੱਖਣ ਕੋ ਹੁਕਮ ਹੈ। ਗੁਰੂ ਗ੍ਰੰਥ ਜੀ ਮਾਨਿਓ, ਜੋ ਪ੍ਰਭ ਕੋ ਮਿਲ ਬੋਚ ਹੈ। ਰਾਜ ਕਰੇਗਾ ਖਾਲਸਾ, ਖਵਾਰ ਹੋਏ ਸਭ ਮਿਲੇਂਗੇ। ਵਾਹਿਗੁਰੂ ਨਾਮ ਜਹਾਜ ਹੈ, ਜੋ ਸਰਦਾ ਕਰ ਸੇਮ ਦੇ। ਗੁਰ ਪਾਰਿ ਉਤਾਰਨ, ਖੰਡਾ ਜਾ ਕੇ ਹੱਥ ਮੈਂ। ਸੋ ਹਮਰੀ ਰਛਿਆ ਕਰੇ, ਗੁਰ ਕਲਗੀ ਧਰ ਜੁਗਦੀ। ਸੋ ਹਮਰੀ ਰਛਿਆ ਕਰੇ। ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ। ਸਤਿ ਸ੍ਰੀ ਅਕਾਲ। ਸਤਿ ਸ੍ਰੀ ਅਕਾਲ। ਬੋਲੇ ਸੋ ਨਿਹਾਲ, ਬੋਲੇ ਸੋ ਨਿਹਾਲ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ। ਹਰ ਪ੍ਰਭ ਮੇਰੇ ਬਾਬੁਲਾ, ਹਰ ਦੇਵ ਹੋ ਦਾਨ ਮੈਂ ਦਾਜੋ। ਹਰ ਕਪੜੋ ਹਰ ਸੋਭਾ ਦੇਵੋ, ਜਿਤ ਸਵਰੈ ਮੇਰਾ ਕਾਜੋ। ਹਰ ਪ੍ਰਭ ਕਾਜ ਰਚਾਇਆ, ਗੁਰਮੁਖ ਵਿਆਹਣ ਆਇਆ। ਸੋ ਕਹੋ ਟਲ ਗੁਰ ਸੇਵੀਐ, ਅਹਨਸ ਸਹਿਜ ਸੁਭਾਏ। ਦਰਸ਼ਨ ਪਰਸੈ ਗੁਰੂ ਕੈ, ਜਨਮ ਮਰਨ ਦੁਖ ਜਾਏ। ਸਤਿਨਾਮ ਵਾਹਿਗੁਰੂ ਸਾਹਿਬ ਜੀਓ। ਸੋਰਠ ਮਹੱਲਾ ਪੰਜਵਾ। ਗੁਰਪੂਰੈ ਚਰਨੀ ਲਾਇਆ, ਹਰ ਸੰਗ ਸਹਾਈ ਪਾਇਆ। ਗੁਰਪੂਰੈ ਚਰਨੀ ਲਾਇਆ, ਹਰ ਸੰਗ ਸਹਾਈ ਪਾਇਆ। ਜਹ ਜਾਈਐ ਤਹਾਂ ਸੁਹੇਲੇ, ਕਰ ਕਿਰਪਾ ਪ੍ਰਭ ਮੇਲੇ। ਹਰ ਗੁਣ ਗਾਵੋ ਸਦਾ ਸੁਭਾਈ, ਮਨ ਚਿੰਦੇ ਸਗਲੇ ਫਲ ਪਾਵੋ। ਜੀ ਕੈ ਸੰਗ ਸਹਾਈ ਰਹਾਉ, ਨਾਰਾਇਣ ਪ੍ਰਾਨ ਆਧਾਰਾ। ਹਮ ਸੰਤ ਜਨਾ ਰੇ ਨਾਰਾ, ਪਤਤ ਪੁਨੀਤ ਕਰ ਲੀਨੇ। ਕਰ ਕਿਰਪਾ ਹਰ ਜਸ ਦੀਨੇ, ਪਾਰ ਬ੍ਰਹਮ ਕਰੇ ਪ੍ਰਤਪਾਲਾ। ਸਾਧ ਜੀ ਸੰਗ ਰਖਵਾਲਾ, ਹਰ ਦਿਨ ਰੈਨ ਕੀਰਤਨ ਗਾਈਐ। ਬਹੁੜ ਨਾ ਜੋਨੀ ਪਾਈਐ,
ਜਿਸ ਦੇਵੈ ਪੁਰਖ ਵਿਦਾਤਾ, ਹਰ ਰਸ ਤੇ ਨਹੀਂ ਜਾਤਾ। ਜਮ ਕੰਕਰ ਨੇੜ ਨ ਆਇਆ, ਸੁਖ ਨਾਨਕ ਸਰਨੀ ਪਾਇਆ। ਜਿਸ ਦੇਵੈ ਪੁਰਖ ਵਿਦਾਤਾ, ਹਰ ਰਸ ਤੇ ਨਹੀਂ ਜਾਤਾ। ਜਮ ਕੰਕਰ ਨੇੜ ਨ ਆਇਆ, ਸੁਖ ਨਾਨਕ ਸਰਨੀ ਪਾਇਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ, ਸਤਿਗੁਰਾਂ ਦੀ ਪਾਰ ਬਖਸ਼ਿਸ਼ ਰਹਿਮਤ ਦਾ ਸਦਕਾ ਅਖੰਡ ਪਾਠਾਂ ਦੇ ਭੋਗ ਪਏ ਨੇ। ਸਮੂਹ ਸੰਗਤਾਂ ਨੂੰ ਧੰਨ ਧੰਨ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਦੇ ਸ਼ੁਭ ਵਿਆਹ 'ਤੇ ਲੱਖ ਲੱਖ ਵਧਾਈਆਂ। ਆਓ ਹੁਣ ਮੈਂ ਬੇਨਤੀ ਕਰਾਂਗਾ, ਸਾਰੇ ਅਖੰਡ ਪਾਠ ਜਿਨ੍ਹਾਂ ਪਰਿਵਾਰਾਂ ਨੇ ਸੇਵਾ ਕੀਤੀ ਹੈ, ਸਟੇਜ 'ਤੇ ਆ ਕੇ ਸਿਰੋਂ ਪਾਉ ਲਵਾ ਕੇ ਜੀ ਇੱਧਰਲੇ ਪਾਸੇ ਸਟੇਜ ਵਾਲੇ ਪਾਸੇ, ਕਿਉਂਕਿ ਉੱਧਰ ਜਗ੍ਹਾ ਥੋੜ੍ਹੀ ਹੈ, ਇਸ ਕਰਕੇ ਸੋ ਆਓ ਬਿਲਗੇ ਪਿੰਡ ਦੇ ਨਿਵਾਸੀ ਜੋ ਆਗੂ ਨੇ ਉਹ ਆ ਕੇ ਸਿਰੋਂ ਪਾਉ ਲਓ ਸਭ ਤੋਂ ਪਹਿਲਾਂ ਜੀ। ਬੋਲੇ ਸੋ ਨਿਹਾਲ। ਸੁਰਜੀਤ ਸਿੰਘ ਜੀ ਮਠਾੜੂ, ਬਲਦੇਵ ਸਿੰਘ ਜੀ ਬਿਲਗੇ ਪਿੰਡ ਤੋਂ, ਸ਼ੇਰਗਿੱਲ ਪਰਿਵਾਰ, ਸਾਰਿਆਂ ਦੇ ਚਰਨਾਂ 'ਚ ਬੇਨਤੀ ਆਪੋ ਆਪਣਾ ਸਿਰ ਪਾਉ ਲਵਾ ਕੇ ਜੀ। ਦਲਜੀਤ ਸਿੰਘ, ਜਸਪਾਲ ਸਿੰਘ, ਆਓ ਆਓ ਭਾਈ। ਬੋਲੇ ਸੋ ਨਿਹਾਲ, ਬੋਲੇ ਸੋ ਨਿਹਾਲ। ਵਾਹਿਗੁਰੂ। ਸਤਿ ਸ੍ਰੀ ਅਕਾਲ। ਬੋਲੇ ਸੋ ਨਿਹਾਲ। ਬੋਲੇ ਬੋਲੇ ਸੋ ਨਿਹਾਲ। ਵਾਹਿਗੁਰੂ। ਬੋਲੇ ਸੋ ਨਿਹਾਲ। ਬਸ ਜੀ। ਵਾਹਿਗੁਰੂ। ਸੋ ਸਾਰੀਆਂ ਹੀ ਸੰਗਤਾਂ ਨੂੰ ਸਤਿਗੁਰਾਂ ਦੇ ਵਿਵਾਹ ਸ਼ੁਭ ਦੀਆਂ ਲੱਖ ਲੱਖ ਵਧਾਈਆਂ ਜੀ। ਸਤਿਗੁਰ ਮਿਹਰ ਕਰਨ, ਖਾਸ ਕਰਕੇ ਬਿਲਗਾ ਪਿੰਡ ਦੇ ਨਿਵਾਸੀ ਸਾਰਿਆਂ ਨੂੰ ਬਹੁਤ ਬਹੁਤ ਵਧਾਈ। ਸਤਿਗੁਰ ਕਿਰਪਾ ਕਰਨ, ਹਰ ਤਰ੍ਹਾਂ ਇਸੇ ਤਰ੍ਹਾਂ ਹੀ ਹਰ ਸਾਲ ਸੇਵਾ ਕਰਦੇ ਰਹਿਣ। ਸਤਿਗੁਰ ਚੜ੍ਹਦੀ ਕਲਾ, ਨਾਮ ਦੀਆਂ ਦਾਤਾਂ, ਗੁਰਸਿੱਖੀ ਜੀਵਨ ਬਖਸ਼ਣ। ਆਪ ਹੁਣ ਮਹਾਰਾਜ ਦੀ ਸੇਵਾ ਹੋਵੇਗੀ, ਉਸ ਤੋਂ ਉਪਰੰਤ ਦੀਵਾਨ ਸਜੇਗਾ। ਵਾਹਿਗੁਰੂ। ਰਿੱਧ ਸਿੱਧ ਘਰਮੋ ਸਭ ਹੋਈ, ਦੁੱਟ ਸ਼ਾਸ ਹੋ ਸਕੇ ਨ ਕੋਈ। ਏਕ ਵਾਰ ਜਿਨ ਤੁਮੈ ਸੰਭਾਰਾ, ਕਾਲ ਫਾਸਤੇ ਤਾਹੇ ਵਾਰਾ। ਜਿਨ ਨਰ ਨਾਮ ਤਹਾਰੋ ਕਹਾ, ਦਾਰਦ ਦੁਸ਼ਟ ਦੋਖ ਤੇ ਰਹਾ। ਖੜ ਕੇ ਤਮੈ ਸਰਨ ਤਿਹਾਰੀ, ਆਫਾਤ ਦਾ ਲਿਹੋ ਉਵਾਰੀ। ਸਰਬ ਠੌਰ ਮੋਹ ਸਹਾਈ, ਦੁਸ਼ਟ ਦੋਖ ਤੇ ਲਿਹੋ ਬਚਾਈ। ਕਿਰਪਾ ਕਰੀ ਹਮ ਪਰ ਜਗ ਮਾਤਾ, ਗ੍ਰੰਥ ਕਰਾ ਪੂਰਨ ਸੁਭ ਰਾਤਾ। ਕਿਲ ਬਿਕ ਸਕਲ ਦੇਹ ਕੋ ਹਰਤਾ, ਦੁਸ਼ਟ ਦੋਖਿਅਨ ਕੋ ਛੈ ਕਰਤਾ। ਸਿਰਿਆ ਤੁਜਾ ਭੈ ਦਇਆਲਾ, ਪੂਰਨ ਕਰਾ ਗ੍ਰੰਥ ਤਤਕਾਲਾ। ਮਨ ਬਾਂਛਿਤ ਫਲ ਪਾਵੈ ਸੋਈ, ਦੁਖ ਨ ਤਿਸੈ ਵਿਆਪਤ ਕੋਈ ਅੜੈਲ। ਸੋਨਾ ਗੁੰਗ ਜੋ ਜਾਹੇ ਸੋ ਰਸ ਨਾ ਪਾਵਈ, ਸੋਨਾ ਮੂੜ ਚਿਤ ਲਾਇ ਚਤੁਰਤਾ ਆਵਈ। ਦੁਖ ਦਰਦ ਭਉ ਨਿਕਟ, ਨਾ ਤਨ ਨਰਕੇ ਰਹਿ ਹੋ। ਜੋ ਜਾ ਕੀ ਏਕ ਵਾਰ
ਚੌਪਈ ਕੋ ਕਹਾ ਚੌਪਈ ਸੰਮਰ 17 ਸਹਿਸ ਭਣੀਜੈ ਅਰਧ ਸਹਿਸ ਫੁਨ ਤੀਨ ਕਹੀਜੈ ਭਾਦਰਵ ਸੁਦੀ ਅਸ਼ਟਮੀ ਰਾ ਵਾਰਾ ਤੀਰ ਸਤਦਰਵ ਗ੍ਰੰਥ ਸੁਧਾਰਾ ਸਵਈਆ पाए गए जब ते तुमरे तब ते को आग तरे ने आन्यो राम रही पुराण करान अनेक हम अतेक न मान्यो सिमरत शास्त्र भेद सब बहु भेद कह हम एक न जान्यो सिरे सपान कृपा तुमरी कर मैं न कहयो सब तोहे बखान्यो दोहरा सगल द्वार को छाड़ के गयो तुहारो द्वार वाह गए के इलाज अस गोविंद दास सगल द्वार को छाड़ के गयो तुहारो द्वार वाहे कहें के इलाज अस गोविंद दास तुहार वाहिगुरु जी का खालसा वाहिगुरु जी तो दे आगे अरदास ਮਾਰੀ ਜੀਉ ਪਿੰਡ ਸਭ मेरा ਕਹੋ ਨਾਨਕ ਸਭ तेरी वडियाई ਕੋਈ ਨਾਮ ਨ ਜਾਣੈ ਮੇਰਾ ਵਾਹਿਗੁਰੂ ਬੋਲਣਾ ਜੀ ਵਾਹਿਗੁਰੂ ਇੱਕ ਓੰਕਾਰ ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸ੍ਰੀ ਭਗਵਤੀ ਜੀ ਸਹਾਇ ਵਾਰ ਸ੍ਰੀ ਭਗਵਤੀ ਜੀ ਕੀ ਪਾਤਸ਼ਾਹੀ ਦਸਵੀਂ ਪ੍ਰਥਮ ਭਗਵਤੀ ਸਿਮਰ ਕੈ ਗੁਰੂ ਨਾਨਕ ਲਈ ਧਿਆਏ ਫਿਰ ਅੰਗਦ ਗੁਰ ਤੇ ਅਮਰਦਾਸ ਰਾਮਦਾਸੇ ਹੋਏ ਸਹਾਇ ਅਰਜਨ ਹਰਿ ਗੋਬਿੰਦ ਨਾਮ ਸਿਮਰਉ ਸ੍ਰੀ ਹਰਿ ਰਾਇ ਸ੍ਰੀ ਹਰਿ ਕ੍ਰਿਸ਼ਨ ਧਿਆਈ ਹੈ ਜਿਸ ਡਿਠੇ ਸਭ ਦੁਖ ਜਾਏ ਤੇਗ ਬਹਾਦਰ ਸਿਮਰਿਆ ਘਰ ਨਾਉ ਨਿਧ ਆਵੇ ਧਾਏ ਸਭ ਥਾਈ ਹੋਏ ਸਹਾਇ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਦਸਵੇਂ ਪਾਤਸ਼ਾਹ ਜੀ ਸਭ ਥਾਈ ਹੋਏ ਸਹਾਇ ਦਸਾਂ ਪਾਤਸ਼ਾਹੀਆਂ ਦੀ ਜੋ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਠ ਦਾਰ ਦਾ ਧਿਆਨ ਕਰਕੇ ਬੋਲਣਾ ਜੀ ਨਿਮਾਣਿਆਂ ਦੇ ਮਾਣ ਨਿਤਾਣਿਆਂ ਦੇ ਤਾਮ ਨੇ ਓਟਿਆਂ ਦੀ ਓੜ ਨੇ ਆਸਰਿਆਂ ਦੇ ਆਸਰਾ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਆਪ ਜੀ ਦੇ ਹਜ਼ੂਰ ਦਾਸ ਬੇਨਤੀ ਹੈ ਇਸ ਵੇਲੇ ਸ੍ਰੀ ਅਖੰਡ ਪਾਠ ਸਾਹਿਬ ਦੀ ਸੰਪੂਰਨਤਾ ਉਪਰੰਤ ਆਪ ਜੀਆਂ ਦੇ ਪਾਵਨ ਸਰੂਪ ਦੇ ਸੁੱਖ ਆਸਨਾਂ ਦੀ ਸੇਵਾ ਹੋਈ ਹੈ ਚੌਪਈ ਸਾਹਿਬ ਦਾ ਜਾਪ ਹੋਇਆ ਹੈ ਬਾਣੀ ਪੜ੍ਹਦਿਆਂ ਸੇਵਾ ਕਰਦਿਆਂ ਭੁੱਲ ਚੁੱਕ ਦੀ ਖਿਮਾ ਬਖਸ਼ਣਾ ਆਪਦੇ ਪਾਵਨ ਸਵਾਰਾ ਸਾਹਿਬ ਸੱਚਖੰਡ ਵਿਖੇ ਜਾ ਰਹੇ ਹਨ ਚਾਲੇ ਪਾਉਂਦੀ ਆਗਿਆ ਬਖਸ਼ੋ ਰਸਤੇ ਵਿੱਚ ਬਾਤ ਕਰਦੇ ਸਹਾਈ ਹੋਣਾ ਸਹੀ ਪਿਆਰੇ ਮੇਲ ਜਿਨ੍ਹਾਂ ਮਿਲਿਆ ਦਾ ਨਾਮ ਚਿਤਾਵੇ ਨਾਨਕ ਨਾਮ ਚੜ੍ਹਦੀ ਕਲਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਬੋਲੇ ਸੋ ਨਿਹਾਲ ਸਤਿ ਸ੍ਰੀ ਅਕਾਲ ਸਤਿਨਾਮ ਵਾਹਿਗੁਰੂ ਸਤਿਨਾਮ ਵਾਹਿਗੁਰੂ ਸਤਿਨਾਮ ਵਾਹਿਗੁਰੂ ਸਤਿਨਾਮ ਵਾਹਿਗੁਰੂ ਸਤਿਨਾਮ ਸਤਿਨਾਮ ਵਾਹਿਗੁਰੂ ਸਤਿਨਾਮ ਵਾਹਿਗੁਰੂ ਸਤਿਨਾਮ ਵਾਹਿਗੁਰੂ ਸਤਿਨਾਮ ਸਤਿਨਾਮ ਵਾਹਿਗੁਰੂ ਸਤਿਨਾਮ ਵਾਹਿਗੁਰੂ ਸਤਿਨਾਮ ਸਤਿਨਾਮ ਵਾਹਿਗੁਰੂ ਸਤਿਨਾਮ ਵਾਹਿਗੁਰੂ ਸਤਿਨਾਮ ਵਾਹਿਗੁਰੂ ਸਤਿਨਾਮ ਸਤਿਨਾਮ ਵਾਹਿਗੁਰੂ ਸਤਿਨਾਮ ਵਾਹਿਗੁਰੂ ਸਤਿਨਾਮ ਵਾਹਿਗੁਰੂ ਸਤਿਨਾਮ ਵਾਹਿਗੁਰੂ ਸਤਿਨਾਮ ਵਾਹਿਗੁਰੂ ਸਤਿਨਾਮ ਸਤਿਨਾਮ ਵਾਹਿਗੁਰੂ ਸਤਿਨਾਮ ਵਾਹਿਗੁਰੂ ਸਤਿਨਾਮ ਵਾਹਿਗੁਰੂ ਸਤਿਨਾਮ ਵਾਹਿਗੁਰੂ ਸਤਿਨਾਮ ਬੋਲੇ ਸੋ ਨਿਹਾਲ ਸ੍ਰੀ ਅਕਾਲ ਖੁਸ਼ੀਆਂ ਦੇ ਜਗਾਰ ਜਾਵੇ ਮਾਤਾ ਗੰਗਾ ਜੀ ਗੁਰੂ ਅਰਜਨ ਸਾਹਿਬ ਦੇ ਮਨ ਨੂੰ ਭਾਵੇ ਨਦਰੋ ਨਦਰ ਨਿਹਾਲ ਹੋ ਜਾਵੇ ਸਤਿ
ਸ੍ਰੀ ਅਕਾਲ। ਦੇਖ ਦੇਖ ਫਤਿਹ ਦੇਖ ਦੇਖ ਫਤਿਹ ਪੰਥ ਕੀ ਜੀਤ ਰਾਜ ਕਰੇਗਾ, ਖਾਲਸਾ ਰਾਜ ਕਰੇਗਾ। ਖਾਲਸਾ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਸੋਂ ਰੋਜ਼ ਤੋਂ 8 ਸ੍ਰੀ ਅਖੰਡ ਪਾਠ ਸਾਹਿਬ ਪ੍ਰਾਰੰਭ ਹੋਏ ਸਨ, ਜਿਨ੍ਹਾਂ ਦੀਆਂ ਸੰਪੂਰਨਤਾਵਾਂ ਹੋਈਆਂ ਨੇ, ਭੋਗ ਪਾਏ ਗਏ ਨੇ। ਅਰਦਾਸ ਬੇਨਤੀ ਕੀਤੀ ਗਈ ਹੈ ਪਿੰਡ ਬਿਲਗਾ ਅਤੇ ਇਲਾਕਾ ਨਿਵਾਸੀ ਸਾਧ ਸੰਗਤ ਵੱਲੋਂ ਇਹ ਜੋ ਲੰਮੇ ਸਮੇਂ ਤੋਂ ਤਕਰੀਬਨ ਇਹ 25ਵਾਂ ਜੋ ਵਿਆਹ ਪੁਰਬ ਇਹ ਸੰਗਤਾਂ ਮਨਾ ਰਹੀਆਂ ਨੇ, ਬੜੀ ਹੀ ਸ਼ਰਧਾ ਭਾਵਨਾ ਦੇ ਨਾਲ ਗੁਰੂ ਸਾਹਿਬ ਜੀ ਦੇ ਚਰਨ ਪਰਸੇ ਜਾ ਰਹੇ ਨੇ। ਬਾਕੀ ਵੀ ਪਰਿਵਾਰਾਂ ਨੇ ਜਿਨ੍ਹਾਂ ਜਿਨ੍ਹਾਂ ਮਨੋਕਾਮਨਾ ਕਰਕੇ ਗੁਰੂ ਸਾਹਿਬ ਜੀ ਦੇ ਚਰਨ ਪਰਸੇ ਨੇ, ਮਹਾਰਾਜ ਉਹਨਾਂ ਦੀਆਂ ਗੁਰਮਤਿ ਅਨੁਸਾਰ ਮਨੋਕਾਮਨਾ ਪੂਰੀਆਂ ਕਰਨ। ਇਹ ਜੋ ਵਿਆਹ ਪੁਰਬ ਹੈ, ਇਹ ਮੈਂ ਦੇਖਦਾ ਆਇਆ ਹੈ ਪਿਛਲੇ ਸਮਿਆਂ ਤੋਂ ਕਿ ਸੰਗਤ ਵਿੱਚ ਇੰਨਾ ਉਤਸ਼ਾਹ ਹੁੰਦਾ ਹੈ ਕਿ ਕਈ ਦਿਨ ਪਹਿਲਾਂ ਤਿਆਰੀ ਕਰਨੀ ਸ਼ੁਰੂ ਕਰ ਦਿੰਦੇ ਆ ਅਤੇ ਬੜੇ ਹੀ ਸ਼ਰਧਾ ਭਾਵਨਾ ਨਾਲ ਲੰਗਰ ਪਾਣੀ ਅਤੇ ਤਰ੍ਹਾਂ ਤਰ੍ਹਾਂ ਦੇ ਪਦਾਰਥ ਆਪ ਸੰਗਤਾਂ ਲਈ ਤਿਆਰ ਕਰਦੇ ਨੇ। ਸਾਰੀ ਹੀ ਸੰਗਤ ਰਲ ਕੇ, ਸੇਵਾਦਾਰ ਇਕੱਠੇ ਹੋ ਕੇ ਇਹ ਜੋ ਮਹਾਰਾਜ ਦਾ ਪੁਰਬ ਹੈ, ਵਿਆਹ ਪੁਰਬ, ਬੜੀ ਸ਼ਰਧਾ ਭਾਵਨਾ ਨਾਲ ਮਨਾਉਂਦੇ ਨੇ। ਮੈਂ ਗੁਰਦੁਆਰਾ ਸਾਹਿਬ ਫਰੀਮੌਂਟ ਦੀ ਸਮੂਹ ਸੇਵਾਦਾਰ, ਪ੍ਰਬੰਧਕ ਕਮੇਟੀ, ਸਿੱਖ ਪੰਚਾਇਤ ਦੇ ਮੈਂਬਰਾਂ ਵੱਲੋਂ ਆਈ ਹੋਈ ਸਾਰੀ ਸੰਗਤ ਨੂੰ ਵਿਆਹ ਪੁਰਬ ਦੀ ਲੱਖ ਲੱਖ ਵਧਾਈ ਦਿੰਦਾ ਹਾਂ ਅਤੇ ਅਰਦਾਸ ਬੇਨਤੀ ਕਰਦਾ ਕਿ ਮਹਾਰਾਜ ਇਸੇ ਤਰ੍ਹਾਂ ਸੰਗਤਾਂ 'ਤੇ ਮਿਹਰ ਭਰੇ ਹੱਥ ਰੱਖ ਕੇ ਹਰੇਕ ਸਾਲ ਇਸੇ ਤਰ੍ਹਾਂ ਸੇਵਾ ਲੈਣੀ, ਇਸੇ ਤਰ੍ਹਾਂ ਮਹਾਰਾਜ ਦਾ ਵਿਆਹ ਪੁਰਬ ਖੁਸ਼ੀਆਂ ਦੇ ਨਾਲ ਮਨਾਉਣਾ। ਆਪ ਸੰਗਤਾਂ ਨੂੰ ਪਤਾ ਹੈ ਕਿ ਮੈਂ 1-2 ਸੂਚਨਾ ਹਨ, ਮੈਂ ਮਾਫੀ ਮੰਗਦਾ ਹਾਂ ਗੁਰੂ ਘਰ ਦੇ ਵਜ਼ੀਰ ਗਿਆਨੀ ਦਿਲਬਾਗ ਸਿੰਘ ਹੋਣਾ ਤੋਂ। ਇੱਕ ਤਾਂ ਬੇਨਤੀ ਹੈ ਕਿ ਜੋ 2 ਨੌਜਵਾਨ ਬੱਚੇ ਸੈਕਰਾਮੈਂਟੋ ਵਿਖੇ ਡੁੱਬ ਕੇ ਦਰਿਆ ਵਿੱਚ ਮਰ ਗਏ ਨੇ, ਉਹ ਇੱਕ ਤਾਂ 16 ਸਾਲ ਦਾ ਹੀ ਸੀ ਏਕਮ ਸਿੰਘ, ਉਹਨਾਂ ਵਾਸਤੇ ਜੋ ਬਾਹਰ ਟੇਬਲ ਲੱਗਾ ਹੋਇਆ ਹੈ ਉਹ ਕਰਨਾਲ ਤੋਂ ਸਨ ਅਤੇ ਉਹਨਾਂ ਦੀਆਂ ਜਿਹੜੀਆਂ ਬਾਡੀਆਂ ਇੰਡੀਆ ਭੇਜਣੀਆਂ ਨੇ, ਉੱਥੇ ਵੀਰ ਖੜੇ ਬਾਹਰ ਟੇਬਲ ਲਾ ਕੇ, ਜਿੰਨੀ ਵੀ ਕਿਸੇ ਦੀ ਸਮਰੱਥਾ ਹੈ ਜ਼ਰੂਰ ਉਹਨਾਂ ਦੀ ਹੈਲਪ ਕਰਨੀ ਤਾਂ ਜੋ ਉਹਨਾਂ ਦੀਆਂ ਬਾਡੀਆਂ ਇੰਡੀਆ ਭੇਜੀਆਂ ਜਾਣ। 4 ਮੁੰਡੇ ਫਰਿਜਨੋਂ ਦੇ ਵਿੱਚ ਪਾਣੀ ਦੇ ਵਿੱਚ ਡੁੱਬ ਕੇ ਮਰ ਗਏ। ਜਿਵੇਂ ਏਕਮ ਡੁੱਬਣ ਲੱਗਾ ਤੇ ਉਹਨੇ ਦਵਾਈ ਪਾਈ, ਦੂਜਾ ਲੈਣ ਕੱਢਣ ਗਿਆ, ਉਹ ਵੀ ਨਾਲ ਹੀ ਡੁੱਬ ਗਿਆ। ਇਸੇ ਤਰ੍ਹਾਂ 4 ਜਿਹੜੇ 2 ਉੱਥੇ ਡੁੱਬੇ, 2 ਕੱਢਣ ਗਏ, 4 ਡੁੱਬ ਗਏ। ਸੋ ਇਸ ਔਖੀ ਘੜੀ 'ਚ ਸਾਧ ਸੰਗਤ ਦੇ ਚਰਨਾਂ 'ਚ ਬੇਨਤੀ ਆ ਕਿ ਉਹ ਵੀਰ ਟੇਬਲ ਲਾ ਕੇ ਬੈਠੇ ਨੇ, ਉਹਨਾਂ ਦੀ ਹੈਲਪ ਕਰੋ। ਜਿਵੇਂ 5 ਤਰੀਕ ਨੂੰ ਧੰਨ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਦਾ ਪ੍ਰਕਾਸ਼ ਦਿਹਾੜਾ ਸੰਗਤਾਂ ਵੱਲੋਂ ਮਨਾਇਆ ਗਿਆ ਹੈ ਅਤੇ ਜੋ ਸਾਲਾਨਾ ਪ੍ਰੋਗਰਾਮ ਆਉਂਦੇ ਵੀਕ 12, 13 ਅਤੇ 14 ਨੂੰ ਫਲਾਹੀ ਪਿੰਡ ਅਤੇ ਇਲਾਕਾ ਨਿਵਾਸੀ ਸੰਗਤ ਰਲ ਕੇ 6ਵੇਂ ਪਾਤਸ਼ਾਹ ਦਾ ਪ੍ਰਕਾਸ਼ ਦਿਹਾੜਾ ਮਨਾਉਂਦੇ ਨੇ, ਉਹ ਅਗਲੀ ਵੀਕ ਮਨਾਇਆ ਜਾਵੇਗਾ। ਅਤੇ ਨਾਲ ਹੀ ਮੈਂ ਦੱਸਣਾ ਚਾਹੁੰਦਾ ਕਿ ਭਾਈ ਗਜਿੰਦਰ ਸਿੰਘ ਜੀ ਜੋ ਪਾਕਿਸਤਾਨ ਦੇ ਵਿੱਚ ਜਾਲਾ ਵਤਨੀ ਜ਼ਿੰਦਗੀ ਕੱਟ ਰਹੇ ਸੀ, ਜਦੋਂ 1982 'ਚ ਉਹਨਾਂ ਨੇ ਜਹਾਜ਼ ਹਾਈਜੈਕ ਕੀਤਾ ਸੀ, ਰੋਸ ਮੁਜ਼ਾਹਰੇ ਵਜੋਂ ਜਦੋਂ ਸੰਤ ਬਾਬਾ ਜਰਨੈਲ ਸਿੰਘ ਨੂੰ ਗ੍ਰਿਫਤਾਰ ਕੀਤਾ ਗਿਆ ਅਤੇ ਉਹ ਸਾਰੀ ਜ਼ਿੰਦਗੀ ਉਸਨੇ ਪੰਥ ਲਈ, ਚੜ੍ਹਦੀ ਕਲਾ ਲਈ ਜਾਲਾ ਵਤਨੀ ਪਾਕਿਸਤਾਨ 'ਚ ਰਹਿ ਕੇ ਆਪਣੀ ਜ਼ਿੰਦਗੀ ਗੁਜ਼ਾਰੀ। ਉਸ ਦਾ ਵੀ ਜੋ ਆਤਮ ਰੂਹ ਦੀ ਸ਼ਾਂਤੀ ਵਾਸਤੇ 12, 13 ਅਤੇ 14 ਨੂੰ
ਅਖੰਡ ਪਾਠ ਸਾਹਿਬ ਉਹਨਾਂ ਦੇ ਵੀ ਪ੍ਰਾਰੰਭ ਹੋਣਗੇ। ਆਪ ਸੰਗਤਾਂ ਦੇ ਚਰਨਾਂ ਵਿੱਚ ਬੇਨਤੀ ਹੈ ਕਿ ਵੱਧ ਚੜ੍ਹ ਕੇ ਆਓ। ਅਤੇ ਇੱਕ ਟੇਬਲ ਹੋਰ ਬਾਹਰ ਲੱਗਾ ਆ, ਉਹ ਭੈਣ ਜੀ ਇੱਕ ਆਏ ਆ ਜਿਹੜੀ ਕਿ ਸੋਸ਼ਲ ਏਜੰਸੀ ਵਿੱਚ ਕੰਮ ਕਰਦੀ ਆ, ਜਿਨ੍ਹਾਂ ਨੇ ਮੈਡੀਕਲ ਵਗੈਰਾ ਜਾਂ ਮੈਡੀਕੇਅਰ ਲੈਣਾ ਹੈ ਉਹਨਾਂ ਨੂੰ ਸਲਾਹ ਲੈ ਸਕਦੇ, ਉਹ ਵੀ ਬਾਹਰ ਟੇਬਲ ਲੱਗਾ ਆ। ਮੈਂ ਮਾਫੀ ਮੰਗਦਾ ਸਾਰੇ ਵਿਗਿਆਨੀ ਜੀ ਹੁਣਾਂ ਤੋਂ, ਉਹਨਾਂ ਦਾ ਟਾਈਮ ਜਿਹੜਾ ਮੈਂ ਲੈ ਲਿਆ। ਸੋ ਆਓ ਹੁਣ ਆਪਾਂ ਕੀਰਤਨ ਦੇ ਨਾਲ ਜੁੜੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਥਿਰ ਕਰ ਬੈਸੋ ਹਰ ਜਨ ਪਿਆਰੇ, ਸਤਿਗੁਰ ਤੁਮਰੇ ਕਾਜ ਸਵਾਰੇ। ਕੀਤਾ ਲੋੜੀਏ ਕੰਮ, ਕੀਤਾ ਲੋੜੀਏ ਕੰਮ, ਸੋ ਹਰ ਪੈ ਆਖੀਏ ਕਾਰਜ ਦੇ ਸਵਾਰ। ਸਤਿਗੁਰ ਸੱਚ ਸਾਖੀਐ, ਹਰ ਪ੍ਰਭ ਕਾਜ ਰਚਾਇਆ, ਹਰ ਪ੍ਰਭ ਕਾਜ ਰਚਾਇਆ, ਹਰ ਪ੍ਰਭ ਕਾਜ ਰਚਾਇਆ, ਹਰ ਪ੍ਰਭ ਕਾਜ ਰਚਾਇਆ। ਗੁਰਮੁਖ ਵਿਆਹਨ ਆਇਆ, ਗੁਰਮੁਖ ਵਿਆਹਨ ਆਇਆ, ਗੁਰਮੁਖ ਵਿਆਹਨ ਆਇਆ, ਗੁਰਮੁਖ ਵਿਆਹਨ ਆਇਆ। ਹਰ ਪ੍ਰਭ ਕਾਜ ਰਚਾਇਆ, ਹਰ ਪ੍ਰਭ ਕਾਜ ਰਚਾਇਆ, ਹਰ ਪ੍ਰਭ ਕਾਜ ਰਚਾਇਆ, ਹਰ ਪ੍ਰਭ ਕਾਜ ਰਚਾਇਆ। ਗੁਰਮੁਖ ਵਿਆਹਨ ਆਇਆ, ਗੁਰਮੁਖ ਵਿਆਹਨ ਆਇਆ, ਗੁਰਮੁਖ ਵਿਆਹਨ ਆਇਆ, ਗੁਰਮੁਖ ਵਿਆਹਨ ਆਇਆ। ਹਰ ਪ੍ਰਭ ਕਾਜ ਰਚਾਇਆ, ਹਰ ਪ੍ਰਭ ਕਾਜ ਰਚਾਇਆ, ਹਰ ਪ੍ਰਭ ਕਾਜ ਰਚਾਇਆ, ਹਰ ਪ੍ਰਭ ਕਾਜ ਰਚਾਇਆ। ਵਿਆਹਨ ਆਇਆ, ਗੁਰਮੁਖ ਹਰ ਪਾਇਆ, ਸਾਤਨ ਕੰਤ ਪਿਆਰੀ, ਸਾਤਨ ਕੰਤ ਪਿਆਰੀ। ਵਿਆਹਨ ਆਇਆ, ਗੁਰਮੁਖ ਹਰ ਪਾਇਆ, ਸਾਤਨ ਕੰਤ ਪਿਆਰੀ, ਸਾਤਨ ਕੰਤ ਪਿਆਰੀ। ਸੰਤ ਜਨਾ ਮਿਲ ਮੰਗਲ ਗਾਏ, ਹਰ ਜੀਉ ਆਪ ਸਵਾਰੀ, ਹਰ ਜੀਉ ਆਪ ਸਵਾਰੀ। ਸੰਤ ਜਨਾ ਮਿਲ ਮੰਗਲ ਗਾਏ, ਹਰ ਜੀਉ ਆਪ ਸਵਾਰੀ, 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 ਹਰ ਜੀਉ ਆਪ ਸਵਾਰੀ। ਹਰ ਪ੍ਰਭ ਕਾਜ ਰਚਾਇਆ,
ਹਰ ਪ੍ਰਭ ਕਾਜ ਰਚਾਇਆ, ਹਰ ਪ੍ਰਭ ਕਾਜ ਰਚਾਇਆ, ਹਰ ਪ੍ਰਭ ਕਾਜ ਰਚਾਇਆ। ਗੁਰਮੁਖ ਵਿਆਹਨ ਆਇਆ, ਗੁਰਮੁਖ ਵਿਆਹਨ ਆਇਆ, ਗੁਰਮੁਖ ਵਿਆਹਨ ਆਇਆ, ਗੁਰਮੁਖ ਵਿਆਹਨ ਆਇਆ। ਹਰ ਪ੍ਰਭ ਕਾਜ ਰਚਾਇਆ, ਹਰ ਪ੍ਰਭ ਕਾਜ ਰਚਾਇਆ, ਹਰ ਪ੍ਰਭ ਕਾਜ ਰਚਾਇਆ, ਹਰ ਪ੍ਰਭ ਕਾਜ ਰਚਾਇਆ। ਸੁਨ ਨਾਰ ਗਣ ਦਰਬ ਮੇਲੇ ਆਏ, ਅਪੂਰਬ ਜੰਜ ਬਣਾਈ, ਅਪੂਰਬ ਜੰਜ ਬਣਾਈ। ਸੁਨ ਨਾਰ ਗਣ ਦਰਬ ਮੇਲੇ ਆਏ, ਅਪੂਰਬ ਜੰਜ ਬਣਾਈ, ਅਪੂਰਬ ਜੰਜ ਬਣਾਈ। ਨਾਨਕ ਪ੍ਰਭ ਪਾਇਆ ਮੈਂ ਸਾਚਾ, ਨਾ ਕਦੇ ਮਰੇ ਨਾ ਜਾਈ, ਨਾ ਕਦੇ ਮਰੇ ਨਾ ਜਾਈ। ਨਾਨਕ ਪ੍ਰਭ ਪਾਇਆ ਮੈਂ ਸਾਚਾ, ਨਾ ਕਦੇ ਮਰੇ ਨਾ ਜਾਈ, ਨਾ ਕਦੇ ਮਰੇ ਨਾ ਜਾਈ। ਗੁਰਮੁਖ ਵਿਆਹਣ ਆਇਆ, ਗੁਰਮੁਖ ਵਿਆਹਣ ਆਇਆ, ਗੁਰਮੁਖ ਵਿਆਹਣ ਆਇਆ, ਗੁਰਮੁਖ ਵਿਆਹਣ ਆਇਆ। ਹਰ ਪ੍ਰਭ ਕਾਜ ਰਚਾਇਆ, ਹਰ ਪ੍ਰਭ ਕਾਜ ਰਚਾਇਆ, ਹਰ ਪ੍ਰਭ ਕਾਜ ਰਚਾਇਆ, ਹਰ ਪ੍ਰਭ ਕਾਜ ਰਚਾਇਆ। ਗੁਰਮੁਖ ਵਿਆਹਣ ਆਇਆ, ਗੁਰਮੁਖ ਵਿਆਹਣ ਆਇਆ, ਗੁਰਮੁਖ ਵਿਆਹਣ ਆਇਆ, ਗੁਰਮੁਖ ਵਿਆਹਣ ਆਇਆ। ਹਰ ਪ੍ਰਭ ਕਾਜ ਰਚਾਇਆ, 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 ਹਰ ਪ੍ਰਭ ਕਾਜ ਰਚਾਇਆ। ਗੁਰਮੁਖ ਵਿਆਹਣ ਆਇਆ, ਗੁਰਮੁਖ ਵਿਆਹਣ ਆਇਆ, ਗੁਰਮੁਖ ਵਿਆਹਣ ਆਇਆ, ਗੁਰਮੁਖ ਵਿਆਹਣ ਆਇਆ। ਹਰ ਪ੍ਰਭ ਕਾਜ ਰਚਾਇਆ, ਗੁਰਮੁਖ ਵਿਆਹਣ ਆਇਆ, ਹਰ ਪ੍ਰਭ ਕਾਜ ਰਚਾਇਆ, ਗੁਰਮੁਖ ਵਿਆਹਣ ਆਇਆ। ਹਰ ਪ੍ਰਭ ਕਾਜ ਰਚਾਇਆ, ਗੁਰਮੁਖ ਵਿਆਹਣ ਆਇਆ, ਹਰ ਪ੍ਰਭ ਕਾਜ ਰਚਾਇਆ, ਗੁਰਮੁਖ ਵਿਆਹਣ ਆਇਆ। ਧੰਨ ਗੁਰੂ ਅਰਜਨ ਦੇਵ ਸਾਹਿਬ ਜੀ, ਧੰਨ ਗੁਰੂ ਅਰਜਨ ਦੇਵ ਸਾਹਿਬ ਜੀ, ਧੰਨ ਗੁਰੂ ਅਰਜਨ ਦੇਵ ਸਾਹਿਬ ਜੀ, ਧੰਨ ਗੁਰੂ ਅਰਜਨ ਦੇਵ ਸਾਹਿਬ ਜੀ। ਗੁਰਮੁਖ ਵਿਆਹਣ ਆਇਆ, ਗੁਰਮੁਖ ਵਿਆਹਣ ਆਇਆ, ਗੁਰਮੁਖ ਵਿਆਹਣ ਆਇਆ, ਗੁਰਮੁਖ ਵਿਆਹਣ ਆਇਆ। ਕੀਤਾ ਲੋੜੀਏ ਕੰਮ ਸੁਹਰ ਪੈ ਆਖੀਐ, ਕਾਰਜ ਦੇਹ ਸਵਾਰ ਸਤ ਗੁਰ ਸਚ ਸਾਖੀਐ। ਸੰਤਾ ਸੰਗ ਨਿਦਾਨ ਅੰਮ੍ਰਿਤ ਚਾਖੀਐ, ਸੰਤਾ ਸੰਗ ਨਿਦਾਨ ਅੰਮ੍ਰਿਤ ਚਾਖੀਐ। ਤੈ ਪੰਜਨ ਮਿਹਰਵਾਨ ਦਾਸ ਕੀ ਰਾਖੀਐ, ਪੈ ਪੰਜਨ ਮਿਹਰਵਾਨ ਦਾਸ ਕੀ ਰਾਖੀਐ। ਨਾਨਕ ਹਰ ਗੁਣ ਗਾਏ, ਅਲਖ ਪ੍ਰਭ ਲਾਖੀਐ।
ਪ੍ਰਭ ਲਾਖੀਐ। ਹਰ ਪ੍ਰਭ ਕਾਜ ਰਚਾਇਆ ਗੁਰਮੁਖ ਵਿਆਹਣ ਆਇਆ। ਹਰ ਪ੍ਰਭ ਕਾਜ ਰਚਾਇਆ ਗੁਰਮੁਖ ਵਿਆਹਨ ਆਇਆ। ਧੰਨ ਗੁਰੂ ਅਰਜਨ ਦੇਵ ਸਾਹਿਬ ਜੀ, ਧੰਨ ਗੁਰੂ ਅਰਜਨ ਦੇਵ ਸਾਹਿਬ ਜੀ, ਧੰਨ ਗੁਰੂ ਅਰਜਨ ਦੇਵ ਸਾਹਿਬ ਜੀ। ਅਰਜਨ ਦੇਵ ਸਾਹਿਬ ਜੀ। ਹਰ ਪ੍ਰਭ ਕਾਜ ਰਚਾਇਆ ਗੁਰਮੁਖ ਵਿਆਹਣ ਆਇਆ। ਹਰ ਪ੍ਰਭ ਕਾਜ ਰਚਾਇਆ ਗੁਰਮੁਖ ਵਿਆਹਣ ਆਇਆ। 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 ਹਰ ਪ੍ਰਭ ਕਾਜ ਰਚਾਇਆ। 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 ਵਾਹਿਗੁਰੂ। ਹਮ ਕਰ ਸਾਜਨ ਆਏ ਸਾਚੈ ਮੇਲ ਮਿਲਾਏ। ਹਮ ਕਰ ਸਾਜਨ ਆਏ ਸਾਚੈ ਮੇਲ ਮਿਲਾਏ। ਹਮ ਕਰ ਸਾਜਨ ਆਏ ਸਾਚੈ ਮੇਲ ਮਿਲਾਏ। ਹਮ ਕਰ ਸਾਜਨ ਆਏ। ਹਮ ਕਰ ਸਾਜਨ ਆਏ ਸਾਚੈ ਮੇਲ ਮਿਲਾਏ। ਹਮ ਕਰ ਸਾਜਨ ਆਏ ਸਾਚੈ ਮੇਲ ਮਿਲਾਏ। ਹਮ ਕਰ ਸਾਜਨ ਆਏ ਸਾਚੈ ਮੇਲ ਮਿਲਾਏ। ਹਮ ਕਰ ਸਾਜਨ ਆਏ। ਹਮ ਕਰ ਸਾਜਨ ਆਏ ਸਾਚੈ ਮੇਲ ਮਿਲਾਏ। ਹਮ ਕਰ ਸਾਜਨ ਆਏ ਸਾਚੈ ਮੇਲ ਮਿਲਾਏ। ਹਮ ਕਰ ਸਾਜਨ ਆਏ ਸਾਚੈ ਮੇਲ ਮਿਲਾਏ। ਸਹਿਜ ਮਿਲਾਏ ਹਰ ਮਨ ਪਾਏ। ਪੰਚ ਮਿਲੇ ਸੁਖ ਪਾਇਆ। ਸਹਿਜ ਮਿਲਾਏ ਹਰ ਮਨ ਪਾਏ। ਸੰਤ ਮਿਲੇ ਸੁਖ ਪਾਇਆ। ਸਾਈ ਵਸਤ ਪ੍ਰਾਪਤ ਹੋਈ ਜਿਸ ਸੇਤੀ ਮਨ ਲਾਇਆ। ਸਾਈ ਵਸਤ ਪ੍ਰਾਪਤ ਹੋਈ ਜਿਸ ਸੇਤੀ ਮਨ ਲਾਇਆ। ਜਿਸ ਸੇਤੀ ਮਨ ਲਾਇਆ। ਜਿਸ ਸੇਤੀ ਮਨ ਲਾਇਆ। ਜਿਸ ਸੇਤੀ ਮਨ ਲਾਇਆ। ਹਮ ਕਰ ਸਾਜਨ ਆਏ ਸਾਚੈ ਮੇਲ ਮਿਲਾਏ। ਹਮ ਕਰ ਸਾਜਨ ਆਏ ਸਾਚੈ ਮੇਲ ਮਿਲਾਏ। ਹਮ ਕਰ ਸਾਜਨ ਆਏ। ਹਮ ਕਰ ਸਾਜਨ ਆਏ ਸਾਚੈ ਮੇਲ ਮਿਲਾਏ। ਹਮ ਕਰ ਸਾਜਨ ਆਏ
ਸਾਜਨ ਆਏ। ਪੰਜ ਸ਼ਬਦ ਤੋਂ ਨੇ ਅਨਹਦ ਵਾਜੇ, ਹਮ ਕਰ ਸਾਜਨ ਆਏ, ਹਮ ਕਰ ਸਾਜਨ ਆਏ, ਹਮ ਕਰ ਸਾਜਨ ਆਏ। ਸਾਚ ਮੇਲ ਮਿਲਾਏ, ਹਮ ਕਰ ਸਾਜਨ ਆਏ, ਸਾਚੇ ਮੇਲ ਮਿਲਾਏ, ਹਮ ਕਰ ਸਾਜਨ ਆਏ, ਸਾਚੇ ਮੇਲ ਮਿਲਾਏ, ਹਮ ਕਰ ਸਾਜਨ ਆਏ, ਹਮ ਕਰ ਸਾਜਨ ਆਏ। ਸਾਚੇ ਮੇਲ ਮਿਲਾਏ, ਹਮ ਕਰ ਸਾਜਨ ਆਏ, ਸਾਚੇ ਮੇਲ ਮਿਲਾਏ, ਹਮ ਕਰ ਸਾਜਨ ਆਏ, ਸਾਚੇ ਮੇਲ ਮਿਲਾਏ। ਆਵੋ ਮੀਤ ਪਿਆਰੇ, ਮੰਗਲ ਗਾਵੋ ਨਾਰੇ। ਆਵੋ ਮੀਤ ਪਿਆਰੇ, ਮੰਗਲ ਗਾਵੋ ਨਾਰੇ। ਸਚ ਮੰਗਲ ਗਾਵੋ ਤਾਂ ਪ੍ਰਭ ਪਾਵੋ, ਸੋਹਿਲੜਾ ਜੁਗ ਚਾਰੇ। ਸਚ ਮੰਗਲ ਗਾਵੋ ਤਾਂ ਪ੍ਰਭ ਪਾਵੋ, ਸੋਹਿਲੜਾ ਜੁਗ ਚਾਰੇ। ਆਪਣੇ ਘਰ ਆਇਆ ਥਾਨ ਸੁਹਾਇਆ, ਕਾਰਜ ਸ਼ਬਦ ਸਵਾਰੇ। ਆਪਣੇ ਘਰ ਆਇਆ ਥਾਨ ਸੁਹਾਇਆ, ਕਾਰਜ ਸ਼ਬਦ ਸਵਾਰੇ, ਕਾਰਜ ਸ਼ਬਦ ਸਵਾਰੇ, ਕਾਰਜ ਸ਼ਬਦ ਸਵਾਰੇ। ਕਾਰਜ ਸ਼ਬਦ ਸਵਾਰੇ। ਹਮ ਕਰ ਸਾਜਨ ਆਏ, ਸਾਚੇ ਮੇਲ ਮਿਲਾਏ, ਹਮ ਕਰ ਸਾਜਨ ਆਏ, ਸਾਚੇ ਮੇਲ ਮਿਲਾਏ, ਹਮ ਕਰ ਸਾਜਨ ਆਏ, ਹਮ ਕਰ ਸਾਜਨ ਆਏ। ਸਾਚੇ ਮੇਲ ਮਿਲਾਏ, ਹਮ ਕਰ ਸਾਜਨ ਆਏ, ਸਾਚੇ ਮੇਲ ਮਿਲਾਏ, ਹਮ ਕਰ ਸਾਜਨ ਆਏ, ਸਾਚੇ ਮੇਲ ਮਿਲਾਏ। ਗਿਆਨ ਮਹਾਰਸ ਨੇਤਰੀ ਅੰਜਨ, ਤ੍ਰਿ ਭਵਨ ਰੂਪ ਦਿਖਾਇਆ। ਗਿਆਨ ਮਹਾਰਸ ਨੇਤਰੀ ਅੰਜਨ, ਤ੍ਰਿ ਭਵਨ ਰੂਪ ਦਿਖਾਇਆ। ਸਖੀ ਮਿਲੋ ਰਸ ਮੰਗਲ ਗਾਵੋ, ਹਮ ਕਰ ਸਾਜਨ ਆਇਆ। ਸਖੀ ਮਿਲੋ ਰਸ ਮੰਗਲ ਗਾਵੋ, ਹਮ ਕਰ ਸਾਜਨ ਆਇਆ, ਹਮ ਕਰ ਸਾਜਨ ਆਇਆ, ਹਮ ਕਰ ਸਾਜਨ ਆਇਆ। ਹਮ ਕਰ ਸਾਜਨ ਆਇਆ।
साजन आए, हम कर साजन आए, हम कर साजन आए, साचे मेल मिलाए, हम कर साजन आए, साचे मेल मिलाए। हर प्रभ मेरे बाबला, हर देवो दान में दाजो, हर प्रभ मेरे बाबला हर देव दान में दाजो, हर कपड़ो हर शोभा देवो, हर कपड़ो हर शोभा देव जित सबरै मेरा काजो, जित सबरै मेरा काजो, जित सबरै मेरा काजो, चित सवरै मेरा काजो। हर हर भगति काज सुहेला, हर हर भगति काज सुहेला, गुर सत गुर दान दिवाया, गुर सत गुर दान दिवाया, गुर सत गुर दान दान दिवाया, गुर सतगुर दान दिवाया। खंडवर पंड हर शोभा होई, खंडवर पंड हर शोभा होई, वाहिगुरु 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 वाहिगुरु। एहो दान नर लहर लाया, एहो दान नर लहर लाया, एहो दान नर लहर लाया, एहो दान नर लहर लाया। होर मन मुख दाज जे रख दिखाले, होर मन मुख दाज जे राख रख दिखा ले, सो कूड़ अहंकार कच पाजो, सो कूड़ अहंकार कच पाजो, सो कूड़ अहंकार कच पाजो सो कूड़ अहंकार कच पाजो। हर प्रभ मेरे बाबला, मेरे बाबला, मेरे बाबला, हर प्रभ मेरे बाबला, मेरे बाबला, मेरे बाबला, हर प्रभ मेरे बाबला, हर देवो दान में दाजो, हर प्रभ मेरे बाबला हर देव दान में दाजो। हम कर साजन आए, हम कर साजन आए, साचे मेल मिलाए, हम कर साजन आए, साचे मेल मिलाए, हम कर साजन आए, साचे मेल मिलाए। धन गुरु अर्जन देव साहिब जी, धन गुरु अर्जन देव साहिब जी। हम कर साजन आए, साचे मेल मिलाए, हम कर साजन आए, साचे मेल मिलाए। वाहेगुरु। इतनी हाਜ਼ਰੀ ਪ੍ਰਵਾਨ ਕਰਨੀ ਭੁੱਲ ਚੁੱਕ ਦੀ ਖਿਮਾ। ਆਪ ਸਭ ਸੰਗਤਾਂ ਨੂੰ ਸਾਹਿਬ ਸ੍ਰੀ ਗੁਰੂਦੇਵ ਪੰਚਮ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਸਾਹਿਬ ਜੀ ਅਤੇ ਮਾਤਾ ਗੰਗਾ ਜੀ ਹੋਣਾ ਦੇ ਵਿਆਹ ਪੁਰਬ ਦੀ ਲੱਖ ਲੱਖ ਵਧਾਈ ਹੋਵੇ ਜੀ। ਅਗਲਾ ਪ੍ਰੋਗਰਾਮ ਸਰਵਣ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਚਵਰ ਛਤਰ ਤਖਤ ਦੇ ਮਾਲਕ, ਜਾਗਦੀ ਜੋਤ, ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਪਾਵਨ ਪੁੱਤਰ ਹਜ਼ੂਰੀ ਦੇ ਵਿੱਚ ਪੰਚਮ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਦੇ ਵਿਆਹ ਪੁਰਬ ਦੀਆਂ ਖੁਸ਼ੀਆਂ ਵਾਸਤੇ ਇਕੱਤਰ ਹੋਈ ਸਨਮਾਨਯੋਗ ਸਾਧ ਸੰਗਤ ਜੀ ਫਤਿਹ ਪ੍ਰਵਾਨ ਹੋਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪ ਸਮੂਹ ਸੰਗਤਾਂ ਧੰਨਤਾ ਦੇ ਜੋਗੋ ਸਤਿਗੁਰਾਂ ਦੀ ਪਾਵਨ ਪੁੱਤਰ ਹਜ਼ੂਰੀ ਅੰਦਰ ਜੁੜ ਕੇ ਅੰਮ੍ਰਿਤਮਈ ਕੀਰਤਨ ਸਰਵਣ ਕਰ ਰਹੇ ਸੀ। ਦੀਵਾਨ ਦੀ ਆਰੰਭਤਾ ਦੇ ਵਿੱਚ ਆਪ ਜੀ ਨੂੰ ਕੀਰਤਨ ਸਰਵਣ ਕਰਾ ਰਹੇ ਸਨ ਗੁਰੂ ਘਰ ਦੇ ਕੀਰਤਨੀ ਸਤਿਕਾਰਯੋਗ ਭਾਈ ਸਾਹਿਬ ਭਾਈ ਦਿਲਬਾਗ ਸਿੰਘ ਜੀ ਅਤੇ ਉਹਨਾਂ ਦਾ ਜਥਾ। ਸੋ ਜਥੇ ਦਾ ਬਹੁਤ ਬਹੁਤ ਧੰਨਵਾਦ। ਬਿਲਗਾ ਇਲਾਕੇ ਅਤੇ ਮੋਹ ਸਾਹਿਬ ਦੀਆਂ ਸਿੱਖ ਸੰਗਤਾਂ ਵੱਲੋਂ ਹਰ ਸਾਲ ਦੀ ਤਰ੍ਹਾਂ ਪੰਜਵੇਂ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਦੇ ਵਿਆਹ ਪੁਰਬ ਦੀਆਂ ਖੁਸ਼ੀਆਂ ਨੂੰ ਜੋ ਵਿਸ਼ੇਸ਼ ਸਮਾਗਮ ਉਲੀਕੇ ਗਏ ਸਨ, ਪਰਸੋਂ ਰੋਜ਼ ਤੋਂ ਸ੍ਰੀ ਅਖੰਡ ਪਾਠ ਸਾਹਿਬ ਆਰੰਭ ਹੋਏ ਸਨ, ਜਿਨ੍ਹਾਂ ਦੀ ਅੱਜ ਸੰਪੂਰਨਤਾ ਹੋਈ ਹੈ। ਉਪਰੰਤ ਸਜੇ ਹੋਏ ਦੀਵਾਨ ਦੇ ਵਿੱਚ ਅੱਜ ਸਾਡੇ ਪਾਸ ਬਹੁਤ ਹੀ ਸਤਿਕਾਰਯੋਗ ਗੁਰਮੁਖ ਸੰਗੀਤ ਵਿਭਾਗ, ਪੰਜਾਬੀ ਯੂਨੀਵਰਸਿਟੀ ਪਟਿਆਲਾ,
ਗੁਰਮਤਿ ਸੰਗੀਤ ਚੇਅਰ ਦੇ ਮੁਖੀ ਸਤਿਕਾਰਯੋਗ ਡਾਕਟਰ ਭਾਈ ਅਲੰਕਾਰ ਸਿੰਘ ਜੀ ਪਹੁੰਚੇ ਹਨ। ਸਮੁੱਚੀ ਸੰਗਤ ਵੱਲੋਂ, ਸਮੂਹ ਪ੍ਰਬੰਧ ਵੱਲੋਂ ਉਹਨਾਂ ਨੂੰ ਜਿਉ ਆਇਆਂ। ਉਹ ਆਪ ਸੰਗਤਾਂ ਦੇ ਦੌਰਾਨ ਹੁਣ ਕੀਰਤਨ ਦੀ ਆਰੰਭਤਾ ਕਰਨਗੇ। ਆਉਣ ਵਾਲੇ 2 ਦਿਨ ਕੱਲ੍ਹ ਔਰ ਪਰਸੋਂ ਸ਼ਾਮਾਂ ਦੇ ਦੀਵਾਨ ਦੇ ਵਿੱਚ ਸਤਿਕਾਰਯੋਗ ਡਾਕਟਰ ਭਾਈ ਅਲੰਕਾਰ ਸਿੰਘ ਜੀ ਉਹ ਸੰਗਤਾਂ ਨੂੰ ਕੀਰਤਨ ਦੁਆਰਾ ਨਿਹਾਲ ਕਰਨਗੇ। ਅੱਜ ਦੇ ਦੀਵਾਨ ਦੇ ਵਿੱਚ ਜਿੱਥੇ ਆਪ ਜੀ ਨੂੰ ਗੁਰਮਤਿ ਵਿਚਾਰਾਂ ਦਾ ਸਤਿਕਾਰਯੋਗ ਭਾਈ ਸਾਹਿਬ ਭਾਈ ਗੁਰਮੇਲ ਸਿੰਘ ਜੀ ਨਿਹਾਲ ਕਰਨਗੇ, ਉੱਥੇ ਨਾਲ ਹੀ ਸੱਚਖੰਡ ਸ੍ਰੀ ਦਰਬਾਰ ਸਾਹਿਬ ਦੇ ਹਜ਼ੂਰੀ ਰਾਗੀ ਭਾਈ ਸਾਹਿਬ ਭਾਈ ਮਲਕੀਤ ਸਿੰਘ ਜੀ ਅਤੇ ਕੌਮ ਦੇ ਪੰਥਕ ਦੋ ਢਾਡੀ ਜਿੱਥੇ ਪਹੁੰਚੇ ਹਨ, ਉਹਨਾਂ ਨੇ ਹਾਜ਼ਰੀ ਭਰਨੀ ਹੈ। ਸੋ ਆਓ ਹੁਣ ਸਤਿਕਾਰਯੋਗ ਡਾਕਟਰ ਭਾਈ ਅਲੰਕਾਰ ਸਿੰਘ ਹੋਣਾ ਪਾਸੋਂ ਅੰਮ੍ਰਿਤਮਈ ਕੀਰਤਨ ਸਰਵਣ ਕਰੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰਪਿਆਰੀ ਸਾਧ ਸੰਗਤ ਜੀ, ਵਡਭਾਗੇ ਹਾਂ ਜੋ ਫਰੀਮੌਂਟ ਵਿਖੇ ਇਸ ਪਾਵਨ ਪਵਿੱਤਰ ਸਥਾਨ ਤੇ ਗੁਰੂ ਚਰਨਾਂ ਵਿੱਚ ਬੈਠੇ ਗੁਰਬਾਣੀ ਕੀਰਤਨ ਦਾ ਲਾਹਾ ਲੈ ਰਹੇ ਹਾਂ, ਆਨੰਦ ਲੈ ਰਹੇ ਹਾਂ। ਆਓ ਸਾਰੇ ਮਿਲ ਕੇ ਰਾਗ ਕਾਨੜਾ ਵਿੱਚ ਪੰਚਮ ਪਾਤਸ਼ਾਹ ਜੀ ਦੇ ਪਵਿੱਤਰ ਮੁਖਾਰਬਿੰਦ ਤੋਂ ਉਚਾਰਿਤ ਸ਼ਬਦ ਐਸੇ ਗੁਰ ਕੋ ਬਲ ਬਲ ਜਾਈਏ ਆਪ ਮੁਕਤ ਮੋਹੇ ਤਾਰੈ ਨਾਰਾਇਣ ਨਰਪਤ ਨਮਸਕਾਰ ਹੈ। ਇਸ ਦਾ ਕੀਰਤਨ ਕਰੀਏ ਜੀ। ਵਾਹਿਗੁਰੂ ਸਤਨਾਮ ਸ੍ਰੀ ਵਾਹਿਗੁਰੂ ਜੀ। ਦੰਡੋਤ ਬੰਦਨ ਅਨੇਕ ਬਾਰ ਅਨੇਕ ਬਾਰ ਸਰਬ ਕਲਾ ਸਮਰਥ ਸਮਰਥ ਡੋਲਨ ਤੇ ਰਾਖੋ ਪ੍ਰਭੂ ਡੋਲਨ ਤੇ ਰਾਖੋ ਪ੍ਰਭੂ ਨਾਨਕ
ਨਾਨਕ ਦੇ ਕਰ ਹੱਥ, ਨਾਨਕ ਦੇ ਕਰ ਹੱਥ, ਨਾਨਕ ਦੇ ਕਰ ਹੱਥ। ਕਾਨੜਾ ਮਹੱਲਾ ਪੰਜਵਾਂ। ਕਰ ਚੌਥਾ ਇੱਕ ਓੰਕਾਰ ਸਤਿਗੁਰ ਪ੍ਰਸਾਦ। ऐसे गुर को बल बल जाइए, ऐसे गुर को बल बल जाइए। ऐसे गुर को बल बल जाइए, बल बल जाइए, बल बल जाइए, बल बल जाइए, बल बल जाइए। ऐसे गुर को बल बल जाइए, ऐसे गुर को बल बल जाइए। आप मुकत मोहे तारे, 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 आप मुकत मोहे तारे। नारायण नरपत नमस्कार, नारायण नरपत नमस्कार। ऐसे गुर को, ऐसे गुर को बल बल जाइए, ऐसे गुर को बल बल जाइए। ऐसे गुर को बल बल जाइए, ऐसे गुर को बल बल जाइए। आप मुकत मोहे तारे, आप मुकत मोहे तारे, आप मुकत मोहे तारे, तारे तारे। नारायण नरपत नमस्कार, नारायण नरपत नमस्कार। कवन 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 गुण कहिए, कवन कवन गुण कहिए। कवन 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 गुण कहिए, कवन गुण कहिए, कवन गुण कहिए, कवन गुण कहिए, कवन कवन गुण कहिए, कवन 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 गुण कहिए, कवन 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 गुण कहिए। अंत नहीं कछ पार, अंत
विचारे कोहे ऐसो विचारे विचारे कोहे ऐसो विचारे नारायण नरपत नमस्कार नारायण नरपत नमस्कार बिसम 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 ही पई है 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 लाल गुलाल रंगारे लाल गुलाल रंगारे लाल गुलाल रंगारे लाल गुलाल रंगारे बिसम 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 ही पई है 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 धनि मप गम रे धनि रे ग मप धनि रे धनि रे धनि मप गम रे मप धनि स मप धनि स मप धनि स बिसम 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 ही पई है बिसम ही पई है लाल गुलाल रंगारे लाल गुलाल रंगारे कहो नानक संतान रस आई है नानक संतन रस आई है कहो नानक संतान रस आई है कहो नानक संतान रस आई है ज्यों चख गूंगा ज्यों चख गूंगा मुस्कारे ज्यों चख गूंगा मुस्कारे नारायण नरपत नमस्कार नारायण नरपत ऐसे गुर को बल बल जाए गुर को बल बल जाइए बल बल जाए बल बल जाए ऐसे गुर को बल बल जाए बल बल जाए बल बल जाए ऐसे गुर को बल बल जाए ऐसे गुर को बल बल जाए ऐसे गुर को बल बल जाइए आप मुकत मोहे तारे आप मुकत मोहे तारे आप मुकत मोहे तारे आप मुकत मोह तारे आप मुकत मोहे तारे आप मुकत मोह तारे नारायण नरपत नमस्कार नारायण नरपत नमस्कार नारायण नरपत नमस्कार नारायण नरपत नमस्कार नरपत नमस्कार गुरु जैसा नाही को देव गुरु
जैसा गुरु जैसा गुरु जैसा गुरु जैसा नाही को देव गुरु जैसा नाही को दे गुरु जैसा नाही को देव गुरु जैसा नाही को दे जिस मस्तक पाग सो लगा सेव गुरु जैसा गुरु जैसा गुरु जैसा नहीं को देव गुरु जैसा गुरु जैसा गुरु जैसा नहीं को देव जिस मस्तक पाग सो लागा सेव मस्तक पाग तो लगा से सो लागा सेव सो लागा सेव सो लागा सेव लगा सेव ऐसे गुर को बल बल जाइए ऐसे गुरु को बल बल जाइए ऐसे गुर को बल बल जाइए ऐसे गुरु को बल बल जाइए ऐसे गुर को बल बल जाइए जाइए ऐसे गुर को बल बल जाइए ऐसे गुरु को बल बल जाइए आप मुकत मोहे तारे आप मुकत मोहे तारे नारायण नरपत नमस्कार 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 नारायण नरपत नमस्कार नरपत नमस्कार जे सो चंदा उगवे सूरज चढ़े हजार एते चानण होंदिया एते चानण होंदिया गुरु बिन कोर अंधार गुरु बिन कोर अंधार जे सो चंदा उगवे जे सो चंदा उगवे चंदा उगवे जे सो चंदा उगवे जे सो चंदा उगवे सूरज चढ़े हजार सूरज चढ़े हजार एत चानण होंदिया एत चानण होंदिया गुर बिन कोर अंधार गुर बिन कोर अंधार ऐसे गुर को बल बल जाइए ऐसे ऐसे गुरु को बल बल जाइए बलिहारी गुर अपने द्योहाड़ी तदवा जिन मानस ते देवते किए करत न लगी वा निदा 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 धनि मप गम रे धनि सरे गा मप धा निर सरे निदा धनि मप गम रे रे प मप गम रे गम रे ऐसे गुर को बल बल जाइए ऐसे गुर को बल बल जाइए ऐसे गुर को बल बल जाइए ऐसे गुरु को बल बल जाइए आप मुकत मोहे तारे
आप मुकत मोहे तारे आप मुकत मोहे तारे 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 नारायण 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 नरपत नमस्कार नारायण नरपत नारायण नरपत नारायण नरपत नमस्कार वाहे गुरु वाहे गुरु रागसुही महला पहला करती जा एक ओंकार सतगुर प्रसाद हवा सजना हवा सजना हाँ देखा दर्शन तेरा राम हाँ देखा दर्शन तेरा राम वो सजना वो सजना वो सजना वो सजना हो देखा दर्शन तेरा राम हो देखा दर्शन तेरा राम कर आपन खड़ी तका कर आपन खड़ी तका मैं मन चाओ कनेरा राम मैं मन चाओ कनेरा राम हो देखा हो देखा दर्शन तेरा राम हो देखा दर्शन तेरा राम
ਕਨੇਰਾ ਸੁਣ ਪ੍ਰਭ ਮੇਰਾ ਮਨ ਚਾਉ ਕਨੇਰਾ ਸੁਣ ਪ੍ਰਭ ਮੇਰਾ ਮੈਂ ਤੇਰਾ ਪਰਵਾਸਾ ਮੈਂ ਤੇਰਾ ਪਰਵਾਸਾ ਦਰਸ਼ਨ ਦੇਖੂੰ ਪਈ ਕੇਵਲ ਦਰਸ਼ਨ ਦੇਖੂੰ ਪਈ ਕੇਵਲ ਜਨਮ ਮਰਨ ਦੁਖ ਨਾਸਾ ਜਨਮ ਮਰਨ ਦੁਖ ਨਾਸਾ ਜਨਮ ਮਰਨ ਦੁਖ ਲਾਸਾ ਜਨਮ ਮਰਨ ਦੁਖ ਲਾਸਾ ਆਵੋ ਸਜਣਾ ਆਵੋ ਸਜਣਾ ਆਵੋ ਸਜਣਾ ਆਵੋ ਸਜਣਾ ਹੁਣ ਦੇਖਾਂ ਦਰਸ਼ਨ ਤੇਰਾ ਰਾਮ ਹੁਣ ਦੇਖਾਂ ਦਰਸ਼ਨ ਤੇਰਾ ਰਾਮ सगली जोत जाता तू सोई जाता तू सोई सगली जोत जाता तू सोई सगली जोत जाता तू सोई मिले भाई छुपाए मिले भाई छुपाए नानक साजन को बल जाए नानक साजन बल जाइए साच मिले कर आए साच मिले कर आए नानक साजन को बल जाए नानक साजन को बल जाए नानक साजन को बल जाए नानक साजन बल जाइए साथ मिले कर आए साथ मिले कर आए साथ मिले कर आए साथ मिले कर आए आवो सजना आवो सजना आवो सजना आवो सजना हाँ देखा दर्शन तेरा हाँ देखा दर्शन तेरा आवो सजना आवो सजना आवो सजना आवो सजना आवो सजना आवो सजना
ਸਜਣਾ ਆਵੋ ਸਜਣਾ। ਗੁਰੂ ਕੇ ਪਿਆਰਿਓ, ਕੋਈ ਰਸਨਾ ਵਾਂਝੀ ਨਾ ਰਵੇ। ਪੰਚਮ ਪਾਤਸ਼ਾਹ ਜੀ ਦੇ ਵਿਆਹ ਪੁਰਬ ਨੂੰ ਸਮਰਪਿਤ ਸਾਰਾ ਸਮਾਗਮ ਹੋ ਰਿਹਾ ਹੈ। ਆਓ ਸਾਰੇ ਮਿਲ ਕੇ ਇੱਕ ਵਾਰ ਸ਼ਬਦ ਦਾ ਸਥਾਈ ਦਾ ਕੀਰਤਨ ਕਰੀਏ। ਆਵੋ ਸਜਣਾ ਆਵੋ ਸਜਣਾ ਆਵੋ ਸਜਣਾ ਆਵੋ ਸਜਣਾ। ਹੋ ਦੇਖਾਂ ਦਰਸ਼ਨ ਤੇਰਾ ਹੋ ਦੇਖਾਂ ਦਰਸ਼ਨ ਤੇਰਾ ਹੋ ਦੇਖਾਂ ਦਰਸ਼ਨ ਤੇਰਾ ਰਾਮ ਵਾਹਿਗੁਰੂ ਕੋਟਾਨ ਕੋਟ ਸ਼ੁਕਰਾਨਾ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਦਾ, ਜਿਨ੍ਹਾਂ ਨੇ ਦਾਸ ਨੂੰ ਪਹਿਲੀ ਵਾਰ ਇਸ ਪਾਵਨ ਸਥਾਨ 'ਤੇ ਗੁਰਬਾਣੀ ਕੀਰਤਨ ਰਾਹੀਂ ਹਾਜ਼ਰੀ ਭਰਨ ਦਾ ਮੌਕਾ ਦਿੱਤਾ ਹੈ। ਸਾਰੇ ਸਾਥੀ ਸਿੰਘ ਜਿਹੜੇ ਕਿ USA ਕੈਨੇਡਾ ਤੋਂ ਹੀ ਨੇ, ਇਹਨਾਂ ਦਾ ਵੀ ਬਹੁਤ ਸ਼ੁਕਰਾਨਾ ਜਿਹੜੇ ਨਾਲ ਹਾਜ਼ਰੀ ਭਰ ਰਹੇ ਨੇ। ਆਓ ਸਾਰੇ ਮਿਲ ਕੇ ਭੱਟ ਸਾਹਿਬਾਨ ਦੇ ਜੋ ਸਵਈਏ ਨੇ ਉਹਨਾਂ ਵਿੱਚੋਂ ਇੱਕ ਸ਼ਬਦ ਦਾ ਕੀਰਤਨ ਕਰੀਏ। ਸਾਰੇ ਹਰ ਰੋਜ਼ ਜਦੋਂ ਗੁਰੂ ਮਹਾਰਾਜ ਜੀ ਤੋਂ ਹੁਕਮਨਾਮਾ ਸੁਣਦੇ ਹਾਂ ਤਾਂ ਉਸ ਤੋਂ ਪਹਿਲਾਂ ਇਹ ਤੁਕਾਂ ਸਾਰੇ ਰਸਨਾ ਤੋਂ ਦੁਹਰਾਉਂਦੇ ਹਾਂ। ਸੋ ਕਹੋ ਟਲ ਗੁਰ ਸੇਵੀਐ ਅਹਨਿਸ ਸਹਿਜ ਸੁਭਾਏ ਦਰਸ਼ਨ ਪਰਸਿਐ ਗੁਰੂ ਕੇ। ਦਰਸ਼ਨ ਪਰਸਿਐ ਗੁਰੂ ਕੈ ਜਨਮ ਮਰਨ ਦੁੱਖ ਜਾਏ। 7-8 ਮਿੰਟ ਦਾ ਸਮਾਂ ਬਾਕੀ ਹੈ। ਕੋਈ ਰਸਨਾ ਵਾਂਝੀ ਨਾ ਰਵੇ ਜੀ। ਬਹੁਤ ਅੱਛਾ ਲੱਗ ਰਿਹਾ। ਸਾਡੇ ਬੜੇ ਸਤਿਕਾਰਯੋਗ ਪ੍ਰੋਫੈਸਰ ਦਲਵੀਰ ਸਿੰਘ ਜੀ, ਸਿਹਤ ਖਰਾਬ ਉਹਨਾਂ ਦੀ ਰਹੀ, ਗੁਰੂ ਮਹਾਰਾਜ ਜੀ ਉਹਨਾਂ ਨੂੰ ਚੜ੍ਹਦੀ ਕਲਾ ਬਖਸ਼ਣ। ਸਾਰੇ ਮਿਲ ਕੇ ਦੋਵੇਂ ਹੱਥ ਜੋੜ ਕੇ ਅਰਦਾਸ ਕਰੀਏ ਕਿ ਉਹ ਜਲਦੀ ਬਿਲਕੁਲ ਸਵਸਥ ਹੋ ਜਾਣ। ਉਹ ਆਸ਼ੀਰਵਾਦ ਦੇਣ ਆਏ ਨੇ। ਬਹੁਤ ਸ਼ੁਕਰਾਨਾ ਜੀ। ਸੋ ਕਹੋ ਟਲ ਗੁਰ ਸੇਵੀਐ ਅਹਨਿਸ ਸਹਿਜ ਸੁਭਾਏ ਅਹਨਿਸ ਸਹਿਜ ਸੁਭਾਏ। ਸੋ ਕਹੋ ਟਲ ਗੁਰ ਸੇਵੀਐ ਸੋ ਕਹੋ ਟਲ ਗੁਰ ਸੇਵੀਐ ਅਹਨਿਸ ਸਹਿਜ ਸੁਭਾਏ ਅਹਨਿਸ ਸਹਿਜ ਸੁਭਾਏ।
सो कहो अटल गुर सेविए सो कहो अटल गुर सेविए निस सहज सुभाए निस सहज सुभाए दर्शन परसे गुरु का दर्शन परसे गुरु का जन्म मरण दुख जाए जन्म मरण दुख जाए जन्म मरण दुख जाए जन्म मरण दुख जाए सो कहो अटल गुर सेविए सो कहो अटल गुर सेविए निस सहज सुभाए निस सहज सुभाए हमें दृष्ट शुभ करे हमें दृष्ट शुभ करे हरे अघ पाप सकल मल हरे अघ पाप सकल मल काम क्रोध अर लोभ मोह काम क्रोध अर लोभ मोह वस करे सब बल वस करे सब बल दर्शन परसे गुरु के दर्शन परसे गुरु के जन्म मरण दुख जाए जन्म मरण दुख जाए जन्म मरण दुख जाए जन्म मरण दुख जाए सदा सुख सदा सुख मन बसे सदा सुख मन बसे दुख संसार खोवे दुख संसार खोवे गुर नवनिध दरियाओ गुर नवनिध दरियाओ जन्म हम कालख तोवे जन्म हम कालख तोवे सो कहो अटल गुर सेविए सो कहो अटल गुर सेविए अहनिस सहज सुभाए अहनिस सहज सुभाए दर्शन परसे गुरु के
ਸੁਭਾਏ ਵਾਹਿਗੁਰੂ ਇੰਨੀ ਕੁ ਬੇਨਤੀ ਪ੍ਰਵਾਨ ਕਰਨਾ ਜੀ। ਇਸੇ ਤਰ੍ਹਾਂ ਜੁੜੇ ਰਹੀਏ, ਅੱਗੇ ਸਮਾਗਮ ਦਾ ਲਾਹਾ ਲਈਏ, ਕਿਰਤ ਕਰੀਏ, ਨਾਮ ਜਪੀਏ, ਵੰਡ ਕੇ ਛਕੀਏ, ਗੁਰੂ ਮਹਾਰਾਜ ਜੀ ਦੀ ਛਤਰ ਛਾਇਆ ਵਿੱਚ ਅੱਗੇ ਵਧੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਬਹੁਤ ਧੰਨਵਾਦ। ਬਹੁਤ ਹੀ ਸਤਿਕਾਰਯੋਗ ਪੰਜਾਬੀ ਯੂਨੀਵਰਸਿਟੀ ਪਟਿਆਲਾ ਗੁਰਮਤਿ ਸੰਗੀਤ ਵਿਭਾਗ ਦੇ ਮੁਖੀ ਡਾਕਟਰ ਭਾਈ ਅਲੰਕਾਰ ਸਿੰਘ ਜੀ ਅਤੇ ਉਹਨਾਂ ਦੇ ਜਥੇ ਦਾ, ਜਿਨ੍ਹਾਂ ਨੇ ਵਿਸ਼ੇਸ਼ ਤੌਰ ਦੇ ਉੱਤੇ ਇਸ ਸਮਾਗਮ ਵਿੱਚ ਪਹੁੰਚ ਕੇ ਕੀਰਤਨ ਦੀ ਹਾਜ਼ਰੀ ਭਰੀ। ਆਉਣ ਵਾਲੇ ਬੁੱਧਵਾਰ ਤੱਕ ਸ਼ਾਮਾਂ ਦੇ ਦੀਵਾਨ ਦੇ ਵਿੱਚ ਡਾਕਟਰ ਸਾਹਿਬ 3 ਦਿਨ ਹੋਰ ਇਸ ਸਥਾਨ ਦੇ ਉੱਤੇ ਕੀਰਤਨ ਦੀ ਹਾਜ਼ਰੀ ਭਰਨਗੇ। ਤਕਰੀਬਨ 7:15 ਵਜੇ ਕੀਰਤਨ ਦੀ ਆਰੰਭਤਾ ਕਰਿਆ ਕਰਨਗੇ ਕੱਲ੍ਹ ਰੋਜ਼ ਤੋਂ। ਸੋ ਡਾਕਟਰ ਸਾਹਿਬ ਦਾ ਅਤੇ ਜਥੇ ਦਾ ਬਹੁਤ ਬਹੁਤ ਧੰਨਵਾਦ। ਇਸ ਦੇ ਨਾਲ ਹੀ ਬੇਨਤੀ ਕਰਾਂਗਾ, ਸਤਿਕਾਰਯੋਗ ਭਾਈ ਸਾਹਿਬ ਭਾਈ ਗੁਰਮੇਲ ਸਿੰਘ ਜੀ ਦਮਦਮੀ ਟਕਸਾਲ ਵਾਲੇ, ਉਹ ਆਪ ਸੰਗਤਾਂ ਨੂੰ ਗੁਰਮਤਿ ਵਿਚਾਰਾਂ ਦੁਆਰਾ ਨਿਹਾਲ ਕਰਨਗੇ। ਕੱਲ੍ਹ ਰੋਜ਼ ਤੋਂ ਇਸ ਸਮਾਗਮ ਦਾ ਜੋ ਲਾਈਵ ਪ੍ਰਸਾਰਣ ਚੱਲ ਰਿਹਾ ਹੈ, ਪੰਜਾਬੀ ਰੇਡੀਓ USA ਦੇ ਸਮੂਹ ਮੈਂਬਰਾਂ ਦਾ ਧੰਨਵਾਦ, ਜਿਨ੍ਹਾਂ ਨੇ ਇੱਥੇ ਪਹੁੰਚ ਕੇ ਇਸ ਸਮਾਗਮ ਨੂੰ ਲਾਈਵ ਜੋ ਸੰਗਤਾਂ ਤੱਕ ਪਹੁੰਚਾਇਆ। ਬੇਨਤੀ ਕਰਾਂਗਾ ਉਹਨਾਂ ਵੱਲੋਂ ਬੀਬੀ ਰਜਿੰਦਰ ਕੌਰ ਜੀ ਕਾਲੋਂ, ਜਿਹੜੇ ਕਿ ਪੰਜਾਬੀ ਰੇਡੀਓ US ਦੇ ਹੋਸਟ ਵੀ ਹਨ ਅਤੇ ਹੋਰ ਵੀ ਕਮਿਊਨਿਟੀ ਦੇ ਕਾਰਜਾਂ ਵਿੱਚ ਵੱਧ ਚੜ੍ਹ ਕੇ ਹਿੱਸਾ ਲੈਂਦੇ ਹਨ, ਉਹਨਾਂ ਨੂੰ ਬੇਨਤੀ ਹੈ ਕਿ ਗੁਰਦੁਆਰਾ ਸਾਹਿਬ ਵੱਲੋਂ ਸਿਰਪਾਓ ਦੀ ਬਖਸ਼ਿਸ਼ ਪ੍ਰਾਪਤ ਕਰਨ। ਇੱਕ ਜਿਵੇਂ ਕਿ ਪਹਿਲਾਂ ਸਵੇਰੇ ਵੀ ਬੇਨਤੀ ਕੀਤੀ ਗਈ ਸੀ ਕਿ ਬਾਹਰ ਲੌਬੀ ਦੇ ਵਿੱਚ ਬੋਲੇ ਸੋ ਨਿਹਾਲ, ਬਹੁਤ ਬਹੁਤ ਧੰਨਵਾਦ। ਸੋ ਮੈਂ ਬੇਨਤੀ ਕਰ ਰਿਹਾ ਸੀ ਕਿ ਸਵੇਰੇ ਵੀ ਬੇਨਤੀ ਕੀਤੀ ਗਈ ਸੀ ਕਿ ਪਿਛਲੇ ਦਿਨਾਂ ਦੇ ਵਿੱਚ ਸਾਡੇ ਪੰਜਾਬੀ ਨੌਜਵਾਨ ਸੈਕਰਾਮੈਂਟੋ ਦੇ ਵਿੱਚ ਜੋ ਕਿ ਪਾਣੀ 'ਚ ਡੁੱਬਣ ਕਾਰਨ ਜਿਨ੍ਹਾਂ ਦੀ ਮੌਤ ਹੋ ਗਈ ਸੀ, ਉਹਨਾਂ ਦੇ ਵਿੱਚ ਇੱਕ ਨੌਜਵਾਨ ਸਿਰਫ 16 ਕੁ ਸਾਲ ਦੀ ਉਮਰ ਸੀ। ਉਹਨਾਂ ਦੀ ਜੋ ਮ੍ਰਿਤਕ ਦੇਹ ਆ ਉਹ ਉੱਥੇ ਆਪਣੇ ਪੰਜਾਬ ਭੇਜਣ ਵਾਸਤੇ ਕੁਛ ਜਿਹੜੇ ਬੱਚੇ ਹਨ ਉਹ ਹਰਿਆਣੇ ਤੋਂ ਹਨ, ਹਰਿਆਣੇ ਵਿੱਚ ਭੇਜਣ ਵਾਸਤੇ ਬਾਹਰ ਮਾਇਆ ਇਕੱਤਰ ਕਰ ਰਹੇ ਹਨ ਵੀਰ। ਬੇਨਤੀ ਕਰਾਂਗਾ ਕਿ ਜਿੰਨੇ ਵੀ ਹੋ ਸਕਿਓ ਆਓ ਆਪਣੀਆਂ ਕਿਰਤ ਕਮਾਈਆਂ ਨੂੰ ਸਫਲ ਕਰਦਿਆਂ ਹੋਇਆਂ ਜ਼ਰੂਰ ਉਸ ਦੇ ਵਿੱਚ ਯੋਗਦਾਨ ਪਾਉਣ ਦਾ ਯਤਨ ਕਰਿਓ। ਨਾਲ ਹੀ ਬੇਨਤੀ ਕਰਾਂ ਕਿ ਆਉਣ ਵਾਲਾ ਜੋ ਹਫ਼ਤਾ ਹੈ, ਸਾਹਿਬ ਸ੍ਰੀ ਗੁਰੂ ਹਰਗੋਬਿੰਦ ਮਹਾਰਾਜ ਦੇ ਪ੍ਰਕਾਸ਼ ਦਿਹਾੜੇ ਦੀਆਂ ਖੁਸ਼ੀਆਂ ਮਨਾਉਂਦਿਆਂ ਹੋਇਆਂ ਪਲਾਹੀ ਦੀ ਸੰਗਤ ਵੱਲੋਂ ਆਉਣ ਵਾਲੇ ਵੀਕ ਦੇ ਵਿੱਚ ਵਿਸ਼ੇਸ਼ ਸਮਾਗਮ ਉਲੀਕੇ ਗਏ ਹਨ। ਬੁੱਧਵਾਰ ਤੋਂ ਸਾਡੇ ਪਾਸ ਪੰਥ ਦੇ ਮਹਾਨ ਢਾਡੀ ਸਤਿਕਾਰਯੋਗ ਭਾਈ ਸਾਹਿਬ ਭਾਈ ਲਖਵਿੰਦਰ ਸਿੰਘ ਜੀ ਸੋਲ ਉਹ ਆ ਰਹੇ ਹਨ, ਉਹਨਾਂ ਨੇ ਹਾਜ਼ਰੀ ਭਰਨੀ ਹੈ। ਆਓ ਹੁਣ ਸਤਿਕਾਰਯੋਗ ਭਾਈ ਸਾਹਿਬ ਭਾਈ ਗੁਰਮੇਲ ਸਿੰਘ ਹੋਣਾ ਪਾਸੋਂ ਗੁਰਮਤਿ ਵਿਚਾਰਾਂ ਸਰਵਣ ਕਰੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਨਾਮ ਵਾਹਿਗੁਰੂ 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 ਜੀ। ਜਬ ਲਾਉ ਨਹੀਂ ਭਾਗ ਲਿਲਾਰ ਉਦੈ, ਤਬ ਲਾ ਭਰਮ ਤੇ ਫਿਰ ਤੇ ਬਹੁਤ ਹਾਇਓ। ਕਲ ਘੋਰ ਸਮੁਦਰ ਮੈਂ ਬੂੜਤ ਥੇ, ਕਬਹੂ ਮਿਟ ਹੈ ਨਹੀਂ ਰੇ ਪਛਤਾਇਓ। ਤਤ ਵਿਚਾਰ ਜਹ ਮਥੁਰਾ, ਜਗ ਤਾਰਨ ਕੋ ਅਵਤਾਰ ਬਣਾਇਓ। ਧਿਆਨ ਦਿਓ, ਸਾਰੀ ਸੰਗਤ ਲਾਇਓ ਹਾਜ਼ਰੀ। ਤਤ ਵਿਚਾਰ ਯਹ ਮਥੁਰਾ,
ਜਗ ਤਾਰਨ ਕੋ ਅਵਤਾਰ ਬਣਾਇਓ, ਜਪਿਓ ਜਿਨ ਅਰਜਨ ਫਿਰ ਸੰਕਟ ਜੋਣ। ਗੱਜ ਕੇ ਲਾਓ ਹਾਜ਼ਰੀ। ਜਪਿਓ ਜਿਨ ਅਰਜਨ ਦੇਵ ਗੁਰੂ ਫਿਰ ਸੰਕਟ ਜੋਣ। ਧਰਨ ਗਗਨ ਨਵ ਖੰਡ ਮਹਿ ਜੋਤ ਸਭ ਰੂਪੀ ਰਹਿਓ ਭਾਰ। ਭਨ ਮਥੁਰਾ ਕਛ ਭੇਦ ਨਹੀਂ ਗੁਰ ਅਰਜੁਨ ਪਰਤਖ ਹਰ। ਪਰਮ ਸਨਮਾਨ ਜੋਗ ਜੁਗ ਜੁਗ ਅਟਲ। ਦਇਆ ਸਿੰਧ ਕਿਰਪਾ ਨਿਧ ਰੂਹਾਨੀਅਤ ਦੇ ਭੰਡਾਰ। ਗਿਆਨ ਦੇ ਸਾਗਰ ਗੁਰੂ ਗਰੀਬ ਨਿਵਾਜ ਸੱਚੇ ਪਾਤਸ਼ਾਹ ਜੀ। ਧੰਨ ਧੰਨ ਆਦ ਸਾਹਿਬ ਸਾਹਿਬ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ। ਧਿਆਨ ਦਿਓ ਜੀ। ਸਾਹਿਬ ਸ਼੍ਰੀ ਗੁਰੂ ਅਰਜਨ ਦੇਵ ਜੀ। ਗੱਜ ਕੇ ਆਖੋ ਜੀ ਸਾਹਿਬ ਸ਼੍ਰੀ ਗੁਰੂ। ਵੀਰਾਂ ਵੱਲੋਂ ਆਵਾਜ਼ ਨਹੀਂ ਆਈ। ਹਾਜ਼ਰੀ ਲੱਗਣੀ ਜੇ ਮਾਓ ਨਗਰ ਵਿਖੇ, ਹਾਜ਼ਰੀ ਲੱਗਣੀ ਜੇ ਸੱਚਖੰਡ ਦਰਬਾਰ ਸਾਹਿਬ ਵਿਖੇ, ਹਾਜ਼ਰੀ ਲੱਗਣੀ ਜੇ ਬਿਲਗਾ ਨਗਰ ਵਿਖੇ। ਸਾਹਿਬ ਸ਼੍ਰੀ ਗੁਰੂ ਅਰਜਨ ਦੇਵ ਜੀ। ਗਰੀਬ ਨਿਵਾਜ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਪਾਵਨ ਪਵਿੱਤਰ ਹਜ਼ੂਰੀ ਅੰਦਰ, ਬਾਰਗਾ ਅੰਦਰ ਸੁਭਾਈਵਾਨ ਗੁਰ ਸੰਗਤ ਜੀ। ਬਹੁਤ ਹੀ ਪਿਆਰ ਅਦਬ ਸਤਿਕਾਰ ਵਿੱਚ ਤੁਸਾਂ ਨੇ ਗੁਰੂ ਸਾਹਿਬ ਜੀ ਦੀ ਪਾਵਨ ਹਜ਼ੂਰੀ ਅੰਦਰ ਹਾਜ਼ਰੀਆਂ ਭਰੀਆਂ ਨੇ। ਗੁਰੂ ਘਰ ਦੇ ਕੀਰਤਨੀਆਂ ਪਾਸੋਂ ਬਹੁਤ ਹੀ ਪਿਆਰ ਵਿੱਚ ਤੁਸਾਂ ਨੇ ਸ਼ਬਦ ਸਰਵਣ ਕੀਤੇ ਨੇ। ਉਹ 3 ਸ਼ਬਦ ਤੁਹਾਨੂੰ ਸਰਵਣ ਕਰਵਾ ਗਏ ਨੇ। ਫਤਿਹ ਅਰਜ ਕਰਨ ਤੋਂ ਪਹਿਲਾਂ ਗੁਰੂ ਕੀ ਅੰਮ੍ਰਿਤ ਬਾਣੀ ਦੇ ਬੋਲ ਕਹਿ ਜਾਵਾਂ ਜੋ ਗੁਰੂ ਕੇ ਕੀਰਤਨੀਏ ਸਰਵਣ ਕਰਵਾ ਗਏ ਨੇ। ਨਾਰਾਇਣ ਨਰਪਤ ਨਮਸਕਾਰ ਐਸੇ ਗੁਰ ਕੋ ਬਲ ਬਲ ਜਾਈਏ ਆਪ ਮੁਕਤ ਮੋਹਿ। ਸਾਰੇ ਬੋਲ ਬੋਲਣ ਦੀ ਲੋੜ ਨਹੀਂ। ਦੂਜਾ ਉਹਨਾਂ ਨੇ ਸ਼ਬਦ ਪੜਿਆ ਆਵੋ ਸੱਜਣਾ ਹੋ ਦੇਖਾਂ। ਫਿਰ ਗੱਜ ਕੇ ਬੋਲੋ ਜੀ ਆਵੋ ਸੱਜਣਾ ਹੋ ਦੇਖਾਂ ਦਰਸ਼ਨ ਕਰ ਆਪ ਨੜੇ ਖੜੀ ਤਕਾਂ ਮੈਂ ਮਨ ਚਾਓ। ਮਨ ਚਾਓ ਕਨੇਰਾ ਸੁਣ ਪ੍ਰਭ ਮੇਰਾ ਮੈਂ ਤੇਰਾ ਪਰਵਾਸਾ। ਦਰਸ਼ਨ ਦੇਖ ਭਈ ਨੇ ਕੇਵਲ ਜਨਮ ਮਰਨ ਦੁੱਖ। ਨਾਸਾ ਜਿਨ੍ਹਾਂ ਨੇ ਗੁਰੂ ਅਰਜਨ ਦੇਵ ਜੀ ਦੇ ਦੀਦਾਰ ਕੀਤੇ ਉਦੋਂ ਤੇ ਅੱਜ ਵੀ ਦਰਸ਼ਨ ਉਹਨਾਂ ਦਾ ਜੰਮਣ ਮਰਨਾ ਗੁਰੂ ਨੇ ਕੱਟ ਦਿੱਤਾ। ਤੀਸਰਾ ਭੱਟਾਂ ਦੇ ਸਵਈਆਂ ਚੋਂ ਸ਼ਬਦ ਪੜ ਗਏ ਆਮਾ ਦ੍ਰਿਸ਼ਟ ਸੁਭ ਕਰੈ ਹਰੈ ਅਗ ਪਾਪ ਸਕਲ ਮਲ। ਕਾਮ ਕ੍ਰੋਧ ਅਰ ਲੋਭ ਮੋਹ ਵਸ ਕਰੈ ਸਭੈ ਬਲ। ਸਦਾ ਸੁਖ ਮਨ ਵਸੈ ਦੁਖ ਸੰਸਾਰੈ ਖੋਵੈ। ਗੁਰ ਨਵ ਨਿਧ ਦਰਿਆਓ ਜਨਮ ਹਮ ਕਾਲ ਖਤੋਵੈ। ਸੋ ਕਹੋ ਟਲ ਗੁਰ ਆਹਿਨਸ ਸਹਿਜ ਦਰਸ਼ਨ ਪਰਸੈ ਗੁਰੂ ਕੈ ਜਨਮ ਮਰਨ ਦੁਖ। ਆਓ ਸਾਰੀ ਸੰਗਤ ਦੋਨੋਂ ਹੱਥ ਜੋੜ ਕੇ ਗੁਰੂ ਫਤਿਹ ਬੁਲਾਓ। ਵਾਹਿਗੁਰੂ ਜੀ ਕਾ ਵਾਹਿਗੁਰੂ ਜੀ ਕੀ ਫਤਿਹ। ਧੰਨ ਗੁਰੂ ਅਰਜਨ ਦੇਵ ਮਹਾਰਾਜ ਗਰੀਬ ਨਿਵਾਜ। ਜਿਸ ਵੇਲੇ ਧੰਨ ਗੁਰੂ ਰਾਮਦਾਸ ਮਹਾਰਾਜ ਜੀ ਸੱਚਖੰਡ ਸੁਭਾਈਮਾਨ ਹੋ ਗਏ ਨੇ, ਬਿਰਾਜਮਾਨ ਹੋ ਗਏ ਨੇ ਗੁਰਤਾ ਗੱਦੀ ਦਾ ਸਿੰਘਾਸਨ। परम सत्कारयोग गुरु रूप साध संगत जी। सब तो पहले करोड़ सना पवित्र रखना जी। वाहिगुरू जी का खालसा वाहिगुरू जी की फतेह। अज बहुत ही खुशियां भरिया दिहाड़ा साहेब श्री गुरु अर्जन देव जी महाराज का विआह पुरब। अज जिथे जिथे भी गुरु नानक नाम लेवा सिख संगतां वसदियां ने
ਅੱਜ ਉੱਥੇ ਮਨਾਇਆ ਜਾ ਰਿਹਾ ਹੈ। ਤੇ ਕੇਵਲ ਅਮਰੀਕਾ ਵਿੱਚ ਹੀ ਨਹੀਂ, ਇੰਗਲੈਂਡ, ਕੈਨੇਡਾ, ਯੂਰਪ, ਜਿੱਥੇ ਵੀ ਸੰਗਤਾਂ ਵਸਦੀਆਂ ਨੇ, ਕਿਉਂਕਿ ਬਿਲਗਾ ਨਗਰ ਇੱਕ ਬਹੁਤ ਵੱਡਾ ਨਗਰ ਹੈ ਤੇ ਉਸ ਨਗਰ ਵੱਲੋਂ ਵੀ ਉਪਰਾਲੇ, ਔਰ ਪਿੰਡ ਮਾਓ ਸਾਹਿਬ, ਪਿੰਡ ਆਦੀ ਕੁਲਾਰ, ਸ਼ੇਰਪੁਰ, ਭੋਡੀਪੁਰ, ਮਲਸੀਆਂ, ਨਕੋਦਰ, ਪੰਘਾਲਾ, ਗੁਮਟਾਲੀ, ਨਗਰ ਬਿਲਗਾ, ਔਰ ਇਹ ਸਾਰੇ ਇਲਾਕੇ ਦੀਆਂ ਸੰਗਤਾਂ, ਈਵਨ ਜਿੱਥੋਂ ਗੁਰੂ ਮਹਾਰਾਜ ਦੀ ਬਰਾਤ ਸ਼ੁਰੂ ਹੋਈ ਹੈ ਤਰਨਤਾਰਨ ਸਾਹਿਬ ਤੋਂ, ਅੰਮ੍ਰਿਤਸਰ ਸਾਹਿਬ ਤੋਂ ਤਰਨਤਾਰਨ ਸਾਹਿਬ, ਫਿਰ ਸ਼੍ਰੀ ਖਡੂਰ ਸਾਹਿਬ, ਗੋਇੰਦਵਾਲ ਸਾਹਿਬ, ਉੱਥੇ ਵੀ ਬਹੁਤ ਵੱਡੇ ਸਮਾਗਮ ਸਿੱਖ ਸੰਗਤਾਂ ਕਰਦੀਆਂ ਨੇ। ਤੋ ਅੱਜ ਦਾ ਦਿਨ ਬੜਾ ਭਾਗਾਂ ਭਰਿਆ ਹੈ, ਕਿਉਂਕਿ ਅੱਜ ਦੇ ਦਿਨ ਪਿੰਡ ਮਾਓ ਸਾਹਿਬ ਵਿਖੇ ਮਾਤਾ ਗੰਗਾ ਜੀ ਨੂੰ ਹਜ਼ੂਰ ਵਿਆਹੁਣ ਆਏ, ਤੋ ਸਾਹਿਬਾਂ ਦਾ ਉੱਥੇ ਆਨੰਦ ਕਾਰਜ ਹੋਇਆ। ਅੱਜ ਜਿੱਥੇ ਵੀ ਸੰਗਤਾਂ ਵਸਦੀਆਂ ਨੇ, ਉੱਥੇ ਗੁਰੂ ਮਹਾਰਾਜ ਦਾ ਇਹ ਪਵਿੱਤਰ ਦਿਹਾੜਾ ਮਨਾਇਆ ਜਾਂਦਾ ਹੈ। ਸੰਗਤਾਂ 'ਚ ਬੜਾ ਉਤਸ਼ਾਹ ਹੈ, ਔਰ ਗੁਰੂ ਮਹਾਰਾਜ ਦੀ ਕਿਰਪਾ ਸਦਕਾ ਗੁਰੂ ਕੇ ਲੰਗਰ ਚੱਲ ਰਹੇ ਨੇ, ਚਾਹ ਦੇ ਲੰਗਰ ਚੱਲ ਰਹੇ ਨੇ, ਔਰ ਸੰਗਤਾਂ ਬੇਹੱਦ ਸੇਵਾ ਕਰਦੀਆਂ ਨੇ। ਅੱਜ ਅਸੀਂ ਇੱਥੇ ਗੁਰਦੁਆਰਾ ਫਰੀਮਾਉਂਟ ਸਾਹਿਬ ਖਲੋਤੇ ਹਾਂ, ਔਰ ਫਰੀਮਾਉਂਟ ਵਿਖੇ ਨਗਰ ਬਿਲਗੇ ਦੀਆਂ ਸੰਗਤਾਂ ਦੇ ਵੱਲੋਂ ਔਰ ਸਮੂਹ ਇਲਾਕਾ ਨਿਵਾਸੀ ਸੰਗਤਾਂ ਦੇ ਵੱਲੋਂ ਬੇਅੰਤ ਸੇਵਾ ਕੀਤੀ ਜਾ ਰਹੀ ਹੈ। ਸਾਹਿਬਾਂ ਦਾ ਇਹ ਵਿਆਹ ਪੁਰਬ ਮਨਾਇਆ ਜਾ ਰਿਹਾ ਹੈ। ਸਾਡੇ ਨਾਲ ਭਾਜੀ ਸੁਰਿੰਦਰ ਸਿੰਘ ਜੀ ਖਲੋਤੇ ਨੇ ਨਗਰ ਬਿਲਗੇ ਤੋਂ, ਮੇਰੇ ਨਾਲ ਦੇ ਸਾਥੀ ਭਾਈ ਕਮਲਜੀਤ ਸਿੰਘ ਜੀ ਬਿਲਗਾ, ਇਹ ਬਿਲਗੇ ਦੇ ਮਸ਼ਹੂਰ ਢਾਡੀ ਨੇ, ਨਾਲ ਭਾਜੀ ਕੁਲਵਿੰਦਰ ਸਿੰਘ ਜੀ ਬਾਲਮ ਸਾਹਿਬ, ਔਰ ਬਿਲਗੇ ਨਗਰ ਨੂੰ ਮਹਾਰਾਜ ਨੇ ਭਾਗ ਲਾਏ ਜਦੋਂ ਮਹਾਰਾਜ ਮਾਲੜੀ ਸਾਹਿਬ ਤੋਂ ਹੋ ਕੇ ਪੰਘਾਲਾ ਜੱਟਾਂ ਸ੍ਰੀ ਸ਼ੰਕਰ ਇੱਥੋਂ ਦੇ ਹੁੰਦੇ ਬਿਲਗੇ ਨਗਰ ਵਿੱਚ ਆਏ। ਇੱਥੇ ਬਿਲਗੇ ਨਗਰ ਦੇ ਵਿੱਚ 7 ਕੁਲੀਆਂ ਸਨ, ਉਹਨਾਂ ਕੁਲੀਆਂ ਨੂੰ ਅੱਗ ਲੱਗ ਜਾਇਆ ਕਰਦੀ ਸੀ, ਤੇ ਉਹ ਮਹਾਰਾਜ ਨੇ ਫਿਰ ਆਣ ਕੇ ਬਖਸ਼ਿਸ਼ ਕੀਤੀ ਜਦੋਂ ਇਹਨਾਂ ਨੇ ਪਿੰਡ ਨਿਵਾਸੀਆਂ ਨੇ ਸੇਵਾ ਕੀਤੀ, ਤੇ ਔਰ ਬਖਸ਼ਿਸ਼ ਦਾ ਸਦਕਾ ਅੱਜ ਬਿਲਗੇ ਤੇ ਬੜੀ ਮਹਾਰਾਜ ਦੀ ਕਿਰਪਾ ਹੈ, ਔਰ ਉਹ ਜਿਹੜਾ ਅੱਗ ਦਾ ਬਚਨ ਸੀ ਉਹ ਟਲ ਗਿਆ, ਔਰ ਮਹਾਰਾਜ ਨੇ ਕਿਹਾ ਇੱਥੇ ਕਦੇ ਮਹਿਲਾਂ ਵਰਗੇ ਮਕਾਨ ਹੋਣਗੇ ਜਿੱਥੇ ਅੱਜ ਕੁਲੀਆਂ ਨੇ। ਔਰ ਸੱਚਮੁੱਚ ਅੱਜ ਨਗਰ ਬਿਲਗਾ ਪੰਜਾਬ ਦਾ ਬਹੁਤ ਵੱਡਾ ਨਗਰ ਹੈ, ਔਰ ਇੱਥੇ ਦੇ ਇਹਨਾਂ ਗੁਰਸਿੱਖਾਂ ਨੇ ਰਲ ਮਿਲ ਕੇ ਜਿੱਥੇ ਵੀ ਇਹ ਵਸਦੇ ਨੇ, ਇਹ ਸਾਹਿਬਾਂ ਦਾ ਪੁਰਬ ਮਨਾਉਂਦੇ ਨੇ। ਮੈਂ ਸਾਰੇ ਬਿਲਗਾ ਨਿਵਾਸੀ ਔਰ ਇਲਾਕਾ ਨਿਵਾਸੀ ਸਾਧ ਸੰਗਤ ਦਾ ਤਹਿ ਦਿਲੋਂ ਧੰਨਵਾਦੀ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੰਡੀ ਸਾਹਿਬ ਬੋਲੋ ਤੁਸੀਂ ਬੋਲ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿੰਡ ਬਿਲਗਾ ਅਤੇ ਇਲਾਕਾ ਨਿਵਾਸੀ ਸੰਗਤ ਵੱਲੋਂ ਤਕਰੀਬਨ 25ਵਾਂ ਇਹ ਜੋ ਵਿਆਹ ਪੁਰਬ ਆ ਗੁਰਦੁਆਰਾ ਸਾਹਿਬ ਫਰੀਮਾਉਂਟ ਵਿਖੇ ਬੜੀ ਹੀ ਸ਼ਰਧਾ ਭਾਵਨਾ ਨਾਲ ਮਨਾਇਆ ਜਾ ਰਿਹਾ ਹੈ, ਜਿਹੜਾ ਕਿ ਪਰਸੋਂ ਰੋਜ਼ ਤੋਂ 8 ਸ੍ਰੀ ਅਖੰਡ ਪਾਠ ਸਾਹਿਬ ਪ੍ਰਾਰੰਭ ਹੋਏ ਸਨ, ਜਿਨ੍ਹਾਂ ਦੀਆਂ ਸੰਪੂਰਨਤਾਵਾਂ ਹੋਈਆਂ, ਅਰਦਾਸ ਬੇਨਤੀ ਕੀਤੀ ਗਈ ਹੈ ਅਤੇ ਮਹਾਰਾਜ ਦੇ ਚਰਨ ਪਰਸੇ ਗਏ ਆ। ਇਹਨਾਂ ਦਾ ਬਹੁਤ ਬਹੁਤ ਧੰਨਵਾਦ। ਮੈਂ ਗੁਰਦੁਆਰਾ ਸਾਹਿਬ ਫਰੀਮਾਉਂਟ ਦੀ ਸਮੁੱਚੀ ਮੈਨੇਜਮੈਂਟ, ਸਿੱਖ ਪੰਚਾਇਤ ਦੇ ਮੈਂਬਰਾਂ ਵੱਲੋਂ, ਜਿੱਥੇ ਮੈਂ ਬਿਲਗਾ ਨਿਵਾਸੀ ਅਤੇ ਇਲਾਕਾ ਨਿਵਾਸੀ ਸੰਗਤ ਨੂੰ ਵਧਾਈ ਦਿੰਦਾ, ਉੱਥੇ ਸਮੁੱਚੀ ਸਾਧ ਸੰਗਤ ਨੂੰ ਮਹਾਰਾਜ ਦੇ 5ਵੇਂ ਪਾਤਸ਼ਾਹ ਗੁਰੂ ਅਰਜਨ ਦੇਵ ਜੀ ਪਾਤਸ਼ਾਹ ਦੇ ਵਿਆਹ ਪੁਰਬ ਦੀ ਲੱਖ ਲੱਖ ਵਧਾਈ ਦਿੰਦਾ। ਪਰਸੋਂ ਤੋਂ ਬਹੁਤ ਰੌਣਕਾਂ ਨੇ, ਪਰ ਕੱਲ੍ਹ ਢਾਡੀ ਦਰਬਾਰ ਹੋਇਆ ਹੈਗਾ। 6ਵੇਂ ਪਾਤਸ਼ਾਹ ਦੇ ਢਾਡੀ ਜਿਹੜੇ ਵੱਖ-ਵੱਖ ਜਥੇ ਆਏ, ਜਿਨ੍ਹਾਂ ਨੇ ਰਾਤ ਨੂੰ ਹਾਜ਼ਰੀ ਭਰੀ ਹੈ। ਹੁਣ ਵੀ ਮੇਰੇ ਨਾਲ ਵੀਰ ਬਿਲਗੇ ਤੋਂ ਜੋ ਢਾਡੀ ਜਥਾ ਹੈ ਅਤੇ ਗਰੇਵਾਲ ਸਾਹਿਬ, ਇਹਨਾਂ ਦਾ ਢਾਡੀ ਜਥਾ ਨਾਲ ਖੜਾ ਹੈ। ਮੈਂ ਇਹਨਾਂ ਦਾ ਧੰਨਵਾਦ ਵੀ ਕਰਦਾ, ਜਿਨ੍ਹਾਂ ਨੇ ਗੁਰੂ ਸਾਹਿਬ ਜੀ ਦਾ ਜਸ ਰਾਤ ਗਾਇਆ ਹੈ ਅਤੇ ਅੱਜ ਵੀ ਦੁਪਹਿਰ ਨੂੰ ਇਹਨਾਂ ਨੇ ਹਾਜ਼ਰੀ ਭਰਨੀ ਹੈ। ਤਰ੍ਹਾਂ ਤਰ੍ਹਾਂ ਦੇ ਪਦਾਰਥ ਜਿਹੜੀ ਸੰਗਤ ਗੁਰੂ ਕੇ ਲੰਗਰ ਸੰਗਤਾਂ ਦੀ ਬੜੇ ਸ਼ਰਧਾ ਭਾਵਨਾ ਨਾਲ ਤਿਆਰ ਕੀਤੇ ਹੋਏ ਨੇ। ਸੰਗਤਾਂ ਛਕ ਕੇ ਜਾਣ ਦੀ ਕਿਰਪਾਲਤਾ ਕਰਨੀ ਤੇ ਸੇਵਾ ਨਿਭਾਉਂਦਿਆਂ ਕਿਸੇ ਤੋਂ ਵੀ ਕਿਸ ਤਰ੍ਹਾਂ ਦੀ ਭੁੱਲ ਚੁੱਕ ਹੋ ਗਈ ਹੋਵੇ, ਖੇਮਾ ਦੇ ਜਾਚਕਾਂ ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਖਾਸ ਤੌਰ ਤੇ ਅਸੀਂ ਪੰਜਾਬੀ ਰੇਡੀਓ USA ਦੇ ਬਹੁਤ ਧੰਨਵਾਦੀ ਹਾਂ, ਜੋ ਹਰ ਸਾਲ ਇੱਥੇ ਆ ਕੇ ਕਵਰੇਜ ਕਰਦੇ ਨੇ ਪ੍ਰੋਗਰਾਮ ਦੀ, ਔਰ ਜਿੱਥੇ ਵੀ ਕੋਈ ਕਿਸੇ ਕਮਿਊਨਿਟੀ ਦੇ ਨਾਲ ਕੋਈ ਧੱਕਾ ਹੋਵੇ, ਇਹ ਉਹਨਾਂ ਦੀ ਆਵਾਜ਼ ਉਠਾਉਂਦੇ ਨੇ। ਮੈਂ ਬਹੁਤ ਧੰਨਵਾਦੀ ਹਾਂ ਪੰਜਾਬੀ ਰੇਡੀਓ USA ਦਾ, ਕਿਉਂਕਿ ਸਾਨੂੰ ਜਿੰਨੀ ਇਨਫੋਰਮੇਸ਼ਨ ਇਹਨਾਂ ਦੇ ਕੋਲੋਂ ਮਿਲਦੀ ਹੈ ਹੋਰ ਕਿਤੇੋਂ ਨਹੀਂ ਮਿਲਦੀ। ਇਹ ਸਾਡਾ ਆਪਣਾ ਪੰਜਾਬੀ ਰੇਡੀਓ ਹੈ ਤੇ ਤਕਰੀਬਨ
ਚਾਹੇ ਲਹਿੰਦਾ ਪੰਜਾਬ ਹੋਵੇ, ਚਾਹੇ ਚੜ੍ਹਦਾ ਪੰਜਾਬ ਹੋਵੇ, ਔਰ ਜਾਂ ਇੱਥੇ ਅਮਰੀਕਾ ਦੇ ਵਿੱਚ ਵਸਿਆ ਹੋਇਆ ਪੰਜਾਬ ਹੋਵੇ, ਜਾਂ ਕੋਈ ਕੈਨੇਡਾ ਦੀਆਂ ਖਬਰਾਂ ਹੋਣ, ਜਾਂ ਸਿੱਖ ਕਮਿਊਨਿਟੀ ਨਾਲ ਸੰਬੰਧਿਤ ਹੋਣ, ਜਾਂ ਉਹ ਖਬਰਾਂ ਇਸਲਾਮ ਭਾਈਚਾਰੇ ਦੇ ਨਾਲ ਸੰਬੰਧਿਤ ਹੋਣ, ਜਾਂ ਲਤੀਨੋ ਕਮਿਊਨਿਟੀ ਦੇ ਨਾਲ ਸੰਬੰਧਿਤ ਹੋਣ, ਜਾਂ ਸਾਡੇ ਫਿਰ ਹਿੰਦੂ ਭਾਈਚਾਰੇ ਦੇ ਨਾਲ ਸੰਬੰਧਿਤ ਹੋਣ, ਕਿਸੇ ਦੇ ਨਾਲ ਵੀ ਕੋਈ ਵਿਤਕਰਾ ਹੁੰਦਾ ਹੋਵੇ, ਕਿਸੇ ਤਰ੍ਹਾਂ ਦਾ ਕੋਈ ਧੱਕੇਸ਼ਾਹੀ ਹੁੰਦੀ ਹੋਵੇ, ਔਰ ਇਹ ਵੀਰ ਸਾਨੂੰ ਚੇਤਨ ਕਰਦੇ ਨੇ। ਅਸੀਂ ਇਹਨਾਂ ਦਾ ਬਹੁਤ ਬਹੁਤ ਧੰਨਵਾਦੀ ਹਾਂ, ਕਿਉਂਕਿ ਹਰ ਸਾਲ ਆਣ ਕੇ ਇਹ ਸਾਡੇ ਵੀਰ ਇੱਥੇ ਗੁਰਦੁਆਰਾ ਫਰੀਮੌਂਟ ਸਾਹਿਬ ਵਿਖੇ ਕੇਵਲ ਇੱਥੇ ਹੀ ਨਹੀਂ, ਜਿੱਥੇ ਵੀ ਗੁਰੂ ਘਰ ਦੇ ਨਗਰ ਕੀਰਤਨ ਹੁੰਦੇ ਨੇ, ਔਰ ਜਿੱਥੇ ਵੀ ਕੋਈ ਚੜ੍ਹਦੀ ਕਲਾ ਦੇ ਸਮਾਗਮ ਹੁੰਦੇ ਨੇ, ਤੇ ਜਾਂ ਕਮਿਊਨਿਟੀ ਦਾ ਕੋਈ ਸਮਾਗਮ ਹੁੰਦਾ ਹੈ, ਇਹ ਵੀਰ ਉੱਥੇ ਪਹੁੰਚਦੇ ਨੇ। ਮੈਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ। ਭਾਜੀ ਹਰਜੋਤ ਸਿੰਘ ਜੀ ਖਾਲਸਾ, ਭਾਜੀ ਰਾਜਕਰਨਵੀਰ ਸਿੰਘ ਜੀ, ਔਰ ਭੈਣ ਬਲਵਿੰਦਰ ਕੌਰ ਜੀ, ਤੇ ਸਾਡੇ ਕੈਮਰਾਮੈਨ ਸਾਹਿਬ ਭਾਜੀ ਜੀਤ ਹੋਣੀ ਸਾਡੇ ਸਨਮੁਖ ਹਨ। ਮੈਂ ਤੁਹਾਡਾ ਬਹੁਤ ਬਹੁਤ ਧੰਨਵਾਦ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੀ ਨੇ ਜਿੰਨੇ ਸੱਜਣ ਮਿੱਤਰ ਨੇ, ਸਾਕ ਸੰਬੰਧੀ ਨੇ, ਅੱਜ ਆਪਾਂ ਵੀ ਬੁਲਾਉਣੇ ਆ, ਬੁਲਾਏ ਨੇ। ਗੋਇੰਦਵਾਲ ਸਾਹਿਬ ਜੀ ਤੋਂ ਮੇਰੇ ਸਤਿਗੁਰੂ ਮਹਾਰਾਜ ਜੀ ਦਾ ਨਾਨਕਾ ਪਰਿਵਾਰ ਆਇਆ ਏ। ਸਤਿਕਾਰਯੋਗ ਬਾਬਾ ਮੋਹਨ ਜੀ ਆਏ ਨੇ, ਬਾਬਾ ਆਨੰਦ ਜੀ ਆਏ ਨੇ, ਬਾਬਾ ਸਾਵਣ ਮੱਲ ਜੀ ਆਏ ਨੇ, ਬਾਬਾ ਮੋਰੀ ਜੀ ਆਏ ਨੇ। ਇਸੇ ਤਰ੍ਹਾਂ ਬਾਬਾ ਦਾਤੂ ਜੀ ਕੌਣ? ਗੁਰੂ ਅੰਗਦ ਦੇ ਮਹਾਰਾਜ ਜੀ ਦੇ ਸਾਹਿਬਜ਼ਾਦੇ ਬਾਬਾ ਦਾਸੂ ਜੀ ਆਏ ਨੇ, ਬੀਬੀ ਅਮਰੋ ਜੀ ਆਈ ਏ। ਇਸੇ ਤਰ੍ਹਾਂ ਗੁਰੂ ਪਿਆਰੀ ਗੁਰ ਸੰਗਤ ਜੀ, ਸੰਗਤਾਂ ਦੂਰ ਦਰੇਡਿਆਂ ਤੋਂ ਇਕੱਠੀਆਂ ਹੋਈਆਂ ਨੇ। ਸਮਾਂ ਨਿਯਤ ਹੋਇਆ ਹੈ, ਜਿਸ ਵੇਲੇ ਸਾਰਾ ਹੀ ਕਾਰਜ ਹੋਇਆ ਏ ਤੇ ਗੁਰੂ ਅਰਜਨ ਦੇਵ ਮਹਾਰਾਜ ਨੂੰ ਕਿਸ਼ਨ ਚੰਦ ਨੇ ਲਿਖਿਆ ਸੀ ਵੀ ਬਰਾਤੀ ਚੱਜ ਦੇ ਆਉਣੇ ਚਾਹੀਦੇ ਨੇ, ਤੇ ਗੁਰੂ ਅਰਜਨ ਦੇਵ ਮਹਾਰਾਜ ਨੇ ਅੰਮ੍ਰਿਤ ਵੇਲੇ ਉਹਨਾਂ ਬਰਾਤੀਆਂ ਦੀ ਭਾਲ ਕੀਤੀ ਏ ਜਿਹੜੇ ਸਰੋਵਰ ਤੇ ਚੌਂਕੜਾ ਮਾਰਨ ਵਾਲੇ, ਜਪਣ ਵਾਲੇ ਨੇ ਸਤਨਾਮ ਸ਼੍ਰੀ ਸੁਰ ਨਰ ਗਨ ਗੰਧਰਵ ਮਿਲੇ ਆਏ ਆ ਪੂਰਬ ਜੰਜ ਬਣਾਈ, ਜਿਨ੍ਹਾਂ ਦੇ ਵਿੱਚ ਆਪ ਨਿਰੰਕਾਰ ਕਰਤਾਰ ਜੀ ਆਏ ਨੇ। ਬਾਬਾ ਕਬੀਰ ਸਾਹਿਬ ਜੀ ਦਾ ਬਚਨ ਪੜ੍ਹ ਕੇ ਸੁਣਾਵਾਂ। ਤਨ ਰੈਨੀ ਮਨ ਪੁਨਰਪ ਕਰਹੁ, ਪਾਂਚੋ ਤਤ ਬਰਾਤੀ, ਰਾਮ ਰਾਏ ਸੋ ਪਾਵਰ ਲੈ ਹੋ, ਆਤਮ ਤੇ ਰੰਗ ਰਾਤੇ। ਗਾਵੋ ਗਾਵੋ ਰੀ, ਗਾਵੋ ਗਾਵੋ ਰੀ, ਦੁਲਹਣੀ ਮੰਗਲ ਚਾਰਾ, ਮੇਰੇ ਗ੍ਰਹਿ ਆਏ ਰਾਜਾ ਰਾਮ ਪਤਾਰਾ। ਆਖੋ ਸਤਨਾਮ ਸ਼੍ਰੀ। ਨੀ ਸਖੀਓ ਗਾਵੋ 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 ਰੀ, ਮੰਗਲ ਗਾਵੋ। ਅੱਜ ਮੇਰੇ ਘਰ ਉਸ ਰਾਮ ਨੇ ਆਉਣਾ। ਸੋਲੇ ਕਿੱਧਰ ਗਾਏ ਜਾ ਰਹੇ ਨੇ? ਮਾਹੋ ਸਾਹਿਬ ਵਿਖੇ ਸਤਿਕਾਰਯੋਗ ਮਾਤਾ ਧਨਵੰਤੀ ਜੀ ਦੇ ਘਰ ਵਿਖੇ ਮਾਤ ਗੰਗਾ ਜੀ ਦਾ ਇਸ਼ਨਾਨ ਉਧਰ ਕਰਵਾਇਆ ਜਾ ਰਿਹਾ ਹੈ, ਤੇ ਨਾਲ ਨਾਲ ਇਹ ਬਚਨ ਪੜ੍ਹੇ ਜਾ ਰਹੇ ਨੇ। ਮੈਂ ਆਪਣੇ ਸਰੀਰ ਨੂੰ ਮੱਟੀ ਬਣਾ ਲਿਆ ਏ। ਮਾਤ ਗੰਗਾ ਜੀ ਕਹਿਣ ਲੱਗੇ ਮੈਂ ਨਾਮ ਦੇ ਰੰਗ ਵਿੱਚ ਰੰਗ ਦਿੱਤਾ ਏ। ਅੱਜ ਮੇਰੇ ਘਰ ਵਿੱਚ ਉਹ ਆਵੇਗਾ ਜੇ ਲੋੜ ਹੈ ਵਰ ਬਾਲੜੀਏ, ਤਾਂ ਗੁਰ ਚਰਣੀ ਚਿਤ ਲਾਏ ਰਾਮ। ਹੇ ਜੀਵ ਰੂਪ ਇਸਤਰੀਏ ਬਾਲੜੀਏ, ਮਾਤਾ ਗੰਗਾ ਜੀ ਕਹਿੰਦੇ ਮੈਂ ਅੱਜ ਚਿੱਤ ਲਾ ਲਿਆ, ਮੈਂ ਗੁਰੂ ਅਰਜਨ ਦੇਵ ਜੀ ਨਾਲ ਵੀ ਵਾਹੀ ਜਾਣਾ ਏ। ਮੈਂ ਸ਼ਬਦ ਪੜ੍ਹ ਕੇ ਸਰਵਣ ਕਰਵਾ ਦਿਆਂ। ਤਨ ਰੈਣੀ ਮਨ ਪੁਨ ਰਪ ਕਰਹੁ, ਪਾਂਚੋ ਤਤ ਬਰਾਤੀ, ਰਾਮ ਰਾਏ ਸਿਉ ਦੁਲਹੂ ਪਾਇਓ, ਆਤਮ ਤੇ ਰੰਗ ਰਾਤੀ। ਗਾਵੋ ਗਾਵੋ ਰੀ, ਦੁਲਹਾਣੀ ਮੰਗਲ ਚਾਰਾ, ਮੇਰੇ ਗ੍ਰਹਿ ਆਏ ਰਾਜਾ ਰਾਮ ਪਤਾਰਾ। ਨਭ ਕਮਲ ਮੈਂ ਬੇਦੀ ਰਚ ਲੈ, ਬ੍ਰਹਮ ਗਿਆਨ ਉਚਾਰਾ। ਰਾਮ ਰਾਏ ਸਿਉ ਦੁਲਹੂ ਪਾਇਓ, ਰਾਮ ਰਾਏ ਸੋ ਦੁਲਹੂ ਪਾਇਓ। ਦੁਲਹਾ ਕੌਣ? ਧੰਨ ਗੁਰੂ ਅਰਜਨ ਦੇਵ ਜੀ ਮਹਾਰਾਜ। ਰਾਮ ਰਾਏ ਸਿਉ ਦੁਲਹੂ ਪਾਇਓ, ਅਸਵਡ ਭਾਗ ਹਮਾਰਾ। ਸੁਰ ਨਰ ਮਨ ਜਨ ਕੌਤਕ ਆਏ, ਆਏ ਕੋਟ ਤਤੀਸ ਉਜਾਨਾ। ਕਹੋ ਕਬੀਰ ਮੋਹਿ ਵਿਆਹੇ ਚਲੇ ਹੈ, ਪੁਰਖ ਏਕ ਭਗਵਾਨਾ। ਇਹ ਗੱਲਾਂ ਕਿੱਥੇ ਹੋ ਰਹੀਆਂ ਨੇ? ਮਾਹੋ ਸਾਹਿਬ ਵਿਖੇ ਇਹ ਸੋਲੇ ਗਾਏ ਜਾ ਰਹੇ ਨੇ। ਇੱਧਰ ਬਰਾਤ ਦੀ ਤਿਆਰੀ ਹੋ ਗਈ ਏ।
ਭਾਈ ਗੁਰਦਾਸ ਸਾਹਿਬ ਜੀ ਆ ਗਏ ਨੇ, ਬਾਬਾ ਬੁੱਢਾ ਸਾਹਿਬ ਜੀ ਬ੍ਰਹਮ ਗਿਆਨੀ ਸਭ ਤੋਂ ਮੂਹਰੇ ਨੇ, ਭਾਈ ਪ੍ਰਾਣਾ ਜੀ, ਭਾਈ ਪੈੜਾ ਜੀ, ਭਾਈ ਮੋਖਾ ਜੀ, ਭਾਈ ਬੈਲੋ ਜੀ, ਭਾਈ ਵਿਦਿਆ ਜੀ। ਇਸੇ ਤਰ੍ਹਾਂ ਬਾਬਾ ਈਸਰਦਾਸ ਜੀ, ਬਾਬਾ ਸਾਵਣ ਮੱਲ ਜੀ, ਜੰਨੀਆਂ ਸੰਗਤਾਂ ਨੇ, ਭਾਈ ਜੱਸੂ ਜੀ। ਬਾਸਰ ਕੇ ਨਗਰਾਂ ਤੋਂ ਗੁਰਸਿੱਖਾਂ ਦੀ ਬਰਾਤ ਚੱਲ ਪਈਏ। ਜਿਸ ਵੇਲੇ ਚੱਲੀਏ ਤੇ ਡੱਠੇ ਸਭੇ ਥਾਵ, ਨਹੀਂ ਤੁਧ ਜਿਹਿਆ ਉਹ ਬੱਧੋ ਪੁਰਖ ਵਿਧਾਤੈ ਤਾਂ ਤੋਂ ਸੋਹਿਆ। ਵਸਦੀ ਸਗਨ ਅਪਾਰ ਅਨੂਪ ਰਾਮਦਾਸਪੁਰ, ਹਰਹਾ ਨਾਨਕ ਕਸਮਲ ਜੋਹੇ ਨਾਏ ਰਾਮ ਦਾਸ ਸਰ। ਹਰਮੰਦਰ ਸਾਹਿਬ ਵਿਖੇ ਨਮਸਕਾਰਾਂ ਹੋਈਆਂ ਨੇ। ਅੰਮ੍ਰਿਤਸਰ ਦੀਆਂ ਸੰਗਤਾਂ ਨੇ ਬਹੁ ਫੂਲਣ ਕੀ ਬਰਖਾ ਬਰਖਾਵੈ, ਵਰਖਾ ਹੋ ਰਹੀ ਏ ਫੁੱਲਾਂ ਦੀ। ਮੇਰੇ ਗਰੀਬ ਨਿਵਾਜ ਘੋੜੇ ਤੇ ਸਵਾਰ ਨੇ, ਚਲਦਿਆਂ ਚਲਦਿਆਂ ਬਰਾਤ ਦੇ ਚਾਲੇ ਪੈ ਗਏ ਨੇ। ਆਖੋ ਸਤਨਾਮ ਸ਼੍ਰੀ। ਨਿਗਾਹ ਜਿਹੜੀ ਏ ਗੁਰੂ ਅਰਜਨ ਦੇਵ ਜੀ ਵਿੱਚ ਹੋਵੇ। ਬਰਾਤ ਚੱਲ ਪਈ, ਚੱਲੀਏ ਨਾਲ, ਚੱਲ ਪਈਏ ਕਿੱਧਰ ਨੂੰ ਜੀ? ਚਲਦਿਆਂ ਚਲਦਿਆਂ ਕਿੱਧਰ ਆ ਗਏ ਨੇ? ਤਾਰਨ ਤਾਰਨ ਹਰ ਨਿਧ, ਦੁੱਖ ਨਾ ਸਕੈ ਬਿਆਪ। ਤਾਰਨ ਤਾਰਨ ਇਹ ਬਾਣੀ ਦੇ ਬੋਲ ਨੇ। ਕਿੱਥੇ ਆ ਗਏ ਨੇ ਜੀ? ਤਰਨ ਤਾਰਨ ਸਾਹਿਬ ਵਿਖੇ। ਇੱਥੇ ਆ ਕੇ ਮੇਰੇ ਸਾਹਿਬ ਜੀ ਨੇ ਪੜਾ ਕੀਤਾ ਏ। ਇੱਥੋਂ ਚੱਲ ਕੇ ਮੈਂ ਨਾਲ ਨਾਲ ਬਾਣੀ ਤੋਂ 12 ਬੋਲ ਕੋਈ ਨਹੀਂ ਬੋਲਣਾ। ਫੇਰ ਸਤਿਗੁਰੂ ਮਹਾਰਾਜ ਨੇ ਫੇਰ ਵਸਾਇਆ ਖਡੂਰ ਸਾਹਿਬ। ਖਡੂਰ ਸਾਹਿਬ ਪਹੁੰਚ ਗਏ ਨੇ। ਚਲਦਿਆਂ ਚਲਦਿਆਂ ਜਿੱਥੇ ਨਾਨੇ ਗੁਰੂ ਨੇ ਬੌਲੀ ਸਾਹਿਬ ਲਵਾਈ ਏ, ਇੱਥੇ ਪਹੁੰਚੇ ਨੇ। ਇਸ਼ਨਾਨ ਪਾਣ ਹੋਏ ਨੇ, ਸੰਗਤਾਂ ਨੇ ਦੀਦਾਰ ਕੀਤੇ ਨੇ। ਗੁਰੂ ਅਮਰਦਾਸ ਮਹਾਰਾਜ ਦੇ ਦਰਸ਼ਨ ਦੀਦਾਰ ਕਰਕੇ ਜਿੰਨੀ ਬਰਾਤ ਧੰਨ ਗੁਰੂ ਨਾਨਕ ਮਹਾਰਾਜ, ਜਿੱਥੇ ਮੇਰੇ ਸਾਹਿਬਾਂ ਨੇ ਭਰ ਜਵਾਨੀ ਵਿੱਚ 13 ਤੋਲੀਆਂ ਹੱਟ ਦਾ ਕਾਰਜ ਕੀਤਾ ਏ। ਲੰਮੇਰਾ ਸਮਾਂ ਮਹਾਰਾਜ ਇੱਥੇ ਰਹੇ ਨੇ, ਜਿੱਥੋਂ ਗੁਰੂ ਨਾਨਕ ਮਹਾਰਾਜ ਦੀ ਸੁਲਤਾਨਪੁਰ ਤੋਂ ਬਰਾਤ ਚੱਲੀ ਸੀ। ਬੇਰ ਸਾਹਿਬ ਪਹੁੰਚੇ, ਦਰਸ਼ਨ ਦੀਦਾਰ ਕੀਤੇ ਨੇ। ਮੁੱਖ ਦੀ ਗੱਲ ਕਰਾਂ, ਚਲਦਿਆਂ ਚਲਦਿਆਂ ਗੁਰੂ ਸਵਾਰੀ ਸੰਗਤ ਜੀ ਪਿੰਡਾਂ ਵਿੱਚੋਂ ਹੁੰਦਿਆਂ ਇੱਕੋ ਬਜ਼ੁਰਗ ਬਾਬਾ, ਤੁਸੀਂ ਬਹੁਤ ਵਾਰ ਨਾਂ ਸੁਣਿਆ ਏ, ਜਿਹਨੂੰ ਕਹਿੰਦੇ ਭਾਈ ਮੱਲ ਜੀ, ਬਾਬਾ ਮੱਲ ਜੀ। ਉਹਦੇ ਕੋਲੋਂ ਤੁਰਿਆ ਨਹੀਂ ਜਾਂਦਾ, ਸਰੀਰ ਰੋਗੀ ਹੈ ਤੇ ਇੱਕੋ ਹੀ ਅਰਦਾਸ ਕਰਦਾ, ਧੰਨ ਗੁਰੂ ਅਰਜਨ ਦੇਵ ਜੀ, ਧੰਨ ਗੁਰੂ ਅਰਜਨ ਦੇਵ ਜੀ। ਪਿਆਰ ਦੇ ਵਿੱਚ ਭਿੱਜ ਗਿਆ ਜੇ ਤੇ ਗੁਰੂ ਫਿਰ ਬਾਹਰ ਕੁਝ ਨਹੀਂ ਵੇਖਦਾ, ਗੁਰੂ ਸਿੱਖ ਦਾ ਪਿਆਰ ਹੀ ਵੇਖਦਾ। ਤੇ ਜਦੋਂ ਸਿੱਖ ਦੇ ਅੰਦਰ ਪਿਆਰ ਵਿੱਚ ਆਵਾਜ਼ਾਂ ਮਾਰਦਾ ਏ, ਗੁਰੂ ਆਪ ਪਹੁੰਚਦਾ ਏ। ਮੋਹੇ ਲਾਗਤੀ ਤਾਲਾ ਬੇਲੀ, ਬਛਰੇ ਬਿਨ ਗਾਏ ਅਕੇਲੀ। ਪਾਨੀਆਂ ਬਿਨ ਮੀਨ ਤਲਪੈ, ਐਸੇ ਰਾਮ ਨਾਮਾ ਬਿਨ ਬਾਪਰੋ ਨਾਮਾ। ਜੈਸੇ ਗਾਏ ਕਾ ਬਾਸ਼ਾ ਛੂਟਲਾ, ਥਨ ਚੋਖ ਤਾਮਾਖਨ ਘੂਟਲਾ। ਨਾਮ ਦਿਓ ਨਾਰਾਇਣ ਪਾਇਆ, ਗੁਰ ਭੇਟਤ ਲੱਖ ਲਖਾਇਆ। ਜੈਸੇ ਬਿਖੈ ਹੇਤ ਪਰ ਨਾਰੀ, ਐਸੀ ਨਾਮੇ ਪ੍ਰੀਤ ਮੁਰਾਰੀ। ਇਹ ਮੈਂ ਸ਼ਬਦ ਤਾਂ ਪੜਿਆ ਵੀ ਬਾਬਾ ਮੱਲ ਦੇ ਅੰਦਰ ਇਦਾਂ ਦੀ ਪ੍ਰੀਤੀ ਏ। ਤੇ ਪ੍ਰੀਤੀ ਵਿੱਚ ਵੇਖੋ ਗੁਰੂ ਅਰਜਨ ਦੇਵ ਮਹਾਰਾਜ ਚੱਲੇ ਨੇ, ਬਾਬੇ ਮੱਲ ਨੂੰ ਜਾ ਕੇ ਨਿਹਾਲ ਕਰਦੇ ਨੇ, ਗੱਲ ਵਕੜੀ ਵਿੱਚ ਲੈਂਦੇ ਨੇ। ਤੇ ਕੋਈ ਕੋਈ ਸਾਜਣ ਆਏ ਕਹੈ, ਮਿਲ ਮੇਰੇ ਬੀਠਲਾ ਲੈ ਬਾਹੜੀ ਵਲਾਏ। ਹੋ ਤੁਮਰੀ ਕਰੋ ਨੇ ਇਤਿਹਾਸ, ਪ੍ਰਭ ਮੋਹੇ ਕਬ ਗੱਲ ਲਾਵੇਂਗੇ। ਗੁਰੂ ਅਰਜਨ ਦੇਵ ਮਹਾਰਾਜ ਕਹਿੰਦੇ, ਮੱਲ ਜੀ, ਮੱਲੜੀ ਸਾਹਿਬ ਨਾਲ ਚੱਲੋ, ਤੁਰਿਆ ਨਹੀਂ ਜਾਂਦਾ। ਤੇ ਜਦੋਂ ਗੁਰੂ ਨੇ ਗੱਲ ਵਕੜੀ ਵਿੱਚ ਲਿਆ, ਦੁੱਖ ਦੂਰ ਹੋ ਗਏ ਨੇ। ਅੱਜ ਵੀ ਹੁੰਦੇ ਨੇ। ਮੇਰੇ ਪਾਤਸ਼ਾਹ ਜੀ ਦੇ ਨਾਲ ਚੱਲੇ ਨੇ ਬਾਬਾ ਸੱਤਾ ਜੀ, ਬਾਬਾ ਬਲਵੰਡ ਜੀ, ਜਿਨ੍ਹਾਂ ਦੇ ਬੋਲ ਨੇ ਹੋਵੇ ਸਿਵਤ ਕਸਮ ਦੀ। ਨੂਰ ਅਰਸੋਂ ਕੁਰਸੋਂ ਝਟੀਐ, ਤੁਧ ਡਿਠੇ ਸੱਚੇ ਪਾਤਸ਼ਾਹ। ਮਲ ਜਨਮ ਦੀ ਕੱਟੀਐ। ਚਲਦਿਆਂ ਚਲਦਿਆਂ ਸਾਰੀ ਬਰਾਤ ਗੁਰ ਸਿੱਖੋ ਜਿਸ ਵੇਲੇ ਗੁਮਟਾਲੀ ਪਹੁੰਚੀਏ, ਇੱਥੇ ਸਤਿਗੁਰੂ ਮਹਾਰਾਜ ਦਾ ਕੁਝ ਸੇਵਾ ਭਾਵਨਾ ਨਹੀਂ ਬਣੀ
ਤਾਂ ਇਉਂ ਗੱਲ ਕਹਿ ਦਿੱਤਾ ਜਿਹੜਿਆਂ ਇਲਾਕਾ ਨਿਵਾਸੀ ਵਾਲੇ, ਬਿਲਗਾ ਨਗਰ ਵਾਲੇ, ਮਾਹੌਸਾ ਵਾਲੇ, ਅੱਜ ਗੁਮਟਾਲੀ ਨਗਰ ਦੀਆਂ ਸੰਗਤਾਂ ਵੀ ਜੁੜੀਆਂ ਹੋਈਆਂ ਨੇ। ਹਰਸਿਓ ਜੁਰੈ ਤਾਂ ਸਭ ਕੋ ਮੀਤ, ਹਰਸਿਓ ਜੁਰੈ ਤਾਂ ਨਿਹਚਲ ਚੀਤ, ਹਰਸਿਓ ਜੁਰੈ ਨਾ ਵਿਆਪੈ ਕਾੜ, ਹਰਸਿਓ ਜੁਰੈ ਤਾਂ ਹੋਏ ਨਿਸਤਾਰਾ। ਰੇ ਮਨ ਮੇਰੇ ਤੂੰ ਹਰਸਿਓ ਜੋਰ, ਕਾਜ ਤੁਹਾਰੈ ਨਾਹੀ ਹੋਰ। ਇੱਕ ਗੱਲ ਗੁਰਮੁਖੋ ਖਿਆਲ ਕਰ ਲਿਓ, ਕਿਧਰੇ ਇਹ ਨਾ ਸੋਚਿਓ ਵੀ ਉਸ ਵੇਲੇ ਗੁਮਟਾਲੀ ਨਗਰ ਦੀਆਂ ਸੰਗਤਾਂ ਨੇ ਸੇਵਾ ਨਹੀਂ ਕੀਤੀ, ਅੱਜ ਸੇਵਾ ਕਰਦੀਆਂ ਤੇ ਗੁਰੂ ਦੀ ਕਿਰਪਾ ਉਹਨਾਂ ਤੇ ਵੀ ਵਰਤਦੀ ਜੇ। ਮੈਂ ਤੁਹਾਨੂੰ ਬੋਲ ਬਾਣੀ ਦੇ ਪੜ੍ਹ ਕੇ ਸੁਣਾ ਦਿਆਂ, ਕਿਉਂਕਿ ਮੇਰੇ ਗੁਰੂ ਦਾ ਬਿਰਧ ਕੀਜੇ। ਕੋਈ ਨਿੰਦਕ ਹੋਵੇ ਸਤਿਗੁਰੂ ਕਾ, ਫਿਰ ਸ਼ਰਨ ਗੁਰ ਆਵੇ। ਪਿਛਲੇ ਗੁਣੈ ਸਤਿਗੁਰੂ ਬਖਸ਼ ਲਾਏ, ਸਤ ਸੰਗਤ ਨਾਲ ਰਲਾਵੇ। ਜਿਉ ਮੀਂਹ ਉੱਠੇ ਗਲੀਆਂ ਨਾਲਿਆਂ ਟੋਬਿਆਂ ਕਾ, ਜਲ ਜਾਏ ਪਵੈ ਵਿੱਚ ਸੁਰਸਰੀ। ਸੁਰਸਰੀ ਮਿਲਤ ਪਵਿੱਤਰ ਪਾਵਨ ਹੋਏ ਜਾਵੇ। ਇਹ ਵਡਿਆਈ, ਹਾਂਜੀ ਇਹ ਵਡਿਆਈ ਸਤਿਗੁਰ ਨਿਰਵੈਰ ਵਿੱਚ ਜੇ ਤਾਂ ਮਿਲਿਐ। ਤ੍ਰਿਸ਼ਨਾ ਭੁੱਖ ਸਭ ਉਤਰੈ, ਹਰ ਸਾਂਤ ਤੜ ਆਵੈ। ਇਹ ਵਡਿਆਈ ਧੰਨ ਗੁਰੂ ਅਰਜਨ ਦੇਵ ਮਹਾਰਾਜ ਦੇ ਵਿੱਚ ਨੇ। ਅੱਜ ਗੁਮਟਾਲੇ ਨਗਰ ਦੀਆਂ ਸੰਗਤਾਂ ਵੀ ਨਦਰੋ ਨਦਰ ਨਿਹਾਲ ਹੋ ਰਹੀਆਂ ਨੇ। ਬਿਲਗੇ ਨਗਰ ਨੇ ਉਸ ਵੇਲੇ 7 ਝੌਂਪੜੀਆਂ ਸੀ, ਰੱਜ ਰੱਜ ਕੇ ਮੇਰੇ ਸਤਿਗੁਰੂ ਜੀ ਦੀ ਸੇਵਾ ਕੀਤੀ। ਪਿਆਰ ਵਿੱਚ ਬਚਨ ਪੜ੍ਹਾਂ, ਸਾ ਸੇਵਾ ਕੀਤੀ ਸਫਲ ਹੈ ਜਿਤ ਸਤਿਗੁਰ ਕਾ ਮਨ, ਜਾਂ ਸਤਿਗੁਰ ਕਾ ਮਨ ਮੰਨਿਆ ਤਾਂ ਪਾਪ ਕਸੰਮਲ। ਗੁਰ ਸੇਵਾ ਤੇ ਸੁਖ ਊਪਜੈ, ਫਿਰ ਦੁੱਖ ਨਾ ਲੱਗੈ ਆਏ। ਉਹ ਜੰਮਣ ਮਰਨਾ ਮਿਟ ਗਿਆ, ਕਾਲੇ ਕਾ ਕਿਛ ਨਾ। ਧੰਨ ਗੁਰੂ ਅਰਜਨ ਦੇਵ ਮਹਾਰਾਜ ਨੇ ਬਿਲਗਾ ਨਗਰ ਨਿਵਾਸੀਆਂ ਨੂੰ ਭਾਗ ਲਾਏ ਨੇ, ਖਜ਼ਾਨੇ ਬਖਸ਼ੇ ਨੇ, ਖਜ਼ਾਨੇ। ਧੰਨ ਗੁਰੂ ਅਰਜਨ ਦੇਵ ਮਹਾਰਾਜ ਨੇ ਨਗਰ ਨੂੰ ਨਦਰੋ ਨਦਰ ਨਿਹਾਲ ਨਿਹਾਲ ਕੀਤਾ ਏ। ਇੱਥੋਂ ਚਲਦਿਆਂ ਚਲਦਿਆਂ ਮਹਾਰਾਜ ਅੱਗੇ ਪਹੁੰਚੇ ਨੇ। ਸਤ ਸੰਤੋਖ ਕਰ ਭਾਵੋ, ਕੁੜਮ ਕੁੜਮਾਈ ਆਇਆ ਬਲਰਾਮ ਜੀਓ। ਕੁੜਮਾਂ ਦਾ ਮੇਲ ਹੋਇਆ, ਸਾਰੀਆਂ ਰਸਮਾਂ ਹੋਈਆਂ ਨੇ, ਮਰਜ਼ਾਦਾ ਹੋਈ ਏ। ਗੁਰੂ ਸਵਾਰੀ ਸੰਗਤ ਜੀ, ਅੱਜ ਆਪਾਂ ਕਹਿੰਦੇ ਹੈ ਆਨੰਦ ਕਾਰਜ ਦੀ ਮਰਜ਼ਾਦਾ। ਮੈਂ ਥੋੜਾ ਜਿਹਾ ਇੱਥੇ ਬੋਲ ਕਹਿਣਾ ਹੈ। ਇੱਕ ਆਪਾਂ ਸ਼ਬਦ ਵਰਤਦੇ ਆ ਗ੍ਰਸਤ, ਧਿਆਨ ਦੇ ਕੇ ਸੁਣਿਓ, ਮੈਂ ਜਿੱਥੇ ਬੋਲ ਲਿਆ ਰਿਹਾ। ਜਿਹੜਾ ਮਰਜ਼ਾਦਾ ਅੱਖਰ ਹੈ ਨਾ ਜੀ, ਇਹ ਸੰਸਕ੍ਰਿਤ ਭਾਸ਼ਾ ਤੋਂ ਮਰੀਆ ਸ਼ਬਦ ਤੋਂ ਬਣਿਆ ਹੈ। ਧਿਆਨ ਦੇ ਕੇ ਸੁਣਿਓ, ਆਖੋ ਸਤਨਾਮ ਸ਼੍ਰੀ। ਮਰੀਆ ਸ਼ਬਦ ਤੋਂ ਬਣਿਆ ਹੈ। ਮਰੀਏ ਸ਼ਬਦ ਦਾ ਅਰਥ ਹੈ ਜੀ ਕਿਨਾਰਾ, ਮਰਜ਼ਾਦਾ, ਆਨੰਦ ਕਾਰਜ ਦੀ ਮਰਜ਼ਾਦਾ। ਹੁਣ ਦੇਖੋ, ਤੁਹਾਨੂੰ ਸਮਝ ਸੌਖੀ ਆ ਜਾਵੇ। ਜਿਵੇਂ ਇੱਕ ਦਰਿਆ ਚੱਲਦਾ ਏ, ਦਰਿਆ ਚੱਲਦਾ ਏ, ਉਹਦੇ ਇਸ ਪਾਸੇ ਵੀ ਵੱਡੀਆਂ ਵੱਡੇ ਜਿਹੜੇ ਬੰਨ ਪਏ ਨੇ ਤੇ ਦੂਜੇ ਪਾਸੇ ਵੀ ਬੰਨ ਪਏ ਨੇ, ਤੇ ਜਿਹੜਾ ਦਰਿਆ ਹੈ ਉਹ ਬਿਲਕੁਲ ਆਪਣੀ ਮਰਜ਼ਾਦਾ ਅੰਦਰ ਚੱਲ ਰਿਹਾ ਹੈ, ਅੰਦਰ ਅੰਦਰ ਚੱਲ ਰਿਹਾ ਹੈ। ਚੱਲਦਾ ਚੱਲਦਾ ਦਰਿਆ ਆਪਣੀ ਮੰਜ਼ਿਲ ਤੱਕ ਪਹੁੰਚੇਗਾ। ਅਗਰ ਜੇ ਉਹ ਮਰਜ਼ਾਦਾ ਤੋਂ ਉਲਟ ਚਲਾ ਗਿਆ ਤੇ ਤਬਾਹੀ ਮਚਾ ਦੇਵੇਗਾ। ਗ੍ਰਸਤ ਜੀਵਨ ਕੀ ਹੈ? ਗ੍ਰਹਿ ਦਾ ਅਰਥ ਹੈ ਘਰ, ਤੇ ਸਤ ਦਾ ਅਰਥ ਹੈ ਸੱਚ, ਸੱਚ ਦਾ ਅਰਥ ਹੈ ਪਵਿੱਤਰ, ਪਵਿੱਤਰ ਦਾ ਅਰਥ ਹੈ ਧਰਮ, ਧਰਮ ਦਾ ਅਰਥ ਹੈ ਨਾਮ, ਧਰਮ ਦੇ ਵਿੱਚ ਪਰਪੱਕ ਰਹਿਣਾ। ਤੇ ਜੇ ਗ੍ਰਸਤੀ ਸਿੱਖ ਘਰ ਵਿੱਚ ਰਹਿਣ ਵਾਲਾ ਗੁਰੂ ਦੀ ਮਰਜ਼ਾਦਾ ਅੰਦਰ ਚੱਲੇਗਾ ਤੇ ਮਰਜ਼ਾਦਾ ਅੰਦਰ ਚੱਲ ਕੇ ਨਿਰੰਕਾਰ ਦੇ ਘਰ ਪਹੁੰਚੇਗਾ। ਹੁਣ ਅੱਗੇ ਮੈਂ ਥੋੜੇ ਜਿਹੇ ਬਚਨ ਕਰਦੇ ਹਾਂ। ਅੱਗੇ ਲਾਵਾਂ ਦਾ ਪਾਠ ਹੁੰਦਾ ਏ। ਹਰ ਪਹਿਲੜੀ ਲਾਵ ਪ੍ਰਵਿਰਤੀ ਕਰਮ ਦ੍ਰਿੜਾਇਆ ਬਲਰਾਮ ਜੀਓ। ਬਾਣੀ ਬ੍ਰਹਮਾ ਵੇਦ ਧਰਮ ਦ੍ਰਿੜੋ, ਪਾਪ ਤਜਾਇਆ ਬਲਰਾਮ ਜੀਓ। ਗੁਰੂ ਸਵਾਰੀ ਸੰਗਤ ਜੀ, ਬਾਬਾ ਸੱਤਾ ਤੇ ਬਾਬਾ ਬਲਵੰਡ ਜੀ ਨੇ ਕੀਰਤਨ ਕੀਤਾ ਹੈ। ਜਿਸ ਵੇਲੇ ਗੁਰੂ ਸਵਾਰੀ ਸੰਗਤ ਜੀ, ਲਾਭ ਦਾ ਅਰਥ ਕੀ ਏ? ਸਿੱਖਿਆ। ਲਾਭ ਦਾ ਅਰਥ ਕੀ ਏ? ਪਰਕਰਮਾ। ਲਾਭ ਦਾ ਅਰਥ ਕੀ ਹੈ? ਲੂ ਧਾਤੂ ਤੋਂ ਬਣਿਆ ਏ। ਲਾ ਸ਼ਬਦ ਲੂ ਧਾਤੂ ਤੋਂ ਬਣਿਆ ਏ। ਤੇ ਪੰਜਾਬੀ ਦਾ ਇਹਦਾ ਅਰਥ ਹੈ ਜੀ ਰੱਸੀ। ਕੀ ਅਰਥ ਹੈ ਜੀ? ਬੋਲੋ। ਰੱਸੀ, ਤਾਰ। ਜਿਵੇਂ ਕਿ ਤੁਹਾਨੂੰ ਸਮਝ ਸੌਖੀ ਆ ਜਾਵੇ, ਲਾਂ ਆਪਾਂ ਘਰ ਵਿੱਚ ਲਾਉਂਦੇ ਆ।
ਜਿੱਤੇ ਆਪਾਂ ਕੱਪੜੇ ਪਾਣੇ ਉਹਨੂੰ ਆਪਾਂ ਤਾਰ ਕਹਿੰਦੇ, ਕਈਆਂ ਥਾਵਾਂ ਤੇ ਲਾਮ ਹੀ ਬੋਲਦੇ ਨੇ। ਉਹਦੇ ਦੋਨੋਂ ਕਿਨਾਰੇ ਜਿਹੜੇ ਨੇ ਉਹ ਵੱਜੇ ਹੁੰਦੇ ਨੇ, ਬੜੇ ਘੁੱਟ ਕੇ ਵੱਜੇ ਹੁੰਦੇ ਨੇ, ਘੁੱਟ ਕੇ। ਲਾਮ ਦਾ ਅਰਥ ਹੈ ਗ੍ਰਸਤੀ ਸਿੰਘ ਦਾ ਇੱਕ ਕਿਨਾਰਾ ਦੋਨਾਂ ਜਾਣਿਆਂ ਦਾ ਸੰਸਾਰ ਦੇ ਨਾਲ ਵੱਜਾ ਹੋਵੇ ਤੇ ਦੂਜਾ ਕਿਨਾਰਾ ਨਿਰੰਕਾਰ ਦੇ ਨਾਲ ਵੱਜਾ ਹੋਵੇ। ਆਖੋ ਸਤਨਾਮ ਸ਼੍ਰੀ। ਸਮਝ ਆ ਗਈ ਜੀ? ਇੱਕ ਕਿਨਾਰਾ ਮਾਤ ਲੋਕ ਨਾਲ ਵੱਜਾ ਏ, ਦੂਜਾ ਕਿਨਾਰਾ ਮੇਰੇ ਕਰਤਾਰ ਦੇ ਨਾਲ ਵੱਜਾ ਏ। ਤੇ ਜੇ ਕਰਤਾਰ ਦੇ ਨਾਲ ਵੱਜਾ ਏ ਤੇ ਗ੍ਰਸਤ ਜੀਵਨ ਬਤੀਤ ਕਰਕੇ ਨਿਰੰਕਾਰ ਦੇ ਘਰ ਵਿੱਚ ਜਾਵੇਗਾ। ਕਬੀਰ ਜੋ ਗ੍ਰਹਿ ਕਰਤਾ ਧਰਮ ਕਰ, ਨਾਹੀ ਤਾਂ ਕਰ ਬੈਰਾਗ। ਬੈਰਾਗੀ ਬੰਧਨ ਕਰਹਿ, ਤਾਂ ਕੋ ਬੜੋ ਅਭਾਗ। ਹਰ ਪਹਿਲੜੀ ਲਾਭ, ਮਿੰਟ ਮੇਰੇ 4 ਰਹਿ ਗਏ ਨੇ, ਮੈਂ ਲਾਵਾਂ ਸੁਣਾ ਦਿਆਂ। ਹਰ ਪਹਿਲੜੀ ਲਾਭ ਪ੍ਰਵਿਰਤੀ ਕਰਮ ਦ੍ਰਿੜਾਇਆ ਬਲਰਾਮ ਜੀਓ। ਬਾਣੀ ਬ੍ਰਹਮਾ ਵੇਦ ਧਰਮ ਦ੍ਰਿੜੋ, ਪਾਪ ਤਜਾਇਆ ਬਲਰਾਮ ਜੀਓ। ਧਰਮ ਦ੍ਰਿੜੋ ਹਰ ਨਾਮ ਧਿਆਵੋ, ਸਤਿਗੁਰ ਨਾਮ ਦ੍ਰਿੜਾਇਆ। ਸਤਿਗੁਰ ਗੁਰ ਪੂਰਾ ਆਰਾਧੋ, ਸਭ ਕਿਲ ਵਿਖ ਪਾਪ ਗਵਾਇਆ। ਸਹਿਜ ਆਨੰਦ ਹੋਆ ਵਡ ਭਾਗੀ, ਮਨ ਹਰ ਹਰ ਮੀਠਾ। ਜਨ ਕਹਿ ਨਾਨਕ ਲਾਭ ਪਾਈਲੀ ਆਰੰਭ ਕਾਜ। ਬਸ ਮੋਟਾ ਜਿਹਾ ਅਰਥ ਦੱਸਣਾ ਹੈ। ਪਹਿਲੀ ਗੁਰੂ ਦੀ ਸਿੱਖਿਆ ਹੈ ਧਰਮ ਦੇ ਵਿੱਚ ਪਰਪੱਕ ਰਹਿਣਾ ਹੈ। ਧਰਮ ਤੋਂ ਇੱਧਰ ਉੱਧਰ ਨਹੀਂ ਜਾਣਾ, ਧਰਮ ਦੇ ਵਿੱਚ ਪਰਪੱਕ ਰਹਿਣਾ। ਦੋਨਾਂ ਜਾਣਿਆਂ ਦਾ ਧਰਮ ਇੱਕ ਹੈ। ਹਰ ਦੂਜੜੀ ਲਾਭ ਸਤਿਗੁਰ ਪੁਰਖ ਮਿਲਾਇਆ ਬਲਰਾਮ ਜੀਓ। ਨਿਰਭਉ ਭੈ ਮਨ ਹੋਏ, ਹਉਮੈ ਮੈਲ ਗਵਾਇਆ ਬਲਰਾਮ ਜੀਓ। ਦੂਜੀ ਲਾਮ ਦੇ ਵਿੱਚ ਕੀ ਏ? ਨਿਰਮਲ ਭਉ ਪਾਇਆ, ਗੁਰੂ ਦੇ ਨਿਰਮਲ ਭੈ ਅੰਦਰ ਰਹਿਣਾ ਏ। ਤੇ ਦੂਜੀ ਸਿੱਖਿਆ ਆ ਰਹੀ ਈਗੋ ਤੋਂ ਬਚ ਕੇ ਰਹਿਣਾ ਏ। ਦੋਨਾਂ ਜਾਣਿਆਂ ਦੇ ਵਿੱਚ ਈਗੋ ਨਹੀਂ ਹੋਣੀ ਚਾਹੀਦੀ। ਗ੍ਰਸਤ ਜੀਵਨ ਚੱਲਦਿਆਂ ਚੱਲਦਿਆਂ ਨਾ ਸਿੰਘ ਵਿੱਚ ਹੋਣੀ ਚਾਹੀਦੀ ਹੈ ਤੇ ਨਾ ਧਰਮ ਸੁਪਤਨੀ ਵਿੱਚ ਹੋਣੀ ਚਾਹੀਦੀ ਹੈ। ਦੋਨਾਂ ਨੇ ਬਰਾਬਰ ਦੇ ਚੱਲਣਾ ਏ। ਹਰ ਦੂਜੜੀ ਲਾਭ ਸਤਿਗੁਰ ਪੁਰਖ ਮਿਲਾਇਆ ਬਲਰਾਮ ਜੀਓ। ਨਿਰਭਉ ਭੈ ਮਨ ਹੋਏ, ਹਉਮੈ ਮੈਲ ਗਵਾਇਆ ਬਲਰਾਮ ਜੀਓ। ਨਿਰਮਲ ਭਉ ਪਾਇਆ, ਹਰ ਗੁਣ ਗਾਇਆ, ਵੇਖੇ ਰਾਮ ਹਦੂਰੇ। ਹਰ ਆਤਮ ਰਾਮ ਪਸਾਰਿਆ, ਸੁਆਮੀ ਸਰਬਰ ਆਪਰ ਪੂਰੇ। ਅੰਤਰ ਬਾਹਰ ਹਰ ਪ੍ਰਭ ਏਕੋ ਮਿਲ, ਹਰ ਜਨ ਮੰਗਲ ਗਾਏ। ਜਨ ਨਾਨਕ ਦੂਜੀ ਅਨਹਦ ਸ਼ਬਦ ਵਜਾਏ। ਤੀਜੜੀ ਲਾਭ, ਤੀਜੀ ਸਿੱਖਿਆ ਅੰਦਰ ਵੈਰਾਗ ਹੈ, ਅੰਦਰ ਵੈਰਾਗ ਹੈ। ਤੇ ਚੌਥੀ ਲਾਭ ਦੇ ਵਿੱਚ ਜਾ ਕੇ ਪ੍ਰਾਪਤੀ ਹੋਣੀ ਏ। ਹਰ ਤੀਜੜੀ ਲਾਭ ਮਨ ਚਾਓ ਭਇਆ ਬੈਰਾਗੀਆ ਬਲਰਾਮ ਜੀਓ। ਸੰਤ ਜਨਾ ਹਰ ਮੇਲ, ਹਰ ਪਾਇਆ ਵਡ ਭਾਗੀਆ ਬਲਰਾਮ ਜੀਓ। ਨਿਰਮਲ ਹਰ ਪਾਇਆ, ਹਰ ਗੁਣ ਗਾਇਆ, ਮੁਖ ਬੋਲੀ ਹਰ ਬਾਣੀ। ਸੰਤ ਜਨਾ ਵਡ ਭਾਗੀ ਪਾਇਆ, ਹਰ ਕਥਿਏ ਅਕਥ ਕਹਾਣੀ। ਜਨ ਨਾਨਕ ਬੋਲੇ ਤੀਜੀ ਲਾਵੈ। ਤੀਜੀ ਸਿੱਖਿਆ ਮਹਾਰਾਜ ਨੇ ਫਿਰ ਇਹ ਬਖਸ਼ਿਸ਼ ਕੀਤੀ ਏ, ਅੰਦਰ ਵੈਰਾਗ ਦੇ ਵਿੱਚ ਰਹਿਣਾ ਏ। ਹਰ ਚੌਥੜੀ ਲਾਭ ਮਨ ਸਹਿਜ ਭਇਆ, ਹਰ ਪਾਇਆ ਬਲਰਾਮ ਜੀਓ। ਗੁਰਮੁਖ ਮਿਲਿਆ ਸੁਭਾਏ, ਹਰ ਮਨ ਤਨ ਮੀਠਾ ਲਾਇਆ ਬਲਰਾਮ ਜੀਓ। ਮੀਠਾ ਲਾਇਆ ਮੇਰੇ ਪ੍ਰਭ ਪਾਇਆ, ਅਣਦਿਨ ਹਰ ਲਿਵ ਲਾਈ। ਮਨ ਚਿੰਦਿਆ ਫਲ ਪਾਇਆ ਸੁਆਮੀ, ਹਰ ਨਾਮ ਵਜੀ ਵਾਧਾਈ। ਹਰ ਪ੍ਰਭ ਠਾਕੁਰ ਕਾਜ ਰਚਾਇਆ, ਤਨ ਹਿਰਦੈ ਨਾਮ ਵਿਗਾਸੀ। ਜਨ ਨਾਨਕ ਬੋਲੇ ਚੌਥੀ ਲਾਵੈ, ਹਰ ਪਾਇਆ ਪ੍ਰਭ ਅਬਿਨਾਸੀ। 1 ਮਿੰਟ ਧਿਆਨ ਦਿਓ ਜੀ। ਜਿਸ ਵੇਲੇ ਆਨੰਦ ਕਾਰਜ ਹੁੰਦਾ ਹੈ ਨਾ, ਤੁਸੀਂ ਕਾਰਡ ਛਪਾਉਂਦੇ ਹੋ, ਉਹਦੇ ਤੇ ਬੱਚੇ ਦਾ ਨਾਮ ਲਿਖਦੇ ਹੋ, ਬੱਚੀ ਦਾ ਨਾਮ ਲਿਖਦੇ ਹੋ। ਤੇ ਖਿਆਲ ਕਰਿਓ, ਜਦੋਂ ਤੁਸਾਂ ਨੇ ਧੀਆਂ ਪੁੱਤਰਾਂ ਦੇ ਆਨੰਦ ਕਾਰਜ ਕਰਨੇ ਨੇ, ਸਮਝਾਉਣਾ ਏ, ਤੇ ਜਦੋਂ ਗੁਰੂ ਸਾਹਿਬ ਜੀ ਦੀ ਹਜ਼ੂਰੀ ਅੰਦਰ ਆਉਣਾ ਹੈ ਨਾ, ਤੇ ਇਸ ਕਾਰਜ ਵਿੱਚ 2 ਅਰਦਾਸਾਂ ਨੇ। ਇਸ ਕਾਰਜ ਵਿੱਚ 2 ਗੁਰੂ ਦੇ ਹੁਕਮਨਾਮੇ ਨੇ। ਜਿਸ ਵੇਲੇ ਕਾਰਜ ਦੀ ਆਰੰਭਤਾ ਹੋਣੀ ਏ, ਉਦੋਂ ਅਰਦਾਸ ਹੋਣੀ ਏ ਤੇ ਹੁਕਮਨਾਮਾ ਮਿਲਣਾ ਏ। ਉਸ ਹੁਕਮਨਾਮੇ ਦਾ ਪਤਾ ਏ ਜਦੋਂ 4 ਪਦਿਆਂ ਵਾਲਾ ਸ਼ਬਦ ਮਿਲਾਪ ਦਾ ਪੜਿਆ ਜਾਣਾ, ਸੂਹੀ ਰਾਗ ਮਿਲਾਪ ਦਾ ਰਾਗ ਏ, ਫਿਰ ਅਰਦਾਸ ਹੋਣੀ ਏ। ਉਸ ਤੋਂ ਬਾਅਦ ਫਿਰ ਹੁਕਮਨਾਮਾ ਆਉਣਾ ਏ ਤੇ ਫਿਰ ਮੇਰੇ ਗੁਰੂ ਸਾਹਿਬ ਨੇ ਬੱਚੀ ਨੂੰ ਆਪਣੇ ਵੱਲੋਂ ਸਿਰਪਾਓ ਬਖਸ਼ਿਸ਼ ਕਰਨਾ ਏ।
ਹੈਰਾਨ ਹੋ ਜਾਓਗੇ ਤੁਸੀਂ ਵੀ ਗੁਰੂ ਸਾਹਿਬ ਨੇ ਸਿਰਪਾਉ ਦੇਣੇ ਨੇ। ਹਾਂ, ਬੱਚੀ ਦਾ ਨਾਮ ਬਣ ਜਾਣਾ ਹੈ ਉਸ ਦਿਨ ਤੋਂ ਸੁਹਾਗਣ। ਪਹਿਲਾਂ ਨਹੀਂ ਸੁਹਾਗਣ, ਪਹਿਲਾਂ ਸੁਹਾਗਣ ਨਹੀਂ, ਜਦੋਂ ਆਨੰਦ ਕਾਰਜ ਹੋ ਗਿਆ ਬੱਚੀ ਨੇ ਸੁਹਾਗਣ ਬਣ ਜਾਣਾ ਹੈ। ਸੁਹਾਗਣ ਕਾ ਕਿਆ ਚਿਹਨ ਹੈ, ਅੰਦਰ ਸੱਚਮੁਖ ਉਜਲਾ ਖਸਮੈ ਮਾਹੇ ਸਮਾਏ। ਤੇ ਜਿਹਦੇ ਨਾਲ ਲਾਵਾਂ ਲਈਆਂ ਨੇ ਫੁੱਲ ਨੇ, ਉਹਨੂੰ ਨਾਉ ਮਿਲਣਾ ਹੈ ਕੰਤ। ਗੁਰੂ ਨੇ ਕਹਿਣਾ ਹੈ ਕੰਤ ਤੂੰ ਤਾਂ ਹੈ, ਸੰਸਾਰ ਇੱਕ ਬਾਗ ਬਗੀਚਾ ਏ, ਇਹਦੇ ਵਿੱਚ ਵੇਲਾਂ ਬਹੁਤ ਨੇ ਤੇ ਵੇਲਾਂ ਨੂੰ ਸੋਹਣੇ ਸੋਹਣੇ ਫੁੱਲ ਲੱਗੇ ਨੇ। ਖਿਆਲ ਕਰੀ ਤੂੰ ਸੰਸਾਰ ਵਿੱਚ ਰਹਿਣਾ ਏ, ਫੁੱਲਾਂ ਵਿੱਚ ਰਹਿਣਾ ਏ, ਪਰ ਜਿਸ ਫੁੱਲ ਨੇ ਤੇਰਾ ਪੱਲਾ ਪਕੜਿਆ ਏ ਉਸ ਫੁੱਲ ਤੋਂ ਬਿਨਾ ਤੇਰੀ ਨਿਗਾਹ ਦੂਜਿਆਂ ਫੁੱਲਾਂ ਵੱਲੇ ਨਾ ਜਾਵੇ। ਕਿਆ ਗਾਲ ਆਇਓ ਭੂਸ਼ ਪਰ ਵੇਲ ਨਾ ਜੋਹੇ ਕੰਤ ਤੂੰ। ਤਾਂ ਤੂੰ ਕੰਤ ਹੈ ਜੇ ਤੇਰੇ ਅੰਦਰ ਇਹ ਭਾਵਨਾ ਆ ਜਾਵੇ ਦੂਜੀਆਂ ਵੇਲਾਂ ਫੁੱਲਾਂ ਨੂੰ ਬਖਸ਼ੇ ਤੇ ਗੱਲ ਤੇਰੇ ਅੰਦਰ ਇਹ ਹੋਵੇ ਏਕਾ ਨਾਰੀ ਜਤੀ ਹੋਏ। ਆਪਾਂ ਕਈ ਵਾਰ ਭੈਣ ਦੇ ਦ੍ਰਿਸ਼ਟਾਂਤ ਦੇ ਦਿੰਦੇ ਆ, ਔਰ ਇਸੇ ਤਰ੍ਹਾਂ ਪਤੀ ਦੇ ਵੀ ਦ੍ਰਿਸ਼ਟਾਂਤ ਮੇਰੇ ਸਾਹਿਬ ਨੇ ਗੁਰਬਾਣੀ ਅੰਦਰ ਦਿੱਤੇ ਨੇ। ਸਤਿਗੁਰੂ ਜੀ ਕਿਰਪਾ ਕਰਨ। ਮੇਰੇ ਮਿੰਟ 2 ਉੱਤੇ ਹੋ ਗਏ ਨੇ, ਭੁੱਲਾਂ ਦੀਆਂ ਮਾਫੀਆਂ। ਤੁਹਾਨੂੰ ਪਤਾ ਮੈਂ ਸਮੇਂ ਦੇ ਦਾਇਰੇ ਅੰਦਰ ਹੀ ਰਹਿ ਕੇ ਵਿਚਾਰ ਸੋਝੀ ਕਰਦਾ ਏ। ਜਿੰਨੇ ਕੁ ਮੈਨੂੰ ਸਤਿਗੁਰੂ ਜੀ ਨੇ ਮਤ ਬੁੱਧ ਪਾਈਏ, ਸਤਿਗੁਰੂ ਜੀ ਬਖਸ਼ਿਸ਼ ਕਰਨ, ਉਹਨਾਂ ਕੁ ਸਮਾਂ ਮੈਂ ਆਪ ਜੀ ਨਾਲ ਅੰਮ੍ਰਿਤ ਬਚਨਾਂ ਦੀ ਸਾਂਝ ਪਾਉਣ ਦਾ ਯਤਨ ਕੀਤਾ ਏ। ਪਿਆਰ ਵਿੱਚ ਆਖੋ ਜੀ ਧੰਨ ਗੁਰੂ ਅਰਜਨ ਦੇਵ ਜੀ। ਬੋਲੋ ਗੱਜ ਕੇ ਜੀ ਧੰਨ ਗੁਰੂ। ਵੀਰਾਂ ਵੱਲੋਂ ਵੀ ਆਵਾਜ਼ ਆਵੇ ਧੰਨ ਗੁਰੂ। ਫਿਰ ਬੋਲੋ ਧੰਨ ਗੁਰੂ, ਫਿਰ ਬੋਲੋ ਧੰਨ ਗੁਰੂ। ਵਾਹਿਗੁਰੂ ਜੀ ਕਾ ਖਾਲਸਾ ਜੀ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਬਹੁਤ ਧੰਨਵਾਦ ਸਤਿਕਾਰਯੋਗ ਭਾਈ ਸਾਹਿਬ ਭਾਈ ਗੁਰਮੇਲ ਸਿੰਘ ਜੀ ਦਮਦਮੀ ਟਕਸਾਲ ਵਾਲਿਆਂ ਦਾ, ਜਿਨ੍ਹਾਂ ਨੇ ਪੰਚਮ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਦੇ ਵਿਆਹ ਪੁਰਬ ਦੀਆਂ ਖੁਸ਼ੀਆਂ ਨੂੰ ਮੁੱਖ ਰੱਖਦਿਆਂ ਹੋਇਆਂ ਗੁਰੂ ਪਾਤਸ਼ਾਹ ਦੀ ਪਾਵਨ ਬਾਣੀ, ਪਾਵਨ ਇਤਿਹਾਸ ਸਰਵਣ ਕਰਾਉਂਦਿਆਂ ਹੋਇਆਂ ਗੁਰਮਤਿ ਦੀ ਰੋਸ਼ਨੀ ਦੇ ਵਿੱਚ ਸਿੱਖ ਦੇ ਜੀਵਨ ਦੇ ਵਿੱਚ ਆਨੰਦ ਕਾਰਜ ਗ੍ਰਸਤ ਦੀ ਕੀ ਮਹੱਤਤਾ ਹੈ ਉਹ ਬਹੁਤ ਹੀ ਸੰਖੇਪ ਦੇ ਵਿੱਚ ਸਮਝਾਉਣ ਦਾ ਯਤਨ ਕੀਤਾ। ਸੋ ਭਾਈ ਸਾਹਿਬ ਦਾ ਬਹੁਤ ਬਹੁਤ ਧੰਨਵਾਦ। ਹੁਣ ਆਪ ਜੀ ਦੇ ਸਨਮੁਖ ਸਾਹਿਬ ਸ੍ਰੀ ਗੁਰੂ ਰਾਮਦਾਸ ਮਹਾਰਾਜ ਦੇ ਬਰਸਾਏ ਹੋਏ ਕੀਰਤਨੀਏ, ਸੱਚਖੰਡ ਸ੍ਰੀ ਦਰਬਾਰ ਸਾਹਿਬ ਦੇ ਹਜ਼ੂਰੀ ਕੀਰਤਨੀਏ ਸਤਿਕਾਰਯੋਗ ਭਾਈ ਸਾਹਿਬ ਭਾਈ ਮਲਕੀਤ ਸਿੰਘ ਜੀ ਅਤੇ ਉਹਨਾਂ ਦਾ ਜਥਾ ਕੀਰਤਨ ਦੀ ਹਾਜ਼ਰੀ ਭਰੇਗਾ। ਇਹਨਾਂ ਤੋਂ ਉਪਰੰਤ ਜਿਵੇਂ ਕਿ ਆਪ ਜੀ ਨੂੰ ਪਤਾ ਹੈ ਕਿ ਸਾਡੇ ਪਾਸ ਕੌਮ ਦੇ ਮਹਾਨ ਢਾਡੀ ਜਥੇ ਪਹੁੰਚੇ ਹਨ। ਭਾਈ ਸਾਹਿਬ ਭਾਈ ਸੁਖਵਿੰਦਰ ਸਿੰਘ ਜੀ ਗਰੇਵਾਲ, ਉਹਨਾਂ ਨੇ ਹਾਜ਼ਰੀ ਭਰਨੀ ਹੈ। ਉਹਨਾਂ ਤੋਂ ਉਪਰੰਤ ਭਾਈ ਹਰਜਿੰਦਰ ਸਿੰਘ ਜੀ ਫੱਕਰ ਸੁਲਤਾਨਪੁਰ ਲੋਧੀ ਵਾਲਿਆਂ ਦਾ ਢਾਡੀ ਜਥਾ ਉਹ ਹਾਜ਼ਰੀ ਭਰੇਗਾ। ਨਾਲ ਹੀ ਬੇਨਤੀ ਕਰਾਂ ਕਿ ਡਾਕਟਰ ਰੂਮ ਦੇ ਵਿੱਚ ਅੱਜ ਡਾਕਟਰ ਸਾਹਿਬ ਬੈਠੇ ਹਨ। ਅਗਰ ਕਿਸੇ ਨੇ ਕੋਈ ਸਲਾਹ ਮਸ਼ਵਰਾ ਲੈਣਾ ਹੋਵੇ, ਕੋਈ ਚੈੱਕਅਪ ਕਰਾਉਣਾ ਹੋਵੇ ਤੇ ਉਹ ਜਾ ਕੇ ਉੱਥੇ ਚੈੱਕਅਪ ਕਰਾ ਸਕਦਾ ਹੈ। ਦੂਸਰਾ, ਅੱਜ ਸਾਡੇ ਪਾਸ ਡਾਕਟਰ ਭੁਪਿੰਦਰ ਸਿੰਘ ਜੋ ਕੋਈ ਐਕੂਪ੍ਰੈਸ਼ਰ ਸਪੈਸ਼ਲਿਸਟ ਹਨ, ਉਹ ਵੀ ਆਏ ਹੋਏ ਹਨ ਬਾਹਰ। ਉਹਨਾਂ ਨੇ ਵੀ ਸਟਾਲ ਲਾਇਆ ਹੈ। ਅਗਰ ਕਿਸੇ ਨੇ ਕੋਈ ਚੈੱਕਅਪ ਕਰਾਉਣਾ ਹੈ ਜਾਂ ਕਿਸੇ ਪ੍ਰਕਾਰ ਦੀ ਕੋਈ ਸਲਾਹ ਮਸ਼ਵਰਾ ਕਰ ਲੈਣਾ ਹੋਵੇ ਉਹ ਡਾਕਟਰ ਸਾਹਿਬ ਕੋਲ ਲੈ ਸਕਦਾ ਹੈ। ਆਓ ਹੁਣ ਸਤਿਕਾਰਯੋਗ ਭਾਈ ਸਾਹਿਬ ਭਾਈ ਮਲਕੀਤ ਸਿੰਘ ਜੀ ਹਜ਼ੂਰੀ ਰਾਗੀ ਸੱਚਖੰਡ ਸ੍ਰੀ ਦਰਬਾਰ ਸਾਹਿਬ, ਉਹਨਾਂ ਪਾਸੋਂ ਕੀਰਤਨ ਸਰਵਣ ਕਰੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸ੍ਰੀ ਵਾਹਿਗੁਰੂ ਜੀ। ਲੱਖ ਖੁਸ਼ੀਆਂ ਪਾਤਸ਼ਾਹੀਆਂ ਜੇ ਸਤਿਗੁਰ ਨਦਰ ਕਰੇ। ਲੱਖ ਖੁਸ਼ੀਆਂ ਪਾਤਸ਼ਾਹੀਆਂ ਜੇ ਸਤਿਗੁਰ ਨਦਰ ਕਰੇ।
ਨਿਮਖ ਏਕ ਹਰ ਨਾਮ ਦੇ, ਮੇਰਾ ਮਨ ਤਨ ਸੀਤਲ ਹੋਏ। ਲੱਖ ਖੁਸ਼ੀਆਂ ਪਾਤਸ਼ਾਹੀਆਂ, ਜੇ ਸਤਿਗੁਰ ਨਦਰ ਕਰੇ। ਲੱਖ ਖੁਸ਼ੀਆਂ ਪਾਤਸ਼ਾਹੀਆਂ, ਜੇ ਸਤਿਗੁਰ ਨਦਰ ਕਰੇ। जिसको पूरब लिखिया, तिन सतगुर चरण गहे। जिसको पूरब लिखिया, सतगुर चरण कहे। तिन सतगुर चरण कहे। तिन सतगुर चरण कहे। तिन सतगुर चरण कहे। तिन सतगुर चरण कहे। लख खुशियाँ पातशाहियाँ, जे सतगुर नदर करे। लख खुशियाँ पातशाहियाँ, जे सतगुर नदर करे। ਸਭੇ ਥੋਕ ਪ੍ਰਾਪਤੇ, ਜੇ ਆਵੇ ਇੱਕ ਹੱਥ। ਜੇ ਆਵੇ ਜਨਮ ਪਦਾਰਥ ਸਫਲ ਹੈ, ਜੇ ਸੱਚਾ ਸ਼ਬਦ ਕਥ। ਸੱਚਾ ਗੁਰ ਤੇ ਮਹਿਲ ਪ੍ਰਾਪਤੇ, ਜਿਸ ਲਿਖਿਆ ਹੋਵੇ ਮਥ। ਗੁਰ ਤੇ ਮਹਿਲ ਪ੍ਰਾਪਤੇ, ਜਿਸ ਲਿਖਿਆ ਹੋਵੇ ਮਥ। लख खुशियाँ पातशाहियाँ, जे सतगुर नदर करे। लख खुशियाँ पातशाहियाँ, जे सतगुर नदर करे। निमख एक हर नाम दे, मेरा मन तन शीतल होए। निमख एक हर नाम दे, मेरा मन तन शीतल होए। लख खुशियाँ पातशाहियाँ, जे सतगुर नदर करे। लख खुशियाँ पातशाहियाँ, जे सतगुर नदर करे।
ਸਿਉ ਚਿਤ ਲਾਏ ਏਕਸ ਮੇਰੇ ਮਨ ਏਕਸ ਸਿਉ ਚਿਤ ਲਾਏ ਏਕਸ ਬਿਨ ਸਭ ਤੰਦ ਹੈ ਸਭ ਮਿਥਿਆ ਮੋਹ ਮਾਏ ਏਕਸ ਬਿਨ ਸਭ ਤੰਦ ਹੈ ਸਭ ਮਿਥਿਆ ਮੋਹ ਮਾਏ ਲੱਖ ਖੁਸ਼ੀਆਂ ਪਾਤਸ਼ਾਹੀਆਂ ਜੇ ਸਤਿਗੁਰ ਨਦਰ ਕਰੇ ਲੱਖ ਖੁਸ਼ੀਆਂ ਪਾਤਸ਼ਾਹੀਆਂ ਜੇ ਸਤਿਗੁਰ ਨਦਰ ਕਰੇ ਸਫਲ ਮੂਰਤ ਸਫਲਾ ਕਰੀ ਜਿਤ ਸੱਚੇ ਨਾਲ ਪਿਆਰ ਦੁਖ ਸੰਤਾਪ ਨ ਲੱਗਈ ਜਿਸ ਹਰ ਕਾ ਨਾਮ ਆਧਾਰ ਪਕੜ ਗੁਰ ਕਾਢਿਆ ਸੋਈ ਉਤਰਿਆ ਪਾਰ ਬਾਹਾਂ ਪਕੜ ਗੁਰ ਕਾਢਿਆ ਸੋਈ ਉਤਰਿਆ ਪਾਰ ਲੱਖ ਖੁਸ਼ੀਆਂ ਪਾਤਸ਼ਾਹੀਆਂ ਜੇ ਸਤਿਗੁਰ ਨਦਰ ਕਰੇ ਲੱਖ ਖੁਸ਼ੀਆਂ ਪਾਤਸ਼ਾਹੀਆਂ ਜੇ ਸਤਿਗੁਰ ਨਦਰ ਕਰੇ ਥਾਨ ਸੁਹਾਵਾ ਪਵਿੱਤ ਹੈ ਜਿੱਥੇ ਸੰਤ ਸਭਾ ਢੋਈ ਤਿਸ ਹੀ ਨੋ ਮਿਲੇ ਜਿਨ ਪੂਰਾ ਗੁਰੂ ਲੱਭਾ ਨਾਨਕ ਬੱਦਾ ਘਰ ਤਹਾਂ ਜਿੱਥੇ ਮਿਰਤ ਨ ਜਨਮ ਜਰਾ ਨਾਨਕ ਬੱਦਾ ਘਰ ਤਹਾਂ ਜਿੱਥੇ ਮਿਰਤ ਨ ਜਨਮ ਜਰਾ ਲੱਖ ਖੁਸ਼ੀਆਂ ਪਾਤਸ਼ਾਹੀਆਂ ਜੇ ਸਤਿਗੁਰ ਨਦਰ ਕਰੇ ਲੱਖ ਖੁਸ਼ੀਆਂ ਪਾਤਸ਼ਾਹੀਆਂ ਜੇ ਸਤਿਗੁਰ ਨਦਰ ਕਰੇ ਨਿਮਖ ਏਕ ਹਰ ਨਾਮ ਦੇ
ਤਨ ਸੀਤਲ ਹੋਏ। ਲੱਖ ਖੁਸ਼ੀਆਂ ਪਾਤਸ਼ਾਹੀਆਂ ਜੇ ਸਤਿਗੁਰ ਨਦਰ ਕਰੇ। ਲੱਖ ਖੁਸ਼ੀਆਂ ਪਾਤਸ਼ਾਹੀਆਂ ਜੇ ਸਤਿਗੁਰ ਨਦਰ ਕਰੇ। ਜੇ ਸਤਿਗੁਰ ਨਦਰ ਕਰੇ। ਜੇ ਸਤਿਗੁਰ ਨਦਰ ਕਰੇ। ਨਿਮਖ ਏਕ ਹਰ ਨਾਮ ਦੇ ਮੇਰਾ ਮਨ ਤਨ ਸੀਤਲ ਹੋਏ। ਲੱਖ ਖੁਸ਼ੀਆਂ ਪਾਤਸ਼ਾਹੀਆਂ ਜੇ ਸਤਿਗੁਰ ਨਦਰ ਕਰੇ। ਲੱਖ ਖੁਸ਼ੀਆਂ ਪਾਤਸ਼ਾਹੀਆਂ ਜੇ ਸਤਿਗੁਰ ਨਦਰ ਕਰੇ। ਮੇਰਾ ਸਤਿਗੁਰ ਰਖਵਾਲਾ ਹੋਆ। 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 ਧਾਰ ਕਿਰਪਾ ਪ੍ਰਭ ਹਾਥ ਦੇ ਰੱਖਿਆ। ਧਾਰ ਕਿਰਪਾ ਪ੍ਰਭ ਹਾਥ ਦੇ ਰੱਖਿਆ। ਹਰ ਗੋਬਿੰਦ ਨਵਾਂ ਨਿਰੋਆ। ਹਰ ਗੋਬਿੰਦ ਨਵਾਂ ਨਿਰੋਆ। ਮੇਰਾ ਸਤਿਗੁਰ ਰਖਵਾਲਾ ਹੋਆ। ਮੇਰਾ ਸਤਿਗੁਰ ਰਖਵਾਲਾ ਹੋਆ। ਮੇਰਾ ਸਤਿਗੁਰ ਰਖਵਾਲਾ ਹੋਆ। ਮੇਰਾ ਸਤਿਗੁਰ ਰਖਵਾਲਾ ਹੋਆ। ਧਾਰ ਕਿਰਪਾ ਪ੍ਰਭ ਤਾਪ ਗਿਆ ਪ੍ਰਭ ਆਪ ਮਿਟਾਇਆ। ਤਾਪ ਗਿਆ ਪ੍ਰਭ ਆਪ ਮਿਟਾਇਆ। ਜਨ ਕੀ ਲਾਜ ਰਖਾਈ। ਜਨ ਕੀ ਲਾਜ ਰਖਾਈ। ਸਾਧ ਸੰਗਤ ਤੇ ਸਭ ਫਲ ਪਾਏ। ਸਾਧ ਸੰਗਤ ਤੇ ਸਭ ਫਲ ਪਾਏ। ਸਤਿਗੁਰ ਕੈ ਬਲ ਜਾਈ।
ਸਤਿਗੁਰ ਕੈ ਬਲ ਜਾਈ, ਸਤਿਗੁਰ ਕੈ ਬਲ ਜਾਈ, ਸਤਿਗੁਰ ਕੈ ਬਲ ਜਾਈ। ਮੇਰਾ ਸਤਿਗੁਰ ਰਖਵਾਲਾ ਹੋਆ, ਮੇਰਾ ਸਤਿਗੁਰ ਰਖਵਾਲਾ ਹੋਆ, ਮੇਰਾ ਸਤਿਗੁਰ ਰਖਵਾਲਾ ਹੋਆ, ਮੇਰਾ ਸਤਿਗੁਰ ਰਖਵਾਲਾ ਹੋਆ। ਧਾਰ ਕਿਰਪਾ ਪ੍ਰਭ ਹਾਥ ਦੇ ਰਾਖਿਆ, ਧਾਰ ਕਿਰਪਾ ਪ੍ਰਭ ਹਾਥ ਦੇ ਰਾਖਿਆ। ਹਰ ਗੋਬਿੰਦ ਨਵਾਂ ਨਿਰੋਆ, ਹਰ ਗੋਬਿੰਦ ਨਵਾਂ ਨਿਰੋਆ। ਮੇਰਾ ਸਤਿਗੁਰ ਰਖਵਾਲਾ ਹੋਆ, ਮੇਰਾ ਸਤਿਗੁਰ ਰਖਵਾਲਾ ਹੋਆ, ਮੇਰਾ ਸਤਿਗੁਰ ਰਖਵਾਲਾ ਹੋਆ, ਮੇਰਾ ਸਤਿਗੁਰ ਰਖਵਾਲਾ ਹੋਆ। ਹਲਤ ਪਲਤ ਪ੍ਰਭ ਦੋਵੇਂ ਸਵਾਰੇ, ਹਲਤ ਪਲਤ ਪ੍ਰਭ ਦੋਵੇਂ ਸਵਾਰੇ। ਹਮਰਾ ਗੁਣ ਅਵਗੁਣ ਨਾ ਵਿਚਾਰਿਆ, ਗੁਣ ਅਵਗੁਣ ਨਾ ਅਟਲ ਬਚਨ ਨਾਨਕ ਗੁਰ ਤੇਰਾ। ਅਟਲ ਬਚਨ ਨਾਨਕ ਗੁਰ ਤੇਰਾ। ਸਫਲ ਕਰ ਮਸਤਕ ਤਾਰਿਆ, ਸਫਲ ਕਰ ਮਸਤਕ ਤਾਰਿਆ, ਸਫਲ ਕਰ ਮਸਤਕ ਤਾਰਿਆ। ਮੇਰਾ ਸਤਿਗੁਰ ਰਖਵਾਲਾ ਹੋਆ, ਮੇਰਾ ਸਤਿਗੁਰ ਰਖਵਾਲਾ ਹੋਆ, ਮੇਰਾ ਸਤਿਗੁਰ ਰਖਵਾਲਾ ਹੋਆ, ਮੇਰਾ ਸਤਿਗੁਰ ਰਖਵਾਲਾ ਹੋਆ। ਧਾਰ ਕਿਰਪਾ ਪ੍ਰਭ ਹਾਥ ਦੇ ਰਾਖਿਆ, ਧਾਰ ਕਿਰਪਾ ਪ੍ਰਭ ਹਾਥ ਦੇ ਰਾਖਿਆ। ਧਾਰ ਕਿਰਪਾ ਪ੍ਰਭ ਹਾਥ ਦੇ ਰਾਖਿਆ। ਹਰ ਗੋਬਿੰਦ ਨਵਾਂ ਨਿਰੋਆ, ਹਰ ਗੋਬਿੰਦ ਨਵਾਂ ਨਿਰੋਆ। ਮੇਰਾ ਸਤਿਗੁਰ ਰਖਵਾਲਾ ਹੋਆ, ਮੇਰਾ ਸਤਿਗੁਰ ਰਖਵਾਲਾ ਹੋਆ, ਮੇਰਾ ਸਤਿਗੁਰ ਰਖਵਾਲਾ ਹੋਆ, ਮੇਰਾ ਸਤਿਗੁਰ ਰਖਵਾਲਾ ਹੋਆ। ਮੇਰਾ ਸਤਿਗੁਰ ਰਖਵਾਲਾ ਹੋਆ, ਮੇਰਾ ਸਤਿਗੁਰ ਰਖਵਾਲਾ ਹੋਆ। ਧਾਰ ਕਿਰਪਾ ਪ੍ਰਭ ਹਾਥ ਦੇ ਰਾਖਿਆ, ਹਰ ਗੋਬਿੰਦ ਨਵਾਂ ਨਿਰੋਆ। ਮੇਰਾ ਸਤਿਗੁਰ ਰਖਵਾਲਾ, ਮੇਰਾ ਸਤਿਗੁਰ ਰਖਵਾਲਾ ਹੋਆ, ਮੇਰਾ ਸਤਿਗੁਰ ਰਖਵਾਲਾ ਹੋਆ,
मेरा सतगुर रखवाला होआ। कागो हंस करे, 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 कागो हंस करे। क्या बगला जाको नदर तरे। क्या हंस क्या बगला जाको नदर तरे। तिस पावे कागो हंस करे। कागो हंस करे, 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 कागो हंस करे। जे तिस पावे नानका कागो हंस करे। कागो हंस करे, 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 कागो हंस करे।
ਹੰਸਾਂ ਦੇਖ ਤਰੰਗਿਆਂ ਬੱਗ ਆਇਆ ਚਾਓ। ਹੰਸਾਂ ਦੇਖ ਤਰੰਗਿਆਂ ਬੱਗ ਆਇਆ ਚਾਓ। ਡੁੱਬ ਮੁਏ ਬਗ ਬਪੜੇ ਸਿਰ ਤਲੇ ਉੱਪਰ ਪਾਓ। ਸਿਰ ਤਲੇ ਉੱਪਰ ਪਾਓ, ਸਿਰ ਤਲੇ ਉੱਪਰ ਪਾਓ। ਸਿਰ ਤਲੇ ਉੱਪਰ ਪਾਓ। ਕਾਗੋ ਹੰਸ ਕਰੇ, ਕਾਗੋ ਹੰਸ ਕਰੇ, ਕਾਗੋ ਹੰਸ ਕਰੇ, ਕਾਗੋ ਹੰਸ ਕਰੇ। ਜੇ ਤਿਸ ਭਾਵੇ ਨਾਨਕਾ, ਜੇ ਤਿਸ ਭਾਵੇ ਨਾਨਕਾ। ਕਾਗੋ ਹੰਸ ਕਰੇ, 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 ਕਾਗੋ ਹੰਸ ਕਰੇ। राखो सरनाई, राखो सरनाई, राखो सरनाई, राखो सरनाई। गुर रामदास राखो सरनाई, गुर रामदास राखो सरनाई, राखो सरनाई, राखो सरनाई, राखो सरनाई, राखो सरनाई। गुर रामदास राखो सरनाई, गुर रामदास राखो सरनाई, राखो सरनाई, राखो सरनाई, राखो सरनाई, राखो सरनाई। हम अवगुण भरे
ਸਰਣਾਈ ਰਾਖੋ ਸ਼ਰਣਾਈ ਰਾਖੋ ਸ਼ਰਣਾਈ ਰਾਖੋ ਸ਼ਰਣਾਈ ਰਾਖੋ ਸ਼ਰਣਾਈ ਇੱਕ ਉਤਮ ਪੰਥ ਸੁਨਿਓ ਗੁਰ ਸੰਗਤ ਤੇ ਮਿਲੰਤ ਜਮ ਤ੍ਰਾਸ ਮਿਟਾਈ ਇੱਕ ਅਰਦਾਸ ਪਾਠ ਕੀਰਤ ਕੀ ਗੁਰ ਰਾਮਦਾਸ ਰਾਖੋ ਸਰਣਾਈ ਗੁਰ ਰਾਮਦਾਸ ਰਾਖੋ ਸਰਣਾਈ ਗੁਰ ਰਾਮਦਾਸ ਰਾਖੋ ਸਰਣਾਈ ਰਾਖੋ ਸ਼ਰਣਾਈ ਰਾਖੋ ਸ਼ਰਣਾਈ ਰਾਖੋ ਸ਼ਰਣਾਈ ਰਾਖੋ ਸ਼ਰਣਾਈ ਗੁਰ ਰਾਮਦਾਸ ਰਾਖੋ ਸਰਣਾਈ ਗੁਰ ਰਾਮਦਾਸ ਰਾਖੋ ਸਰਣਾਈ ਰਾਖੋ ਸ਼ਰਣਾਈ ਰਾਖੋ ਸ਼ਰਣਾਈ ਰਾਖੋ ਸ਼ਰਣਾਈ ਰਾਖੋ ਸ਼ਰਣਾਈ ਰਾਖੋ ਸਰਣਾਈ ਰਾਖੋ ਸਰਣਾਈ ਰਾਖੋ ਸਰਣਾਈ ਰਾਖੋ ਸਰਣਾਈ ਗੁਰ ਰਾਮਦਾਸ ਰਾਖੋ ਸਰਣਾਈ ਗੁਰ ਰਾਮਦਾਸ ਰਾਖੋ ਸਰਣਾਈ ਰਾਖੋ ਸਰਣਾਈ ਰਾਖੋ ਸਰਣਾਈ ਰਾਖੋ ਸਰਣਾਈ ਰਾਖੋ ਸਰਣਾਈ ਗੁਰੂ ਰੂਪ ਪਿਆਰੀ ਸਾਧ ਸੰਗਤ ਜੀ, ਇਤਨੀ ਹਾਜ਼ਰੀ ਪ੍ਰਵਾਨ ਕਰਨੀ ਜੀ। ਭੁੱਲਾਂ ਚੁੱਕਾਂ ਦੀ ਖਿਮਾ ਪਿਆਰ ਨਾਲ ਆਖੋ ਜੀ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਬਹੁਤ ਬਹੁਤ ਧੰਨਵਾਦ ਸਤਿਕਾਰਯੋਗ ਭਾਈ ਸਾਹਿਬ ਭਾਈ ਮਲਕੀਤ ਸਿੰਘ ਜੀ, ਹਜ਼ੂਰੀ ਰਾਗੀ ਸੱਚਖੰਡ ਸ੍ਰੀ ਦਰਬਾਰ ਸਾਹਿਬ ਅੰਮ੍ਰਿਤਸਰ ਸਾਹਿਬ ਵਾਲਿਆਂ ਦਾ, ਜਿਨ੍ਹਾਂ ਨੇ ਆਪ ਸੰਗਤਾਂ ਨੂੰ ਬਹੁਤ ਹੀ ਰਸਪਨਾ ਅੰਮ੍ਰਿਤਮਈ ਕੀਰਤਨ ਸਰਵਣ ਕਰਾ ਕੇ ਨਿਹਾਲ ਕੀਤਾ। ਸੋ ਇਹ ਜਥਾ ਆਉਣ ਵਾਲਾ ਇਹ ਸਾਰਾ ਮਹੀਨਾ ਹੀ ਸਾਡੇ ਪਾਸ ਇਸ ਥਾਂ ਦੇ ਉੱਤੇ ਕੀਰਤਨ ਦੀ ਹਾਜ਼ਰੀ ਭਰ ਰਿਹਾ ਹੈ। ਸੰਗਤ ਦੇ ਚਰਨਾਂ 'ਚ ਬੇਨਤੀ ਹੈ ਕਿ ਵੱਧ ਚੜ੍ਹ ਕੇ ਹਾਜ਼ਰੀਆਂ ਸ਼ਾਮਾਂ ਦੇ ਦੀਵਾਨ 'ਤੇ ਭਰਨ ਦਾ ਯਤਨ ਕਰੋ। ਹੁਣ ਆਪ ਜੀ ਦੇ ਸਨਮੁਖ ਸਤਿਕਾਰਯੋਗ ਭਾਈ ਸਾਹਿਬ ਭਾਈ ਸੁਖਵਿੰਦਰ ਸਿੰਘ ਜੀ ਗਰੇਵਾਲ, ਭਾਈ ਕਮਲਜੀਤ ਸਿੰਘ ਬਿਲਗਾ, ਉਹਨਾਂ ਦਾ ਢਾਡੀ ਜਥਾ ਆਪ ਸੰਗਤਾਂ ਨੂੰ ਗੁਰੂ ਇਤਿਹਾਸ ਸਿੱਖ ਇਤਿਹਾਸ ਸਰਵਣ ਕਰਾਵੇਗਾ। ਉਹਨਾਂ ਤੋਂ ਉਪਰੰਤ ਭਾਈ ਸਾਹਿਬ ਭਾਈ ਹਰਜਿੰਦਰ ਸਿੰਘ ਜੀ ਫੱਕਰ ਸੁਲਤਾਨਪੁਰ ਲੋਧੀ ਵਾਲਿਆਂ ਦਾ ਢਾਡੀ ਜਥਾ ਉਹ ਆਪ ਸੰਗਤਾਂ ਨੂੰ ਇਤਿਹਾਸ ਨਾਲ ਜੋੜੇਗਾ। ਇੱਕ ਦੋ ਬੇਨਤੀਆਂ ਆਪ ਸੰਗਤਾਂ ਨਾਲ ਸਾਂਝੀਆਂ ਕਰਨੀਆਂ ਚਾਹਾਂਗਾ। ਇੱਕ ਤਾਂ ਕੁਝ ਕਾਰਾਂ ਗਲਤ ਪਾਰਕ ਲੱਗੀਆਂ ਹਨ। ਮੈਂ ਦੁਬਾਰਾ ਫਿਰ ਬੇਨਤੀ ਕਰਨੀ ਚਾਹਾਂਗਾ ਕਿ ਕੋਸ਼ਿਸ਼ ਕਰੋ ਕਿ ਜਿਹੜੀ ਗੁਰਦੁਆਰੇ ਦੇ ਸੱਜੇ ਪਾਸੇ ਸਟਰੀਟ ਆ ਉਹਦੇ ਕਾਰਾਂ ਇੱਕ ਪਾਸੇ ਹੀ ਕਾਰ ਪਾਰਕ ਕਰ ਸਕਦੇ ਹਾਂ, ਕਿਉਂਕਿ ਉੱਥੇ ਟਿਕਟਾਂ ਲੱਗਣ ਦੇ ਬਹੁਤ ਚਾਂਸ ਹਨ। ਟਿਕਟਾਂ ਲੱਗ ਵੀ ਰਹੀਆਂ। ਸੋ ਜੇ ਕਿਸੇ ਵੀਰ ਨੇ ਕੋਈ ਕਾਰ ਗਲਤ ਪਾਰਕ ਲਾਈ ਹੈ ਤਾਂ ਉਹ ਕਿਰਪਾ ਕਰਕੇ ਉੱਥੋਂ ਮੂਵ ਕਰਨ ਦਾ ਯਤਨ ਕਰਿਓ। ਆਉਣ ਵਾਲੇ 13 ਜੁਲਾਈ ਨੂੰ ਗੁਰਦੁਆਰਾ ਸਾਹਿਬ ਵਿਖੇ ਵਿਸ਼ੇਸ਼ ਸਮਾਗਮ ਅਕੱਥ ਕਥਾ ਸਮਾਗਮ ਹੋਣ ਜਾ ਰਿਹਾ ਹੈ, ਜਿਹੜਾ ਕਿ ਸਵੇਰੇ 9 ਵਜੇ ਤੋਂ ਲੈ ਕੇ ਸ਼ਾਮ ਦੇ 5 ਵਜੇ ਤੱਕ 6 ਵਜੇ ਤੱਕ ਹੋਵੇਗਾ। ਇਸ ਮਾਤ ਲੋਕ ਦੇ ਵਿੱਚ
ਇਨਸਾਨ ਨੇ ਆਪਣੀ ਜ਼ਿੰਦਗੀ ਜਿਉਂਦਿਆਂ ਹੋਇਆਂ ਅਧਿਆਤਮ ਦਾ ਸਫ਼ਰ ਕਿਵੇਂ ਤੈਅ ਕਰਨਾ ਹੈ, ਉਹਦੇ ਬਾਰੇ ਦੇ ਵਿੱਚ ਗੁਰਮਤਿ ਦਾ ਸਿਮਰਨ ਅਭਿਆਸ ਹੋਵੇਗਾ, ਕਥਾ ਹੋਵੇਗੀ। ਸੋ ਆਪ ਸੰਗਤਾਂ ਨੂੰ ਬੇਨਤੀ ਕਰਾਂਗਾ ਜ਼ਰੂਰ ਸ਼ਾਮਲ ਹੋਣ ਦਾ ਯਤਨ ਕਰਿਓ। ਆਓ ਹੁਣ ਸਤਿਕਾਰਯੋਗ ਭਾਈ ਸਾਹਿਬ ਭਾਈ ਸੁਖਵਿੰਦਰ ਸਿੰਘ ਜੀ ਗਰੇਵਾਲ ਉਹਨਾਂ ਪਾਸੋਂ ਗੁਰੂ ਇਤਿਹਾਸ ਅਤੇ ਸਿੱਖ ਇਤਿਹਾਸ ਸਰਵਣ ਕਰੀਏ। ਆਉਣ ਵਾਲਾ ਜੋ ਹਫ਼ਤਾ ਹੈ ਜਿਹਦੇ ਵਿੱਚ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਮਹਾਰਾਜ ਜੀ ਦੇ ਪ੍ਰਕਾਸ਼ ਦਿਹਾੜਿਆਂ ਦੀ ਖੁਸ਼ੀਆਂ ਨੂੰ ਮਨਾਉਂਦਿਆਂ ਹੋਇਆਂ ਪਲਾਹੀ ਨਗਰ ਨਿਵਾਸੀ ਵੱਲੋਂ ਹਰ ਸਾਲ ਦੀ ਤਰ੍ਹਾਂ 12, 13, 14 ਜੁਲਾਈ ਨੂੰ ਵਿਸ਼ੇਸ਼ ਸਮਾਗਮ ਹੋਣਗੇ, ਜਿੱਥੇ ਸਤਿਗੁਰਾਂ ਦੇ ਪ੍ਰਕਾਸ਼ ਦਿਹਾੜੇ ਸੰਬੰਧ ਵਿੱਚ ਸਮਾਗਮ ਹੋਣਗੇ। ਉੱਥੇ ਹੀ ਆਪ ਸੰਗਤਾਂ ਨੂੰ ਪਤਾ ਹੈ ਕਿ ਇਸ ਹਫ਼ਤੇ ਜੋ ਇਹ ਲੰਘਿਆ ਹਫ਼ਤਾ ਹੈ, ਕੌਮ ਦੇ ਮਹਾਨ ਜਰਨੈਲ ਯੋਧੇ ਜਿਨ੍ਹਾਂ ਆਪਣੀ ਜ਼ਿੰਦਗੀ ਦਾ ਤਕਰੀਬਨ 41-42 ਸਾਲ ਜਲਾਵਤਨੀ ਦੀ ਜ਼ਿੰਦਗੀ ਭੋਗੀ। 41 ਸਾਲ ਬਾਅਦ ਜਿਸ ਇਨਸਾਨ ਨੂੰ ਅਕਾਲ ਤਖ਼ਤ ਵੱਲੋਂ ਜਲਾਵਤਨੀ ਯੋਧੇ ਦਾ ਖਿਤਾਬ ਬਖਸ਼ਿਆ, ਜਿਹੜਾ ਕਿ ਪਿਛਲੇ ਦਿਨੀ ਪਾਕਿਸਤਾਨ ਦੀ ਧਰਤੀ ਉੱਤੇ ਭਾਈ ਸਾਹਿਬ ਭਾਈ ਗਜਿੰਦਰ ਸਿੰਘ ਜੀ ਅਕਾਲ ਚਲਾਣਾ ਕਰ ਗਏ, ਉਹਨਾਂ ਦੀ ਯਾਦ ਨੂੰ, ਉਹਨਾਂ ਦੇ ਕੀਤੇ ਹੋਏ ਕਾਰਜਾਂ ਨੂੰ, ਕੌਮ ਲਈ ਨਿਭਾਈਆਂ ਹੋਈਆਂ ਸੇਵਾਵਾਂ ਨੂੰ ਯਾਦ ਕਰਦਿਆਂ ਹੋਇਆਂ ਉਸ ਹਫ਼ਤੇ ਉਹਨਾਂ ਨੂੰ ਵੀ ਯਾਦ ਕੀਤਾ ਜਾਵੇ। ਅਖੰਡ ਪਾਠ ਸਾਹਿਬ ਸ਼ੁੱਕਰ ਆਰੰਭ ਹੋਣਗੇ, ਐਤਵਾਰ ਨੂੰ ਭੋਗ ਪਾਏ ਜਾਣਗੇ। ਇਸ ਦੇ ਨਾਲ ਹੀ 12 ਜੁਲਾਈ ਕੌਮ ਦੇ ਮਹਾਨ ਸ਼ਹੀਦ ਭਾਈ ਸੁਖਦੇਵ ਸਿੰਘ ਸੁੱਖਾ, ਜਨਰਲ ਲਾਭ ਸਿੰਘ ਦਾ ਸ਼ਹੀਦੀ ਦਿਹਾੜਾ ਹੈ। ਉਸ ਕੌਮੀ ਯੋਧੇ ਨੂੰ ਵੀ ਸਰਮਸਤਕ ਹੋਵਾਂਗੇ। ਆਓ ਹੁਣ ਕੌਮ ਦੇ ਢਾਡੀ ਜਥੇ ਪਾਸੋਂ ਗੁਰੂ ਇਤਿਹਾਸਿਕ ਸਰਵਣ ਕਰੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ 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 ਵਾਹਿਗੁਰੂ। ਵਾਹਿਗੁਰੂ। ਵਾਹਿਗੁਰੂ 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 ਵਾਹਿਗੁਰੂ। ਵਾਹਿਗੁਰੂ ਵਾਹਿਗੁਰੂ।
ਭਗਵਾਨਾ ਆਨੰਦ ਗੁਣੀ ਨਿਧਾਨ ਗੁਰੂ ਗਰੀਬ ਨਿਵਾਜ ਸਾਰੀ ਸੰਗਤ ਜਪੋ ਜੀ ਸਤਨਾਮ ਸ੍ਰੀ ਵਾਹਿਗੁਰੂ ਜੀ। ਗੁਰੂ ਦੇ ਵਿਆਹ ਪੁਰਬ ਦੀਆਂ ਹੋਣ ਵਧਾਈਆਂ ਜੀ ਗੁਰੂ ਦੇ ਵਿਆਹ ਪੁਰਬ ਦੀਆਂ। ਅਸੀਂ ਤਾਂ ਦਾਤਾ ਤੇਰੇ ਦਰ ਦੇ ਸਵਾਲੀ ਹਾਂ ਸਭਨਾਂ ਦੀ ਝੋਲੀ ਭਰਦੇ ਜਾਵੇ ਕੋਈ ਖਾਲੀ ਨਾ। ਅਸੀਂ ਤਾਂ ਦਾਤਾ ਤੇਰੇ ਦਰ ਦੇ ਸਵਾਲੀ ਹਾਂ ਸਭਨਾਂ ਦੀ ਝੋਲੀ ਭਰਦੇ ਜਾਵੇ ਕੋਈ ਖਾਲੀ ਨਾ। ਸ਼ਰਧਾ ਨਾਲ ਦੂਰੋਂ ਦੂਰੋਂ ਸ਼ਰਧਾ ਨਾਲ ਦੂਰੋਂ ਦੂਰੋਂ ਸੰਗਤਾਂ ਚੱਲ ਆਈਆਂ ਜੀ ਗੁਰੂ ਦੇ ਵਿਆਹ ਪੁਰਬ ਦੀਆਂ ਹੋਣ ਵਧਾਈਆਂ ਜੀ ਗੁਰੂ ਦੇ ਵਿਆਹ ਪੁਰਬ ਦੀਆਂ। ਕਿੰਨੇ ਅੱਜ ਸੋਹੰਦੇ ਨੇ ਗੁਰਮੁਖ ਜਨ ਨਾਲ ਮਰਾਤੀ ਦਿਲਾਂ ਨੂੰ ਮੋਹਦੇ ਨੇ। ਧੰਨ ਧੰਨ ਗੁਰੂ ਅਰਜਨ ਸਾਹਿਬ ਕਿੰਨੇ ਅੱਜ ਸੋਹੰਦੇ ਨੇ ਗੁਰਮੁਖ ਜਨ ਨਾਲ ਮਰਾਤੀ ਮਨਾਂ ਨੂੰ ਮੋਹਦੇ ਨੇ। ਲੱਗਦਾ ਹੈ ਅਰਸ਼ਾਂ ਵਿੱਚੋਂ ਲੱਗਦਾ ਹੈ ਅਰਸ਼ਾਂ ਵਿੱਚੋਂ ਪਰੀਆਂ ਚੱਲ ਆਈਆਂ ਜੀ ਗੁਰੂ ਦੇ ਵਿਆਹ ਪੁਰਬ ਦੀਆਂ ਹੋਣ ਵਧਾਈਆਂ ਜੀ ਗੁਰੂ ਦੇ ਵਿਆਹ ਪੁਰਬ ਦੀਆਂ। ਕੀਰਤਨ ਕਰਦੇ ਸੀ ਰਾਗੀ ਕੀਰਤਨ ਕਰਦੇ ਸੀ ਰਾਗੀ ਤੁਰ ਕੀ ਗੁਰਬਾਣੀ ਦਾ ਸਵਰਗਾਂ ਤੋਂ ਵੱਧ ਨਜ਼ਾਰਾ ਬਹਿ ਕੇ ਰੰਗ ਮਾਣੀ ਦਾ। ਕੀਰਤਨ ਕਰਦੇ ਸੀ ਰਾਗੀ ਤੁਰ ਕੀ ਗੁਰਬਾਣੀ ਦਾ ਸਵਰਗਾਂ ਤੋਂ ਵੱਧ ਨਜ਼ਾਰਾ ਬਹਿ ਕੇ ਰੰਗ ਮਾਣੀ ਦਾ। ਨਾਮ ਦੇ ਫਿਰਨ ਦੀਵਾਨੇ ਨਾਮ ਦੇ ਫਿਰਨ ਦੀਵਾਨੇ ਕਰਦੇ ਰਿਸ਼ਨਾਈਆਂ ਜੀ ਗੁਰੂ ਦੇ ਵਿਆਹ ਪੁਰਬ ਦੀਆਂ ਹੋਣ ਵਧਾਈਆਂ ਜੀ ਗੁਰੂ ਦੇ ਵਿਆਹ ਪੁਰਬ ਦੀਆਂ।
ਕਰਦਾ ਨਾ ਥੱਕਦਾ ਏ। ਹਰ ਵੇਲੇ ਓਟ ਤੁਹਾਡੇ ਚਰਨਾਂ ਦੀ ਤੱਕਦਾ ਏ। ਮਥੁਰਾ ਪਟ ਸਿਫਤਾਂ ਤੇਰੀਆਂ ਕਰਦਾ ਨਾ ਥੱਕਦਾ ਏ। ਹਰ ਵੇਲੇ ਓਟ ਤੁਹਾਡੇ ਚਰਨਾਂ ਦੀ ਤੱਕਦਾ ਏ। ਮਥੁਰਾ ਪਟ ਸਿਫਤਾਂ ਤੇਰੀਆਂ ਕਰਦਾ ਨਾ ਥੱਕਦਾ ਏ। ਹਰ ਵੇਲੇ ਓਟ ਤੁਹਾਡੇ ਚਰਨਾਂ ਦੀ ਤੱਕਦਾ ਏ। ਕਮਲਜੀਤ ਦਰ ਤੇਰੇ ਦੀਆਂ ਕਮਲਜੀਤ ਦਰ ਤੇਰੇ ਦੀਆਂ ਕਰਦਾ ਵਡਿਆਈਆਂ ਜੀ। ਗੁਰੂ ਦੇ ਵਿਆਹ ਪੁਰਬ ਦੀਆਂ ਹੁਣ ਵਧਾਈਆਂ ਜੀ। ਗੁਰੂ ਦੇ ਵਿਆਹ ਪੁਰਬ ਦੀਆਂ ਹੁਣ ਵਧਾਈਆਂ ਜੀ। ਗੁਰੂ ਦੇ ਵਿਆਹ ਪੁਰਬ ਦੀਆਂ ਸਾਹਿਬ ਸੱਚੇ ਪਾਤਸ਼ਾਹ ਵਾਲੀ ਕੁੱਲ ਆਲਮ ਵਾਲੀ ਦੇ ਕਾਇਨਾਤ ਫਖਰੇ ਮੌਜੂਦਾਤ ਦਸਾਂ ਪਾਤਸ਼ਾਹੀਆਂ ਦੀ ਆਤਮਿਕ ਜੋਤ ਜ਼ਹਰਾ ਜ਼ਹੂਰ ਹਾਜ਼ਰਾ ਹਜ਼ੂਰ ਸਰਬ ਕਲਾ ਭਰਪੂਰ ਬਾਣੀ ਕੇ ਬੋਹਤ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਔਰ ਸਾਹਿਬਾਂ ਦੀ ਗੋਦ ਵਿੱਚ ਬੈਠੀਆਂ ਮੇਰੀਆਂ ਸਾਰੀਆਂ ਭੈਣਾਂ ਵੀਰ ਬਜ਼ੁਰਗ ਬੱਚੇ, ਸਭ ਤੋਂ ਪਹਿਲੇ ਸਤਿਗੁਰਾਂ ਦੀ ਬਖਸ਼ੀ ਹੋਈ ਫਤਿਹ ਪ੍ਰਵਾਨ ਕਰੋ ਔਰ ਦਿਓ ਆਗਿਆ ਗੱਜ ਕੇ ਆਖਣਾ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਤੁਸੀਂ ਬੜੇ ਭਾਗਾਂ ਵਾਲੇ ਹੋ। ਮੇਰੇ ਸਤਿਗੁਰੂ ਕਹਿੰਦੇ ਨੇ ਕਿ ਭਈ ਪ੍ਰਾਪਤ ਮਾਨੁਖ ਦੇ ਹੁਰੀਆ ਗੋਬਿੰਦ ਮਿਲਣ ਕੀ ਇਹੋ ਤਰੀ ਬਰੀਆ। ਅਵਰ ਕਾਜ ਤੇਰੇ ਕਿਤੇ ਨਾ ਕਾਮ ਮਿਲ ਸਾਧ ਸੰਗਤ ਭਜ ਕੇਵਲ ਨਾਮ। ਕਲਯੁਗ ਦੇ ਵਿੱਚ ਨਾਮ ਔਰ ਬਾਣੀ ਇਸੇ ਦੇ ਨਾਲ ਹੀ ਮਨੁੱਖ ਦਾ ਪਾਰ ਉਤਾਰਾ ਹੋ ਸਕਦਾ ਹੈ। ਸਾਨੂੰ ਗ੍ਰਸਤੀ ਜੀਵਨ ਦੇ ਵਿੱਚ ਇਸ ਰੱਬੀ ਸ਼ਕਤੀ ਦੀ ਬੜੀ ਮਹਾਨ ਲੋੜ ਪੈਂਦੀ ਹੈ ਔਰ ਇਹ ਸ਼ਕਤੀ ਬਿਲਕੁਲ ਸਾਡੇ ਅੰਗ ਸੰਗ ਹੈ, ਕੇਵਲ ਮਹਿਸੂਸ ਕਰਨ ਦਾ ਫਰਕ ਹੈ। ਗੁਰੂ ਅਰਜਨ ਦੇਵ ਸਾਹਿਬ ਕਹਿੰਦੇ ਨੇ ਤੂੰ ਮੇਰਾ ਪਿਤਾ, ਤੂੰ ਹੈ ਮੇਰਾ ਮਾਤਾ, ਤੂੰ ਮੇਰਾ ਬੰਧਪ, ਤੂੰ ਮੇਰਾ ਭਰਾਤਾ, ਤੂੰ ਮੇਰਾ ਰਾਖਾ ਸਭਨੀ ਥਾਈ ਤਾਂ ਭਉ ਕਿਹਾ ਕਾੜਾ ਜੀਓ। हे ਵਾਹਿਗੁਰੂ ਤੂੰ ਹੀ ਮੇਰਾ ਪਿਓ ਹੈ, ਤੂੰ ਹੀ ਮੇਰੀ ਮਾਂ ਹੈ, ਤੂੰ ਹੀ ਮੇਰਾ ਭਰਾ ਹੈ, ਤੂੰ ਹੀ ਮੇਰਾ ਮਿੱਤਰ ਹੈ। ਤੇ ਜਦੋਂ ਕਿਸੇ ਤੇ ਐਡਾ ਵਿਸ਼ਵਾਸ ਹੋਵੇ ਫਿਰ ਕੋਈ ਵਜ੍ਹਾ ਨਹੀਂ ਕਿ ਵਾਹਿਗੁਰੂ ਸਹਾਇਤਾ ਨਾ ਕਰੇ। ਸਤਿਗੁਰੂ ਬਿਲਕੁਲ ਸਾਡੇ ਅੰਗ ਸੰਗ ਹੈ, ਕੇਵਲ ਮਹਿਸੂਸ ਕਰਨ ਦਾ ਫਰਕ ਹੈ। ਤੁਸੀਂ ਬੜੇ ਭਾਗਾਂ ਵਾਲੇ ਹੋ। ਅੱਜ ਨਗਰ ਬਿਲਗਾ ਔਰ ਇਲਾਕੇ ਦੀ ਸਮੂਹ ਸੰਗਤ ਵੱਲੋਂ 3 ਦਿਨ ਤੋਂ ਲੈ ਕੇ ਰੱਬੀ ਬਾਣੀ ਦੇ ਅਖੰਡ ਜਾਪ ਪ੍ਰਾਰੰਭ ਸਨ। ਨਿਰਵਿਘਨ ਭੋਗ ਪਏ ਨੇ। ਗੁਰਬਾਣੀ ਇੱਕ ਓੰਕਾਰ ਤੋਂ ਲੈ ਕੇ 8, 18, 10, 20 ਤੱਕ बड़े बड़े आलम विद्वान ग्रंथी सिंह ने तुहानू भोग के श्लोक श्रवण करवाए ने और इसका बहुत बड़ा महात्म है। महाराज कहते ने नाम और बाणी तो इलावा मेरा सिख होर किसी की ओट ना रखे। पाहे गहे जब ते तुमरे तब ते को आंख तरे नहीं आने हो। राम रहीम पुराण कुरान अनेक कहे मत एक ना मान्यो। साहिबां दा फैसला ही सीधा है तुम्हें छाड़ कोई अवर ना त्याऊं जो बर चाहूं सो तुम ते पाऊं। तो तुसी बड़े भागां वाले हो, साहिबां दी गोद दा आनंद मान रहे हो। मैं समूह इलाका निवासियों नूं और बिलगे दी संगत नूं साहिबां दे विआह पुरब दीआं लख लख वधाइयां देना। गुरु महाराज इसे तरह तुहानूं बल बख्शिश करे, इसे तरह साहिबां दा पावन पवित्र दिहाड़े मनाउंदे रहो और गुरु महाराज दा प्यार भरिया हथ तुहाडे सीस ते बनिया रहे। कल दे दीवान दे विच श्री गुरु अर्जन देव जी महाराज दे विआह दे संबंधी दोहां ढाडी जथियां ने विचारां कीतियां सन। अज मैनूं खास तौर ते कुछ वीरां दा हुक्म आया है कि गरेवाल जी सानूं कोई ढाडी वार सरदार बोता सिंह ते गरजा सिंह की शहीदी सुनाई जाए। मैं समा बेशक बहुत थोड़ा है
ਮੈਂ ਯਤਨ ਕਰਾਂਗਾ ਥੋੜੇ ਜਿਹੇ ਸਮੇਂ ਦੇ ਵਿੱਚ ਉਸ ਪ੍ਰਸੰਗ ਨੂੰ ਰਿਜ਼ਲਟ ਦੇਣ ਦਾ। ਇਹ ਉਸ ਸਮੇਂ ਦੀ ਗੱਲ ਹੈ ਜਦੋਂ ਹਿੰਦੁਸਤਾਨ ਵਿੱਚ ਮੁਗਲਾਂ ਦਾ ਰਾਜ ਸੀ। ਨਾਦਰ ਸ਼ਾਹ ਇਰਾਨੀ ਨੇ 1738 ਈਸਵੀ ਦੇ ਵਿੱਚ ਹਿੰਦੁਸਤਾਨ ਤੇ ਹਮਲਾ ਕੀਤਾ। ਉਹਨੇ ਪੰਜਾਬ ਨੂੰ ਲੁੱਟਿਆ, ਦਿੱਲੀ ਨੂੰ ਰੱਜ ਕੇ ਲੁੱਟ ਕੇ ਜਦੋਂ ਵਾਪਸ ਮੁੜਿਆ ਤੇ ਦਿੱਲੀ ਦੀਆਂ ਕੰਧਾਂ ਤੋਂ ਹੀ ਖਾਲਸਾ ਉਹਦੇ ਮਗਰ ਲੱਗ ਗਿਆ। ਦਿੱਲੀ ਤੋਂ ਲੈ ਕੇ ਲਾਹੌਰ ਤੱਕ ਸਿੰਘਾਂ ਨੇ ਕੋਈ ਰਾਤ ਖਾਲੀ ਨਹੀਂ ਹੋ ਜਾਣ ਦਿੱਤੀ। ਲਾਹੌਰ ਜਾ ਕੇ ਨਾਦਰ ਸ਼ਾਹ ਤਿਲ ਮਿਲਾ ਉੱਠਿਆ, ਕਹਿੰਦਾ ਜਹਾਨ ਖਾਂ ਇਹ ਕਿਹੜੀ ਕੌਮ ਹੈ ਜਿਹਨੇ ਮੈਨੂੰ ਲੁੱਟਿਆ? ਇਹ ਖਾਂਦੇ ਪੀਂਦੇ ਕੀ ਨੇ? ਇਹ ਰਹਿੰਦੇ ਕਿੱਥੇ ਨੇ? ਇਹਨਾਂ ਦੀ ਤਾਮੀਦ ਕਿਹੋ ਜਿਹੀ ਹੈ? ਇਹਨਾਂ ਦਾ ਸੁਭਾਅ ਕਿਹੋ ਜਿਹਾ ਹੈ? ਉਹ ਕਹਿਣ ਲੱਗਾ ਜੇ ਤੂੰ ਬਾਦਸ਼ਾਹ ਕੁਝ ਨਾ ਪੁੱਛ, ਇਸ ਕੌਮ ਨੂੰ ਲੋਕੀ ਕਹਿੰਦੇ ਨੇ ਖਾਲਸਾ। ਇਹਨਾਂ ਦਾ ਵੱਡਾ ਪੀਰ ਹੋਇਆ ਸ਼੍ਰੀ ਗੁਰੂ ਨਾਨਕ ਦੇਵ। ਇਹਨਾਂ ਦੇ 5ਵੇਂ ਪੀਰ ਨੂੰ ਬਾਦਸ਼ਾਹ ਜਹਾਂਗੀਰ ਨੇ 30 ਮਈ 1606 ਈਸਵੀ ਨੂੰ ਤਤੀਆਂ ਤਵੀਆਂ ਤੇ ਬਹਾ ਕੇ ਸ਼ਹੀਦ ਕੀਤਾ। ਇਹਨਾਂ ਦੇ 9ਵੇਂ ਪੀਰ ਨੂੰ ਦਿੱਲੀ ਦੇ ਵਿੱਚ 11 ਨਵੰਬਰ 1675 ਈਸਵੀ ਨੂੰ ਬਾਦਸ਼ਾਹ ਔਰੰਗਜ਼ੇਬ ਨੇ ਕਤਲ ਕੀਤਾ। ਇਹਨਾਂ ਦੇ 10ਵੇਂ ਪੀਰ ਦੇ ਵੱਡੇ ਬੱਚੇ ਚਮਕੌਰ ਵਿੱਚ ਮਾਰੇ ਗਏ, ਛੋਟੇ ਬੱਚੇ ਸਰਹੰਦ ਵਿੱਚ ਕਤਲ ਕਰ ਦਿੱਤੇ ਗਏ। ਇਹਨਾਂ ਦਾ ਇੱਕ ਵੱਡਾ ਲੀਡਰ ਹੋਇਆ ਬੰਦਾ ਸਿੰਘ ਬਹਾਦਰ, ਜਿਸ ਨੂੰ 19 ਜੂਨ 1716 ਈਸਵੀ ਨੂੰ ਬਾਦਸ਼ਾਹ ਫਰਖਸ਼ੀਰ ਨੇ ਦਿੱਲੀ ਵਿੱਚ ਸੱਦ ਕੇ ਕਤਲ ਕੀਤਾ। ਇਹਨਾਂ ਦੀਆਂ ਪੁੱਠੀਆਂ ਖੱਲਾਂ ਲਾਈਆਂ, ਇਹਨਾਂ ਨੂੰ ਚਰਖੜੀਆਂ ਤੇ ਚਾੜਿਆ, ਇਹਨਾਂ ਦੇ ਬੰਦ ਕੱਟੇ, ਇਹਨਾਂ ਨੂੰ ਆਰਿਆਂ ਨਾਲ ਚੀਰਿਆ। ਪਰ ਢੀਠ ਇੰਨੇ ਨੇ ਫਿਰ ਵੀ ਕਹਿੰਦੇ ਨੇ ਰਾਜ ਕਰੇਗਾ ਖਾਲਸਾ। ਕਹਿੰਦਾ ਉਹ ਰਹਿੰਦੇ ਕਿੱਥੇ ਨੇ? ਕਹਿੰਦਾ ਜੀ ਜੰਗਲਾਂ ਉਜਾੜਾਂ ਵਿੱਚ। ਕਹਿੰਦਾ ਵੀ ਖਾਂਦੇ ਪੀਂਦੇ ਕੀ ਨੇ? ਕਹਿੰਦਾ ਜੀ ਸ਼ਲਗਮ, ਗਾਜਰਾਂ, ਮੂਲੀਆਂ, ਡੇਲੇ, ਬਾਟੇ, ਦਰਖਤਾਂ ਦੇ ਪੱਤੇ ਖਾ ਕੇ ਗੁਜ਼ਾਰਾ ਕਰੀ ਜਾਂਦੇ ਨੇ। ਕਹਿੰਦਾ ਵੀ ਇਹਨਾਂ ਦੇ ਘਰ ਕਿੱਥੇ ਨੇ? ਕਹਿੰਦਾ ਜੀ ਘੋੜਿਆਂ ਦੀਆਂ ਕਾਠੀਆਂ ਤੇ ਹਜ਼ਾਰ ਮੀਲ ਸਫ਼ਰ ਕਰਕੇ ਫਿਰ ਵੀ ਨਹੀਂ ਥੱਕਦੇ। ਕਹਿਣ ਲੱਗੇ ਅੱਛਾ, ਤੇ ਕਹਿੰਦਾ ਇਹਨਾਂ ਦਾ ਸੁਭਾਅ ਕਿਹੋ ਜਿਹਾ ਹੈ? ਉਹ ਕਹਿੰਦਾ ਵੀ ਆਪਣੇ ਆਪ ਨੂੰ ਤਾਂ ਕਹਿੰਦੇ ਨੇ ਅਕਾਲ ਪੁਰਖ ਵਾਹਿਗੁਰੂ ਦਾ ਖਾਲਸਾ, ਤੇ ਲੋਕਾਂ ਨੂੰ ਕਹਿੰਦੇ ਨੇ ਸਭ ਕੱਚੇ ਪਿੱਲੇ, ਉਰਲੂ ਪੁਰਲੂ, ਦਬੜੂ, ਘੁਸੜੂ, 84 ਦਾ ਮਾਲ ਇਕੱਠਾ ਕੀਤਾ ਹੈ। ਨਾਦਰ ਸੁਣ ਕੇ ਹੱਸ ਪਿਆ। ਕਹਿੰਦਾ ਵੀ ਇਹਨਾਂ 'ਚ ਸ਼ਕਤੀ ਕੀ ਹੈ? ਕਹਿੰਦਾ ਜੀ ਇੱਕ ਲੋਹੇ ਦਾ ਬਾਟਾ ਹੁੰਦਾ ਹੈ ਤੇ ਇੱਕ ਲੋਹੇ ਦਾ ਖੰਡਾ ਹੁੰਦਾ ਹੈ। ਉਹ ਬਾਟੇ ਵਿੱਚ ਪਾਉਂਦੇ ਨੇ ਪਾਣੀ, ਥੋੜੇ ਜਿਹੇ ਤੋਂ ਮੁੱਠ ਕ ਪਾਉਂਦੇ ਨੇ ਪਤਾਸਿਆਂ ਦੀ, ਤੇ ਉਹਦੇ ਵਿੱਚ ਖੰਡਾ ਘਸਾਉਂਦੇ ਨੇ, ਉਤੋਂ ਆਪਣੇ ਗੁਰੂ ਦੀ ਕੋਈ ਕਲਾਮ ਪੜ੍ਹਦੇ ਨੇ, ਉਹਨੂੰ ਫਿਰ ਆਬੇ ਹਯਾਤ ਕਹਿੰਦੇ ਨੇ, ਅੰਮ੍ਰਿਤ। ਬਸ ਜਿਹੜਾ ਉਹਦੇ ਚੋਂ 5 ਘੁੱਟ ਪੀ ਲਵੇ ਉਹ ਸਾਡੇ ਕਾਬੂ ਹੀ ਨਹੀਂ ਆਉਂਦਾ, ਜਕਾਰਾ ਹੀ ਛੱਡੀ ਜਾਂਦਾ ਹੈ। ਨਾਦਰ ਹੱਸ ਪਿਆ, ਕਹਿਣ ਲੱਗਾ ਜੇ ਕੌਮ ਠੀਕ ਇਹੋ ਜਿਹੀ ਹੈ ਤੇ ਤੁਸੀਂ ਰੋਕ ਨਹੀਂ ਹੋ ਸਕਦੇ, ਇਹ ਕੌਮ ਇੱਕ ਦਿਨ ਪੰਜਾਬ ਤੇ ਰਾਜ ਕਰੇਗੀ। ਉਸਨੇ ਆਖਿਆ ਜੇ ਤੁਸੀਂ ਇੱਥੇ ਕਾਬਜ਼ ਰਹਿਣਾ ਚਾਹੁੰਦੇ ਹੋ, ਮੁਗਲ ਦੀ ਹੁਕੂਮਤ ਰੱਖਣੀ ਚਾਹੁੰਦੇ ਹੋ, ਇਸ ਕੌਮ ਨੂੰ ਨੇਸਤੋ ਨਬੂਦ ਕਰ ਦਿਓ। ਵੀ ਇਹ ਗੱਲ ਸੁਣ ਕੇ ਲਾਹੌਰ ਦੇ ਸੂਬੇਦਾਰ ਜ਼ਕਰੀਆ ਖਾਨ ਨੂੰ ਲੱਗ ਗਈ ਅੱਗ। ਉਹਨੇ ਐਲਾਨ ਕੀਤਾ ਕਿ ਜਿਹੜਾ ਸਿੱਖ ਦੀ 10 ਪਾਵੇ ਉਹਨੂੰ 25 ਰੁਪਏ ਇਨਾਮ, ਜਿਹੜਾ ਸਿੱਖ ਨੂੰ ਮਾਰ ਕੇ ਲਿਆਵੇ ਉਹਨੂੰ 50 ਰੁਪਏ ਇਨਾਮ, ਜਿਹੜਾ ਸਿੱਖ ਦਾ ਘਰ ਲੁੱਟ ਲਵੇ ਉਹਨੂੰ ਲੁੱਟ ਮੁਆਫ, ਜਿਹੜਾ ਕਤਲ ਕਰ ਦੇਵੇ ਉਹਨੂੰ ਖੂਨ ਮੁਆਫ, ਔਰ ਜਿਹੜਾ ਪਤਾ ਹੁੰਦਿਆਂ ਵੀ ਨਾ ਖਬਰ ਦੇਵੇ ਤੇ ਸਿੰਘਾਂ ਨੂੰ ਪਨਾਹ ਦੇਵੇ ਉਸ ਨੂੰ ਸਜ਼ਾਏ ਮੌਤ। ਬਸ ਐਲਾਨ ਹੋਣ ਦੀ ਦੇਰ ਸੀ, ਪੰਜਾਬ ਦਾ ਪੱਤਾ ਖਾਲਸੇ ਦਾ ਵੈਰੀ ਬਣ ਗਿਆ। ਬਈ ਸ਼ਾਇਰ ਕਹਿੰਦਾ ਜਦ ਈਸਵੀ ਸਨ 1700 ਚੜ ਪਿਆ 38, ਤਦ ਮੁਗਲਾਂ ਦੀ ਸਰਕਾਰ ਸੀ, ਹੋ ਗਈ ਕਪੱਤੀ ਜਦ ਦਿਲ ਵਿੱਚ ਮਜਬੀ ਈਰਖਾ, ਹਾਕਮ ਨੇ ਕੱਤੀ ਜਦ ਹਿੰਦੂਆਂ ਦੀ ਪੰਜਾਬ ਚੋਂ ਗੱਲ ਹੋ ਗਈ ਬੱਤੀ, ਨਾ ਸ਼ਰਮ ਹਯਾ ਸਰਕਾਰ ਨੂੰ, ਨਾ ਰਹਿ ਗਿਆ ਰੱਤੀ, ਨਾ ਬੋੜੇ ਦੇਵੀ ਦੇਵਤੇ, ਨਾ ਭੈਰੋਂ ਜੱਤੀ। ਇੱਥੇ ਰਿਹਾ ਨਾ ਧੱਕੇਸ਼ਾਹੀ ਦਾ ਕੋਈ ਓੜਕ ਬੰਨਾ ਸੀ, ਚੁੱਕ ਜਾਂਦੇ ਘਰਾਂ ਚੋਂ ਕੁੜੀਆਂ ਤੇ ਰੰਨਾ, ਚੁਣ ਕੇ ਸਿੰਘ ਮਰਵਾਉਂਦੇ ਖੁਸ਼ ਕਰਨ ਤਮੰਨਾ। ਅੱਜ ਰੰਗਲਾ ਦਿਸੇ ਖੂਨ ਨਾਲ ਇਤਿਹਾਸ ਦਾ ਪੰਨਾ, ਸਭ ਖਾਲੀ ਹੋ ਗਏ ਪਿੰਡ ਸ਼ਹਿਰ, ਲੁਧਿਆਣਾ ਖੰਨਾ, ਸਿੰਘ ਜੰਗਲਾਂ ਵਿੱਚ ਦਿਨ ਕੱਟਦੇ, ਕੱਛ ਕੁੱਟਣਾ, ਉੱਥੇ ਖਾਣ ਨੂੰ ਗਾਜਰ ਮੂਲੀਆਂ, ਚੂਪਣ ਨੂੰ ਗੰਨਾ, ਨਾ ਲੱਭੇ ਮੰਜਾ ਬਿਸਤਰਾ, ਨਾ ਥਾਲੀ ਛੰਨਾ। ਉਹ ਜਦ ਲਿਖਦੇ ਨੇ ਇਤਿਹਾਸਕਾਰ ਮੈਂ ਗੱਲ ਕਿਵੇਂ ਨਾ ਮੰਨਾ, ਨਹੀਂ ਰੀਸਾਂ ਜਗ ਤੇ ਤੇਰੀਆਂ। ਓਏ ਪੰਜਾਬੀ ਚੰਨਾ, ਇੱਕ ਵਾਰ ਮੁਗਲੀਆ ਹਕੂਮਤ ਨੇ ਖਾਲਸੇ ਦੇ ਉੱਤੇ ਸਖਤੀ ਦਾ ਚੱਕਰ ਹੈ ਇਉਂ ਚਲਾ ਦਿੱਤਾ ਬਈ।
ਸਰਕਾਰ ਨੇ ਇੱਥੇ ਡਾਢਾ ਜ਼ੁਲਮ ਕਮਾਇਆ। ਉਹ ਵੀ ਮੁਗਲਾਂ ਦੀ ਸਰਕਾਰ ਨੇ ਇੱਥੇ ਡਾਢਾ ਜ਼ੁਲਮ ਕਮਾਇਆ। ਮੁਗਲਾਂ ਦੀ ਸਰਕਾਰ ਨੇ ਇੱਥੇ ਡਾਢਾ ਜ਼ੁਲਮ ਕਮਾਇਆ। ਮੁਗਲਾਂ ਦੀ ਸਰਕਾਰ ਨੇ ਇੱਥੇ ਡਾਢਾ ਜ਼ੁਲਮ ਕਮਾਇਆ। ਚੁਣ ਚੁਣ ਕੇ ਸਦਕੀ ਸਿੰਘ ਮਾਰੇ ਮੁੱਲ ਸਿਰਾਂ ਦਾ ਪਾਇਆ। ਚੁਣ ਚੁਣ ਕੇ ਸਦਕੀ ਸਿੰਘ ਮਾਰੇ ਮੁੱਲ ਸਿਰਾਂ ਦਾ ਪਾਇਆ। ਚੁਣ ਚੁਣ ਕੇ ਸਦਕੀ ਸਿੰਘ ਮਾਰੇ ਮੁੱਲ ਸਿਰਾਂ ਦਾ ਪਾਇਆ। ਉਹ ਵੀ ਚੁਣ ਚੁਣ ਕੇ ਸਿਦਕੀ ਸਿੱਖ ਮਾਰੇ। ਉੱਥੇ ਮੁੱਲ ਸਿਰਾਂ ਦਾ ਪਾਇਆ। ਉਹ ਚੁਣ ਚੁਣ ਕੇ ਸਿੱਖ ਸੀ ਸਿੱਖ ਮਾਰੇ ਮੁੱਲ ਸਿਰਾਂ ਦਾ ਪਾਇਆ। ਹੋ ਚੁਣ ਚੁਣ ਕੇ ਸਿਦਕੀ ਸਿੱਖ ਮਾਰੇ ਮੁੱਲ ਸਿਰਾਂ ਦਾ ਪਾਇਆ। ਬਾਲ ਬਿਰਦ ਜੋ ਗੱਭਰੂ ਦਿਸਿਆ ਤੇਗ ਦੀ ਧਾਰ ਲੰਘਾਇਆ। ਬਾਲ ਬਿਰਦ ਜੋ ਗੱਭਰੂ ਦਿਸਿਆ ਤੇਗ ਦੀ ਧਾਰ ਲੰਘਾਇਆ। ਬਾਲ ਬਿਰਦ ਜੋ ਗੱਭਰੂ ਦਿਸਿਆ ਤੇਗ ਦੀ ਧਾਰ ਲੰਘਾਇਆ। ਹੋ ਬਾਲ ਬਦਰ ਜੋ ਗੱਭਰੂ ਦਿਸਿਆ ਤੇਗ ਦੀ ਧਾਰ ਲੰਘਾਇਆ। ਹੋ ਬਾਲ ਬਿਰਦ ਜੋ ਗੱਭਰੂ ਦਿਸਿਆ ਤੇਗ ਦੀ ਧਾਰ ਲੰਘਾਇਆ। ਗਸਦੀ ਫੌਜਾਂ ਆਤਮ ਚਾਈ ਰੱਬ ਦਾ ਖੌਫ ਭੁਲਾਇਆ। ਵਾੜ ਖੇਤ ਨੂੰ ਖਾਣ ਲੱਗ ਪਈ ਕੌਣ ਬਣੇ ਹਮਸਾਇਆ। ਛੱਡ ਕੇ ਦੇਸ਼ ਪੰਜਾਬ ਖਾਲਸਾ ਬੀਕਾਨੇਰ ਸਧਾਇਆ। ਉਹ ਛੱਡ ਕੇ ਦੇਸ਼ ਪੰਜਾਬ ਖਾਲਸਾ ਬੀਕਾਨੇਰ ਸਧਾਇਆ। ਛੱਡ ਕੇ ਦੇਸ਼ ਪੰਜਾਬ ਖਾਲਸਾ ਬੀਕਾਨੇਰ ਸਧਾਇਆ। ਉਹ ਛੱਡ ਕੇ ਦੇਸ਼ ਪੰਜਾਬ ਖਾਲਸਾ ਬੀਕਾਨੇਰ ਸਧਾਇਆ। ਉਹ ਛੱਡ ਕੇ ਦੇਸ਼ ਪੰਜਾਬ ਖਾਲਸਾ ਬੀਕਾਨੇਰ ਸਧਾਇਆ। ਦਿਲਬਰ ਔਖੀ ਵੇਲੇ ਜਾਂਦਾ ਉਹ ਦਿਲਬਰ ਔਖੀ ਵੇਲੇ ਜਾਂਦਾ ਮਰਦਾਂ ਨੂੰ ਅਜ਼ਮਾਇਆ। ਉਹ ਦਿਲਬਰ ਔਖੀ ਵੇਲੇ ਜਾਂਦਾ ਮਰਦਾਂ ਨੂੰ ਅਜ਼ਮਾਇਆ। ਹੋ ਵੀ ਦਿਲ ਬੜੇ ਔਖੀ ਵੇਲੇ ਜਾਂਦਾ ਮਰਦਾਂ ਨੂੰ ਅਜਮਾਇਆ। ਹੋ ਦਿਲ ਬੜੇ ਔਖੀ ਘਾਟੀ ਵੇਲੇ ਮਰਦਾਂ ਨੂੰ ਅਜਮਾਇਆ। ਹੋ ਦਿਲ ਬੜੇ ਔਖੀ ਵੇਲੇ ਜਾਂਦਾ ਮਰਦਾਂ ਨੂੰ ਅਜਮਾਇਆ। ਫੇਰ ਬਈ ਮਰਦਾਂ ਨੂੰ ਅਜਮਾਇਆ। ਫੇਰ ਬਈ ਮਰਦਾਂ ਨੂੰ ਅਜਮਾਇਆ। ਕੀਰਤਨ ਦੇ ਸਤਿਕਾਰ ਵਿੱਚ ਪੰਥ ਦੇ ਪ੍ਰਸਿੱਧ ਢਾਡੀ ਗਿਆਨੀ ਲਸ਼ਕਰ ਸਿੰਘ ਜੀ ਨਵਾਂ ਸ਼ਹਿਰ ਵਾਲੇ ਉਹ ਸਪੈਸ਼ਲ ਤੌਰ ਤੇ $20 ਜਥੇ ਨੂੰ ਇਨਾਮ ਦੇ ਗਏ ਨੇ। ਮੈਂ ਧੰਨਵਾਦੀ ਹਾਂ ਸਾਡੇ ਸਤਿਕਾਰਯੋਗ ਵੀਰ ਰਾਜਿੰਦਰ ਸਿੰਘ ਜੀ ਥਲਾ ਜੋ ਲਿਵਰਮੋਰ ਰਹਿੰਦੇ ਨੇ,
ਜਿਨ੍ਹਾਂ ਨਾਲ ਸਾਡਾ ਬੜਾ ਡਾਢਾ ਮੋਹ ਹੈ, ਡਾਢਾ ਪਿਆਰ ਹੈ, ਉਹ ਵੀ ਸਪੈਸ਼ਲ ਤੌਰ ਤੇ $20 ਜਥੇ ਨੂੰ ਇਨਾਮ ਦੇ ਗਏ ਨੇ। ਸ਼੍ਰੀਮਾਨ ਸਰਦਾਰ ਜਸਵੀਰ ਸਿੰਘ ਜੀ ਬਾਸੀ ਸਾਹਿਬ, ਉਹਨਾਂ ਦੇ ਪਰਿਵਾਰ ਵੱਲੋਂ $21 ਸਪੈਸ਼ਲ ਤੌਰ ਤੇ ਕਹਿੰਦੇ ਨੇ ਤੁਹਾਡੇ ਲੈਕਚਰ ਤੋਂ ਖੁਸ਼ ਹੋ ਕੇ ਇਨਾਮ ਦਿੰਦੇ ਆ। ਸਤਿਕਾਰਯੋਗ ਬੀਬੀ ਮਨਪ੍ਰੀਤ ਕੌਰ ਜੀ, ਉਹਨਾਂ ਵੱਲੋਂ ਵੀ $21 ਜਥੇ ਨੂੰ ਇਨਾਮ ਆਇਆ ਹੈ। ਮੈਂ ਆਪਣੀਆਂ ਭੈਣਾਂ ਦਾ, ਵੀਰਾਂ ਦਾ ਧੰਨਵਾਦੀ ਹਾਂ। ਇਸ ਹੌਸਲਾ ਅਫਜ਼ਾਈ ਕੀਤੀ ਜਾ ਰਹੀ ਹੈ। ਸਾਹਿਬ ਸੱਚੇ ਪਾਤਸ਼ਾਹ ਸ਼੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ, ਉਹਨਾਂ ਦੇ ਵਿਆਹ ਪੁਰਬ ਨੂੰ ਮਨਾਉਂਦੇ ਹੋਇਆਂ ਭੈਣਾਂ ਵੱਲੋਂ, ਵੀਰਾਂ ਵੱਲੋਂ ਬੇਅੰਤ ਸਾਰੀ ਮਾਇਆ ਆਈ ਹੈ। ਸਾਡੇ ਵੱਡੇ ਵੀਰ, ਪੰਥ ਦੇ ਪ੍ਰਸਿੱਧ ਵਿਦਵਾਨ ਸ਼੍ਰੀਮਾਨ ਗੱਜਨ ਸਿੰਘ ਜੀ, ਉਹਨਾਂ ਵੱਲੋਂ ਬੇਅੰਤ ਮਾਇਆ ਕੀਰਤਨ ਦੇ ਸਤਿਕਾਰ ਦੇ ਵਿੱਚ ਫਕਰ ਸਾਹਿਬ ਦੇ ਜਥੇ ਵੱਲੋਂ ਆਈ ਹੈ। ਭਾਈ ਕੁਲਦੀਪ ਸਿੰਘ ਜੀ, ਭਾਜੀ ਕੁਲਦੀਪ ਸਿੰਘ ਜੀ, ਸਰਦਾਰ ਸ਼ੀਤਲ ਸਿੰਘ ਜੀ, ਸਾਰੇ ਜਥੇ ਨੇ ਬਹੁਤ ਮਾਣ ਕੀਤਾ, ਮੈਂ ਧੰਨਵਾਦੀ ਹਾਂ। ਭੈਣ ਮਨਪ੍ਰੀਤ ਕੌਰ ਜੀ ਵੱਲੋਂ ਸਪੈਸ਼ਲ ਤੌਰ ਤੇ ਬਾਸੀ ਪਰਿਵਾਰ ਵੱਲੋਂ $20 ਸਪੈਸ਼ਲ ਤੌਰ ਤੇ ਜਥੇ ਦੀ ਹੌਸਲਾ ਅਫਜ਼ਾਈ ਕਰਦਿਆਂ ਹੋਇਆਂ ਹੋਰ ਬੇਅੰਤ ਮਾਇਆ ਕੀਰਤਨ ਭੇਟਾ ਕੀਤੀ ਗਈ ਹੈ। ਮੈਂ ਧੰਨਵਾਦੀ ਹਾਂ। ਆਓ, ਸਮਾਂ ਬੜਾ ਥੋੜਾ ਹੈ। ਕਿਸੇ ਘਰ ਦੇ ਭੇਤੀ ਨੇ, ਸੋਈਏ ਨੇ ਖਬਰ ਦਿੱਤੀ ਜਹਾਨ ਖਾਨ ਨੂੰ, ਜਹਾਨ ਖਾਨ ਤੂੰ ਸਿੱਖਾਂ ਨੂੰ ਖਤਮ ਕਰਨਾ ਚਾਹੁੰਦਾ ਹੈ, ਇਹ ਇਸ ਤਰ੍ਹਾਂ ਖਤਮ ਨਹੀਂ ਹੋਣੇ। ਅਗਰ ਸਿੱਖ ਕੌਮ ਨੂੰ ਖਤਮ ਕਰ ਲੈ, ਇਹਨਾਂ ਦੇ ਸਰੋਵਰ ਪੂਰ ਦਿਓ, ਇਹਨਾਂ ਦੇ ਗੁਰਦੁਆਰੇ ਢਾਹ ਦਿਓ, ਮਲੀਆ ਮੇਟ ਕਰ ਦਿਓ। ਲਓ ਜੀ, ਇਹ ਗੱਲ ਸੁਣ ਕੇ ਜਹਾਨ ਖਾਨ ਔਰ ਉਹਦੀਆਂ ਫੌਜਾਂ ਨੇ ਪਾ ਲਿਆ ਸ਼੍ਰੀ ਅੰਮ੍ਰਿਤਸਰ ਦਰਬਾਰ ਸਾਹਿਬ ਨੂੰ ਘੇਰਾ, ਔਰ ਸਿੰਘ ਪੰਜਾਬ ਦੇ ਵਿੱਚੋਂ ਦੂਰ ਚਲੇ ਗਏ। ਕੁਝ ਸਿੰਘ ਬੀਕਾਨੇਰ ਦੇ ਝੱਲਾਂ ਵਿੱਚ ਚਲੇ ਗਏ, ਕੁਝ ਸਿੰਘ ਦਿੱਲੀ ਤੇ ਆਗਰੇ ਤੋਂ ਪਰਲੇ ਪਾਸੇ ਚਲੇ ਗਏ। ਸਿੰਘ ਲੁਕ ਛੁਪ ਕੇ ਦਿਨ ਬਿਤਾਉਣ ਲੱਗੇ। ਗਾਹੇ ਵਗਾਹੇ ਆਉਣਾ, ਕਿਸੇ ਸਿੰਘ ਨੇ ਸ਼੍ਰੀ ਅੰਮ੍ਰਿਤਸਰ ਸਰੋਵਰ ਦੇ ਵਿੱਚ ਆ ਕੇ ਟੁੱਬਾ ਲਾ ਕੇ ਜਕਾਰਾ ਛੱਡ ਕੇ ਤੁਰ ਜਾਣਾ। ਇੱਕ ਦਿਨ ਦੇਖੋ, ਜੋ ਖਾਲਸਾ ਹੈ, ਖਾਲਸਾ ਅਕਾਲ ਦੀ ਕਿਰਪਾ ਦਾ ਪੂਰਨ ਤੱਤ ਹੈ। ਖਾਲਸਾ ਇਨਸਾਨੀਅਤ ਦੀ ਦਾਸਤਾਨ ਦਾ ਸੱਤ ਹੈ। ਖਾਲਸਾ ਨਿਗੁਣਿਆਂ ਨਪੱਤਿਆਂ ਦੀ ਪੱਤ ਹੈ ਤੇ ਖਾਲਸਾ ਗੋਬਿੰਦ ਸਿੰਘ ਦੇ ਬੱਚਿਆਂ ਦੀ ਰਤ ਹੈ। ਖਾਲਸਾ ਦੇਸ਼ ਭਗਤ ਹੈ, ਕਦੇ ਦੇਸ਼ ਗਦਾਰ ਨਹੀਂ ਹੋ ਸਕਦਾ। ਖਾਲਸਾ ਜ਼ੁਲਮ ਦੇ ਵਿਰੁੱਧ ਟੱਕਰ ਲੈਂਦਾ ਹੈ, ਪਰ ਕਦੇ ਜ਼ੁਲਮ ਸਹਿਣ ਨਹੀਂ ਕਰ ਸਕਦਾ। ਕੋਈ ਪਰਬਤ ਐਸਾ ਨਹੀਂ ਜੋ ਖਾਲਸੇ ਤੋਂ ਟੱਪਿਆ ਨਾ ਜਾਏ, ਤੇ ਕੋਈ ਸਾਗਰ ਵੀ ਐਸਾ ਨਹੀਂ ਜਿਹੜਾ ਖਾਲਸੇ ਤੋਂ ਤਰਿਆ ਨਾ ਜਾਏ। ਕਿਉਂਕਿ ਖਾਲਸਾ ਕਰਮਵੀਰ ਹੈ, ਖਾਲਸਾ ਧਰਮਵੀਰ ਹੈ, ਖਾਲਸਾ ਪਰਉਪਕਾਰੀ ਹੈ। ਖਾਲਸਾ ਨਿਮਰਤਾਵਾਨ ਹੈ ਲੇਕਿਨ ਕਮਜ਼ੋਰ ਨਹੀਂ। ਖਾਲਸਾ ਬਹਾਦਰ ਹੈ ਲੇਕਿਨ ਹੈਂਕੜ ਵਾਲਾ ਨਹੀਂ। ਖਾਲਸਾ ਹਠੀਲਾ ਹੈ ਲੇਕਿਨ ਜਿੱਦੀ ਨਹੀਂ। ਖਾਲਸਾ ਅਣਖੀਲਾ ਹੈ ਲੇਕਿਨ ਕਮੀਨਾ ਨਹੀਂ। ਖਾਲਸਾ ਭੋਲਾ ਹੈ ਲੇਕਿਨ ਮਿਸਣਾ ਨਹੀਂ। ਖਾਲਸਾ ਸਿਆਣਾ ਹੈ, ਖਾਲਸਾ ਕਾਨੂੰਨੀ ਹੈ, ਖਾਲਸਾ ਮਹਿਮੀ ਹੈ, ਖਾਲਸਾ ਦੂਰਦ੍ਰਿਸ਼ਟੀ ਹੈ, ਔਰ ਖਾਲਸਾ ਸੱਚ ਦੇ ਜੰਗ ਦਾ ਘੋੜ ਅਸਵਾਰ ਹੈ। ਖਾਲਸੇ ਦੇ ਕੁਝ ਅਸੂਲ ਨੇ ਕਿ ਪਹਿਲਾਂ ਮਾਰਨਾ ਨਹੀਂ ਤੇ ਪਿੱਛੋਂ ਟਲਣਾ ਨਹੀਂ, ਆਪ ਡਰਨਾ ਨਹੀਂ ਤੇ ਦੂਜੇ ਨੂੰ ਡਰਾਉਣਾ ਨਹੀਂ। ਕਿਉਂਕਿ ਮਾਰਨ ਵਾਲਾ ਜ਼ਾਲਮ ਹੈ ਔਰ ਮਾਰ ਸਹਿਣ ਵਾਲਾ ਬੁਜ਼ਦਲ ਹੈ। ਡਰਾਉਣ ਵਾਲਾ ਦੁਸ਼ਟ ਹੈ ਤੇ ਡਰਨ ਵਾਲਾ ਕਾਰ ਹੈ। ਇਹ ਦੋਵੇਂ ਅਗਿਆਨੀ ਹੈ। ਪਰ ਮੇਰੇ ਬਾਪੂ ਦਾ ਕਥਨ ਹੈ, ਭੈ ਕਾਹੂ ਕੋ ਦੇਤ ਨੇ ਭੈ ਮਾਨ ਧਿਆਨ, ਕਹੋ ਨਾਨਕ ਸੁੰਦਰੇ ਮਨਾ ਗਿਆਨੀ ਤਹਿ ਬਖਾਨ। ਇਹ ਸਤਿਗੁਰੂ ਦਾ ਗਿਆਨੀ ਖਾਲਸਾ। ਦੋ ਸਿੰਘ ਜਿਹੜੀ ਤਰਨਤਾਰਨ ਸਾਹਿਬ ਤੋਂ ਝਬਾਲ ਨੂੰ ਸੜਕ ਜਾਂਦੀ ਏ, ਇੱਥੇ ਰੋਡ ਤੇ ਇੱਕ ਸੰਘਣੀ ਝਿੜੀ ਸੀ, ਜੰਗਲ ਸੀ, ਇੱਥੇ ਗੁਰਮਤਾ ਕਰ ਰਹੇ ਨੇ। ਇੱਕ ਬੋਤਾ ਸਿੰਘ ਸਰਦਾਰ ਸੀ ਜਿਹਦਾ ਪਿੰਡ ਪੜਾਣਾ, ਉਹਦੇ ਨਾਲ ਇੱਕ ਗਰਜਾ ਸਿੰਘ ਸੀ ਰੰਗਰੇਟਾ ਰਾਣਾ। ਉਹ ਅੰਮ੍ਰਿਤਸਰ ਨੂੰ ਤੁਰ ਪਏ। ਤੱਕ ਸਮਾਂ ਸੁਹਾਣਾ, ਜਦ ਵੇਖਿਆ ਉਹਨਾਂ ਹਰਮੰਦਰ ਵਿੱਚ ਬੈਠਾ ਜਰਬਾਣਾ,
ਉਹਨਾਂ ਦੇ ਸੀਨੇ ਵਿੱਚ ਅੱਗ ਲੱਗ ਗਈ, ਨਾ ਖਾਧਾ ਖਾਣਾ। ਇਧਰੋਂ ਤੁਰਦਿਆਂ ਤੁਰਦਿਆਂ ਆ ਕੇ ਉੱਥੇ ਜੰਗਲ ਵਿੱਚ ਬੈਠੇ ਨੇ ਤੇ ਗੁਰਮਤਾ ਕਰ ਰਹੇ ਨੇ ਕਿ ਪੰਥ ਨੂੰ ਕਿਵੇਂ ਚੜ੍ਹਦੀ ਕਲਾ ਵਿੱਚ ਲਿਜਾਇਆ ਜਾਏ। ਸਰਦਾਰ ਬੋਤਾ ਸਿੰਘ ਆਖ ਰਿਹਾ ਸੀ, ਗਰਜਾ ਸਿਆਂ ਸਰਕਾਰ ਕਹਿੰਦੀ ਹੈ ਸਿੰਘ ਖਤਮ ਹੋ ਗਏ ਨੇ, ਪੰਜਾਬ ਦੇ ਵਿੱਚੋਂ ਸਿੰਘਾਂ ਦਾ ਬੀਜ ਨਾਸ਼ ਕਰ ਦਿੱਤਾ ਹੈ, ਆਪਾਂ ਨੂੰ ਕੋਈ ਚੜ੍ਹਦੀ ਕਲਾ ਦਾ ਪ੍ਰੋਗਰਾਮ ਦੇਣਾ ਚਾਹੀਦਾ ਹੈ ਤਾਂ ਕਿ ਸਰਕਾਰ ਨੂੰ ਪਤਾ ਲੱਗ ਜਾਏ ਕਿ ਸਿੱਖ ਜਿਉਂਦੇ ਨੇ ਔਰ ਚੜ੍ਹਦੀ ਕਲਾ ਵਿੱਚ ਨੇ। ਅਜੇ ਗੱਲਾਂ ਹੀ ਕਰ ਰਹੇ ਨੇ, ਕੁਦਰਤੀ ਦੋ ਰਾਹੀ ਇੱਥੋਂ ਦੀ ਲੰਘੇ। ਇੱਕ ਰਾਹੀ ਦੀ ਨਜ਼ਰ ਸਰਦਾਰ ਬੋਤਾ ਸਿੰਘ ਦੇ ਦਮਾਲੇ ਤੇ ਪੈ ਗਈ। ਉਹ ਨਾਲ ਦੇ ਨੂੰ ਕਹਿੰਦਾ, ਓਏ ਧਨੀ ਰਾਮਾ ਠਹਿਰ ਜਾ। ਕਹਿੰਦਾ ਹਾਂ ਕੀ ਗੱਲ ਏ? ਕਹਿੰਦਾ ਓਏ ਸਿੰਘ। ਉਹ ਕਹਿੰਦਾ ਜਾਣ ਦੇ ਪਰੇ ਸਿੰਘ ਇੱਥੇ ਕਿੱਥੇ? ਸਿੰਘ ਚਲੇ ਗਏ ਬੀਕਾਨੇਰ ਦੇ ਝੱਲਾਂ ਵਿੱਚ, ਸਿੰਘ ਲੰਘ ਗਏ ਦਿੱਲੀ ਤੇ ਆਗਰਾ ਪਰਲੇ ਪਾਸੇ। ਉਹ ਇੱਥੇ ਪੰਜਾਬ ਦੇ ਵਿੱਚ ਸਰਕਾਰ ਤੇ ਕਹਿੰਦੀ ਹੈ ਸਿੰਘ ਖਤਮ ਹੋ ਗਏ ਨੇ। ਕਹਿੰਦਾ ਉਹ ਨਹੀਂ, ਮੈਂ ਅੱਖੀਂ ਵੇਖਿਆ, ਨੀਲੀਆਂ ਪੱਗਾਂ, ਸ਼ੀਸ਼ ਤੇ ਦਮਾਲੇ, ਚੱਕਰ ਔਰ ਗਾਤਰੇ ਕਿਰਪਾਨਾਂ। ਉਹ ਜੇ ਸਿੰਘ ਨਹੀਂ ਤੇ ਹੋਰ ਕੌਣ ਹੋ ਸਕਦੇ ਨੇ? ਲੰਮੇ ਲੰਮੇ ਦਾੜੇ। ਉਹ ਕਹਿੰਦਾ ਛੱਡ ਯਾਰ, ਐਵੇਂ ਬਹਿਰੂਪੀਏ ਹੋਣਗੇ, ਕਦੇ ਸਿੰਘ ਵੀ ਲੁਕਦੇ ਨੇ। ਲਓ ਜੀ, ਰਾਹੀ ਗੱਲਾਂ ਕਰਦੇ ਨੇ। ਸਰਦਾਰ ਬੋਤਾ ਸਿੰਘ ਤੇ ਗਰਜਾ ਸਿੰਘ ਦੇ ਕੰਨਾਂ ਵਿੱਚ ਹੈ ਇਉਂ ਆਵਾਜ਼ ਪਈ। ਬੋਤਾ ਸਿੰਘ ਤੇ ਗਰਜਾ ਸਿੰਘ ਲੁਕੇ ਬੈਠੇ। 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 ਰਾਹੀ ਵੇਖ ਕੇ ਨੱਕ ਚੜਾਮਦੇ ਨੇ। ਇੱਕ ਕਹਿਣ ਲੱਗਾ ਹੁਣ ਤੇ ਖਾਲਸੇ ਵੀ। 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 ਲੋਕ ਛੁਪ ਕੇ ਝੱਟ ਲਗਾਮਦੇ ਨੇ। ਦੂਜੇ ਆਖਿਆ ਸਿੰਘ ਨਹੀਂ ਕਦੇ ਲੁਕਦੇ, ਕਦੇ ਲੁਕਦੇ, ਕਦੇ ਲੁਕਦੇ। ਦੂਜੇ ਆਖਿਆ ਸਿੰਘ ਨਹੀਂ ਕਦੇ ਲੁਕਦੇ। ਜੇ ਆਖਿਆ ਸਿੰਘ ਨਹੀਂ ਕਦੇ ਲੁਕਦੇ। ਸ਼ੇਰ ਗਰਜ ਕੇ ਧਰਤ ਕੰਬਾਮਦੇ ਨੇ। ਲਾਜ ਸਿੰਘਾਂ ਦੇ
ਸਿੰਘਾਂ ਦੇ ਸੀਨੇ ਵਿੱਚ ਫਿਰੀ ਯਾਰੀ, ਸੁਣ ਕੇ ਸਿੰਘਾਂ ਦੇ ਸੀਨੇ ਵਿੱਚ ਫਿਰੀ ਯਾਰੀ, ਸੁਣ ਕੇ ਸਿੰਘਾਂ ਦੇ ਸੀਨੇ ਵਿੱਚ ਫਿਰੀ ਯਾਰੀ, ਸੁਣ ਕੇ ਸਿੰਘਾਂ ਦੇ ਸੀਨੇ ਵਿੱਚ ਫਿਰੀ ਯਾਰੀ, ਸ਼ਰਮ ਨਾਲ ਵਈ ਸ਼ਰਮ ਵਿੱਚ ਮਰਦੇ ਜਾਮਦੇ ਨੇ। ਬੋਲੀ ਧਰਬਰਾ ਗੋਲੀ ਦੇ ਵਾਂਗ ਵੱਜੀ, ਗੋਲੀ ਦਿਲਬਰਾ ਸੀਨੇ ਦੇ ਵਿੱਚ ਲੱਗੀ, ਵਿੱਚ ਲੱਗੀ, ਵਿੱਚ ਲੱਗੀ, ਗੋਲੀ ਦਿਲਬਰਾ, ਗੋਲੀ ਦਿਲਬਰਾ ਸੀਨੇ ਦੇ ਵਿੱਚ ਲੱਗੀ, ਬੋਲੀ ਦਿਲਬਰਾ ਗੋਲੀ ਦੇ ਵਾਂਗ ਵੱਜੀ, ਗੋਲੀ ਦਿਲਬਰਾ ਗੋਲੀ ਦੇ ਵਾਂਗ ਵੱਜੀ, ਜਿਵੇਂ ਸਿੰਘ ਬਈ ਜਿਵੇਂ ਸਿੰਘ ਮੈਦਾਨ ਦਾਨ ਨੂੰ ਜਾਮਦੇ ਨੇ, ਜਿਵੇਂ ਸਿੰਘ ਮੈਦਾਨ ਦਾਨ ਨੂੰ ਜਾਮਦੇ ਨੇ। ਕੀਰਤਨ ਦੇ ਸਤਿਕਾਰ ਦੇ ਵਿੱਚ ਸਾਡੇ ਵੀਰ ਸਤਿਕਾਰਯੋਗ ਸਰਦਾਰ ਹਰੀ ਸਿੰਘ ਜੀ ਬੱਬੀ ਉਹਨਾਂ ਵੱਲੋਂ ਬੇਨਤ ਮਾਇਆ ਆਈ ਹੈ। ਸ਼੍ਰੀਮਾਨ ਸਰਦਾਰ ਸੁਖਵਿੰਦਰ ਸਿੰਘ ਜੀ ਬਿਲਗੇ ਤੋਂ ਉਹ ਸਪੈਸ਼ਲ ਤੌਰ ਤੇ $20 ਸਾਰੇ ਜਥੇ ਨੂੰ ਇਨਾਮ ਦਿੰਦੇ ਨੇ। ਸ਼੍ਰੀਮਾਨ ਸਰਦਾਰ ਦਲਵਿੰਦਰ ਸਿੰਘ ਜੀ ਬਿਲਗਾ ਤੇ ਵੀਰ ਰਸ਼ਪਾਲ ਸਿੰਘ ਜੀ ਔਜਲਾ ਤੇ ਸ਼੍ਰੀਮਾਨ ਸਰਦਾਰ ਸੁਰਿੰਦਰ ਸਿੰਘ ਜੀ ਬਿਲਗਾ ਉਹਨਾਂ ਵੱਲੋਂ ਬੇਨਤ ਮਾਇਆ ਕੀਰਤਨ ਦੇ ਸਤਿਕਾਰ ਵਿੱਚ ਆਈ ਹੈ। ਮੇਰਾ ਸਤਿਗੁਰੂ ਸਾਰੀ ਸੰਗਤ ਦੇ ਨਾਮ ਜਾਣੀ ਜਾਣ ਹਨ। ਸਾਡੇ ਸੋਨੀ ਭਾਜੀ, ਭਾਜੀ ਕੁਲਵੰਤ ਸਿੰਘ ਜੀ, ਬਹੁਤ ਸਾਰੇ ਸੱਜਣ, ਮੈਂ ਸਾਰਿਆਂ ਦਾ ਤਹਿ ਦਿਲੋਂ ਧੰਨਵਾਦੀ ਹਾਂ। ਆਓ ਕੇਵਲ ਇੱਕ ਵਾਰ ਕਹਿ ਕੇ ਅਸੀਂ ਖਿਮਾ ਦੇ ਜਾਚਕ ਹੋ ਜਾਣਾ। ਮੈਂ ਗੱਲ ਲੰਮੀ ਨਾ ਕਰਾਂ। ਜਦੋਂ ਸਿੰਘਾਂ ਨੇ ਇਹ ਗੱਲ ਸੁਣੀ ਤੇ ਸੀਨੇ ਵਿੱਚ ਆਰੀ ਫਿਰ ਗਈ। ਸਰਦਾਰ ਬੋਤਾ ਸਿੰਘ ਕਹਿੰਦਾ ਗਰਜਾ ਸਿਆਂ ਇਹ ਕੀ ਗੱਲਾਂ ਕਰਦੇ ਨੇ, ਚੱਲ ਬਾਹਰ ਨਿਕਲ ਇਹਨਾਂ ਨੂੰ ਵੇਖੀਏ। ਇਹ ਰਾਹੀ ਅਜੇ ਤੁਰ ਕੇ ਗਾਂ ਜਾਣ ਲੱਗੇ ਸਨ ਤੇ ਸਰਦਾਰ ਬੋਤਾ ਸਿੰਘ ਕਹਿੰਦਾ ਠਹਿਰ ਜਾਓ ਰਾਈਓ। ਜਦੋਂ ਇਹਨਾਂ ਨੇ ਵੇਖੇ 6-6 ਫੁੱਟ ਲੰਮੇ ਦੋ ਸਿੰਘ ਹੱਥ ਵਿੱਚ ਸੋਟੇ ਲੋਹੇ ਦੀਆਂ ਸਮਾਂ ਨਾਲ ਮੜੇ ਹੋਏ, ਸ਼੍ਰੀਮਾਨ ਸਰਦਾਰ ਅਜੀਤ ਸਿੰਘ ਜੀ ਸੰਘੇੜਾ ਸਾਹਿਬ ਸਵਰਗਵਾਸੀ, ਉਹਨਾਂ ਦੇ ਪਰਿਵਾਰ ਵੱਲੋਂ ਉਹਨਾਂ ਦੇ ਨਾਂ ਦੇ ਉੱਤੇ ਸਪੈਸ਼ਲ ਤੌਰ ਤੇ $21 ਜਥੇ ਨੂੰ ਹੌਸਲਾ ਅਫਜ਼ਾਈ ਕੀਤੀ ਗਈ ਹੈ। ਮੈਂ ਸਾਰੇ ਪਰਿਵਾਰ ਦਾ ਸਿੰਘਾਂ ਦਾ ਧੰਨਵਾਦੀ ਹਾਂ। ਆਓ ਲੈ ਚਲੋ ਉੱਥੇ ਖਿਆਲ। ਕਹਿੰਦੇ ਰਾਈਓ ਤੁਸੀਂ ਕੀ ਗੱਲਾਂ ਕਰਦੇ ਸੀ ਓਏ। ਤੇ ਜਦੋਂ ਇਹਨਾਂ ਨੇ ਵੇਖਿਆ ਤੇ ਇਹ ਵਿਚਾਰੇ ਡਰ ਗਏ, ਕਹਿਣ ਲੱਗੇ ਨਹੀਂ ਸਰਦਾਰ ਜੀ ਅਸੀਂ ਤਾਂ ਉਦਾਂ ਹੀ ਗੱਲਾਂ ਕਰਦੇ ਸੀ ਜੀ, ਤੁਸੀਂ ਤਾਂ ਗੁੱਸੇ 'ਚ ਆ ਗਏ ਜੀ। ਕਹਿੰਦੇ ਉਹ ਗੱਲ ਨਹੀਂ, ਗੱਲ ਇਹ ਹੈ ਅਸੀਂ ਇੱਥੇ ਲੱਗੇ ਹਾਂ ਮਹਿਸੂਲ ਅਗਰਾਉਣ। ਆ ਸਿੰਘਾਂ ਦਾ ਨਾਕਾ ਲੱਗਣ ਲੱਗਾ, ਮਹਿਸੂਲ ਦਿਓ ਤੇ ਫਿਰ ਜਾਓ। ਦੱਸੋ ਸਰਦਾਰ ਸਾਹਿਬ ਕੀ ਦਈਏ। ਉਹਨਾਂ ਆਖਿਆ ਵੀ 1 ਪੈਸਾ। ਉਹਨਾਂ ਨੇ ਚੁੱਪਚਾਪ ਮਹਿਸੂਲ ਦਿੱਤਾ ਤੇ ਅਗਾਂਹ ਤੁਰ ਪਏ। ਸਰਦਾਰ ਬੋਤਾ ਸਿੰਘ ਕਹਿੰਦਾ ਵੀ ਗਰਜਾ ਸਿਆਂ ਆਪਾਂ ਇੱਥੇ ਨਾਕਾ ਲਾ ਦਈਏ ਤੇ ਖਾਲਸੇ ਦੀ ਚੁੰਗੀ ਲਾਈਏ, ਮਹਿਸੂਲ ਲਾਈਏ। ਜਦੋਂ ਮਹਿਸੂਲ ਲਵਾਂਗੇ ਸਰਕਾਰ ਨੂੰ ਪਤਾ ਲੱਗੇਗਾ ਤੇ ਕੋਈ ਨਾ ਕੋਈ ਮਾਂ ਦਾ ਪੁੱਤ ਮੈਦਾਨ ਵਿੱਚ ਆਏਗਾ ਤੇ ਫਿਰ ਅਸੀਂ ਵੇਖੀਏ ਤੇ ਸਰਕਾਰ ਵੇਖੇ ਤੇ ਪਤਾ ਲੱਗ ਜਾਏ ਵੀ ਕਲਗੀਧਰ ਪਾਤਸ਼ਾਹ ਦੇ ਸਿੰਘ ਅਜੇ ਜਿਉਂਦੇ ਨੇ ਔਰ ਚੜ੍ਹਦੀ ਕਲਾ ਵਿੱਚ ਨੇ। ਲਓ ਜੀ 4 ਮਹੀਨੇ ਸਿੰਘਾਂ ਨੇ ਇੱਥੇ ਨਾਕਾ ਲਾ ਛੱਡਿਆ ਤੇ ਸਰਕਾਰ ਟਸ ਤੋਂ ਮਸ ਨਾ ਹੋਈ। ਫਿਰ ਸਰਦਾਰ ਗਰਜਾ ਸਿੰਘ ਕਹਿੰਦਾ ਬੋਤਾ ਸਿੰਘ ਵੀ ਇੱਕ ਚਿੱਠੀ ਲਿਖ ਸਰਕਾਰ ਨੂੰ। ਤੇ ਸਰਦਾਰ ਬੋਤਾ ਸਿੰਘ ਨੇ ਫਿਰ ਇੱਕ ਚਿੱਠੀ ਲਿਖੀ। ਉਹਦੇ ਵਿੱਚ ਲਿਖਿਆ ਕਿ ਮੇਰਾ ਨਾਂ ਹੈਗਾ ਹੀ ਸਿੰਘ ਬੋਤਾ, ਮੇਰੇ ਹੱਥ ਵਿੱਚ ਸੋਟਾ ਮੋਟਾ, ਮੈਂ ਰਾਹ ਦੇ ਵਿੱਚ ਖਲੋਤਾ, ਮੈਂ ਆਨਾ ਲੈਨੇ ਗੱਡੇ ਦਾ ਤੇ ਪੈਸਾ ਲੈਨੇ ਖੋਤਾ। ਤੇ ਖਾਨ ਬਹਾਦਰ ਜ਼ਿਕਰੀਆ ਖਾਨ ਦੀ ਭੈਣ ਦਾ ਨਾਂ ਸੀ ਖਾਨੋ। ਉਹਨੂੰ ਚੜਾਉਣ ਵਾਸਤੇ ਇੱਕ ਗੱਲ ਲਿਖੀ
ਕਿ ਕਹਿੰਦੀ ਭਾਬੀ ਖਾਨੋ ਨੂੰ ਤੇਰਾ ਦੇਵਰ ਹੈ ਸਿੰਘ ਬੋਤਾ। ਬਸ ਜਦੋਂ ਇੱਕ ਰਾਹੀ ਆਇਆ ਨਾਲੇ ਉਹ ਤੋਂ ਮਹਿਸੂਲ ਲਿਆ ਔਰ ਆਖਿਆ ਕਿ ਆਹ ਚਿੱਠੀ ਸੂਬੇਦਾਰ ਜ਼ਕਰੀਆ ਖਾਨ ਦੇ ਕੋਲੋਂ ਅਪੜਦੀ ਕਰ ਦੇ। ਬਸ ਗੱਲ ਮੁੱਕੀ। ਮੈਂ ਗੱਲ ਲੰਮੀ ਨਾ ਕਰਾਂ, ਫਿਰ ਜ਼ਕਰੀਆ ਖਾਨ ਨੇ ਜਦੋਂ ਚਿੱਠੀ ਪੜ੍ਹੀ ਇਹਦੇ ਸੀਨੇ ਵਿੱਚ ਅੱਗ ਲੱਗ ਗਈ। ਇਹਨੇ ਸੱਦਿਆ ਜਲਾਲਦੀਨ। ਕਹਿੰਦਾ ਜਲਾਲਦੀਨ ਆ ਲੈ ਜਾ ਇੱਥੋਂ 100 ਗੱਭਰੂ ਔਰ ਬੰਨ ਕੇ ਲਿਆ ਸਿੱਖਾਂ ਨੂੰ, ਮੈਂ ਵੇਖਾਂ ਉਹਨਾਂ ਦੀ ਬਹਾਦਰੀ। 100 ਗੱਭਰੂ ਲੈ ਕੇ ਫੌਜਦਾਰ ਜਲਾਲਦੀਨ ਇੱਥੇ ਸਰਦਾਰ ਬੋਤਾ ਸਿੰਘ ਤੇ ਗਰਜਾ ਸਿੰਘ ਦੇ ਸਾਹਮਣੇ ਮੈਦਾਨ ਵਿੱਚ ਆ ਗਿਆ। ਉਹਨੇ ਆਖਿਆ ਓਏ ਬੋਤਾ ਸਿਆ ਆਪਣੇ ਆਪ ਨੂੰ ਸਾਡੇ ਹਵਾਲੇ ਕਰ ਦੇ। ਬੋਤਾ ਸਿੰਘ ਕਹਿੰਦਾ ਫੌਜਦਾਰਾ ਜੇ ਤੇਰੇ ਹਵਾਲੇ ਹੀ ਕਰਨਾ ਹੁੰਦਾ ਤਾਂ ਤੈਨੂੰ ਚਿੱਠੀ ਪਾ ਕੇ ਸੱਦਦੇ ਕਾਹਨੂੰ? ਜੇ ਮਰਦੇ ਅਸੀਂ ਦੋ ਆ, ਸਾਡੇ ਦੋ ਦੇ ਮੁਕਾਬਲੇ 4 ਗੱਭਰੂ ਕੱਢ। ਉਹਨੇ ਆਪਣੇ 4 ਸਿਪਾਹੀ ਕੱਲੇ। ਸਰਦਾਰ ਗਰਜਾ ਸਿੰਘ ਤੇ ਬੋਤਾ ਸਿੰਘ ਨੇ ਪਿੱਠਾਂ ਜੋੜ ਲਈਆਂ, ਪਰ ਲੱਗੀ ਡਾਂਗ ਵਰਲ ਮਿੰਟ 5 ਨਹੀਂ ਲਾਏ ਇਹਨਾਂ ਨੇ ਚਾਰੇ ਦੇ ਚਾਰੇ ਖਤਮ ਕਰ ਦਿੱਤੇ। ਕਹਿੰਦਾ ਹੁਣ 8 ਕੱਢ। ਉਹਨਾਂ 8 ਗੱਭਰੂ ਹੋਰ ਕੱਢੇ, ਉਹ ਵੀ ਸਿੰਘਾਂ ਨੇ ਮਿੰਟਾਂ ਵਿੱਚ ਖਤਮ ਕਰ ਦਿੱਤੇ। ਕਹਿੰਦਾ ਹੁਣ 8 ਹੋਰ ਕੱਢ। ਜਦੋਂ ਉਹ ਵੀ ਕੱਢੇ ਉਹ ਵੀ ਸਿੰਘਾਂ ਨੇ ਖਤਮ ਕਰ ਦਿੱਤੇ, ਚੜਾਤੇ ਗੱਡੀ। ਕਹਿੰਦਾ ਹੁਣ ਤੂੰ 10 ਕੱਢ, ਜੇ ਸਵਾਦ ਨਹੀਂ ਆਇਆ। ਫਿਰ ਜਲਾਲਦੀਨ ਨੇ 10 ਗੱਭਰੂ ਕੱਢੇ ਇਹਨਾਂ ਦੇ ਨਾਲ ਲੜਾਈ ਵਾਸਤੇ। ਮੈਂ 15 ਮਿੰਟ ਸਿੰਘਾਂ ਨੇ ਹੋਰ ਲਾਏ, ਇਹਨਾਂ 10 ਦਾ ਵੀ ਭੋਗ ਪਾ ਦਿੱਤਾ। ਉਹ ਕਹਿੰਦਾ 10 ਹੋਰ ਕੱਢ। ਉਹ ਸਿਪਾਹੀ ਡਰ ਗਏ, ਕਹਿੰਦੇ ਖਾਨ ਬਹਾਦਰ ਹੁਣ ਤੁਸੀਂ ਸਾਰਿਆਂ ਨੂੰ ਮਰਵਾ ਕੇ ਛੱਡੋਗੇ? 4 ਕਰਕੇ 8 8 ਕਰਕੇ 10 ਕਰਕੇ 30 ਬੰਦੇ ਇਹਨਾਂ ਦੋਹਾਂ ਨੇ ਮਾਰ ਦਿੱਤੇ ਨੇ ਤੇ ਪਿੱਛੇ ਰਹਿ ਗਏ 70। ਇਹ 10-10 ਕਰਕੇ ਛੱਡਣੇ ਵੀ ਨਹੀਂ। ਆਖੇ ਫੇਰ ਆਖੇ ਗੱਲ ਇਹ ਸਿੱਖੜੇ ਏਦਾਂ ਕਾਬੂ ਨਹੀਂ ਆਉਣੇ। ਆਖੇ ਕੀਤਾ ਕੀ ਜਾਏ? ਉਹ ਕਹਿੰਦੇ ਸਾਰੇ ਇਕੱਠੇ ਹੋ ਕੇ ਹਮਲਾ ਕਰ ਦਿਓ। ਲਓ ਜੀ ਜਲਾਲਦੀਨ ਨੇ ਹੁਕਮ ਕੀਤਾ ਕਿ ਪਾ ਕੇ ਘੇਰਾ, ਇੱਕ ਵਾਰੀ ਸਾਰੇ ਹਮਲਾ ਕਰਕੇ ਇਹਨਾਂ ਸਿੰਘਾਂ ਨੂੰ ਗ੍ਰਿਫਤਾਰ ਕਰੋ ਜਾਂ ਖਤਮ ਕਰ ਦਿੱਤਾ ਜਾਏ। ਬਈ ਸੁਣ ਕੇ ਜਲਾਲਦੀਨ ਦਾ ਨਾਰਾ ਇੱਕ ਬੋਤਾ ਸਿੰਘ ਤੇ ਗਰਜਾ ਸਿੰਘ ਹੁਣ ਦੋਨੇ ਸਾਹਮਣੇ ਖਲੋਤੇ ਨੇ। ਫੌਜ ਤਿਆਰ ਬਰ ਤਿਆਰ ਹੈ। ਸਰਦਾਰ ਬੋਤਾ ਸਿੰਘ ਨੇ ਆਖਿਆ ਗਰਜਾ ਸਿਆ ਹੁਣ ਪਿੱਛੋਂ ਵਾਰ ਨਾ ਆਵੇ ਤੇ ਅੱਗਿਓਂ ਮੈਂ ਨਹੀਂ ਆਉਣ ਦਿੰਦਾ। ਕਹਿੰਦਾ ਵੀ ਠੀਕ ਹੈ। ਵੀ ਸਿੱਖਾਂ ਨੇ ਪਿੱਠਾਂ ਜੋੜ ਲਈਆਂ, ਲੱਗੀ ਡਾਂਗ ਤੇ ਡਾਂਗ ਵਰਲ। ਸਰਦਾਰ ਬੋਤਾ ਸਿੰਘ ਨੇ ਛੱਡਿਆ ਜਕਾਰਾ। ਬਈ ਉਧਰੋਂ ਜਲਾਲਦੀਨ ਨੇ ਕੀਤੇ ਹਮਲਾ। ਬਈ ਗੱਭਰੂਆਂ ਦਾ ਮੈਦਾਨੇ ਜੰਗ ਦੇ ਵਿੱਚ ਲੋਹੇ ਤੇ ਲੋਹਾ ਖੜਕਦਾ।
ਬਹਾਦਰ ਉਹ ਕੌਣ ਚੱਲਦਾ ਬਹਾਦਰਾਂ ਦੀ ਚਾਲ। ਅੰਤ ਪਾ ਗਏ ਸ਼ਹੀਦੀ ਦੋਵੇਂ ਦਿਲਬਰਾ, ਪਾ ਗਏ ਸ਼ਹੀਦੀ ਦੋਵੇਂ ਦਿਲਬਰਾ, ਪਾ ਗਏ ਸ਼ਹੀਦੀ ਦੋਵੇਂ ਦਿਲਬਰਾ ਹੋ ਨਾਲੇ ਬੋਲੇ ਮੂੰਹੋਂ ਸਤਿ ਸ੍ਰੀ ਅਕਾਲ। ਦਾਦ ਰਹਿੰਦੀਆਂ ਮਰਦਾ ਤੇਰੀਆਂ, ਜੱਗ ਵਿੱਚ ਰਹਿੰਦੀਆਂ ਬੋਤਾ ਸਿੰਘਾਂ ਤੇਰੀਆਂ। ਹੋ ਜੀ ਹਾਂ ਬਾਰਾ ਦੁਨੀਆ ਜਾਏ। ਆਖਰ ਬਹੁਤੇ ਬਹੁਤੇ ਹੁੰਦੇ ਨੇ ਤੇ ਥੋੜੇ ਥੋੜੇ ਹੁੰਦੇ ਨੇ। 70 ਸਿਪਾਹੀਆਂ ਦੇ ਨਾਲ ਜੂਝਦਿਆਂ ਹੋਏ ਦੋਵੇਂ ਸਿੰਘ ਸ਼ਹੀਦੀ ਪ੍ਰਾਪਤ ਕਰ ਗਏ। ਤਾਂ ਕੀਰਤਨ ਦੇ ਸਤਿਕਾਰ ਦੇ ਵਿੱਚ ਭਾਜੀ ਹਰੀ ਸਿੰਘ ਜੀ, ਬੱਬੀ ਭਾਜੀ ਕਹਿੰਦੇ ਸਾਡਾ ਨਾਂ ਨਹੀਂ ਲੈਣਾ, ਪਰ ਮੇਰੇ ਤੋਂ ਰਹਿ ਨਹੀਂ ਹੁੰਦਾ। ਸਪੈਸ਼ਲ ਤੌਰ ਤੇ 40 ਦਮੜੇ ਡਾਲਰ ਜਥੇ ਦਾ ਸਨਮਾਨ ਕਰ ਗਏ ਹਨ। ਭਾਜੀ ਰਛਪਾਲ ਸਿੰਘ ਜੀ ਔਜਲਾ 20 ਡਾਲਰ ਆਪਣੇ ਦੋਤੇ ਔਰ ਦੋਤੀ ਦੇ ਨਾਮ ਦੇ ਉੱਤੇ ਭੇਟਾ ਕਰ ਗਏ ਹਨ। ਭਾਈ ਲਸ਼ਕਰ ਸਿੰਘ ਜੀ ਨਵਾਂ ਸ਼ਹਿਰ ਵਾਲੇ ਆਪਣੇ ਪੋਤਰੇ ਅਨਹਦ ਸਿੰਘ ਦੇ ਨਾਮ ਦੇ ਉੱਤੇ 10 ਦਮੜੇ ਸਪੈਸ਼ਲ ਇਨਾਮ ਦੇ ਗਏ ਹਨ। ਮੈਂ ਸਾਰੀਆਂ ਸੰਗਤਾਂ ਪ੍ਰਬੰਧਕਾਂ ਦਾ ਧੰਨਵਾਦੀ ਹਾਂ। ਮੈਂ ਨਹੀਂ ਚਾਹੁੰਦਾ ਇਸ ਤੋਂ ਅੱਗੇ ਜਾਵਾਂ। ਢਾਡੀ ਜਥਾ ਸੁਖਵਿੰਦਰ ਸਿੰਘ ਗਰੇਵਾਲ, ਸਾਥੀ ਭਾਈ ਕਮਲਜੀਤ ਸਿੰਘ ਬਿਲਗਾ, ਭਾਈ ਪਰਮਿੰਦਰ ਸਿੰਘ ਬਿਲਗਾ ਤੇ ਭਾਈ ਕੁਲਵਿੰਦਰ ਸਿੰਘ ਜੀ ਬਾਲਮ ਤੋਂ ਜਿੰਨੀ ਸੇਵਾ ਹੋਈ ਆਪ ਜੀ ਨੇ ਪ੍ਰਵਾਨ ਕਰਨੀ। ਆਉਣ ਵਾਲੇ ਜਥੇ ਨੂੰ ਜੀ ਆਇਆਂ। ਅਗਲਾ ਪ੍ਰੋਗਰਾਮ ਸਕੱਤਰ ਸਾਹਿਬ ਤੋਂ ਸ਼ਰਵਣ ਕਰੋ। ਸਾਹਿਬਾਂ ਦੇ ਵਿਆਹ ਪੁਰਬ ਦੀਆਂ ਲੱਖ ਲੱਖ ਵਧਾਈਆਂ। ਗੱਜ ਕੇ ਆਖਣਾ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਬਹੁਤ ਧੰਨਵਾਦ ਭਾਈ ਸਾਹਿਬ ਭਾਈ ਸੁਖਵਿੰਦਰ ਸਿੰਘ ਜੀ ਗਰੇਵਾਲ, ਭਾਈ ਕਮਲਜੀਤ ਸਿੰਘ ਜੀ ਬਿਲਗੇ ਵਾਲੇ ਦੇ ਢਾਡੀ ਜਥੇ ਦਾ, ਜਿਨ੍ਹਾਂ ਨੇ ਅੱਜ ਦੇ ਇਸ ਪੁਰਬ ਦੇ ਉੱਤੇ ਕੌਮ ਦਾ ਉਹ ਮਾਣਮੱਤਾ ਇਤਿਹਾਸ, ਜਦੋਂ ਵਕਤ ਦੀ ਹਕੂਮਤ ਨੇ ਇਹ ਮਹਿਸੂਸ ਕੀਤਾ ਕਿ ਸਿੱਖਾਂ ਦੀ ਧਰਤੀ ਤੋਂ ਸਿੱਖ ਖਤਮ ਹੋ ਚੁੱਕੇ ਨੇ, ਉਸ ਵਕਤ 2 ਸਿੱਖਾਂ ਨੇ ਨਾਕਾ ਲਾ ਕੇ ਲਾਹੌਰ ਦੀ ਹਕੂਮਤ ਨੂੰ ਇਹ ਸੁਨੇਹਾ ਦਿੱਤਾ ਕਿ ਧਰਤੀ ਖਾਲਸੇ ਦੀ ਏ ਤੇ ਖਾਲਸੇ ਦਾ ਰਾਜ ਏ। ਬਾਬਾ ਬੋਤਾ ਸਿੰਘ, ਬਾਬਾ ਗਰਜਾ ਸਿੰਘ ਦਾ ਮਾਣਮੱਤਾ ਇਤਿਹਾਸ ਤੁਹਾਡੇ ਨਾਲ ਸਾਂਝਾ ਕਰਕੇ ਗਏ ਹਨ। ਸੋ ਜਥੇ ਦਾ ਬਹੁਤ ਬਹੁਤ ਧੰਨਵਾਦ। ਇਸ ਤੋਂ ਪਹਿਲਾਂ ਕਿ ਆਪ ਜੀ ਦੇ ਸਨਮੁਖ ਕੌਮ ਦਾ ਢਾਡੀ ਜਥਾ ਭਾਈ ਸਾਹਿਬ ਭਾਈ ਹਰਜਿੰਦਰ ਸਿੰਘ ਜੀ ਫੱਕਰ ਸੁਲਤਾਨਪੁਰ ਲੋਧੀ ਵਾਲੇ ਆਪ ਜੀ ਦੇ ਸਨਮੁਖ ਗੁਰੂ ਇਤਿਹਾਸ ਸਿੱਖ ਇਤਿਹਾਸ ਲੈ ਕੇ ਆਉਣ। ਅੱਜ ਬੜੀ ਖੁਸ਼ੀ ਵਾਲੀ ਔਰ ਮਾਣ ਵਾਲੀ ਗੱਲ ਵੀ ਹੈ ਕਿ ਅੱਜ ਸਾਡੇ ਵਿੱਚ ਜਿਹੜਾ ਸਾਡਾ ਸਾਹਿਬ ਸ੍ਰੀ ਗੁਰੂ ਨਾਨਕ ਸਾਹਿਬ ਮਹਾਰਾਜ ਤੋਂ ਲੈ ਕੇ ਜੋ ਸਾਡੇ 5 ਸਦੀਆਂ ਦਾ ਸਾਡੀ ਸਾਂਝ ਚੱਲ ਰਹੀ ਏ। ਆਮ ਤੌਰ ਤੇ ਆਪਾਂ ਸਾਖੀਆਂ ਦੇ ਵਿੱਚ ਪੜ੍ਹਦੇ ਹਾਂ, ਸੁਣਿਆ ਹੋਵੇ ਕਿ ਗੁਰੂ ਨਾਨਕ ਸਾਹਿਬ ਦੇ ਨਾਲ ਰਾਏ ਬੁਲਾਰ, ਜਿਨ੍ਹਾਂ ਨੇ ਸਭ ਤੋਂ ਪਹਿਲਾਂ ਗੁਰੂ ਨਾਨਕ ਸਾਹਿਬ ਮਹਾਰਾਜ ਦੀ ਅਜ਼ਮਤ ਨੂੰ, ਉਸ ਅਗੰਮੀ ਤਾਕਤ ਨੂੰ ਪਛਾਣਿਆ। ਅੱਜ ਸਾਡੇ ਵਿਚਕਾਰ ਰਾਏ ਬੁਲਾਰ ਜੀ ਦੀ 19ਵੀਂ ਪੀੜ੍ਹੀ ਰਾਏ ਬੁਲਾਰ ਅਕਰਮ ਪੱਟੀ ਜਿਹੜੇ ਚੇਚੇ ਤੌਰ ਤੇ ਪਹੁੰਚੇ ਹਨ। ਸੰਗਤ ਵੱਲੋਂ ਜੀ ਆਖਦਾ, ਧੰਨਵਾਦ ਕਰਦਾ ਕਿ ਉਹਨਾਂ ਨੇ ਆਪਣੇ ਰੁਝੇਵਿਆਂ ਵਿੱਚੋਂ ਸਮਾਂ ਕੱਢਿਆ। ਜਿਹੜੇ ਸਾਡੇ ਇੱਥੋਂ ਦੀ ਸੰਗਤ ਨੂੰ ਇਹ ਸੁਨੇਹਾ ਦੇਣ ਆਏ ਨੇ, ਇਹ ਉਹ ਮੈਸੇਜ ਲੈ ਕੇ ਆਏ ਨੇ ਉਸ ਧਰਤੀ ਤੋਂ, ਗੁਰੂ ਨਾਨਕ ਪਾਤਸ਼ਾਹ ਦੀ ਚਰਨ ਛੋਹ ਪ੍ਰਾਪਤ ਧਰਤੀ ਨੂੰ, ਕਿ ਸਿੱਖੋ ਉਹ ਤੁਹਾਡੀ ਧਰਤੀ ਏ, ਤੁਹਾਡੇ ਗੁਰੂ ਪਾਤਸ਼ਾਹ ਦੀ ਚਰਨ ਛੋਹ, ਤੁਹਾਡੇ ਉਹ ਪਾਵਨ ਸਥਾਨ ਜਿਹੜੇ ਅੱਜ ਵੀ ਤੁਹਾਨੂੰ ਉਡੀਕਦੇ ਪਏ ਨੇ। ਸੋ ਮੈਂ ਬੇਨਤੀ ਕਰਾਂਗਾ ਬਹੁਤਾ ਸਮਾਂ ਨਾ, 1-2 ਮਿੰਟ ਵਾਸਤੇ ਉਹ ਆਪ ਜੀ ਦੇ ਨਾਲ ਵਿਚਾਰਾਂ ਦੀ ਸਾਂਝ ਕਰਨ। ਰਾਏ ਬੁਲਾਰ ਅਕਰਮ ਪੱਟੀ ਜਿਹੜੇ ਕਿ ਰਾਏ ਬੁਲਾਰ ਜੀ ਦੀ 19ਵੀਂ ਵੰਸ਼ ਹਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਿਸਮਿਲ੍ਲਾਹਿਰਰਹਿਮਾਨਿਰਰਹੀਮ। ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ ਵਿੱਚ ਇਕੱਠੀ ਕੀਤੀ ਹੋਈ ਸੰਗਤ ਨੂੰ ਮੇਰਾ ਸਲਾਮ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰਾ ਤਾਲੁਕ ਪਾਕਿਸਤਾਨ ਤੋਂ ਹੈ। ਮੇਰਾ ਤਾਲੁਕ ਉਸ ਸੂਬੇ ਪੰਜਾਬ ਤੋਂ ਹੈ ਜਿੱਥੇ ਬਾਬਾ ਨਾਨਕ ਅੱਜ ਵੀ ਵਸਦਾ ਹੈ। ਮੇਰਾ ਤਾਲੁਕ ਉਸ ਸ਼ਹਿਰ ਤੋਂ ਹੈ ਪਾਕਿਸਤਾਨ ਦੇ ਜਿੱਥੇ ਫਿਜ਼ਾ ਦੇ ਵਿੱਚ ਵੀ ਬਾਬਾ ਗੁਰੂ ਨਾਨਕ ਨਜ਼ਰ ਆਉਂਦਾ ਹੈ। ਮੇਰਾ ਤਾਲੁਕ ਉਸ ਖਾਨਦਾਨ ਤੋਂ ਹੈ ਜਿਨ੍ਹਾਂ ਨੇ ਸਭ ਤੋਂ ਪਹਿਲੇ ਬੀਬੀ ਨਾਨਕੀ ਤੋਂ ਬਾਅਦ ਉਹ ਮੁਸਲਮਾਨ ਸ਼ਖਸ ਸੀ ਜਿਨ੍ਹਾਂ ਨੇ ਗੁਰੂ ਸਾਹਿਬ ਦੀ ਜਿਹੜੀ ਵਾਧਾਨੀਅਤ ਸੀ, ਜਿਹੜੀ ਸਪਿਰਚੁਅਲ ਪਾਵਰ ਸੀ, ਉਹਨੂੰ ਪਛਾਣਿਆ ਸੀ। ਔਰ ਅਸੀਂ ਬੜੇ ਖੁਸ਼ਕਿਸਮਤ ਹਾਂ ਕਿ ਅਸੀਂ ਉਸ ਫੈਮਿਲੀ ਤੋਂ ਜੁੜੇ ਹੋਏ ਹਾਂ
ਜੋ ਅੱਜ ਵੀ ਜਦੋਂ ਗੁਰੂ ਨਾਨਕ ਸਾਹਿਬ ਦਾ ਨਾਂ ਲਿਆ ਜਾਂਦਾ ਹੈ ਤੇ ਰਾਏ ਬੁਲਾਰ ਸਾਹਿਬ ਦਾ ਨਾਂ ਜ਼ਰੂਰ ਉਹਨਾਂ ਦੇ ਨਾਲ ਆਉਂਦਾ ਹੈ। ਅੱਜ ਵੀ ਜਦੋਂ ਸਿੱਖ ਆਉਂਦੇ ਨੇ ਨਨਕਾਣਾ ਸਾਹਿਬ, ਜਦੋਂ ਨਿਗਰ ਕੀਰਤਨ ਹੁੰਦਾ ਹੈ ਗੁਰਦੁਆਰਾ ਜਨਮ ਸਥਾਨ ਤੋਂ ਲੈ ਕੇ ਕਿਆਰਾ ਸਾਹਿਬ ਤੱਕ, ਬਾਲ ਲੀਲਾ ਤੱਕ, ਜਦੋਂ ਆਵਾਜ਼ਾਂ ਧੰਨ ਗੁਰੂ ਨਾਨਕ ਦੀ ਆਉਂਦੀਆਂ ਨੇ, ਪੂਰੀ ਫਜ਼ਾ ਵਿੱਚ ਗੁਰੂ ਨਾਨਕ ਸਾਹਿਬ ਤੁਹਾਨੂੰ ਸਭ ਨੂੰ ਵੇਖ ਰਹੇ ਹੁੰਦੇ ਨੇ ਕਿ ਸਾਡੇ ਸਿੱਖ ਬਰਾਦਰੀ ਇੱਥੇ ਪਹੁੰਚੀ ਹੋਈ ਹੈ, ਮੇਰੇ ਸਿੱਖ ਆਏ ਹੋਏ ਨੇ। ਤੇ ਮੈਂ ਆਪ ਜੀ ਸਭ ਨੂੰ ਕਹਾਂਗਾ, ਤੁਸੀਂ ਜ਼ਰੂਰ ਆਪਣੀ ਯੰਗ ਜਨਰੇਸ਼ਨ ਨੂੰ ਲੈ ਕੇ ਪਾਕਿਸਤਾਨ ਆਇਆ ਕਰੋ। ਪਾਕਿਸਤਾਨ ਇੱਕ ਬੜੀ ਪੀਸਫੁਲ ਕੰਟਰੀ ਹੈ ਔਰ ਤੁਹਾਨੂੰ ਪਤਾ ਹੈ ਸਭ ਨੂੰ ਕਿ ਤੁਹਾਡਾ ਇਤਿਹਾਸ, ਤੁਹਾਡੀ ਹਿਸਟਰੀ ਜਿਹੜੀ ਹੈ ਉਹ ਪਾਕਿਸਤਾਨ ਦੇ ਵਿੱਚ ਹੈ। ਕਿਉਂਕਿ ਤੁਹਾਡੇ ਬੱਚਿਆਂ ਨੂੰ ਨਹੀਂ ਪਤਾ, ਕਿਉਂਕਿ ਮੈਂ ਇੱਥੇ ਕਈ ਸਰਦਾਰਾਂ ਦੇ ਘਰ ਜਾਣਾ ਔਰ ਬੱਚਿਆਂ ਕੋਲੋਂ ਮੈਂ ਸਵਾਲ ਜਦੋਂ ਪੁੱਛਣਾ, ਉਹਨਾਂ ਨੂੰ ਨਹੀਂ ਪਤਾ ਕਿ ਸਿੱਖੀ ਕਿੱਥੋਂ ਸ਼ੁਰੂ ਹੋਈ ਹੈ। ਸਿੱਖੀ ਤੁਹਾਡੀ ਪਿੱਛੋਂ ਅਗਰ ਤੁਸੀਂ ਦੇਖੋ 1459 ਦੇ ਵਿੱਚ ਰਾਏ ਭੋਇੰ ਦੀ ਤਲਵੰਡੀ ਤੋਂ ਸ਼ੁਰੂ ਹੋਈ, ਜਿਹਨੂੰ ਅੱਜ ਨਨਕਾਣਾ ਸਾਹਿਬ ਕਿਹਾ ਜਾਂਦਾ ਹੈ। ਅੱਜ ਤੇ ਅਸੀਂ ਜ਼ਾਤ ਪਾਤ ਵਿੱਚ ਪੈ ਗਏ ਹਾਂ, ਉਸ ਟਾਈਮ ਤੇ ਕੋਈ ਜ਼ਾਤ ਪਾਤ ਨਹੀਂ ਸੀ। ਅੱਜ ਤੇ ਅਸੀਂ ਬਣ ਗਏ ਹਾਂ ਢਿੱਲੋਂ, ਚੀਮੇ, ਚੱਠੇ। ਉਸ ਟਾਈਮ ਸਿਰਫ ਕੋਈ ਜ਼ਾਤ ਪਾਤ ਨਹੀਂ ਦੇਖੀ ਜਾਂਦੀ ਸੀ। ਸਾਡੇ ਵੱਡਿਆਂ ਨੂੰ ਬਾਬਾ ਗੁਰੂ ਨਾਨਕ ਤੋਂ ਬਚਪਨ ਤੋਂ ਪਿਆਰ ਸੀ ਔਰ ਕਦੀ ਵੀ ਉਹਨਾਂ ਨੇ ਮਹਿਤਾ ਕਾਲੂ ਜੀ ਨੂੰ ਉਹਨਾਂ ਨੂੰ ਹੱਥ ਨਹੀਂ ਲਾਣ ਦਿੱਤਾ, ਕਦੀ ਵੀ। ਉਹ ਹਮੇਸ਼ਾ ਇਸ ਗੱਲ ਦਾ ਬੁਰਾ ਮਨਾਉਂਦੇ ਸੀ ਕਿ ਮਹਿਤਾ ਕਾਲੂ ਜੀ ਕੁਛ ਨਹੀਂ ਕਹਿਣਾ ਬਾਬਾ ਜੀ ਨੂੰ, ਜਿੰਨਾ ਮਰਜ਼ੀ ਨੁਕਸਾਨ ਕਰਨ, ਜੋ ਮਰਜ਼ੀ ਕਰਨ, ਕਿਉਂਕਿ ਉਹਨਾਂ ਦੀ ਜਿਹੜੀ ਤਲਵੰਡੀ ਸੀ ਉਹ ਵਸਦੀ ਹੀ ਬਾਬਾ ਗੁਰੂ ਨਾਨਕ ਦੇ ਨਾਂ 'ਤੇ ਸੀ। ਤੇ ਮੈਂ ਆਪ ਜੀ ਸਭ ਨੂੰ ਕਹਾਂਗਾ ਤੇ ਤੁਸੀਂ ਆਪਣੀ ਯੰਗ ਜਨਰੇਸ਼ਨ ਨੂੰ ਲੈ ਕੇ ਜ਼ਰੂਰ ਪਾਕਿਸਤਾਨ ਆਇਆ ਕਰੋ ਤਾਂ ਕਿ ਉਹਨਾਂ ਨੂੰ ਸਿੱਖੀ ਦੇ ਬਾਰੇ 'ਚ ਪਤਾ ਹੋਵੇ, ਕਿਉਂਕਿ ਤੁਸੀਂ ਖੁਦ ਬੜੀ ਬਹਾਦਰ ਕੌਮ ਹੋ, ਇਹਦੇ ਵਿੱਚ ਕੋਈ ਸ਼ੱਕ ਨਹੀਂ। ਔਰ ਅਸੀਂ ਹਮੇਸ਼ਾ ਕਹਿੰਦੇ ਹਾਂ ਕਿ ਤੁਸੀਂ ਸਿੱਖੋ, ਘਬਰਾਓ ਨਾ, ਤੁਹਾਡੀ ਕੰਡ ਪਿੱਛੇ ਨਨਕਾਣਾ ਹੈ ਔਰ ਹਮੇਸ਼ਾ ਜਦੋਂ ਤੱਕ ਇਹ ਕਾਇਨਾਤ ਰਹੇਗੀ ਸਿੱਖੀ ਦਾ ਨਾਂ ਰਹੇਗਾ। ਔਰ ਮੈਂ ਤੁਹਾਨੂੰ ਸਭ ਨੂੰ ਇਹ ਕਹਿਣਾ ਕਿ ਤੁਸੀਂ ਆਪਣੇ ਬੱਚਿਆਂ ਨੂੰ ਜ਼ਰੂਰ ਪਾਕਿਸਤਾਨ ਦੇ ਬਾਰੇ ਦੱਸਿਆ ਕਰੋ, ਸਿੱਖੀ ਦੇ ਬਾਰੇ ਦੱਸਿਆ ਕਰੋ, ਉਹਨਾਂ ਨੂੰ ਪਤਾ ਹੋਣਾ ਚਾਹੀਦਾ ਹੈ। ਕਿਉਂਕਿ ਜੋ ਟੀਚਿੰਗਸ ਗੁਰੂ ਸਾਹਿਬ ਸਾਨੂੰ ਦੱਸ ਕੇ ਗਏ ਨੇ ਉਹ ਸਿਰਫ ਸਿੱਖਾਂ ਵਾਸਤੇ ਨਹੀਂ, ਪੂਰੀ ਇਨਸਾਨੀਅਤ ਵਾਸਤੇ ਹੈ। ਨਾਮ ਜਪਣਾ, ਕਿਰਤ ਕਰਨਾ, ਵੰਡ ਚਖਣਾ, ਅਸੀਂ ਸਭ ਕੁਝ ਕਰ ਰਹੇ ਹਾਂ, ਸਿਰਫ ਅਸੀਂ ਨਾਮ ਨਹੀਂ ਜਪ ਰਹੇ। ਤੇ ਮੈਂ ਚਾਹਨਾ ਆਪ ਜੀ ਸਭ ਨੂੰ, ਸਾਰੀ ਸੰਗਤ ਜ਼ਰੂਰ ਲੈ ਕੇ ਆਓ, ਜ਼ਰੂਰ ਆਓ, ਇੱਥੋਂ ਜੱਥਾ ਬਣਾਓ। ਸਾਡੀ ਭੈਣ ਜੀ ਨਿੱਕੀ ਗਰੇਵਾਲ ਹਮੇਸ਼ਾ ਗਰੁੱਪ ਲੈ ਕੇ ਆਉਂਦੇ ਨੇ ਐਨੋਜ਼ੇ ਤੋਂ, ਕੈਲੀਫੋਰਨੀਆ ਤੋਂ, LA ਤੋਂ, ਤੇ ਤੁਸੀਂ ਜ਼ਰੂਰ ਉਹਨਾਂ ਦੇ ਨਾਲ ਮਿਲੋ, ਉਹਨਾਂ ਨਾਲ ਆਪਣਾ ਟਾਈਮ ਲਾਓ। ਤੁਸੀਂ ਜ਼ਰੂਰ, ਤੁਹਾਨੂੰ ਬੜਾ ਪਸੰਦ ਆਏਗਾ। ਉਹ ਬੜਾ ਲੇਡੀਜ਼ ਦਾ ਅਕਸਰ ਗਰੁੱਪ ਸਾਡੇ ਕੋਲ ਪਾਕਿਸਤਾਨੋਂ ਲੈ ਕੇ ਆਉਂਦੇ ਆ। ਮੈਂ ਉਹਨਾਂ ਨੂੰ ਹਮੇਸ਼ਾ ਇਹ ਕਹਿਣਾ ਕਿ ਤੁਸੀਂ ਲੇਡੀਜ਼ ਦਾ ਡਰ ਕੱਢ ਰਹੇ ਹੋ ਔਰ ਵਾਕਈ ਹੀ ਉਹ ਲੇਡੀਜ਼ ਦਾ ਡਰ ਕੱਢ ਰਹੇ ਨੇ, ਤੇ ਜ਼ਰੂਰ ਤੁਸੀਂ ਆਓ ਪਾਕਿਸਤਾਨ ਸਾਡੇ ਕੋਲ, ਸਾਨੂੰ ਬੜੀ ਖੁਸ਼ੀ ਹੁੰਦੀ ਹੈ। ਤੁਹਾਡੇ ਸਭ ਤੇ ਗੁਰੂ ਸਾਹਿਬ ਦੀ ਬਖਸ਼ਿਸ਼ ਹੋਣ, ਰਹਿਮਤਾਂ ਹੋਣ। ਤੁਹਾਡਾ ਜ਼ਿਆਦਾ ਟਾਈਮ ਨਹੀਂ ਲਵਾਂਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਬਹੁਤ ਧੰਨਵਾਦ ਰਾਏ ਬੁਲਾਰ ਅਕਰਮ ਭੱਟੀ ਹੋਣਾ ਦਾ, ਜਿਨ੍ਹਾਂ ਨੇ ਆਪ ਸੰਗਤਾਂ ਨੂੰ ਇਹ ਸੁਨੇਹਾ ਦਿੱਤਾ ਹੈ ਕਿ ਤੁਹਾਡੀ ਉਹ ਜਨਮ ਭੂਮੀ, ਤੁਹਾਡੇ ਗੁਰੂਆਂ ਪੀਰਾਂ ਪੈਗੰਬਰਾਂ ਦੀ ਉਹ ਚਰਨ ਛੋਹ ਪ੍ਰਾਪਤ ਧਰਤੀ ਅੱਜ ਵੀ ਤੁਹਾਨੂੰ ਸੁਨੇਹਾ ਦਿੰਦੀ ਪਈ ਏ ਕਿ ਜਦੋਂ ਵੀ ਵਕਤ ਮਿਲੇ, ਜੇ ਪਾਰਟੀਸ਼ਨ ਤੋਂ ਬਾਅਦ, ਜੇ ਵੰਡ ਤੋਂ ਬਾਅਦ, 47 ਤੋਂ ਬਾਅਦ, ਜੇ ਕਿਸੇ ਕੌਮ ਨੇ ਸਭ ਤੋਂ ਵੱਧ ਸੰਤਾਪ ਹੰਡਾਇਆ ਜਾਂ ਆਪਣੇ ਗੁਰਧਾਮਾਂ ਦਾ ਵਿਛੋੜਾ ਪਿਆ ਤੇ ਉਹ ਸਾਡੀ ਸਿੱਖ ਕੌਮ ਨੂੰ ਪਿਆ। ਅੱਜ ਵੀ ਉੱਥੇ ਤੁਹਾਡੇ ਨਾਂ ਦੇ ਉੱਤੇ ਖਾਲਸਾ ਕਾਲਜ, ਹੋਰ ਗੁਰਧਾਮ ਚੱਲ ਰਹੇ ਹਨ। ਸੋ ਆਪ ਸੰਗਤਾਂ ਦੇ ਚਰਨਾਂ 'ਚ ਇੱਕ ਨਾਲ ਬੇਨਤੀ ਵੀ ਕਰਾਂਗਾ ਕਿ ਆਉਣ ਵਾਲੇ 1 ਅਕਤੂਬਰ ਤੋਂ ਲੈ ਕੇ 10 ਅਕਤੂਬਰ ਤੱਕ ਅਤੇ 7 ਨਵੰਬਰ ਤੋਂ ਲੈ ਕੇ 17 ਨਵੰਬਰ ਤੱਕ ਇੱਥੋਂ ਪਾਕਿਸਤਾਨ ਨੂੰ ਜਥੇ ਜਾਣੇ ਹਨ। ਅਗਰ ਕੋਈ ਸੱਜਣ ਜਾਣਾ ਚਾਹੁੰਦਾ ਹੋਵੇ ਤਾਂ ਭੈਣ ਜੀ ਨਿੱਕੀ ਗਰੇਵਾਲ ਉਹਨਾਂ ਨਾਲ ਸੰਪਰਕ ਕਰ ਸਕਦਾ ਹੋਵੇ। ਅਗਰ ਕਿਸੇ ਨੂੰ ਹੋਰ ਕਿਸੇ ਵੀ ਪ੍ਰਕਾਰ ਦੀ ਇਨਫੋਰਮੇਸ਼ਨ ਚਾਹੀਦੀ ਹੋਵੇ ਉਹ ਵੀ ਪ੍ਰੋਵਾਈਡ ਕੀਤੀ ਜਾਵੇਗੀ। ਸੋ ਮੈਂ ਇੱਕ ਵਾਰ ਫੇਰ ਸਮੁੱਚੀ ਸੰਗਤ ਵੱਲੋਂ, ਪ੍ਰਬੰਧ ਵੱਲੋਂ ਰਾਏ ਬੁਲਾਰ ਭੱਟੀ ਸਾਹਿਬ ਦਾ ਬਹੁਤ ਬਹੁਤ ਧੰਨਵਾਦ ਕਰਦਾ ਹਾਂ। ਬੇਨਤੀ ਕਰਾਂਗਾ ਗੁਰੂ ਘਰ ਦੇ ਵਜ਼ੀਰ ਭਾਈ ਸਾਹਿਬ ਜਗਤਾਰ ਸਿੰਘ ਹੋਣਾ ਨੂੰ ਕਿ ਉਹਨਾਂ ਨੂੰ ਸਿਰੋਂ ਪੌ ਦੀ ਬਖਸ਼ਿਸ਼ ਦੇਣ। ਬੋਲੇ ਸੋ ਨਿਹਾਲ। ਸੋ ਬਹੁਤ ਬਹੁਤ ਧੰਨਵਾਦ ਇੱਕ ਵਾਰ ਫਿਰ ਬੇਲਗਾ ਨਿਵਾਸੀ ਸਿੱਖ ਸੰਗਤਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਕਿ ਜਿਨ੍ਹਾਂ ਨੇ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਦੇ ਵਿਆਹ ਪੁਰਬ ਦੀਆਂ ਖੁਸ਼ੀਆਂ ਮਨਾਉਂਦਿਆਂ ਹੋਏ ਪਰਸੋਂ ਰੋਜ਼ ਤੋਂ ਇਹ ਸਮਾਗਮ ਉਲੀਕੇ ਸਨ। ਬੜੀ ਹੀ ਚੜ੍ਹਦੀ ਕਲਾ ਨਾਲ ਸਮਾਗਮ ਹੋ ਰਹੇ ਹਨ। ਸੋ ਆਓ ਹੁਣ ਕੌਮ ਦੇ ਢਾਡੀ ਜਥੇ ਭਾਈ ਸਾਹਿਬ ਭਾਈ ਹਰਜਿੰਦਰ ਸਿੰਘ ਜੀ ਫੱਕਰ ਸੁਲਤਾਨਪੁਰ ਲੋਧੀ ਵਾਲਿਆਂ ਦੇ ਜਥੇ ਪਾਸੋਂ ਗੁਰੂ ਇਤਿਹਾਸ, ਸਿੱਖ ਇਤਿਹਾਸ ਸਰਵਣ ਕਰੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਵਾਹਿਗੁਰੂ।
ਤੇ ਮੇਰੇ ਸੱਚੇ ਪਾਤਸ਼ਾਹ ਸਾਡੇ ਉੱਤੇ ਨਜ਼ਰ ਸਵੱਲੀ ਪਾ ਦਿਓ। ਬਾਣੀ ਗੁਰੂ ਗੁਰੂ ਹੈ ਬਾਣੀ ਵਿੱਚ ਬਾਣੀ ਅੰਮ੍ਰਿਤ ਸਾਰੇ, ਗੁਰਬਾਣੀ ਕਹੈ ਸੇਵਕ ਜਨ ਮੰਨੈ ਪ੍ਰਤੱਖ ਗੁਰੂ ਨਿਸਤਾਰੇ। ਵਿਸਰ ਨਾਹੀ ਦਾਤਾਰ ਆਪਣਾ ਨਾਮ ਦੇਹੋ, ਗੁਣ ਗਾਵਾਂ ਦਿਨ ਰਾਤ ਨਾਨਕ ਚਾਓ ਇਹੋ। ਜੁਗੋ ਜੁਗ ਅਟਲ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੀ ਪਾਵਨ ਤੇ ਪਵਿੱਤਰ ਹਜ਼ੂਰੀ ਵਿਖੇ ਸੰਡੇ ਦੇ ਸਾਜਰੇ ਦੀਵਾਨਾਂ ਦੀ ਹਾਜ਼ਰੀ ਭਰਨ ਵਾਸਤੇ ਪਹੁੰਚੇ ਤੇ ਜਪਿਓ ਜਨ ਅਰਜਨ ਦੇਵ ਗੁਰੂ, ਫਿਰ ਸੰਕਟ ਜੋਨ ਗਰਭ ਨਾ ਆਇਓ। ਸਤਿਗੁਰੂ ਗੁਰੂ ਅਰਜਨ ਦੇਵ ਜੀ ਮਹਾਰਾਜ ਦੇ ਵਿਆਹ ਪੁਰਬ ਦੀਆਂ ਮਹਾਨ ਖੁਸ਼ੀਆਂ, ਉਹਨਾਂ ਦੇ ਵਿੱਚ ਸੇਵਾ ਕਰਨ ਵਾਸਤੇ, ਸੰਗਤਾਂ ਦੇ ਦੀਦਾਰ ਕਰਨ ਵਾਸਤੇ ਪਹੁੰਚੇ। ਤਨ ਮਨ ਤੇ ਧਨ ਦੀ ਸੇਵਾ ਲੈ ਕੇ ਪਹੁੰਚੇ ਸਤਿਕਾਰਯੋਗ ਪਿਆਰੇ ਗੁਰੂ ਸਵਾਰੇ ਖਾਲਸਾ ਜੀ। ਆਓ ਸਾਰੀਆਂ ਸੰਗਤਾਂ ਬਾਜਾਂ ਵਾਲੇ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ, ਜਿਨ੍ਹਾਂ ਦੇ ਸਨਮਾਨ ਦੇ ਅੰਦਰ ਵਰਲਡ ਦੇ ਵਿਦਵਾਨਾਂ ਨੇ ਆਪੋ ਆਪਣੀ ਸ਼ਰਧਾ ਦੇ ਫੁੱਲ ਭੇਟਾ ਕੀਤੇ ਨੇ। ਉੱਥੇ ਦੁਨੀਆ ਦਾ ਮਹਾਨ ਰਾਜਤਰ ਯੋਗੀ ਅੱਲਾ ਯਾਰ ਖਾਂ ਮੁਸਲਮਾਨ ਹੁੰਦਿਆਂ ਹੋਇਆ ਮੇਰੇ ਹਜ਼ੂਰ ਸਤਿਗੁਰੂ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ ਦੇ ਕੀਤੇ ਹੋਏ ਕਾਰਜ ਤੇ ਪਾਏ ਹੋਏ ਪੂਰਨੇ ਪਰਉਪਕਾਰਾਂ ਨੂੰ ਮੱਦੇ ਨਜ਼ਰ ਰੱਖਦਿਆਂ ਦੋ ਲਾਈਨਾਂ ਜ਼ਮਾਨੇ ਦੇ ਉੱਤੇ ਸਵਾਲ ਕਰਦਾ ਏ ਤੇ ਜੋਗੀ ਅੱਲਾ ਯਾਰ ਖਾਂ ਕਹਿੰਦਾ, ਅਗਰ ਇਨਸਾਫ करे जिसे जमाना तो यकीन है, अगर इंसाफ करे जिसे जमाना तो यकीन है, कह दे कि गुरु गोबिंद का कोई भी सानी नहीं है। बाजां वाले सतगुरां वालों बख्शिश कीता, ताजां वाले पातशाह वालों बख्शिश कीता। फतेह दा इनकलाबी नारा करो बुलंद ते सारियां संगतां प्यार दे नाल गज के आखो जी वाहेगुरू जी का खालसा वाहेगुरू जी की फतेह। ਸਾਰੀਆਂ ਸੰਗਤਾਂ ਨੂੰ ਪਹਿਲਾਂ ਤਾਂ ਜੋ ਕਾਰਜ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੀ ਕਿਰਪਾ ਦੇ ਨਾਲ ਆਰੰਭੇ, ਬਿਲਗਾ ਨਿਵਾਸੀ ਸੰਗਤਾਂ, ਮਾਓ ਪਿੰਡ ਦੀਆਂ ਸੰਗਤਾਂ ਤੇ ਉਸ ਪੰਜਾਬ ਤੋਂ ਆਈਆਂ ਹੋਈਆਂ ਉਸ ਇਲਾਕੇ ਦੀਆਂ ਸਾਰੀਆਂ ਸੰਗਤਾਂ ਅਤੇ ਨਾਲ ਆਪ ਸਾਰੀਆਂ ਸੰਗਤਾਂ ਵੱਲੋਂ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਦੇ ਵਿਆਹ ਪੁਰਬ ਦੀਆਂ ਮਹਾਨ ਖੁਸ਼ੀਆਂ ਮਨਾਈਆਂ ਜਾ ਰਹੀਆਂ ਨੇ ਤੇ ਉਹਨਾਂ ਦੇ ਵਿੱਚ ਆਪ ਜੀ ਸ਼ਿਰਕਤ ਕਰ ਰਹੇ ਹੋ, ਸ਼ਾਮਲ ਹੋ ਰਹੇ ਹੋ। ਸਾਰੀ ਸੰਗਤ ਨੂੰ ਇਹ ਢਾਡੀ ਜੱਥਾ ਜਿਹੜਾ ਸੁਲਤਾਨਪੁਰ ਲੋਧੀ ਦੀ ਪਾਵਨ ਧਰਤੀ ਤੋਂ ਚੱਲ ਕੇ ਆਪ ਸੰਗਤਾਂ ਦੇ ਦੀਦਾਰ ਕਰਨ ਵਾਸਤੇ ਆਇਆ ਏ। ਇਹਨਾਂ ਵੱਲੋਂ ਸਾਰੀ ਸੰਗਤ ਨੂੰ ਲੱਖ ਲੱਖ ਵਧਾਈਆਂ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਦੇ ਪਾਵਨ ਪਵਿੱਤਰ ਵਿਆਹ ਪੁਰਬ ਦੀਆਂ। 10 ਤੋਂ ਪਹਿਲਾਂ ਆਪ ਨੇ ਪੰਥ ਦਾ ਮਹਾਨ ਵਿਦਵਾਨ ਢਾਡੀ ਜੱਥਾ ਭਾਈ ਸੁਖਵਿੰਦਰ ਸਿੰਘ ਜੀ ਗਰੇਵਾਲ, ਜਿਹੜੇ ਕਿਸੇ ਜਾਣ ਪਹਿਚਾਣ ਦੇ ਮੁਹਤਾਜ ਨਹੀਂ, ਆਪ ਜੀ ਸਾਰੀਆਂ ਸੰਗਤਾਂ ਲੰਬੇ ਸਮੇਂ ਤੋਂ ਜਾਣਦੇ ਹੋ। ਗੁਰੂ ਪੰਥ ਦੇ ਅੰਦਰ ਉਹਨਾਂ ਦਾ ਬੜਾ ਵੱਡਾ ਮਾਣ ਹੈ। ਸਿੱਖ ਪੰਥ ਦੇ ਸ਼ਾਨਾ ਮੱਤੇ ਪੰਨੇ, ਸ਼ਾਨਾ ਮੱਤੇ ਪੱਤਰੇ ਆਪ ਗੁਰੂ ਕੀ ਸੰਗਤਾਂ ਦੇ ਨਾਲ ਸਾਂਝੇ ਕਰਕੇ ਗਏ ਨੇ। ਤੇ ਸਾਡੇ ਮਨ ਦਾ ਖਿਆਲ ਹੈ ਕਿ ਜਿੱਥੇ ਸ਼ਾਮੀ ਇਹ ਪ੍ਰਸੰਗ ਛੱਡਿਆ ਸੀ, ਅਸੀਂ ਉੱਥੋਂ ਤੁਹਾਡੇ ਨਾਲ ਪ੍ਰਸੰਗ ਸ਼ੁਰੂ ਕਰਕੇ ਤੇ ਸਤਿਗੁਰੂ ਗੁਰੂ ਅਰਜਨ ਦੇਵ ਜੀ ਮਹਾਰਾਜ ਉਹਨਾਂ ਨੇ ਜੋ ਜੋ ਕੌਤਕ ਕੀਤੇ ਨੇ ਉਹਨਾਂ ਦਾ ਉਲੇਖ ਤੁਹਾਡੇ ਨਾਲ ਸਾਂਝਾ ਕਰਨ ਦਾ ਯਤਨ ਕਰ ਲਈਏ। ਸਾਰੀ ਸੰਗਤ ਪਿਆਰ ਨਾਲ ਇੱਕ ਵਾਰੀ ਆਖੋ ਸਤਨਾਮ ਸ਼੍ਰੀ ਵਾਹਿਗੁਰੂ, ਸਤਨਾਮ ਸ਼੍ਰੀ ਵਾਹਿਗੁਰੂ। ਸਤਿਕਾਰਯੋਗ ਪਿਆਰੇ ਖਾਲਸਾ ਜੀ, ਪੰਜਵੇਂ ਪਾਤਸ਼ਾਹ ਗੁਰੂ ਅਰਜਨ ਦੇਵ ਜੀ ਮਹਾਰਾਜ ਦੀ ਜੰਗ ਚੱਲ ਕੇ ਅੰਮ੍ਰਿਤਸਰ ਦੀ ਪਾਵਨ ਧਰਤੀ ਤੋਂ ਮਾਲੜ ਦੇ ਨਗਰ 'ਚ ਪਹੁੰਚੇ। ਬਾਬਾ ਮਾਲੜ ਜੀ ਨੇ ਜੋੜਾ ਭੇਟ ਕੀਤਾ ਤੇ ਮਹਾਰਾਜ ਨੇ ਨਾਲ ਲੈ ਕੇ ਉਹਨਾਂ ਨੂੰ ਤੁਰੇ ਨੇ। ਸਾਡੀ ਜੰਜੇ ਤੁਸਾਂ ਨੇ ਜਾਣਾ ਏ। ਸ਼੍ਰੀ ਤੇ ਸ਼ੰਕਰ ਦੇ ਵਿਚਕਾਰ ਗੁਰਦੁਆਰਾ ਜਿਹਦਾ ਨਾਮ ਹੈ ਪੰਜ ਪੀਰ, ਹਜ਼ੂਰ ਨੇ ਇੱਥੇ ਆ ਕੇ ਸੰਗਤਾਂ ਨੂੰ ਦੀਦਾਰ ਦਿੱਤੇ ਨੇ। ਮਹਾਰਾਜ ਇੱਥੋਂ ਚੱਲੇ, ਮੰਜ਼ਿਲ ਮਾਦ ਦੇ ਨਗਰਾਂ ਵਿੱਚੋਂ ਲੰਘਦੇ ਹੋਏ ਉਹ ਗੁਮਟਾਲੀ ਨਗਰ ਦੇ ਨੇੜੇ ਜਾ ਪਹੁੰਚੇ ਤੇ ਸ਼ਾਮਾਂ ਦੀਆਂ ਪੈ ਰਹੀਆਂ ਨੇ। ਬਾਬਾ ਬੁੱਢਾ ਸਾਹਿਬ ਨੇ ਬੜੇ ਪ੍ਰੇਮ ਨਾਲ ਉੱਥੋਂ ਦੀ ਮੁਖੀਆਂ ਨੇ ਪੁੱਛਿਆ ਏ ਵੀ ਇੱਥੇ ਕੋਈ ਧਰਮਸ਼ਾਲਾ, ਕੋਈ ਰਾਤ ਰਹਿਣ ਦਾ ਕੋਈ ਪ੍ਰਬੰਧ? ਸ਼੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਦੀ ਜੰਗ ਆਈ ਆ ਤੇ ਰਾਤ ਰਹਿਣਾ ਆਈ। ਇੱਥੋਂ ਜਿਹੜੇ ਮੁਖੀ ਸਨ, ਯਾਦ ਰੱਖਿਓ, ਸਖੀ ਸਰਵਿਰਗੇ ਸਨ, ਲਾਲਾਂ ਵਾਲੇ, ਪੀਰ ਨੂੰ ਮੰਨਣ ਵਾਲੇ, ਕਬਰਾਂ ਦੇ ਉੱਤੇ ਚਾਦਰਾਂ ਚੜਾਉਣ ਵਾਲੇ। ਥਾਂ ਥਾਂ ਤੇ ਪਿੰਡਾਂ 'ਚ ਉਹਨਾਂ ਦੀਆਂ ਕਬਰਾਂ ਬਣੀਆਂ ਹੋਈਆਂ ਨੇ। ਇਹਨਾਂ ਦੇ ਮਨ ਨੂੰ ਸੱਟ ਵੱਜੀ ਵੀ ਸਾਡਾ ਤਾਂ ਸ਼ੇਖ ਬੱਤੇ ਵਾਲੀ ਐਡੀ ਵੱਡੀ ਗੱਦੀ ਮਹਾਰਾਜ ਨੇ ਤਹਿਸ-ਨਹਿਸ ਕਰ ਦਿੱਤੀ ਹੋਈ ਆ, ਲੋਕ ਜਾਣੋ ਹਟ ਗਏ ਨੇ। ਮਹਾਰਾਜ ਦੇ ਨਾਲ ਇਹਨਾਂ ਨੇ ਵੈਰ ਕੱਢਿਆ। ਮਹਾਰਾਜ ਨੂੰ ਜਵਾਬ ਦੇ ਦਿੱਤਾ, ਕਹਿਣ ਲੱਗੇ ਨਹੀਂ ਸਤਿਗੁਰੂ, ਸਾਡਾ ਤੇ ਪਿੰਡ ਛੋਟਾ ਜਿਹਾ ਏ, ਤੁਸੀਂ ਵੱਡੇ ਸਾਰੇ ਪਿੰਡ ਅੱਗੇ ਚਲੇ ਜਾਓ।
ਉਹ ਤਾਂ ਬਹੁਤ ਵੱਡਾ ਪਿੰਡ ਹੈ ਤੇ ਤੁਹਾਡੀ ਸੇਵਾ ਵੀ ਬੜੀ ਕਰਨਗੇ, ਰਾਤ ਰਹਿਣ ਦਾ ਬੜਾ ਚੰਗਾ ਪ੍ਰਬੰਧ ਹੈ। ਇਹ ਮਨੋ ਮਾੜੇ ਨੇ ਸਾਰਾ ਇਹਨਾਂ ਨੂੰ ਵੀ ਸ਼ੇਖ ਫਤਿਹ ਵਾਲੀ ਗੱਦੀ ਜਿਹੜੀ ਹੈ ਉਹਦੇ ਉਲਟਣ ਕਰਕੇ ਲੋਕ ਜਿਹੜੇ ਨੇ ਸਾਰੇ ਦੇ ਸਾਰੇ ਸਿੱਖੀ ਵਿੱਚ ਆ ਗਏ ਨੇ। ਹਜ਼ੂਰ ਸਤਿਗੁਰੂ ਘੋੜੇ ਤੇ ਸਵਾਰ ਸਨ ਤੇ ਅੱਗੇ ਆ ਗਏ ਨੇ। ਅੱਗੇ ਜਿੱਥੇ ਮਖੌਲ ਕੀਤਾ ਨਾ ਬਈ ਬੜਾ ਵੱਡਾ ਪਿੰਡ ਹੈ, ਇੱਥੇ ਆ ਕੇ ਵੇਖਿਆ 7 ਕੁੱਲੀਆਂ ਨੇ। ਆਖੋ ਸਤਨਾਮ ਸ੍ਰੀ ਵਾਹਿਗੁਰੂ। ਨਗਰ ਬਿਲਗੇ ਦੀ ਸੰਗਤ ਨੂੰ ਪਤਾ ਲੱਗਾ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਵਿਆਹਣ ਵਾਸਤੇ ਤੇ ਮਾਊ ਸਾਹਿਬ ਜਾ ਰਹੇ ਨੇ, ਸਾਡੇ ਆ ਕੇ ਚਰਨ ਪਾ ਦਿੱਤੇ ਨੇ। ਮੇਰੇ ਹਜ਼ੂਰ ਸਤਿਗੁਰਾਂ ਦੇ ਆ ਕੇ ਚਰਨ ਇਹਨਾਂ ਨੇ ਪਰਸੇ ਮਹਾਰਾਜ ਦੇ ਆ ਕੇ ਕੋਲ ਬੈਠੇ ਨੇ, ਬਚਨ ਕੀਤਾ ਤੇ ਸਤਿਗੁਰੂ ਜੀ ਨੂੰ ਬੇਨਤੀ ਕਰਤੀ, ਸਤਿਗੁਰੂ ਹੁਣ ਸੇਵਾ ਦਾ ਮੌਕਾ ਸਾਨੂੰ ਦਿਓ। ਮੇਰੇ ਹਜ਼ੂਰ ਸਤਿਗੁਰ ਖੁਸ਼ ਹੋਏ ਨੇ ਤੇ ਇੱਥੇ ਰਾਤ ਸਤਿਗੁਰ ਰਹੇ ਨੇ। ਬੜਾ ਵਧੀਆ ਸ਼ਰਧਾ ਦੇ ਨਾਲ ਸਤਿਕਾਰ ਦੇ ਨਾਲ ਮੇਰੇ ਹਜ਼ੂਰ ਸਤਿਗੁਰਾਂ ਨੂੰ ਪ੍ਰਸ਼ਾਦਾ ਪਾਣੀ ਛਕਾਇਆ ਏ। ਯਾਦ ਰੱਖਿਓ ਗੋਬਿੰਦ ਭਾਉ ਭਗਤ ਕਾ ਭੁੱਖਾ। ਮਹਾਰਾਜ ਸੱਚੇ ਪਾਤਸ਼ਾਹ ਦੀ ਸ਼ਰਧਾ ਨਾਲ ਕੀਤੀ ਸੇਵਾ। ਸਵੇਰੇ ਦਾ ਅੰਮ੍ਰਿਤ ਵੇਲੇ ਦਾ ਹੋ ਗਿਆ ਸਮਾਂ, ਮਹਾਰਾਜ ਸੱਚੇ ਪਾਤਸ਼ਾਹ ਨੇ ਕੀਤਾ ਇਸ਼ਨਾਨ ਤੇ ਆਪਣੇ ਜਿਹੜੇ ਬਸਤਰ ਸਨ ਉਹ ਸਾਰੇ ਦੇ ਸਾਰੇ ਇਹਨਾਂ ਮੁਖੀਆਂ ਨੂੰ ਦੇ ਦਿੱਤੇ ਨੇ ਤੇ ਆਖਿਆ ਸੰਭਾਲ ਕੇ ਰੱਖੋ ਨਿਸ਼ਾਨੀਆਂ। ਆ ਜਿਹੜੀਆਂ 7 ਕੁੱਲੀਆਂ ਨੇ ਇਹਨਾਂ ਤੋਂ 7 ਪੱਤੀਆਂ ਬਣ ਜਾਣਗੀਆਂ, 7 ਦਰਵਾਜ਼ੇ ਹੋਣਗੇ। ਇਹ ਤੁਹਾਡੇ ਨਗਰ ਦਾ ਨਾਮ ਪੂਰੇ ਵਰਲਡ ਵਿੱਚ ਹੋ ਜਾਵੇਗਾ। ਸਤਿਗੁਰੂ ਇੱਥੋਂ ਤੁਰੇ ਆ ਮਾਓ ਨਗਰ ਜਾ ਪਹੁੰਚੇ ਹੋਏ ਨੇ ਤੇ ਮਾਓ ਨਗਰ ਦੇ ਲੋਕਾਂ ਨੇ ਵੇਖਿਆ ਬੜੀ ਸਾਦਗੀ ਦੇ ਨਾਲ ਗੁਰੂ ਅਰਜਨ ਦੇਵ ਮਹਾਰਾਜ ਦੀ ਜੰਝ ਆਈ ਹੈ। ਕੋਈ ਬੈਂਡ ਵਾਜਾ ਨਹੀਂ ਵੱਜਦਾ, ਕੋਈ ਚੰਗੇ ਇਹਨਾਂ ਦੇ ਨਾਲ ਚੌਧਰੀ ਨਹੀਂ ਆਏ। ਅਸੀਂ ਤਾਂ ਕਿਹਾ ਸੀ ਬਹੁਤ ਹੀ ਚੌਧਰੀ ਆਉਣਗੇ, ਚੰਗੀਆਂ ਦਸਤਾਰਾਂ ਸਜਾਈਆਂ ਹੋਣਗੀਆਂ, ਰੰਗ ਬਰੰਗੇ ਕੱਪੜੇ ਪਾਏ ਹੋਣਗੇ ਤੇ ਜਿਹੜੇ ਸੁੱਕੋ ਇਹਨਾਂ ਦੇ ਚੰਗੇ ਸਾਥੀ ਨੇ ਉਹ ਲੈ ਕੇ ਟੂਮਾ ਵਾਲੀ ਜਿਹੜੀ ਪੋਟਲੀ ਹੈ ਉਹ ਸਾਡੇ ਕੋਲ ਆਉਣਗੇ, ਵਰੀ ਦੇ ਸੂਟ ਲਿਆ ਕੇ ਦਿਖਾਉਣਗੇ। ਇਹਨਾਂ ਨੇ ਕੁਝ ਨਹੀਂ ਕੀਤਾ, ਮਨ ਦੇ ਉੱਤੇ ਇਹਨਾਂ ਦੇ ਬੜਾ ਗੁੱਸਾ ਏ, ਜਲ ਪਾਣੀ ਛਕਾ ਦਿੱਤਾ ਹੋਇਆ ਏ। ਪਿਆਰਿਓ ਇੱਕ ਆਇਆ ਪਿੰਡ ਦਾ ਚੌਧਰੀ, ਉਹਦੇ ਨਾਲ 5-7 ਜਣੇ ਹੋਰ ਨੇ। ਉਹਨੇ ਆ ਕੇ ਮਹਾਰਾਜ ਨੂੰ ਦੁਆ ਸਲਾਮ ਜਿਹੜੀ ਰਸਮੀ ਤੌਰ ਤੇ ਕੀਤੀ ਤੇ ਗੱਲ ਕਹਿਣ ਲੱਗਾ ਏ। ਕਹਿ ਲੱਗਾ ਗੁਰੂ ਅਰਜਨ ਦੇਵ ਜੀ ਮਹਾਰਾਜ ਸਾਡੇ ਪਿੰਡ ਦਾ ਇੱਕ ਰਿਵਾਜ਼ ਹੈ। ਸਤਿਗੁਰ ਕਹਿੰਦੇ ਕਿਹੜੇ ਰਿਵਾਜ਼ ਦੀ ਗੱਲ ਕਰਦੇ ਹੋ? ਕਹਿੰਦੇ ਜਿਹੜਾ ਜਦੋਂ ਪਿੱਛੇ ਵੀ ਹੋਇਆ ਕਰਦੇ ਸਨ ਰਿਵਾਜ਼, ਕਈ ਤਰ੍ਹਾਂ ਦੇ ਰਿਵਾਜ਼ ਕਰਕੇ ਤੇ ਫਿਰ ਬੇਟੀ ਦਾ ਰਿਸ਼ਤਾ ਦਿੱਤਾ ਜਾਂਦਾ ਸੀ। ਰਾਜਾ ਜਨਕ ਨੇ ਆਪਣੀ ਬੇਟੀ ਦੇ ਵੇਲੇ ਸਵੰਬਰ ਰਚਾਇਆ ਤੇ ਸ਼ਰਤ ਰੱਖੀ। ਉਹਨਾਂ ਨੇ ਆਖਿਆ ਸਾਡੇ ਪਿੰਡ ਦਾ ਰਿਵਾਜ਼ ਇੱਕ ਕਿੱਲਾ ਪੱਟਿਆ ਜਾਂਦਾ ਹੈ, ਜੇ ਪੱਟਿਆ ਜਾਵੇ ਕਿੱਲਾ ਤਾਂ ਫਿਰ ਲੜਕੀ ਦੇ ਫੇਰੇ ਦਿੱਤੇ ਜਾਂਦੇ ਨੇ, ਨਹੀਂ ਤਾਂ ਜਵਾਬ ਦੇ ਦਿੱਤਾ ਜਾਂਦਾ। ਕਾਰਨ ਕੀ? ਉਹਨਾਂ ਦਾ ਮਨ ਕਰਦਾ ਸੀ ਮਹਾਰਾਜ ਦੀ ਬਰਾਤ ਨੂੰ ਵਾਪਸ ਮੋੜ ਦਿੱਤਾ ਜਾਵੇ, ਖਾਲੀ ਮੋੜਿਆ ਜਾਵੇ। ਇਹ ਸਖੀ ਸਰਵਰੀਆਂ ਦੇ ਬਹੁਤ ਸਾਰੇ ਵਿਰੋਧੀ ਨੇ, ਇਹਨਾਂ ਨੇ ਸਾਡੇ ਨਾਲ ਚੰਗੀ ਬਰਾਤ ਲੈ ਕੇ ਨਹੀਂ ਆਏ। ਮੇਰੇ ਹਜ਼ੂਰ ਸਤਿਗੁਰਾਂ ਨੇ ਆਖਿਆ ਚੌਧਰੀ ਨੂੰ, ਕਹਿੰਦੇ ਚੌਧਰੀ ਸਾਹਿਬ ਕਿੱਲੇ ਗਡਵਾਏ ਜਾਂਦੇ ਨੇ, ਨਗਰਾਂ ਦੇ ਪਟਾਏ ਨਹੀਂ ਜਾਂਦੇ, ਅਰਦਾਸ ਕਰਵਾਈ ਜਾਂਦੀ ਆ ਸਾਧੂ ਸੰਤ ਮਹਾਤਮਾ ਦੇ ਕੋਲੋਂ, ਨਗਰ ਵਸਦੇ ਰਹਿਣ, ਇਲਾਕੇ ਵਸਦੇ ਰਹਿਣ। ਇਹ ਕਹਿੰਦਾ ਨਹੀਂ ਜੀ ਸਾਡੇ ਪਿੰਡ ਦਾ ਤਾਂ ਰਿਵਾਜ਼ ਹੈ, ਤੁਹਾਨੂੰ ਕਿੱਲਾ ਪੱਟਣਾ ਪਵੇਗਾ ਤੇ ਫਿਰ ਗੱਲ ਬਣੇਗੀ। ਹਜ਼ੂਰ ਨੇ ਆਖਿਆ ਜਿਵੇਂ ਤੁਹਾਡੀ ਮਰਜ਼ੀ। ਹੋਈ ਸਵੇਰ, ਮੇਰੇ ਹਜ਼ੂਰ ਸਤਿਗੁਰੂ ਗੁਰੂ ਅਰਜਨ ਦੇਵ ਜੀ ਮਹਾਰਾਜ ਉਹਨਾਂ ਨੇ ਘੋੜਾ ਤਿਆਰ ਕਰ ਲਿਆ ਹੋਇਆ ਏ, ਹੱਥੋਂ 'ਚ ਨੇਜਾ ਫੜ ਲਿਆ ਹੋਇਆ ਏ ਤੇ ਦੂਰ ਦੂਰ ਤੋਂ ਸੰਗਤਾਂ ਅੱਜ ਦਾ ਸਮਾਂ ਵੇਖਣ ਵਾਸਤੇ ਆਣ ਪਹੁੰਚੀਆਂ ਨੇ। ਤੇ ਕਿੱਲਾ ਕੀ ਹੈ ਮੈਂ ਆਪ ਜੀ ਨੂੰ ਬੇਨਤੀ ਪਹਿਲਾਂ ਕਰ ਜਾਵਾਂ। ਇੱਕ ਜਿਹੜਾ ਫਲਾਹ ਦਾ ਰੁੱਖ ਸੀ, ਫਲਾਹ ਦਾ, ਉਹਨੂੰ ਉੱਤੋਂ ਕੱਟ ਕੇ ਕਿੱਲੇ ਕੁਝ ਨਾ ਰਹਿਣ ਦਿੱਤਾ, ਉਹਨੂੰ ਘੜ ਕੇ ਇਦਾਂ ਦਾ ਬਣਾ ਦਿੱਤਾ ਵੀ ਸੱਚਮੁੱਚ ਜਿਵੇਂ ਦੇਖਣ ਨੂੰ ਕਿੱਲਾ ਹੀ ਲੱਗਦਾ ਏ। ਸਤਿਗੁਰੂ ਗੁਰੂ ਅਰਜਨ ਦੇਵ ਜੀ ਮਹਾਰਾਜ ਰੋਹ ਵਿੱਚ ਆਏ ਹੋਏ ਨੇ। ਉਹਨਾਂ ਨੇ ਮਾਰ ਕੇ ਪਲਟੀ ਹੋਏ ਘੋੜੇ ਤੇ ਸਵਾਰ ਆ 4-5 ਗੇੜੇ ਕਢਾ ਕੇ ਘੋੜੇ ਨੂੰ ਕੀਤਾ ਗਰਮ, ਸੱਜੇ ਹੱਥ 'ਤੇ ਫੜਿਆ ਹੋਇਆ ਨੇਜਾ 7 ਕਰਤਾਰ ਕਹਿ ਕੇ ਆ ਜਿਵੇਂ ਉਸ ਕਿੱਲੇ ਵਿੱਚ ਮਾਰਿਆ ਤੇ ਪੱਟ ਕੇ ਰੱਖ ਦਿੱਤਾ। ਉਸ ਸਮੇਂ ਦਾ ਸੀਨ ਢਾਡੀ ਜਥਾ ਸੁਲਤਾਨਪੁਰ ਲੋਧੀ ਵਾਲਾ ਇਉਂ ਬਿਆਨ ਕਰਦਾ।
ਊਠ ਫਰੇਬ ਦਾ ਇਉਂ ਦੱਸਿਆ ਲਾ ਕੇ। ਗੁਰੂ ਪਿਆਰਿਓ, ਸਤਿਗੁਰੂ ਗੁਰੂ ਅਰਜਨ ਦੇਵ ਜੀ ਮਹਾਰਾਜ ਨੇ ਮਾਰ ਕੇ ਨੇਜਾ, ਇਹ ਜਿਹਨੂੰ ਕਿੱਲਾ ਕਹਿੰਦੇ ਸਨ ਪਿੰਡ ਦੇ ਚੌਧਰੀ, ਮਹਾਰਾਜ ਨੇ ਜੜ੍ਹਾਂ ਦੇ ਸਣੇ ਪੱਟ ਕੇ ਸੁੱਟ ਦਿੱਤਾ ਹੈ। ਆਖੋ ਸਤਨਾਮ ਸ਼੍ਰੀ ਵਾਹਿਗੁਰੂ। ਲੋਕੀ ਹੈਰਾਨ ਹੋ ਗਏ ਨੇ ਵੀ ਇਹ ਕਿੱਲਾ ਹੈ, ਇਹ ਤਾਂ ਬਹੁਤ ਵੱਡਾ ਧੋਖਾ ਕੀਤਾ ਗਿਆ ਏ। ਕਹੋ ਗਿਆ ਗਿਆਨੀ ਜੀ ਤੁਹਾਡੇ ਹੱਥ 'ਚ ਮਾਇਆ ਫੜੀ ਹੋਈ ਆ। ਮਾਇਆ ਤੇ ਸੰਗਤਾਂ ਜਿਹੜੀ ਟੋਕਰੀ 'ਚ ਪਾਈ ਜਾਂਦੀਆਂ ਨੇ, ਇਹ ਮਾਇਆ ਉਹ ਹੈ ਜਿਹੜੀ ਆਪ ਜੀ ਗੁਰਮੁਖ ਪਿਆਰਿਆਂ ਸੰਗਤਾਂ ਵੱਲੋਂ ਸਪੈਸ਼ਲ ਤੌਰ ਦੇ ਉੱਤੇ ਸੁਲਤਾਨਪੁਰ ਲੋਧੀ ਵਾਲੇ ਢਾਡੀ ਜੱਥ ਨੂੰ ਪਿਆਰ ਭੇਟਾ ਕੀਤੀ ਗਈ। ਸਾਡੇ ਤੋਂ ਪਹਿਲਾਂ ਗਿਆਨੀ ਸੁਖਵਿੰਦਰ ਸਿੰਘ ਜੀ ਗਰੇਵਾਲ, ਉਹਨਾਂ ਵੱਲੋਂ ਵੀ ਬੇਅੰਤ ਮਾਇਆ $50 ਢਾਡੀ ਜੱਥ ਦੇ ਪ੍ਰੇਮ ਮੰਦਰ ਭੇਟਾ ਕਰਕੇ ਗਿਆ, ਤੇ ਨਾਲ ਦੇ ਸਾਥੀਆਂ ਵੱਲੋਂ ਵੱਖਰੀ ਮਾਇਆ ਹੋਰ ਵੀ ਭੇਟਾ ਕੀਤੀ ਗਈ। ਢਾਡੀ ਜੱਥੇ ਦਾ ਧੰਨਵਾਦ ਹੈ ਜਿਨ੍ਹਾਂ ਖਜ਼ਾਨੇ 'ਚੋਂ ਮਾਇਆ ਆਈ। ਸਤਿਗੁਰ ਖਜ਼ਾਨੇ ਭਰਪੂਰ ਕਰਨਗੇ। ਗੁਰੂ ਬਾਬਾ ਜੀ ਦੀ ਕਿਰਪਾ ਦੇ ਨਾਲ ਮੇਰੇ ਵੀਰ ਸੁਖਵਿੰਦਰ ਸਿੰਘ ਜੀ ਬਿਲਗਾ, ਜਿਨ੍ਹਾਂ ਵੱਲੋਂ ਸਾਰੇ ਜਥਿਆਂ ਨੂੰ ਮਾਣ ਕੀਤਾ ਜਾ ਰਿਹਾ, ਸਤਿਕਾਰ ਦਿੱਤਾ ਜਾ ਰਿਹਾ ਹੈ, ਉਹਨਾਂ ਵੱਲੋਂ ਇਸ ਢਾਡੀ ਜਥੇ ਨੂੰ ਵੀ ਸੁਲਤਾਨਪੁਰ ਲੋਧੀ ਵਾਲਿਆਂ ਨੂੰ ਵੀ $20 ਸਪੈਸ਼ਲ ਤੌਰ ਦੇ ਉੱਤੇ ਭੇਟਾ ਕੀਤੇ ਗਏ ਨੇ। ਧੰਨਵਾਦ ਸਤਿਗੁਰ ਖਜ਼ਾਨੇ ਭਰਪੂਰ ਕਰਨ ਜੀ। ਆ 50 ਡਮਰੇ ਮੇਰੇ ਸਤਿਕਾਰਯੋਗ ਭੈਣ, ਮੇਰੀ ਛੋਟੀ ਭੈਣ, ਉਹਨਾਂ ਵੱਲੋਂ ਬੜੇ ਪਿਆਰ ਦੇ ਨਾਲ ਸਤਿਗੁਰੂ ਗੁਰੂ ਅਰਜਨ ਦੇਵ ਜੀ ਮਹਾਰਾਜ ਦੇ ਵਿਆਹ ਪੁਰਬ ਦੀਆਂ ਖੁਸ਼ੀਆਂ 'ਚ ਭੇਟਾ ਕੀਤੇ ਨੇ। ਮੇਰੀ ਛੋਟੀ ਭੈਣ ਵੱਲੋਂ ਸਰਦਾਰ ਪਰਮਜੀਤ ਸਿੰਘ ਜੀ, ਸਾਰੀ ਫੈਮਿਲੀ ਵੱਲੋਂ, ਜਿਹੜੇ ਕਿ ਨਗਰ ਸ਼੍ਰੀ ਸ਼ੰਕਰ ਦੇ ਨੇੜੇ ਨਗਰ ਹੈ, ਜਿੱਥੇ ਸਤਿਗੁਰੂ ਗੁਰੂ ਅਰਜਨ ਦੇਵ ਜੀ ਮਹਾਰਾਜ ਦੇ ਮੁਬਾਰਕ ਚਰਨ ਪਏ ਨੇ। ਯਾਦ ਰੱਖਿਓ, ਸ਼ੰਕਰ ਦੇ ਨੇੜੇ ਸ਼੍ਰੀ ਦੇ ਕੋਲ ਗੁਰਦੁਆਰਾ ਸਾਹਿਬ ਬਣਿਆ। 5 ਪੀਰ ਜਿੱਥੇ ਪੀਰ ਯਾਦ ਕਰਦੇ ਸਨ, ਹਜ਼ੂਰ ਨੇ ਇਹਨਾਂ ਨੂੰ ਵੀ ਦਰਸ਼ਨ ਦਿੱਤੇ। ਉਧਰ ਉਹ ਸ਼੍ਰੀ ਦੀਆਂ ਸੰਗਤਾਂ ਨੂੰ ਪਤਾ ਲੱਗਾ, ਤੇ ਸੰਗਤਾਂ ਸਾਰਾ ਹੀ ਨਗਰ ਹਜ਼ੂਰ ਦੇ ਦੀਦਾਰ ਕਰਨ ਵਾਸਤੇ, ਜੀ ਆਇਆ ਵੈਲਕਮ ਕਹਿਣ ਵਾਸਤੇ ਸਾਰਾ ਨਗਰ ਖੜੋਤਾ ਏ। ਤੇ ਮੇਰੇ ਪਾਤਸ਼ਾਹ ਨੇ ਇੱਥੇ ਵੀ ਦਰਸ਼ਨ ਦਿੱਤੇ। ਨਗਰ ਸ਼੍ਰੀ ਦੇ ਵਿੱਚ ਵੀ ਹਜ਼ੂਰ ਦਾ ਗੁਰੂ ਅਰਜਨ ਦੇਵ ਜੀ ਮਹਾਰਾਜ ਦਾ ਸਥਾਨ ਬਣਿਆ ਹੋਇਆ ਏ। ਨਗਰ ਸ਼੍ਰੀ ਵਾਲੇ ਵੀਰ ਪਰਮਜੀਤ ਸਿੰਘ ਜੀ, ਉਹਨਾਂ ਵੱਲੋਂ $50 ਸਪੈਸ਼ਲ ਇਨਾਮ ਇਸ ਢਾਡੀ ਜਥੇ ਨੂੰ ਭੇਟਾ ਕੀਤਾ ਗਿਆ। ਧੰਨਵਾਦ ਹੈ। ਮੇਰੇ ਸਤਿਗੁਰੂ ਹਾਜ਼ਰੀ ਦਰ ਤੇ ਪ੍ਰਵਾਨ ਕਰਨ, ਪਾਤਸ਼ਾਹ ਨਾਮ ਦੀ ਦਾਤ ਬਖਸ਼ਿਸ਼ ਕਰਨ ਜੀ। ਗੁਰੂ ਪਿਆਰੇ ਖਾਲਸਾ ਜੀ, ਜਿਹੜੀਆਂ ਸੰਗਤਾਂ ਨੇ ਉਹ ਹੈਰਾਨ ਨੇ। ਇਹ ਕਿੱਲਾ ਨਹੀਂ ਪੱਟਿਆ ਗਿਆ, ਇਹ ਤੇ ਗੱਲ ਕੁਝ ਹੋਰ ਹੈ। ਤੇ ਜਦੋਂ ਫਿਰ ਸੰਗਤਾਂ ਨੂੰ ਪਤਾ ਲੱਗਾ ਵੀ ਇਹ ਜਿਹੜੇ ਪਿੰਡ ਦੇ ਚੌਧਰੀ ਨੇ, ਇਹ ਗੁਰੂ ਸਾਹਿਬ ਜੀ ਦੇ ਨਾਲ ਆਡਾ ਲਾਇਆ ਸੀ, ਜਿਨ੍ਹਾਂ ਨੇ ਇਹ ਚਾਹੁੰਦੇ ਸਨ ਮਹਾਰਾਜ ਦੀ ਜੰਝ ਇਸੇ ਤਰ੍ਹਾਂ ਹੀ ਵਾਪਸ ਕੀਤੀ ਜਾਵੇ, ਕਿਉਂਕਿ ਸਖੀ ਸਰਵਰੀਏ ਨੇ ਭਾਈ ਕਿਸ਼ਨ ਚੰਦ ਸੇਠ ਨਹੀਂ ਸੀ ਚਾਹੁੰਦਾ ਆਪਣੇ ਮਨੋਂ ਮੇਰੀ ਬੇਟੀ ਦੀ ਆਈ ਹੋਈ ਜੰਝ ਮੁੜ ਜਾਵੇ। ਆਖੋ ਸਤਨਾਮ ਸ਼੍ਰੀ ਵਾਹਿਗੁਰੂ। ਦੁਨੀਆ ਤੇ ਕਦੇ ਇਹੋ ਜਿਹਾ ਨਾ ਹੋਇਆ ਤੇ ਨਾ ਹੋਵੇਗਾ। ਕਦੇ ਵੀ ਇਹ ਗੱਲ ਨਹੀਂ ਸੋਚੀ ਜਾ ਸਕਦੀ ਕਿ ਸੇਠ ਕਿਸ਼ਨ ਚੰਦ ਨਹੀਂ ਸੀ ਚਾਹੁੰਦਾ ਮੇਰੀ ਬੇਟੀ ਦੀ ਬਰਾਤ ਜਿਹੜੀ ਹੈ ਖਾਲੀ ਮੁੜ ਜਾਵੇ, ਮੇਰੀ ਬੇਟੀ ਵਿਆਹ ਤੋਂ ਬਿਨਾਂ ਘਰੇ ਰਹਿ ਜਾਵੇ ਤੇ ਦੂਸ਼ਣ ਲੱਗ ਜਾਣ। ਪਰ ਉਹ ਮਜਬੂਰ ਹੋ ਗਿਆ, ਕਿਉਂਕਿ ਇਲਾਕੇ ਦੇ ਚੌਧਰੀ, ਪਿੰਡ ਦੇ ਚੌਧਰੀਆਂ ਨੇ ਆ ਕੇ ਜ਼ੋਰ ਪਾ ਲਿਆ ਏ। ਕਹਿਣ ਲੱਗੇ ਕਿਸ਼ਨ ਚੰਦਾ, ਤੇਰਾ ਐਡਾ ਵੱਡਾ ਮਾਣ ਹੈ, ਪਿੰਡ ਤੋਂ ਲੈ ਕੇ ਇਲਾਕੇ ਤੱਕ ਸਰਕਾਰੇ ਦਰਬਾਰੇ ਤੇਰੀ ਚੱਲਦੀ ਹੈ, ਤੇ ਆ ਅਰਜਨ ਦੇਵ ਜਿਨ੍ਹਾਂ ਨੂੰ ਤੂੰ ਦਮਾਦ ਬਣਾ ਰਿਹਾ ਏ, ਭਾਵੇਂ ਸੋਢੀ ਸੁਲਤਾਨ ਨੇ, ਗੁਰੂ ਨੇ, ਪਰ ਇਹਨਾਂ ਨੇ ਉਹ ਜੰਝ ਲੈ ਕੇ ਨਹੀਂ ਆਈ ਜਿਹੜੀ ਤੂੰ ਮੰਗ ਕੀਤੀ ਸੀ। ਕਿ ਇਸ ਗੱਲ ਦੇ ਉੱਤੇ ਕਿਸ਼ਨ ਚੰਦ ਸੇਠ ਮਜਬੂਰ ਹੋ ਗਿਆ, ਕੁਝ ਕਹਿ ਨਹੀਂ ਸਕਿਆ, ਤੇ ਇਹਨਾਂ ਦੀਆਂ ਗੱਲਾਂ ਵਿੱਚ ਆ ਗਿਆ ਤੇ ਸ਼ਰਤ ਰੱਖ ਦਿੱਤੀ ਗਈ ਇਹ ਕਿੱਲਾ ਪੱਟਣ ਵਾਲੀ। ਪਿਆਰਿਓ, ਮਹਾਰਾਜ ਸੱਚੇ ਪਾਤਸ਼ਾਹ ਨੇ ਪੱਟ ਦਿੱਤਾ ਕਿੱਲਾ। ਜਬੇ ਬਾਣ ਲਾਗਿਓ ਤਬੇ ਰੋਸ ਜਾਗਿਓ। ਮਹਾਰਾਜ ਦਾ ਮਾਰਿਆ ਹੋਇਆ ਨੇਜਾ ਇਸ ਕਿੱਲੇ ਦੀਆਂ ਜੜ੍ਹਾਂ ਵਿੱਚ ਲੱਗਾ ਏ। ਸਤਿਗੁਰਾਂ ਨੇ ਇੱਕੋ ਹੁਲਾਰਾ ਮਾਰਿਆ, ਪੱਟ ਕੇ ਬਾਹਰ ਸੁੱਟ ਦਿੱਤਾ ਹੋਇਆ ਏ। ਸੰਗਤਾਂ ਹੈਰਾਨ ਨੇ ਬੜੀਆਂ। ਮਹਾਰਾਜ ਸੱਚੇ ਪਾਤਸ਼ਾਹ ਨੇ ਨਾਲ ਹੀ ਇੱਕ ਗੱਲ ਕਹਿ ਦਿੱਤੀ, ਕਹਿ ਲਗੇ ਆਪਣੇ ਪਿੰਡ ਦੀਆਂ ਜੜ੍ਹਾਂ ਆਪ ਹੀ ਪਟਾ ਲਈਆਂ ਹੋਈਆਂ ਨੇ। ਆਖੋ ਸਤਨਾਮ ਸ਼੍ਰੀ ਵਾਹਿਗੁਰੂ। ਜਿਹੜੇ ਘੋੜੇ ਤੇ ਸਵਾਰ ਸਨ ਪੰਚਮ ਪਾਤਸ਼ਾਹ, ਉਹ ਵੀ ਸਰੀਰ ਛੱਡ ਗਿਆ ਹੋਇਆ ਏ। ਮੇਰੇ ਸਤਿਕਾਰਯੋਗ ਭੈਣ ਜੀ, ਭੈਣ ਸੁਰਿੰਦਰ ਕੌਰ ਜੀ, ਦੇਖੋ ਜਿਨ੍ਹਾਂ ਦੇ ਮਨਾਂ ਨੂੰ ਚਾਹ, ਉਤਸ਼ਾਹ ਤੇ ਪਿਆਰ ਹੈ। ਭੈਣ ਸੁਰਿੰਦਰ ਕੌਰ ਜੀ ਮੇਰੀ ਛੋਟੀ ਭੈਣ, ਉਹਨਾਂ ਵੱਲੋਂ $100 ਸੁਲਤਾਨਪੁਰ ਲੋਧੀ ਵਾਲੇ ਢਾਡੀ ਜਥੇ ਨੂੰ ਭੇਟਾ ਕਰਕੇ ਗੁਰੂ ਕੀਆਂ ਖੁਸ਼ੀਆਂ ਆਪਣੀ ਝੋਲੀ 'ਚ ਪਵਾਈਆਂ ਨੇ। ਮੈਂ ਇੱਕ ਬੇਨਤੀ ਕਰ ਜਾਵਾਂ ਜਿਹੜੀ ਮੈਂ ਕਰਨੀ ਸੀ ਮੈਂ ਪਹਿਲਾਂ ਬੇਨਤੀ ਸੰਗਤ ਨੂੰ ਕਰਨ ਲੱਗਾ ਸੀ ਵੀ ਸੁਖਵਿੰਦਰ ਸਿੰਘ ਗਰੇਵਾਲ, ਉਹਦੇ ਨਾਲ ਦੇ ਸਾਥੀ ਤਾਂ ਸੱਜਣ ਉਹ ਤੁਹਾਡੇ ਜਾਣੇ ਪਹਿਚਾਣੇ ਨੇ, ਤੁਹਾਡੇ ਆਪਣੀਆਂ ਪਿੰਡਾਂ ਦੇ ਨੇ, ਤੇ ਅਸੀਂ ਤਾਂ ਤੁਹਾਡੇ ਪਿੰਡਾਂ ਦੇ ਨਹੀਂ। ਹੁਣ ਪੁੱਛੋਗੇ ਤੁਸੀਂ ਕਿਹੜੇ ਪਿੰਡਾਂ ਦੇ ਹੋ?
ਅਸੀਂ ਗੁਰੂ ਨਾਨਕ ਦੇ ਨਗਰ ਦੇ ਪਿੰਡਾਂ ਦੇ ਹਾਂ। ਸਤਿਗੁਰੂ ਤੇ ਕਿਰਪਾ ਕਰਨੀ ਵੀ ਤੁਸੀਂ ਧਿਆਨ ਕਿਤੇ ਨਾ ਹੋਵੇ ਗਰੇਵਾਲ ਦਾ ਹੀ ਰੱਖੀ ਜਾਵੋ। ਅਸੀਂ ਵੀ ਤੁਹਾਡੀ ਸੇਵਾ 'ਚ ਹਾਜ਼ਰ ਹਾਂ। ਪਰ ਗੁਰੂ ਕਿਆ ਸੰਗਤਾਂ ਨੇ ਤੇ ਚੜ੍ਹਦੀ ਕਲਾ ਕਰਾ ਛੱਡੀ ਹੋਈ ਹੈ। ਮੇਰੇ ਕਹਿਣ ਦੀ ਲੋੜ ਹੀ ਨਹੀਂ ਪਈ ਤੇ ਗੁਰੂ ਮਹਾਰਾਜ ਦੀ ਬੜੀ ਮਿਹਰਬਾਨੀ ਹੋ ਗਈ ਹੈ। ਗੁਰੂ ਪਿਆਰੇ ਖਾਲਸਾ ਜੀ, ਆਪਣੀ ਮਨ ਬਿਰਤੀ ਫਿਰ ਉੱਥੇ ਲਾ ਚਲੀਏ। ਸਤਿਗੁਰੂ ਗੁਰੂ ਅਰਜਨ ਦੇਵ ਜੀ ਮਹਾਰਾਜ ਜਿਸ ਘੋੜੇ ਤੇ ਅਸਵਾਰ ਸਨ, ਕਹਿੰਦੇ ਹਨ ਕਿ ਇਹਦੀ ਰੀੜ੍ਹ ਦੀ ਹੱਡੀ ਟੁੱਟ ਗਈ। ਘੋੜਾ ਡਿੱਗ ਪਿਆ ਹੋਇਆ ਏ, ਘੋੜਾ ਅਕਾਲ ਚਲਾਣਾ ਕਰ ਗਿਆ ਹੋਇਆ ਏ। ਮੇਰੇ ਸਤਿਗੁਰਾਂ ਨੇ ਫਿਰ ਸਾਫ਼ ਲਫ਼ਜ਼ਾਂ 'ਚ ਕਹਿ ਦਿੱਤਾ। ਕਹਿਣ ਲੱਗੇ ਲੋਕੀ ਤਾਂ ਆਪਣੇ ਨਗਰਾਂ ਦੀ ਸੁੱਖ ਮੰਗਦੇ ਨੇ, ਆਪਣੇ ਤੁਸੀਂ ਦਾ ਪਿੰਡ ਦੀ ਜੜ੍ਹਾਂ ਪਟਾਲੀਆਂ ਹੋਈਆਂ ਨੇ। ਤੇ ਨਾਲੇ ਹਜ਼ੂਰ ਕਹਿੰਦੇ ਅੱਗੇ ਤੁਸੀਂ ਕਹਿੰਦੇ ਸੀ ਜੇ ਕਿੱਲਾ ਪੱਟੋਗੇ ਤੇ ਤਾਂ ਫੇਰੇ ਦਿਆਂਗੇ। ਮੇਰੇ ਹਜ਼ੂਰ ਗੁਰੂ ਅਰਜਨ ਦੇਵ ਜੀ ਮਹਾਰਾਜ ਸ਼ਾਂਤੀ ਦੇ ਪੁੰਜ ਅੱਜ ਰੋਹ ਵਿੱਚ ਆਏ ਨੇ। ਹਜ਼ੂਰ ਕਹਿੰਦੇ ਨੇ ਹੁਣ ਜੋ ਮਰਜ਼ੀ ਕਰੋ, ਅਸੀਂ ਫੇਰੇ ਲੈਣੇ ਹੀ ਨਹੀਂ। ਤੁਹਾਡੀ ਬੇਟੀ ਨਾਲ ਸਾਨੂੰ ਵਿਆਹ ਨਹੀਂ ਕਰਾਉਣਾ, ਅਸੀਂ ਚੱਲੇ ਹਾਂ। ਹਜ਼ੂਰ ਸਤਿਗੁਰਾਂ ਨੇ ਕਹਿ ਦਿੱਤਾ ਉਸ ਟਾਈਮ ਦੇ ਉੱਤੇ ਬਰਾਤ ਨੂੰ। ਜੰਜ ਦੇ ਸਾਥੀਆਂ ਨੂੰ ਸੁਨੇਹਾ ਭੇਜ ਦਿੱਤਾ, ਕਹਿੰਦੇ ਕਰ ਲਓ ਤਿਆਰੀਆਂ, ਅਸੀਂ ਵਾਪਸ ਜਾ ਰਹੇ ਹਾਂ। ਜਦੋਂ ਇੰਨੀ ਗੱਲ ਕਹੀ, ਜਿੱਥੇ ਨਗਰ ਦੀਆਂ ਸੰਗਤਾਂ ਨੂੰ ਪਤਾ ਲੱਗਾ, ਉੱਥੇ ਮਾਤਾ ਗੰਗਾ ਦੀਆਂ ਸਹੇਲੀਆਂ ਨੂੰ ਵੀ ਪਤਾ ਲੱਗ ਗਿਆ ਵੀ ਮਹਾਰਾਜ ਤੇ ਛੱਡ ਕੇ ਜਾ ਰਹੇ ਨੇ। ਭੱਜੀਆਂ ਨੇ ਜਾ ਕੇ ਮਾਤਾ ਗੰਗਾ ਨੂੰ ਕਹਿਣ ਲੱਗੀਆਂ ਨੇ, ਕਹਿਣ ਲੱਗੀਆਂ ਗੰਗਾ ਅਨਰਥ ਹੋ ਚਲਿਆ ਏ। ਤੇ ਬੜੀ ਹੈਰਾਨ ਹੈ ਗੰਗਾ, ਕਹਿਣ ਲੱਗੇ ਅਨਰਥ ਕਿਉਂ ਹੋ ਚਲਿਆ ਏ? ਮੇਰਾ ਤੇ ਵਿਆਹ ਰੱਖਿਆ ਹੋਇਆ ਏ। ਗੁਰੂ ਅਰਜਨ ਦੇਵ ਜੀ ਮਹਾਰਾਜ ਮੇਰੇ ਲਾਵਾਂ ਫੇਰੇ ਹੋਣੇ, ਆਨੰਦ ਕਾਰਜ ਹੋਣਾ ਏ। ਤੇ ਅਨਰਥ ਕਾਹਦਾ? ਕਹਿਣ ਲੱਗੇ ਵੀ ਸਾਰੀ ਕਹਾਣੀ ਦੱਸ ਦਿੱਤੀ, ਇੱਦਾਂ ਕੀਤੀ ਪਿੰਡ ਦੇ ਚੌਧਰੀਆਂ ਨੇ। ਮਹਾਰਾਜ ਨੇ ਕਹਿ ਦਿੱਤਾ ਅਸੀਂ ਵਿਆਹ ਨਹੀਂ ਕਰਾਉਣ, ਅਸੀਂ ਜਾ ਰਹੇ ਹਾਂ। ਕਹਿਣ ਲੱਗੇ ਹੁਣ ਇੱਕੋ ਹੀ ਗੱਲ ਬਣ ਸਕਦੀ ਹੈ, ਜੇ ਤੂੰ ਹੁੜ ਜੀ ਤੂੰ ਹਿੰਮਤ ਕਰ ਲਵੇਂ, ਅਸੀਂ ਤੇਰੇ ਨਾਲ ਆ। ਜਿਹੜੀਆਂ ਨਾਲ ਸਹੇਲੀਆਂ ਸਨ ਉਹ ਮਾਂ ਗੰਗਾ ਨੂੰ ਕਹਿਣ ਲੱਗੀਆਂ ਨੇ, ਕਹਿਣ ਲੱਗਿਆ ਗੰਗਾ ਤੇਰੇ ਨਾਲ ਅਸੀਂ ਆ, ਥੋੜ੍ਹੀ ਜਿਹੀ ਹਿੰਮਤ ਕਰ ਲੈ, ਉੱਠਣਾ ਕਰ, ਚਲੀਏ ਗੁਰੂ ਅਰਜਨ ਦੇਵ ਜੀ ਮਹਾਰਾਜ ਦੇ ਕੋਲ। ਤੂੰ ਜਾਂਦਿਆਂ ਚਰਨ ਫੜ ਲਵੇਂ। ਅਸੀਂ ਬੇਨਤੀ ਕਰਦੇ ਹਾਂ ਕਿ ਸਤਿਗੁਰੂ ਜੀ ਬਖਸ਼ਣਹਾਰ ਨੇ ਕਿਰਪਾ ਕਰ ਦੇਣਗੇ। ਆਓ ਉਸ ਸਮੇਂ ਦਾ ਸੀਨ ਤੁਹਾਡੀ ਸੇਵਾ 'ਚ ਤੁਹਾਡੀ ਜਥਾ ਭੇਟਾ ਕਰਨ ਲੱਗਾ ਏ। ਸਤਿਗੁਰੂ ਗੁਰੂ ਅਰਜਨ ਦੇਵ ਜੀ ਮਹਾਰਾਜ ਦੇ ਕੋਲ ਮਾਤਾ ਗੰਗਾ ਸਹੇਲੀਆਂ ਦੇ ਸਮੇਤ ਪਹੁੰਚੀ। ਹਜ਼ੂਰ ਦੇ ਫੜਲੇ ਜਾ ਕੇ ਚਰਨ ਤੇ ਮੱਥਾ ਰੱਖ ਚਰਨਾਂ ਦੇ ਉੱਤੇ ਰੱਖ ਦਿੱਤਾ ਹੋਇਆ ਏ। ਨੈਣਾਂ ਦੇ ਵਿੱਚੋਂ ਹੰਝੂ ਵਗਦੇ ਜਾ ਰਹੇ ਨੇ। ਤੇ ਜਿਹੜੀਆਂ ਮਾਤਾ ਗੰਗਾ ਦੀਆਂ ਸਹੇਲੀਆਂ ਨੇ ਉਹ ਹੱਥ ਜੋੜ ਕੇ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਨੂੰ ਬੇਨਤੀ ਇਉਂ ਕਰ ਰਹੀਆਂ ਜੀ।
ਸਤਿਕਾਰਯੋਗ ਪਿਆਰੇ ਗੁਰੂ ਸਵਾਰੇ ਖਾਲਸਾ ਜੀ, ਅਲੋਕਾਰ ਗੱਲ ਹੋ ਗਈ। ਮਾਂ ਗੰਗਾ ਨੇ ਗੁਰੂ ਅਰਜਨ ਦੇਵ ਜੀ ਮਹਾਰਾਜ ਦੇ ਪਾਵਨ ਚਰਨ ਫੜ ਲਏ ਨੇ, ਸੀਸ ਧਰ ਦਿੱਤਾ ਏ, ਵਿਰਾਗ ਦੇ ਹੰਝੂਆਂ ਨਾਲ ਸਤਿਗੁਰਾਂ ਦੇ ਚਰਨ ਧੋ ਦਿੱਤੇ ਨੇ। ਜਿਹੜੀਆਂ ਇਸ ਗੰਗਾ ਦੇ ਨਾਲ ਆਈਆਂ ਸਹੇਲੀਆਂ, ਉਹਨਾਂ ਨੇ ਹੱਥ ਜੋੜ ਕੇ ਬੇਨਤੀ ਕਰਤੀ, ਪਾਤਸ਼ਾਹ ਆ ਨਜ਼ਰ ਮਾਰ ਕੇ ਤੱਕ ਲਓ, ਸਾਡੀ ਭੈਣ ਗੰਗਾ ਤੁਹਾਡੇ ਚਰਨਾਂ ਦੇ ਉੱਤੇ ਸੀਸ ਧਰ ਕੇ ਰੋ ਰਹੀ ਹੈ, ਕਿਉਂਕਿ ਤੁਸਾਂ ਨੇ ਕਹਿ ਦਿੱਤਾ ਸੀ ਛੱਡ ਕੇ ਚਲੇ ਜਾ ਰਹੇ ਹਾਂ। ਹਜ਼ੂਰ ਕਹਿੰਦੇ ਵੀ ਸਾਡੇ ਨਾਲ ਕੀਤਾ ਇਹੋ ਕੁਝ, ਇਹ ਵਿਧਾਨਾ ਇਹ ਹੋਣਾ ਚਾਹੀਦਾ ਹੈ, ਇਹ ਕੁਝ ਕੀਤਾ ਜਾਣਾ ਚਾਹੀਦਾ, ਅਸੀਂ ਕਿਸੇ ਨੇ ਜ਼ਿਆਦਤੀ ਨਹੀਂ ਕਰ ਰਹੇ। ਚੱਲ ਕੇ ਸਾਨੂੰ ਦੱਸੋ, ਕਿੱਲਾ ਪਟਣਾ ਕਹਿ ਕੇ ਤੇ ਕਿੱਡਾ ਵੱਡਾ ਧੋਖਾ ਕੀਤਾ ਗਿਆ, ਕਿਸੇ ਰੁੱਖ ਨੂੰ ਕੱਟ ਕੇ ਉਹਦਾ ਕਿੱਲਾ ਬਣਾ ਦਿੱਤਾ ਏ। ਇਹ ਤਾਂ ਗੁਰੂ ਨਾਨਕ ਦੀ ਮਿਹਰਬਾਨੀ ਸੀ ਨਾ, ਕਿਰਪਾ ਸੀ, ਅਸੀਂ ਕਿੱਲਾ ਪੱਟ ਦਿੱਤਾ ਏ। ਕਹਿ ਲੱਗੇ ਹੋਰ ਕੀ ਹੁੰਦਾ, ਨਾਲੇ ਤੇ ਉਹਦੀ ਬੇਇੱਜ਼ਤੀ ਹੁੰਦੀ, ਨਾਲੇ ਉਹਨੂੰ ਖਾਲੀ ਮੋੜਿਆ ਜਾਂਦਾ। ਅੱਜ ਅਸੀਂ ਆਪ ਤੁਹਾਨੂੰ ਜਵਾਬ ਦੇ ਰਹੇ ਹਾਂ। ਕਹਿਣ ਲੱਗੇ ਸਾਡਾ ਤੇ ਘੋੜਾ ਵੀ ਸ਼ਹੀਦ ਹੋ ਗਿਆ ਏ, ਅਕਾਲ ਚਲਾਣਾ ਕਰ ਗਿਆ ਹੋਇਆ, ਕਿਹੜਾ ਕਿਹੜਾ ਸਾਡੇ ਨਾਲ ਘੱਟ ਕੀਤੀ। ਹੁਣ ਇਹਨਾਂ ਭੈਣਾਂ ਦੇ ਹੱਥ ਜੁੜੇ ਹੋਏ ਨੇ ਤੇ ਮਾਂ ਗੰਗਾ ਨੇ ਮੁਖ ਉੱਚਾ ਕੀਤਾ। ਕਹਿਣ ਲੱਗੀ ਪਾਤਸ਼ਾਹ ਮੇਰਾ ਜਿਹੜਾ ਕਸੂਰ ਹੋਵੇ ਉਹ ਮੇਰੀ ਝੋਲੀ 'ਚ ਪਾ ਦਿਓ। ਮਾਤਾ ਗੰਗਾ ਨੇ ਇੰਨੀ ਗੱਲ ਕਹਿੰਦਿਆਂ ਆਪਣੀ ਝੋਲੀ ਅੱਗੇ ਕਰ ਦਿੱਤੀ। ਮਹਾਰਾਜ ਮੈਂ ਤਾਂ ਕੋਈ ਕਸੂਰ ਨਹੀਂ ਨਾ ਕੀਤਾ, ਮੈਂ ਤਾਂ ਬੇਕਸੂਰ ਹਾਂ, ਤੇ ਬੇਕਸੂਰ ਨੂੰ ਕੋਈ ਸਜ਼ਾ ਨਹੀਂ ਮਿਲਣੀ ਚਾਹੀਦੀ। ਤੇ ਕੋਲ ਸਹੇਲੀਆਂ ਨੇ ਕਹਿ ਦਿੱਤਾ, ਸਤਿਗੁਰੂ ਭਾਵੇਂ ਕੁਝ ਵੀ ਹੋ ਗਿਆ ਏ, ਤੁਸੀਂ ਗੰਗਾ ਨੂੰ ਆਪਣੇ ਚਰਨੀ ਜ਼ਰੂਰ ਲਾ ਲਵੋ, ਆਪਣੇ ਚਰਨਾਂ ਦੀ ਦਾਸੀ ਬਣਾ ਲਵੋ। ਇਹ ਸਾਡੀ ਵੀ ਰਿਕਵੈਸਟ ਹੈ ਤੁਹਾਨੂੰ। ਜਦੋਂ ਇੰਨੀ ਗੱਲ ਕਹੀ ਤੇ ਹਜ਼ੂਰ ਕੁਝ ਨਰਮ ਹੋਏ ਨੇ। ਮਾਂ ਗੰਗਾ ਨੇ ਇੱਕ ਗੱਲ ਕਹਿ ਦਿੱਤੀ ਹੈ, ਕਹਿਣ ਲੱਗੀ ਪਾਤਸ਼ਾਹ ਮੇਰਾ ਕੋਈ ਕਸੂਰ ਨਹੀਂ ਤੇ ਨਾ ਮੇਰੇ ਮਾਪਿਆਂ ਦਾ, ਇਹ ਤੇ ਜਿਹੜੇ ਸਨ ਚੌਧਰੀ, ਇਹ ਉਹਨਾਂ ਦੀ ਚੁੱਕਣਾ ਨੇ ਇੰਨਾ ਵੱਡਾ ਕੰਮ ਕਰ ਦਿੱਤਾ। ਹੁਣ ਕਿਰਪਾ ਕਰਦੇ ਨਹੀਂ ਕਰੋ। ਮੈਂ ਬੇਨਤੀ ਇੱਕ ਸੰਗਤ ਨੂੰ ਕਰਾਂ, ਸਾਡੇ 15-20 ਮਿੰਟ ਹੀ ਟਾਈਮ ਰਹਿ ਗਿਆ ਹੋਇਆ ਤੇ 2 ਆਈਟਮਾਂ ਤੁਹਾਡੀ ਸੇਵਾ 'ਚ ਕਹਿ ਦੇਣੀਆਂ ਨੇ, ਜਿਹੜੀਆਂ ਜ਼ਰੂਰੀ ਕਹਿਣੀਆਂ ਨੇ, ਕਿਉਂਕਿ ਮਾਤਾ ਗੰਗਾ ਦੇ ਨਾਲ ਗੁਰੂ ਅਰਜਨ ਦੇਵ ਜੀ ਦੇ ਵਿਆਹ ਦਾ ਜੇ ਦ੍ਰਿਸ਼ ਤੁਹਾਡੀ ਸੇਵਾ 'ਚ ਨਾ ਰੱਖਿਆ ਤੇ ਗੱਲ ਅਧੂਰੀ ਰਹਿ ਜਾਣੀ ਹੈ। ਤੇ ਜਦੋਂ ਤੁਸੀਂ ਵੀ ਘਰੇ ਗਏ ਤੇ ਤੁਸੀਂ ਵੀ ਆਪਣੇ ਮਨ 'ਚ ਵਿਚਾਰ ਕਰਨੀ ਹੈ ਵੀ ਸਾਰਾ ਕੁਝ ਸੁਣ ਲਿਆ, ਪਰ ਗੁਰੂ ਅਰਜਨ ਦੇਵ ਮਹਾਰਾਜ ਦੇ ਮਾਂ ਗੰਗਾ ਦੇ ਫੇਰਿਆਂ ਦੀ ਗੱਲ ਨਹੀਂ ਸੁਣੀ। ਉਹ ਤੋਂ ਬਾਅਦ ਕੀ ਕੁਝ ਹੋਇਆ, ਮਨ 'ਚ ਗੱਲ ਦਾ ਖਿਆਲ ਰਹਿ ਜਾ ਕਰਦਾ ਹੈ। ਬਸ 15-20 ਮਿੰਟ ਦਾ ਟਾਈਮ ਹੈ, ਇੰਨੇ 'ਚ 2 ਆਈਟਮਾਂ ਭੇਟਾ ਕਰਕੇ ਖਿਮਾਂ ਦੀ ਜਾਤ ਹੋ ਜਾਣਾ ਹੈ। ਗੁਰੂ ਪਿਆਰੇ ਖਾਲਸਾ ਜੀ, ਹਜ਼ੂਰ ਕੋ ਜਨਮ ਹੋਏ ਨੇ, ਉਸ ਟਾਈਮ ਦੇ ਉੱਤੇ ਆਖਿਆ ਗੰਗਾ ਕਸੂਰ ਤੇ ਤੇਰਾ ਕੋਈ ਨਹੀਂ। ਹੁਣ ਤੇਰਾ ਜਿਹੜਾ ਪਿਆਰ ਹੈ, ਤੇਰੇ ਵਿਰਾਗ ਵਿੱਚ ਵਗਦੇ ਹੋਏ ਹੰਝੂ ਸਾਨੂੰ ਮਜਬੂਰ ਕਰ ਰਹੇ ਨੇ। ਇਹ ਗੱਲ ਜ਼ਰੂਰ ਹੋ ਜਾਵੇ, ਅਸੀਂ ਤੇਰੇ ਨਾਲ ਜ਼ਰੂਰ ਸ਼ਾਦੀ ਕਰਾਵਾਂਗੇ, ਆਨੰਦ ਕਾਰਜ ਕਰਾਵਾਂਗੇ। ਉਸ ਟਾਈਮ ਦੇ ਉੱਤੇ ਸੁਨੇਹਾ ਦੇ ਦਿੱਤਾ ਜਾ ਕੇ ਕਿਸ਼ਨ ਚੰਦ ਸੇਠ ਸਮੇਤ ਸਾਰੀ ਪੰਚਾਇਤ ਨੂੰ ਪਤਾ ਲੱਗ ਗਿਆ। ਸਾਰਿਆਂ ਦੇ ਮੂੰਹ ਜਿਹੜੇ ਲਟਕੇ ਹੋਏ ਸਨ, ਰੰਗ ਉੱਡੇ ਹੋਏ ਸਨ। ਹੁਣ ਪਤਾ ਨਹੀਂ ਕੀ ਬਣੇਗਾ। ਮਹਾਰਾਜ ਨੇ ਜਵਾਬ ਦੇ ਦਿੱਤਾ ਹੈ। ਇਹਨਾਂ ਦੇ ਚਿਹਰਿਆਂ ਤੇ ਲਾਲੀਆਂ ਆ ਗਈਆਂ ਤੇ ਆਨੰਦ ਕਾਰਜ ਦੀਆਂ ਤਿਆਰੀਆਂ ਹੋਣ ਲੱਗ ਪਈਆਂ। ਮੈਂ ਬੇਨਤੀ ਕਰਾਂ ਸੰਗਤਾਂ ਨੂੰ, ਸ਼੍ਰੀ ਗੁਰੂ ਰਾਮਦਾਸ ਮਹਾਰਾਜ ਦੇ ਉਚਾਰਨ ਕੀਤੇ ਸੋਈ ਰਾਗ ਵਿੱਚ 4 ਲਾਵਾਂ ਜਿਨ੍ਹਾਂ ਦੇ ਨਾਲ ਆਨੰਦ ਕਾਰਜ ਹੋਇਆ ਕਰਦੇ ਨੇ। ਇਤਿਹਾਸ ਦੇ ਪੰਨੇ ਕਹਿੰਦੇ ਨੇ ਇਹ ਪਹਿਲਾ ਆਨੰਦ ਕਾਰਜ ਇਸ ਮਾਊ ਸਾਹਿਬ ਦੀ ਪਾਵਨ ਧਰਤੀ ਉੱਤੇ ਸਤਿਗੁਰੂ ਗੁਰੂ ਅਰਜਨ ਦੇਵ ਜੀ ਮਹਾਰਾਜ ਦਾ ਹੋਇਆ। ਕਿਤੇ ਦਰਸ਼ਨ ਕਰਨ ਜਾਓ ਮਾਊ ਸਾਹਿਬ, ਉਹਨਾਂ ਨੇ ਮੋਟੇ ਅੱਖਰਾਂ 'ਚ ਲਿਖ ਕੇ ਲਾ ਦਿੱਤਾ ਹੋਇਆ ਏ ਵੀ ਲਾਵਾਂ ਦੇ ਨਾਲ ਪਹਿਲਾ ਆਨੰਦ ਕਾਰਜ ਗੁਰੂ ਅਰਜਨ ਦੇਵ ਜੀ ਮਹਾਰਾਜ ਦਾ ਇਸੇ ਥਾਂ ਦੇ ਉੱਤੇ ਹੋਇਆ ਏ। ਸਤਿਕਾਰਯੋਗ ਪਿਆਰੇ ਖਾਲਸਾ ਜੀ, ਸਾਰੇ ਪਾਸੇ ਸਾਰਿਆਂ ਨੂੰ ਖੁਸ਼ੀਆਂ ਚੜ੍ਹੀਆਂ ਹੋਈਆਂ ਨੇ। ਗੁਰੂ ਅਰਜਨ ਦੇਵ ਜੀ ਮਹਾਰਾਜ ਨੇ ਬਚਨ ਕੀਤਾ ਏ ਨਾਲ ਦੇ ਜਾਨੀਆਂ ਨੂੰ, ਕਹਿ ਲੱਗੇ ਵੀ ਹੁਣ ਸਾਰਿਆਂ ਨਾਲ ਪ੍ਰੇਮ ਬਣ ਗਿਆ ਏ, ਜਾਣਾ ਆਪਾਂ ਇਸੇ ਤਰ੍ਹਾਂ ਨਹੀਂ। ਹੁਣ ਵਿਆਹ ਵੀ ਹੋਵੇਗਾ, ਗੰਗਾ ਨੂੰ ਨਾਲ ਲੈ ਕੇ ਫਿਰ ਅੰਮ੍ਰਿਤਸਰ ਨੂੰ ਜਾਵਾਂਗੇ। ਇੱਧਰਲੇ ਬੰਨੇ ਜਿੱਥੇ ਜਾਨੀਆਂ ਨੂੰ ਚਾਅ ਚੜ੍ਹ ਗਏ ਨੇ, ਕਹਿਣ ਲੱਗੇ ਮਹਾਰਾਜ ਸਾਡਾ ਤੇ ਮਨ ਆਪਣਾ ਬੜਾ ਹੈਰਾਨ ਪਰੇਸ਼ਾਨ ਹੋ ਗਿਆ ਸੀ, ਬੜੀ ਕਿਰਪਾ ਕੀਤੀ ਤੁਸਾਂ ਨੇ ਇਹ ਕਾਰਜ ਕਰ ਦਿੱਤਾ ਏ, ਇਹਨਾਂ ਨੂੰ ਮਾਫ ਕਰ ਦਿੱਤਾ ਹੋਇਆ ਏ, ਬਹੁਤ ਚੰਗਾ ਹੋ ਗਿਆ ਹੋਇਆ ਏ। ਆਨੰਦ ਕਾਰਜ ਦੀਆਂ ਤਿਆਰੀਆਂ ਹੋਣ ਲੱਗ ਪਈਆਂ ਹੋਈਆਂ ਨੇ। ਸਤਿਗੁਰੂ ਗੁਰੂ ਅਰਜਨ ਦੇਵ ਜੀ ਮਹਾਰਾਜ ਕਹਿੰਦੇ ਨੇ ਕਿ ਵਾਪਸ ਜਾ ਕੇ ਜਲ ਪਾਣੀ ਛਕ ਕੇ ਆਨੰਦ ਦੇ ਨਾਲ ਤਿਆਰ ਹੋ ਕੇ ਵਾਪਸ ਮੁੜੇ ਆਏ ਨੇ। ਮਾਂ ਗੰਗਾ ਜਿਹੜੀ ਵਾਪਸ ਮੁੜੀ ਸੀ, ਉਹਨੇ ਜਾ ਕੇ ਮਾਪਿਆਂ ਨੂੰ ਮਿਲੀ ਹੈ, ਜੋ ਕੁਝ ਜਲ ਪਾਣੀ ਛਕਣਾ ਸੀ ਦੁਬਾਰਾ ਫਿਰ ਰੈਡੀ ਹੋ ਕੇ ਆਏ ਨੇ ਵਾਪਸ। ਆਓ ਜੀ ਸਰਵਣ ਕਰਿਓ। ਉਸ ਟਾਈਮ ਦੇ ਉੱਤੇ ਉਹਨਾਂ 4 ਲਾਵਾਂ ਦਾ ਕਰਕੇ ਪਾਠ, ਜਿਵੇਂ ਮੇਰੇ ਸਤਿਗੁਰੂ ਗੁਰੂ ਅਰਜਨ ਦੇਵ ਜੀ ਮਹਾਰਾਜ ਸਤਿਕਾਰਯੋਗ ਮਾਤਾ ਮਾਂ ਗੰਗਾ ਦੇ ਆਨੰਦ ਕਾਰਜ ਲਾਵਾਂ
ਫੇਰੇ ਹੋਏ ਨੇ ਉਹਨਾਂ ਦਾ ਸੀਨ ਤੁਹਾਡੀ ਸੇਵਾ 'ਚ ਮੇਰੇ ਵੀਰ ਕੁਲਦੀਪ ਸਿੰਘ ਜੀ ਕੋਮਲ, ਨਵਾਂ ਪਿੰਡ ਦੋਨੇਵਾਲ ਵਾਲੇ, ਸਰੰਗੀ ਮਾਸਟਰ ਭਾਈ ਸੀਤਲ ਸਿੰਘ ਜੀ ਸੀਤਲ, ਨਵੇਂ ਠੱਟੇ ਸੁਲਤਾਨਪੁਰ ਲੋਧੀ ਜ਼ਿਲ੍ਹਾ ਕਪੂਰਥਲਾ ਵਾਲੇ, ਭਾਈ ਪਲਵਿੰਦਰ ਸਿੰਘ ਜੀ ਪ੍ਰੇਮੀ ਪਿੰਡ ਲੋਹਾਰਾ ਤੇ ਜ਼ਿਲ੍ਹਾ ਲੁਧਿਆਣਾ ਵਾਲੇ, ਗਿਆਨੀ ਹਰਜਿੰਦਰ ਸਿੰਘ ਫੱਕਰ ਸੁਲਤਾਨਪੁਰ ਲੋਧੀ ਵਾਲਿਆਂ ਦਾ ਪੰਥਕ ਢਾਡੀ ਜਥਾ, ਉਸ ਸਮੇਂ ਦਾ ਸ਼ਾਨਾ ਮੱਤਾ ਤੇ ਖੁਸ਼ੀਆਂ ਭਰਿਆ ਸੀਨ ਇਹੋ ਬਿਆਨ ਕਰ ਰਿਹਾ ਜੀ।
ਸਿੰਘਾਂ ਦੇ ਫੇਰੇ। ਜਿਹੜੇ ਚੌਧਰੀ ਸਨ ਨਾ ਬਹੁਤਾ ਜ਼ਿਆਦਾ ਆਪਣਾ ਮਾਣ ਰਖਾਉਂਦੇ ਫਿਰਦੇ ਵੀ ਅਸੀਂ ਤਾਂ ਗੁਰੂ ਅਰਜਨ ਦੇਵ ਦੀ ਬਰਾਤ ਜਿਹੜੀ ਵਾਪਸ ਕਰਦੇ ਨਹੀਂ ਹੈ, ਉਹ ਮੂੰਹ ਲਟਕਾ ਕੇ ਬੈਠੇ ਨੇ। ਤੇ ਹੁਣ ਮਹਾਰਾਜ ਸੱਚੇ ਪਾਤਸ਼ਾਹ ਦੇ ਜਦੋਂ ਆਨੰਦ ਕਾਰਜ ਹੋ ਗਿਆ, ਮੈਂ ਇੱਕ ਆਨੰਦ ਕਾਰਜ ਬਾਰੇ ਵੀ ਬੇਨਤੀ ਕਰ ਜਾਵਾਂ। ਬਾਕੀ ਆਪੋ ਆਪਣੇ ਧਰਮਾਂ ਦੇ ਅੰਦਰ ਇਸ ਵਿਆਹ ਕਾਰਜ ਜਿਹੜੀ ਵਿਧੀ ਹੈ ਨਾ, ਵਿਧੀ ਇਹਦੇ ਵੱਖਰੇ ਵੱਖਰੇ ਨਾਮ ਨੇ। ਅਸਲ ਵਿੱਚ ਹਿੰਦੂ ਰੀਤੀ ਦੇ ਮੁਤਾਬਕ ਇਸ ਨੂੰ ਵਿਆਹ ਕਿਹਾ ਜਾਂਦਾ ਹੈ, ਵਿਵਾਹ ਵੀ ਕਿਹਾ ਜਾਂਦਾ ਹੈ। ਇਹ ਲਫ਼ਜ਼ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਪਾਵਨ ਸਰੂਪ ਵਿੱਚ ਵੀ ਆਇਆ ਹੈ। ਸਾਡੇ ਮੁਸਲਮਾਨੀ ਧਰਮ ਜਿਹੜਾ ਆਪਣੇ ਨੇੜੇ ਦਾ ਹੀ ਹੈ, ਇਕੱਠੇ ਰਹਿੰਦੇ ਆਪਾਂ ਸਾਰੇ ਹਿੰਦੂ ਮੁਸਲਮਾਨ ਸਿੱਖ ਈਸਾਈ ਆਪਸ ਦੇ ਵਿੱਚ ਭਾਈ ਭਾਈ। ਸਮਾਗਮ ਦੀ ਹਾਜ਼ਰੀ ਭਰਦਿਆਂ ਹੋਇਆ ਭਾਈ ਮਨਪ੍ਰੀਤ ਸਿੰਘ ਜੀ ਬਾਛੀ ਨਗਰ ਬੀੜ ਬੰਸੀਆਂ, ਜਿਸ ਨਗਰ ਤੋਂ ਮਹਾਂਪੁਰਸ਼ ਹੋਏ ਨੇ ਜਿਹੜੇ ਗੁਰੂ ਅਰਜਨ ਦੇਵ ਜੀ ਮਹਾਰਾਜ ਦੇ ਪਰਮ ਸੇਵਕ ਸਨ, ਉਸ ਨਗਰ ਤੋਂ ਵੀਰ ਅਵਤਾਰ ਸਿੰਘ ਜੀ ਬਾਛੀ ਦੇ ਨਾਮ ਦੇ ਉੱਤੇ $20 ਮੇਰੇ ਸਤਿਕਾਰਯੋਗ ਭੈਣ ਜੀ ਭੇਟਾ ਕਰਕੇ ਗਏ ਨੇ। ਧੰਨਵਾਦ ਸਤਿਗੁਰੂ ਹਾਜ਼ਰੀ ਦਰ ਤੇ ਪ੍ਰਵਾਨ ਕਰਨ। ਇੱਕ ਮੇਰੇ ਸਤਿਕਾਰਯੋਗ ਮਾਤਾ ਜੀ ਆਪਣੇ ਪਰਿਵਾਰ ਦੀ ਕਿਰਤ ਕਮਾਈ, ਆਪਣੇ 9 ਪੁੱਤਰਾਂ ਦੀਆਂ ਕਿਰਤ ਕਮਾਈਆਂ ਤੇ ਆਪਣੇ ਪੋਤੇ ਪੋਤਰੀਆਂ ਉਹਨਾਂ ਦੀਆਂ ਕਿਰਤ ਕਮਾਈਆਂ ਨੂੰ ਸਫਲ ਕਰਦਿਆਂ ਹੋਇਆ। ਵੇਖੋ ਉਹਦੇ ਮਨ 'ਚ ਏਡੀ ਵੱਡੀ ਵਿਚਾਰ ਹੈ। ਉਹ ਸਾਰਿਆਂ ਦੀਆਂ ਕਿਰਤ ਕਮਾਈਆਂ ਨੂੰ ਸਫਲ ਕਰਦਿਆਂ ਹੋਇਆ ਸਤਿਕਾਰਯੋਗ ਮਾਤਾ ਜੀ ਇਸ ਢਾਡੀ ਜਥੇ ਨੂੰ $21 ਬਤੌਰੇ ਪਿਆਰ ਦੇ ਆਪਣੇ ਦਿਲ ਦੀਆਂ ਗਹਿਰਾਈਆਂ 'ਚੋਂ ਪਿਆਰ ਬਖਸ਼ਿਸ਼ ਕਰਕੇ ਗਏ ਨੇ। ਧੰਨਵਾਦ ਹੈ। ਸਤਿਗੁਰੂ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਦਾ ਇਹੋ ਜਿਹੀਆਂ ਸਤਿਕਾਰਯੋਗ ਮਾਤਾਵਾਂ ਨੂੰ ਇੱਕ ਸੰਦੇਸ਼ ਸੀ, ਮਾਈਆਂ ਰੱਬ ਰਜ਼ਾਈਆਂ। ਜਿਹਨਾਂ ਮਾਈਆਂ ਦੇ ਮਨਾਂ ਅੰਦਰ ਪਿਆਰ ਹੋਇਆ ਕਰਦਾ ਏ, ਉਹ ਪਿਆਰ ਆਪਣਾ ਸਾਰਿਆਂ ਨੂੰ ਵੰਡਿਆ ਕਰਦੇ ਨੇ। ਮੈਂ ਬੇਨਤੀ ਕਰ ਜਾਵਾਂ, ਗੁਲਾਬ ਦਾ ਫੁੱਲ ਜਾਂ ਗੇਂਦੇ ਦਾ ਫੁੱਲ ਵਾਜਾ ਕਿਸੇ ਨੂੰ ਨਹੀਂ ਮਾਰਦਾ ਵੀ ਆ ਕੇ ਖੁਸ਼ਬੂ ਲੈ ਜਾਵੋ, ਆਪਾਂ ਆਪ ਹੀ ਉਹਦੇ ਕੋਲ ਜਾਂਦੇ ਆ। ਮਾਂ ਜਿਹੜੀ ਹੋਇਆ ਕਰਦੀ ਆ ਉਹ ਸਾਰਿਆਂ ਨੂੰ ਪਿਆਰ ਵੰਡਦੀ ਆ, ਉਹਦੇ ਵਾਸਤੇ ਕੋਈ ਬੇਗਾਨਾ ਹੋਇਆ ਨਹੀਂ ਕਰਦਾ। ਮਾਤਾ ਜੀ ਵੱਲੋਂ $21 ਭੇਟਾ ਕੀਤੇ ਗਿਆ। ਧੰਨਵਾਦ ਸਤਿਗੁਰੂ ਹਾਜ਼ਰੀ ਦਰ ਤੇ ਪ੍ਰਵਾਨ ਕਰਨ ਜੀ। ਗੁਰੂ ਪਿਆਰੇ ਖਾਲਸਾ ਜੀ, ਇਹ ਦਲਬਨੇ ਜਿਹੜੇ ਚੌਧਰੀ ਸਨ ਹੁਣ ਮੂੰਹ ਨੀਵਾ ਕਰਕੇ ਪਿੱਛੇ ਬੈਠੇ ਹੋਏ ਨੇ। ਮਹਾਰਾਜ ਦਾ ਆਨੰਦ ਕਾਰਜ ਹੋਇਆ। ਮੈਂ ਆਨੰਦ ਕਾਰਜ ਵਾਸਤੇ ਗੱਲ ਕਰ ਰਿਹਾ ਸੀ। ਮੁਸਲਮਾਨੀ ਮਤ ਵਿੱਚ ਨੂੰ ਨਿਕਾਹ ਕਿਹਾ ਜਾਂਦਾ ਹੈ, ਹਿੰਦੂ ਰੀਤੀ ਮੁਤਾਬਕ ਵਿਆਹ ਤੇ ਵਿਵਾਹ ਕਿਹਾ ਜਾਂਦਾ ਹੈ। ਆ ਜਿਹੜੇ ਗੋਰਿਆਂ ਤੇ ਦੇਸ਼ ਆਪਾਂ ਰਹਿੰਦੇ ਆ, ਇਹ ਇਹਨਾਂ ਨੂੰ ਮੈਰਿਜ ਕਿਹਾ ਕਹਿੰਦੇ ਨੇ। ਆਨੰਦ ਕਾਰਜ ਜਿਹੜਾ ਲਫ਼ਜ਼ ਹੈ, ਇਹ ਸਤਿਗੁਰੂ ਅਮਰਦਾਸ ਮਹਾਰਾਜ ਦੇ ਸਮੇਂ ਤੋਂ ਸਿੱਖੀ ਦੇ ਵਿੱਚ ਪ੍ਰਵੇਸ਼ ਕੀਤਾ, ਕਿਉਂਕਿ ਉਸ ਟਾਈਮ ਦੇ ਉੱਤੇ ਜਿਹੜੇ ਵਿਆਹ ਹੋਇਆ ਕਰਦੇ ਸਨ, ਸਤਿਗੁਰੂ ਜੀ ਉਹਨਾਂ ਨੂੰ ਆਨੰਦ ਸਾਹਿਬ ਦੀ ਪਾਵਨ ਬਾਣੀ ਨਾਲ ਸੰਪੂਰਨ ਕਰਿਆ ਕਰਦੇ ਸਨ। ਉਦੋਂ ਤੇ ਇਹ ਕਾਰਜ ਆਨੰਦ ਕਾਰਜ ਬਣ ਗਿਆ। ਸਤਿਗੁਰਾਂ ਨੇ ਬਾਅਦ ਵਿੱਚ ਗੁਰੂ ਰਾਮਦਾਸ ਮਹਾਰਾਜ ਨੇ ਲਾਵਾਂ ਦਾ ਉਚਾਰਨ ਕੀਤਾ, ਹੋਰ ਸਾਰੀ ਮਰਜ਼ਾਦਾ ਬਣਾ ਦਿੱਤੇ। ਅੱਜ ਪੂਰੇ ਵਰਲਡ ਦੇ ਅੰਦਰ ਲਾਵਾਂ ਦੇ ਨਾਲ ਆਨੰਦ ਕਾਰਜ ਦੇ ਜਿਹੜੇ ਕਾਰਜ ਨੇ ਸੁਸ਼ੋਭਿਤ ਕੀਤੇ ਜਾਂਦੇ ਨੇ, ਖੁਸ਼ੀਆਂ ਹੋਇਆ ਕਰਦੀਆਂ ਨੇ। ਗੁਰੂ ਪਿਆਰੇ ਖਾਲਸਾ ਜੀ, ਸਤਿਗੁਰੂ ਗੁਰੂ ਅਰਜਨ ਦੇਵ ਜੀ ਮਹਾਰਾਜ ਤੇ ਮਾਂ ਗੰਗਾ ਦਾ ਹੋ ਗਿਆ ਆਨੰਦ ਕਾਰਜ। ਸਾਰੀਆਂ ਸੰਗਤਾਂ ਨੂੰ ਬੜੀਆਂ ਖੁਸ਼ੀਆਂ ਨੇ। ਕੜਾ ਪ੍ਰਸ਼ਾਦੀਆਂ ਦੇਗਾਂ ਵਰਤੀਆਂ, ਲੰਗਰ ਪਾਣੀ ਸਾਰਿਆਂ ਨੇ ਛਕੇ। ਆਪੋ ਆਪਣੇ ਥਾਵਾਂ ਤੇ ਆਪਣੇ ਆਪਣੇ ਟਿਕਾਣਿਆਂ ਤੇ ਆਪੋ ਆਪਣੇ ਘਰ ਚਲੇ ਗਏ ਨੇ। ਸਤਿਗੁਰੂ ਗੁਰੂ ਅਰਜਨ ਦੇਵ ਜੀ ਮਹਾਰਾਜ ਜਿੱਥੇ ਮਹਾਰਾਜ ਦਾ ਡੇਰਾ ਸੀ, ਜਿੱਥੇ ਬਰਾਤ ਨੂੰ ਠਹਿਰਾਇਆ ਗਿਆ ਸੀ, ਯਾਦ ਰੱਖਿਓ ਉਹਨਾਂ ਸਮਿਆਂ ਦੇ ਅੰਦਰ ਬਰਾਤਾਂ ਰਾਤ ਰਿਹਾ ਕਰਦੀਆਂ ਸਨ। ਜਿੰਨੀ ਕਿਸੇ ਦੀ ਹੈਸੀਅਤ ਹੋਣੀ ਉਹਨਾਂ ਸਮਾਂ ਰੱਖਿਆ ਕਰਦੇ ਸਨ। ਪਹਿਲੀ ਰਾਤ ਜਿਹੜੇ ਮਾਪੇ ਸਨ ਉਹ ਬਰਾਤ ਦੀ ਸਾਂਭ ਸੰਭਾਲ ਕਰਦੇ। ਦੂਸਰੀ ਰਾਤ ਨੂੰ ਜਿਹੜੇ ਕੁਟੁੰਬ ਕਬੀਲੇ ਵਾਲੇ ਸਨ ਉਹ ਉਹਨਾਂ ਨੂੰ ਲੰਗਰ ਪਾਣੀ ਦੀ ਸੇਵਾ ਕਰਦੇ। ਤੇ ਨਗਰ ਦੀਆਂ ਸੰਗਤਾਂ ਜਾਂ ਚੰਗੇ ਪਿੰਡ ਵਿੱਚ ਰਹਿਣ ਵਾਲੇ ਲੋਕ ਉਹ ਵੀ ਫਿਰ ਬੇਨਤੀ ਕਰਿਆ ਕਰਦੇ ਸਨ ਵੀ ਜੰਝ ਦੀ ਸੇਵਾ ਅਸਾਂ ਨੇ ਕਰਨੀ ਹੈ। ਇੱਕ ਰਾਤ ਜੰਝ ਜਿਹੜੀ ਹੋਰ ਰਹਿਣੀ ਕਰੇ। ਕਈ ਦਿਨ ਇਸੇ ਤਰ੍ਹਾਂ ਬੀਤ ਜਾਇਆ ਕਰਦੇ ਸਨ। ਸਤਿਗੁਰੂ ਗੁਰੂ ਅਰਜਨ ਦੇਵ ਜੀ ਮਹਾਰਾਜ ਆਪਣੇ ਡੇਰੇ ਆ ਗਏ ਨੇ, ਜਲ ਪਾਣੀ ਛਕੇ ਨੇ। ਸ਼ਾਮਾਂ ਦਾ ਹੋਇਆ ਟਾਈਮ ਤੇ ਮੇਰੇ ਪਾਤਸ਼ਾਹ ਜੀ ਨੇ ਉਸ ਟਾਈਮ ਦੇ ਉੱਤੇ ਫਿਰ ਕੀਰਤਨ ਦੀ ਆਰੰਭਤਾ ਕੀਤੀ ਹੈ। ਰਹਿਰਾਸ ਸਾਹਿਬ ਜੀ ਦੇ ਪਾਠ ਹੋਏ ਨੇ। ਸੰਗਤਾਂ ਨੇ ਬੜੇ ਆਨੰਦ ਨਾਲ ਉਸ ਟਾਈਮ ਤੇ ਹਾਜ਼ਰੀ ਭਰੇ। ਮਾਤਾ ਗੰਗਾ ਨੇ ਵੀ ਹਾਜ਼ਰੀ ਭਰੀ। ਸਾਰੀਆਂ ਸੰਗਤਾਂ ਨੂੰ ਦੂਣੇ ਚਾ ਚੜੇ ਨੇ। ਮਹਾਰਾਜ ਅੱਜ ਬੜੇ ਖੁਸ਼ ਨੇ। ਇਉਂ ਜਾਪਦਾ ਜਿਵੇਂ ਹਰਮੰਦਰ ਸਾਹਿਬ ਬੈਠ ਕੇ ਹੀ ਕੀਰਤਨ ਕਰਿਆ ਕਰਦੇ ਨੇ। ਅੱਜ ਸਾਡੇ ਨਗਰ 'ਚ ਇੱਦਾਂ ਕੀਰਤਨ ਕਰ ਰਹੇ ਨੇ। ਗੁਰੂ ਪਿਆਰੇ ਖਾਲਸਾ ਜੀ, ਆਰਾਮ ਕਰਨ ਦਾ ਟਾਈਮ ਹੋਇਆ ਏ।
ਸਤਿਗੁਰ ਜੀ ਆਪਣੇ ਡੇਰੇ ਜਾ ਪਹੁੰਚੇ ਨੇ, ਸੰਗਤਾਂ ਆਪਣੇ ਆਪਣੇ ਘਰਾਂ ਨੂੰ ਆਪੋ ਆਪਣੀਆਂ ਥਾਵਾਂ ਨੂੰ ਚਲੀਆਂ ਗਈਆਂ ਨੇ, ਤੇ ਮਾਂ ਗੰਗਾ ਆਪਣੇ ਮਾਪਿਆਂ ਦੇ ਘਰ, ਮਾਂ ਸੇਠ ਕਿਸ਼ਨ ਚੰਦ ਮਾਤਾ ਧਨਵੰਤੀ ਦੀ ਬੇਟੀ ਮਾਤਾ ਗੰਗਾ ਆਪਣੇ ਬੈੱਡ ਦੇ ਉੱਤੇ, ਆਪਣੇ ਬਿਸਤਰੇ ਦੇ ਉੱਤੇ, ਆਪਣੇ ਪਲੰਘ ਦੇ ਉੱਤੇ ਆਰਾਮ ਨਾਲ ਲੇਟੀ ਹੋਈ ਹੈ। ਜਿਹੜਾ ਮਨ ਨੂੰ 6 ਵਜੇ ਸੀ ਨਾ, ਉਹ ਸਾਰੀ ਲੱਥੀ ਹੋਈ। ਮਨ ਬੜਾ ਖੁਸ਼ ਹੈ, ਮਹਾਰਾਜ ਨੇ ਕਿਰਪਾ ਕੀਤੀ, ਮੇਰਾ ਜਿਹੜਾ ਜੀਵਨ ਸੀ ਉਹ ਉੱਚਾ ਤੇ ਸੁੱਚਾ ਹੋ ਗਿਆ। ਮਨ ਦੇ ਅੰਦਰ ਚਾਹ ਹੈ, ਖੁਸ਼ੀ ਹੈ। ਜਿਹੜੀ ਪਿੰਡ ਦੇ ਜਿਹੜੇ ਚੌਧਰੀ ਸਨ ਉਹਨਾਂ ਦੀ ਕਰਤੂਤ ਸੀ ਉਹ ਤੇ ਰਹਿ ਗਈ, ਤੇ ਜਿਹੜੀਆਂ ਸਨ ਖੁਸ਼ੀਆਂ ਉਹ ਮਹਾਰਾਜ ਨੇ ਮੇਰੀ ਝੋਲੀ ਵਿੱਚ ਪਾ ਦਿੱਤੀਆਂ ਹੋਈਆਂ ਨੇ। ਮੱਤ ਸੋਚਦੀ ਹੈ ਮੈਂ ਕੁਝ ਕੁ ਦਿਨਾਂ ਨੂੰ ਮਹਾਰਾਜ ਦੇ ਨਾਲ ਅੰਮ੍ਰਿਤਸਰ ਹਜ਼ੂਰ ਦੇ ਕੋਲ ਚਲੇ ਜਾਣਾ ਹੈ। ਮਾਤਾ ਗੰਗੀ ਦਾ ਗੰਗਾ ਦੇ ਜਾ, ਮਾਤਾ ਭਾਨੀ ਦੇ ਜਾ ਕੇ ਚਰਨ ਪਰਸਣੇ ਨੇ, ਮੈਨੂੰ ਉਹਨੇ ਬੜਾ ਪਿਆਰ ਦੇਣਾ ਹੈ। ਪਿਆਰਿਓ, ਰਾਤ ਦਾ ਟਾਈਮ ਹੋ ਗਿਆ ਹੋਇਆ, ਆਰਾਮ ਨਾਲ ਲੇਟੀ ਮਾਤਾ ਗੰਗਾ। ਅੰਮ੍ਰਿਤ ਵੇਲੇ ਦਾ ਸਮਾਂ ਯਾਦ ਰੱਖਿਓ, ਅੰਮ੍ਰਿਤ ਵੇਲੇ ਦੇਵਤਿਆਂ ਦਾ ਵਾਸ ਹੋਇਆ ਕਰਦਾ ਏ। ਆ ਅਰਸ਼ਾਂ ਤੋਂ ਪਰੀਆਂ ਆਈਆਂ ਨੇ, ਇਹ ਪਰੀਆਂ ਵੀ ਉਹ ਜਿਨ੍ਹਾਂ ਦੇ ਮਨ ਨੂੰ ਇਹ ਹੈ ਗੰਗਾ ਸਾਡੇ ਨਾਲ ਵੱਡੇ ਕਰਮਾਂ ਵਾਲੀ ਹੈ। ਆਖੋ ਸਤਨਾਮ ਸ਼੍ਰੀ ਵਾਹਿਗੁਰੂ। ਕਹਿਣ ਲੱਗੇ ਸਾਡੇ ਨਾਲ ਜ਼ਿਆਦਾ ਕਰਮਾਂ ਵਾਲੀ ਗੰਗਾ ਏ, ਜਿਹੜੀ ਗੁਰੂ ਅਰਜਨ ਦੇਵ ਜੀ ਮਹਾਰਾਜ ਦੀ ਸਾਥਣ ਬਣ ਗਈ ਹੈ, ਉਹਨਾਂ ਦੀ ਚਰਨਦਾਸੀ ਬਣ ਗਈ ਹੋਈ ਹੈ। ਇਹ ਗੰਗਾ ਦੇ ਕੋਲ ਕਹਿੰਦੇ ਪੰਛੀਆਂ ਨੇ ਪਲੰਘ ਦੇ ਕੋਲ ਆ ਕੇ ਪਹਿਲਾਂ ਤਾਂ ਕੀਤੀ ਪਰਿਕਰਮਾ, ਬੜੇ ਪਿਆਰ ਸਨਮਾਨ ਸਤਿਕਾਰ ਦੇ ਨਾਲ ਮਾਤਾ ਗੰਗਾ ਦੀ ਪਲੰਘ ਦੀ। ਫਿਰ ਜਿਹੜੀ ਸਿਆਣੀ ਪਰੀ ਸੀ ਉਹਨੇ ਹੌਲੀ ਜੀ ਜਾ ਕੇ ਚਰਨਾਂ ਵਾਲੇ ਪਾਸਿਓਂ ਮਾਤਾ ਗੰਗਾ ਜੀ ਨੂੰ ਹਿਲਾਇਆ ਏ। ਮਾਤਾ ਗੰਗਾ ਉੱਠ ਕੇ ਬੈਠੀ ਹੈ, ਨਜ਼ਰ ਮਾਰ ਕੇ ਤੱਕਿਆ ਏ, ਇਹ ਤਾਂ ਨਜ਼ਾਰਾ ਹੀ ਹੋ ਰਿਹਾ ਹੈ। ਸਾਰੇ ਪਾਸੇ ਭਰੀਆਂ ਭਰੀਆਂ ਖੜੋਤੀਆਂ ਹੋਈਆਂ ਨੇ। ਪ੍ਰੇਮ ਨਾਲ ਪੁੱਛਣਗੀਆਂ, ਭੈਣੋ ਤੁਸੀਂ ਕਿੱਥੋਂ ਆਈਆਂ ਹੋ ਤੇ ਕੀ ਕੰਮ ਕਰਨ ਵਾਸਤੇ ਆਈਆਂ ਏ? ਜਿਹੜੀ ਸਿਆਣੀ ਪਰੀ ਸੀ ਉਸਨੇ ਗਾਹ ਹੋ ਕੇ ਆਖਿਆ, ਕਹਿਣ ਲੱਗੇ, ਭੈਣ ਗੰਗਾ ਅਸੀਂ ਤੈਨੂੰ ਤੇਰੇ ਵਿਆਹ ਦੀਆਂ ਵਧਾਈਆਂ ਦੇਣ ਵਾਸਤੇ ਆਈਆਂ, ਤੇ ਨਾਲੇ ਅਸੀਂ ਤੈਨੂੰ ਇੱਕ ਗੱਲ ਦੱਸਣ ਵਾਸਤੇ ਆਈਆਂ। ਮਾਤਾ ਗੰਗਾ ਕਹਿੰਦੀ, ਦੱਸਣਾ ਕਰੋ, ਕਿਹੜੀ ਗੱਲ ਇਹੋ ਜਿਹੀ ਹੈ, ਆਪ ਜੀ ਸਰਵਣ ਕਰੋ। ਸਿਆਣੀ ਪਰੀ ਅੱਗੇ ਹੋਈ ਤੇ ਨਾਲ ਹੋਰ ਦੀਆਂ ਜਿਹੜੀਆਂ ਸੈਰਤਾਂ ਨੇ ਪਰੀਆਂ, ਉਹਨਾਂ ਨੇ ਕੀਤੀ ਫੁੱਲਾਂ ਦੀ ਵਰਖਾ। ਮਾਤਾ ਗੰਗਾ ਨੂੰ ਇਹ ਪਰੀਆਂ ਉਹਨਾਂ ਦੇ ਵਿਆਹ ਦੀਆਂ ਵਧਾਈਆਂ ਇਉਂ ਦੇ ਰਹੀਆਂ ਸੀ। ਅਰਸ਼ੋਂ ਪਰੂਹਾਂ ਉੱਤੇ ਪੂਰਾ ਚੋਇਆ ਤੇਲ ਨੀ ਵਧਾਈਆਂ ਤੈਨੂੰ ਰੱਬ ਨਾਲ ਹੋਇਆ ਤੇਰਾ ਮੇਲ ਨੀ ਵਧਾਈਆਂ ਤੈਨੂੰ ਰੱਬ ਨਾਲ ਹੋਇਆ ਤੇਰਾ ਮੇਲ। ਸਵੱਲੀ ਹੋ ਗਈ ਭਾਗ ਵਾਲੀ ਤੇਰੇ ਤੇ ਅੱਜ ਨਿਗਾਹ ਸਵੱਲੀ ਹੋ ਗਈ। ਬਣ ਚਰਨਾਂ ਦੀ ਦਾਸੀ ਨੀ ਤੂੰ ਰੱਬ ਦੇ ਬਾਹਰ ਖਲੋਗੀ। ਬਣ ਚਰਨਾਂ ਦੀ ਦਾਸੀ ਨੀ ਤੂੰ ਰੱਬ ਦੇ ਬਾਹਰ ਖਲੋਗੀ। ਕੀੜੀ ਕਰੇ ਨਰੈਣ ਆ ਗਿਆ, ਕੀੜੀ ਕਰੇ ਨਰੈਣ ਆ ਗਿਆ, ਇਹ ਕਿਸਮਤ ਖੇਲ ਨੀ ਵਧਾਈਆਂ ਤੈਨੂੰ ਰੱਬ ਨਾਲ ਹੋਇਆ ਤੇਰਾ ਮੇਲ ਨੀ ਵਧਾਈਆਂ ਤੈਨੂੰ ਰੱਬ ਨਾਲ ਹੋਇਆ ਤੇਰਾ ਮੇਲ।
ਖੁਸ਼ੀ ਵਿੱਚ ਵੇਖ ਇੰਦਰ ਦਾ ਖੇਲ ਨੀ ਵਧਾਈਆਂ ਤੈਨੂੰ ਰੱਬ ਨਾਲ ਹੋਇਆ ਤੇਰਾ ਮੇਲ ਨੀ ਵਧਾਈਆਂ ਤੈਨੂੰ ਰੱਬ ਨਾਲ ਹੋਇਆ ਤੇਰਾ ਮੇਲ ਇਹ ਜੀਵਨ ਇੱਕ ਪਰਚਾ ਤੇਰਾ ਹੋ ਨਾ ਜਾਵੀਂ ਫੇਲ ਨੀ ਵਧਾਈਆਂ ਤੈਨੂੰ ਰੱਬ ਨਾਲ ਹੋਇਆ ਤੇਰਾ ਮੇਲ ਨੀ ਵਧਾਈਆਂ ਤੈਨੂੰ ਰੱਬ ਨਾਲ ਹੋਇਆ ਤੇਰਾ ਮੇਲ ਜਨਮ ਫਲ ਮਿਲਿਆ ਪਾਸ ਪਿਛਲੇ ਜਨਮ ਦਾ ਤੈਨੂੰ ਇਸ ਜਨਮ ਫਲ ਮਿਲਿਆ ਪਾਸ ਪਿਛਲੇ ਜਨਮ ਦਾ ਤੈਨੂੰ ਇਹ ਜਨਮ ਫਲ ਮਿਲਿਆ ਪਾਸ ਪਿਛਲੇ ਜਨਮ ਦਾ ਤੈਨੂੰ ਇਸ ਜਨਮ ਫਲ ਮਿਲਿਆ ਅਰਸ਼ਾਂ ਦਾ ਇੱਕ ਫੁੱਲ ਅਨੋਖਾ ਆਂਗਣ ਤੇਰੇ ਖਿੜਿਆ ਫੁੱਲ ਅਨੋਖਾ ਆਂਗਨ ਤੇਰੇ ਖਿਲਿਆ ਦੋ ਰੂਹਾਂ ਅੱਜ ਇੱਕ ਹੋ ਗਈਆਂ ਦੋ ਰੂਹਾਂ ਅੱਜ ਇੱਕ ਹੋ ਗਈਆਂ ਹੁਣ ਨਾ ਰਹਿ ਗਿਆ ਵੇਲ ਨੀ ਵਧਾਈਆਂ ਤੈਨੂੰ ਰੱਬ ਨਾਲ ਹੋਇਆ ਤੇਰਾ ਮੇਲ ਨੀ ਵਧਾਈਆਂ ਤੈਨੂੰ ਰੱਬ ਨਾਲ ਹੋਇਆ ਤੇਰਾ ਮੇਲ ਵਧਾਈਆਂ ਤੈਨੂੰ ਰੱਬ ਨਾਲ ਹੋਇਆ ਤੇਰਾ ਮੇਲ ਰੱਬ ਨਾਲ ਹੋਇਆ ਤੇਰਾ ਮੇਲ ਨਹੀਂ ਵਧਾਈਆਂ ਤੈਨੂੰ ਸਾਰੀਆਂ ਸੰਗਤਾਂ ਪਿਆਰ ਦੇ ਨਾਲ ਗੱਜ ਕੇ ਆਖੋ ਜੀ ਸਤਨਾਮ ਸ਼੍ਰੀ ਵਾਹਿਗੁਰੂ ਸਤਨਾਮ ਸ਼੍ਰੀ ਵਾਹਿਗੁਰੂ। ਮਾਂ ਗੰਗਾ ਨੂੰ ਪਰੀਆਂ ਨੇ ਅਰਸ਼ਾਂ ਤੋਂ ਆ ਕੇ ਵਧਾਈਆਂ ਦਿੱਤੀਆਂ ਫੁੱਲਾਂ ਦੀ ਵਰਖਾ ਕੀਤੀ ਤੇ ਨਾਲੇ ਆਪਣੇ ਵੱਲੋਂ ਕੁਝ ਚੰਗੀਆਂ ਗੱਲਾਂ ਦੱਸ ਕੇ ਗਈਆਂ ਨੇ। ਪਿਆਰਿਓ ਉਸ ਟਾਈਮ ਦੇ ਉੱਤੇ ਇੱਕ ਨਵਾਂ ਅਨੋਖਾ ਹੀ ਨਜ਼ਾਰਾ ਸੀ ਜਿਹੜਾ ਮਾਂ ਗੰਗਾ ਨੇ ਤੇ ਪਰੀਆਂ ਨੇ ਵੇਖਿਆ। ਇਸ ਸਮਾਗਮ ਦੀ ਹਾਜ਼ਰੀ ਭਰਦਿਆਂ ਮੇਰੇ ਸਤਿਕਾਰਯੋਗ ਛੋਟੇ ਭੈਣ ਜੀ ਜਿੱਥੇ $1 ਢਾਡੀ ਜਥੇ ਨੂੰ ਭੇਟਾ ਕਰਕੇ ਗਏ ਨੇ, ਆਪਣੇ ਮਨ ਦਾ ਪਿਆਰ ਦੇ ਕੇ ਗਏ ਨੇ, ਕਿਉਂਕਿ ਭੈਣਾਂ ਆਪਣੇ ਦਿਲ ਦਾ ਪਿਆਰ ਆਪਣੇ ਵੀਰਾਂ ਨਾਲ ਸਾਂਝਾ ਕਰਦੀਆਂ ਨੇ। ਗੁਰੂ ਪਿਆਰਿਓ ਜਿੱਥੇ $1 ਦੇ ਕੇ ਗਏ ਨੇ ਉੱਥੇ ਆਪਣੇ ਵੀਰਾਂ ਨੂੰ ਵੀ ਦੇ ਕੇ ਗਏ ਨੇ ਵਧਾਈਆਂ। ਸਤਿਗੁਰੂ ਗੁਰੂ ਅਰਜਨ ਦੇਵ ਜੀ ਮਹਾਰਾਜ ਦੇ ਮਾਂ ਗੰਗਾ ਦੇ ਨਾਲ ਵਿਆਹ ਦੀਆਂ ਉੱਥੇ ਆ ਸਾਰੀਆਂ ਸੰਗਤਾਂ ਨੂੰ ਵੀ ਦੇ ਕੇ ਗਏ ਨੇ ਵਧਾਈਆਂ। ਕਹਿੰਦੇ ਗਿਆਨੀ ਜੀ
ਤੁਸੀਂ ਮੇਰੇ ਵੀਰੋ ਸਾਰੀਆਂ ਸੰਗਤਾਂ ਨੂੰ ਸਾਡੇ ਪਰਿਵਾਰ ਵੱਲੋਂ ਸਤਿਗੁਰੂ ਗੁਰੂ ਅਰਜਨ ਦੇਵ ਜੀ ਮਹਾਰਾਜ ਤੇ ਮਾਂ ਗੰਗਾ ਦੇ ਵਿਆਹ ਪੁਰਬ ਦੀਆਂ ਲੱਖ ਲੱਖ ਵਧਾਈਆਂ ਦੇ ਦੇਣੀਆਂ। ਪਿਆਰਿਓ, ਤੁਸੀਂ ਗੁਰੂ ਕੀ ਸੰਗਤ ਨੇ ਸਾਡੀ ਭੈਣ ਜੀ ਵੱਲੋਂ ਦਿੱਤੀਆਂ ਹੋਈਆਂ ਵਧਾਈਆਂ ਨੂੰ ਕਬੂਲ ਕਰ ਲੈਣਾ। ਸਤਿਗੁਰ ਕਿਰਪਾ ਕਰੇ ਇਸੇ ਤਰ੍ਹਾਂ ਇਹ ਵਧਾਈਆਂ, ਇਹ ਖੁਸ਼ੀਆਂ ਆਪਾਂ ਸਾਰੀਆਂ ਫੈਮਲੀਆਂ ਨੂੰ ਮਿਲਦੀਆਂ ਰਹਿਣ। ਗੁਰੂ ਕੀ ਸਾਰੀ ਸੰਗਤ ਦਾ ਧੰਨਵਾਦ ਹੈ। ਸਤਿਗੁਰੂ ਗੁਰੂ ਅਰਜਨ ਦੇਵ ਜੀ ਮਹਾਰਾਜ ਕੁਝ ਦਿਨ ਇਸ ਮਾਓ ਸਾਹਿਬ ਦੀ ਪਾਵਨ ਧਰਤੀ ਤੇ ਰਹੇ ਨੇ। ਗੁਰੂ ਕੀ ਸੰਗਤਾਂ ਨੇ ਬੜੀ ਸੇਵਾ ਕੀਤੀ ਤੇ ਹਜ਼ੂਰ ਸੱਚੇ ਪਾਤਸ਼ਾਹ ਸਤਿਗੁਰੂ ਗੁਰੂ ਅਰਜਨ ਦੇਵ ਜੀ ਮਹਾਰਾਜ ਨੇ ਸਵੇਰੇ ਸ਼ਾਮ ਕੀਰਤਨ ਦੀਆਂ ਛਾਬਰਾਂ ਲਾ ਦਿੱਤੀਆਂ, ਝੜੀਆਂ ਲਾ ਦਿੱਤੀਆਂ ਤੇ ਸਾਰੀਆਂ ਸੰਗਤਾਂ ਨੇ ਇਹੋ ਹੀ ਮਹਿਸੂਸ ਹੁੰਦਾ ਸੀ ਜਿਵੇਂ ਕਿਤੇ ਅੰਮ੍ਰਿਤਸਰ ਵਰਗੇ ਸਮਾਗਮ ਬਣ ਗਏ ਹੋਣ। ਇਉਂ ਲੱਗਦਾ ਜਿਵੇਂ ਸੱਚਖੰਡ ਹਰਿਮੰਦਰ ਸਾਹਿਬ ਬੈਠੇ ਹੋਈਏ। ਸਤਿਗੁਰੂ ਜੀ ਆਪ ਸੁਣਦੇ ਨਾਲ ਕੀਰਤਨ ਕਰਦੇ ਨੇ। ਯਾਦ ਰੱਖਿਓ, ਬਾਕੀ ਜਿਹੜੇ ਸਾਜ਼ ਨੇ ਕੀਰਤਨ ਕਰਨ ਵਾਲੇ, ਗਾਉਣ ਵਾਲੇ, ਹੋਰ ਉਹ ਵੱਖਰੇ ਵੱਖਰੇ ਇਜਾਦ ਕਰਨ ਵਾਲਿਆਂ ਨੇ ਇਜਾਦ ਕੀਤੇ ਨੇ, ਕਾਢ ਕੱਢੀ ਹੈ। ਪਰ ਜਿਹੜਾ ਸੁਰਿੰਦਾ ਸਾਜ਼ ਹੈ, ਜਿਹੜਾ ਅੱਜ ਵੀ ਹਰਿਮੰਦਰ ਸਾਹਿਬ ਦੀ ਪਾਵਨ ਧਰਤੀ ਤੇ ਕੀਰਤਨ ਦੇ ਨਾਲ ਵੱਜਦਾ ਏ, ਉਹਦੀ ਜਿਹੜੀ ਕਾਢ ਉਹ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਨੇ ਕੱਢੀ। ਗੁਰੂ ਬਾਬਾ ਜੀ ਦੀਆਂ ਖੁਸ਼ੀਆਂ ਹਾਸਲ ਕਰਨ ਵਾਸਤੇ ਮੇਰੇ ਸਤਿਕਾਰਯੋਗ ਭੈਣ ਜੀ ਪਹੁੰਚੇ ਨੇ ਦਿਓਲ ਪਰਿਵਾਰ ਜਲੰਧਰ ਸ਼ਹਿਰ ਤੋਂ, ਜਿਨ੍ਹਾਂ ਦੇ ਮਨ ਅੰਦਰ ਬੜਾ ਚਾਅ ਹੈ, ਬੜੀ ਖੁਸ਼ੀ ਹੈ, ਬੜਾ ਉਤਸ਼ਾਹ ਹੈ। ਜਿੱਥੇ ਸੇਵਾ ਵੀ ਕਰ ਰਹੇ ਨੇ, ਜਿੱਥੇ ਸਿਮਰਨ ਵੀ ਕਰ ਰਹੇ ਨੇ, ਸੰਗਤਾਂ ਦੇ ਦਰਸ਼ਨ ਦੀਦਾਰ ਵੀ ਕਰ ਰਹੇ ਨੇ, ਉਹਨਾਂ ਵੱਲੋਂ ਵੀ ਬੇਨਤ ਮੈਂ $21 ਢਾਡੀ ਜਸਦੇ ਪ੍ਰੇਮ ਮੰਦਰ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਮਾਂ ਗੰਗਾ ਦੇ ਵਿਆਹ ਪੁਰਬ ਦੀਆਂ ਖੁਸ਼ੀਆਂ 'ਚ ਭੇਟਾ ਕੀਤੇ ਨੇ। ਸਤਿਗੁਰ ਕਿਰਪਾ ਕਰਨ, ਖਜ਼ਾਨੇ ਭਰਪੂਰ ਤੇ ਹਰਮਦਾਨ ਫਤਿਹ ਬਖਸ਼ਿਸ਼ ਕਰਨ ਜੀ। ਗੁਰੂ ਪਿਆਰੇ ਖਾਲਸਾ ਜੀ, ਹੁਕਮ ਹੋਇਆ ਏ ਪੰਜਾਬ ਦੇ ਮਹਾਨ ਗੱਭਰੂਆਂ ਦੀ ਗੱਲ ਏ, ਮਹਾਨ ਯੋਧਿਆਂ ਦੀ ਗੱਲ ਏ, ਮਹਾਨ ਸੂਰਮਿਆਂ ਦੀ ਗੱਲ ਏ, ਜਿਹੜੀ ਕਿ ਮੇਰੇ ਤੋਂ ਪਹਿਲਾਂ ਢਾਡੀ ਜੱਥਾ ਵੀ ਕਰਕੇ ਗਿਆ ਏ ਕਿ ਪੰਜਾਬ ਦੇ ਜਿਹੜੇ ਲੋਕ ਨੇ ਇਹ ਅਣਖੀਲੇ ਸੁਭਾਅ ਦੇ ਨੇ। ਇਹਨਾਂ ਨੂੰ ਇੱਕੋ ਹੀ ਪਾਣ ਚਾੜ ਦਿੱਤੀ ਤੇ ਹੁਣ ਪਾਣ ਚਾੜੀ ਕਿਹਨੇ ਹੈ? ਆਪਾਂ ਕਈ ਵਾਰੀ ਇਹ ਗੱਲ ਸੋਚਦੇ ਹਾਂ ਵੀ ਸ਼ਾਇਦ 6ਵੇਂ ਸਤਿਗੁਰਾਂ ਤੋਂ ਪਾਣ ਚੜੀ। ਕਈ ਸੱਜਣ ਕਹਿ ਦਿੰਦੇ ਨੇ ਕਿ ਦਸ਼ਮੇਸ਼ ਪਿਤਾ ਤੋਂ ਚੜੀ ਹੈ। ਨਹੀਂ, ਇਹ ਪਾਣ ਤਾਂ ਪਹਿਲੇ ਸਤਿਗੁਰੂ ਗੁਰੂ ਨਾਨਕ ਸਾਹਿਬ ਜੀ ਮਹਾਰਾਜ ਨੇ ਚੜਾ ਦਿੱਤੇ। ਪੁੱਛੋਗੇ ਗਿਆਨੀ ਜੀ ਕੋਈ ਹੈ ਇਹੋ ਜਿਹਾ ਪ੍ਰਮਾਣ? ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਪਾਵਨ ਸਰੂਪ ਵਿੱਚ ਧੰਨ ਗੁਰੂ ਨਾਨਕ ਸਾਹਿਬ ਮਹਾਰਾਜ ਦਾ ਬਚਨ ਹੈ, ਜੇ ਜੀਵੇ ਪਤ ਲੱਥੀ ਜਾਏ ਸਭ ਹਰਾਮ ਦੇਤਾ ਕਿਛ ਖਾਏ। ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਜੇ ਉਹਦੀ ਜ਼ਿੰਦਗੀ ਜੇ ਜ਼ਮੀਰ ਹੀ ਨਹੀਂ ਜਾਗਦੇ, ਜੇ ਅਣਖਣਾ ਜੀਉਂਦੇ ਨਹੀਂ ਤਾਂ ਕਾਹਦਾ ਹੈ? ਕੋਈ ਜਿਉਣ ਦਾ ਫਾਇਦਾ ਹੀ ਕੋਈ ਨਹੀਂ। ਜੇ ਨਾ ਜਾਗਦੀ ਜ਼ਮੀਰ ਵਾਲੇ ਧੰਨ ਗੁਰੂ ਨਾਨਕ ਸਾਹਿਬ ਜੀ ਮਹਾਰਾਜ ਹੁੰਦੇ, ਜੇ ਜੀਵੇ ਪਤ ਲੱਥੀ ਜਾਏ ਸਭ ਹਰਾਮ ਦੇਤਾ ਕਿਛ ਖਾਏ, ਇਹ ਗੱਲ ਨਹੀਂ ਸਨ ਕਹਿ ਸਕਦੇ ਜੇ ਗੁਰੂ ਨਾਨਕ ਸਾਹਿਬ ਮਹਾਰਾਜ ਦੀ ਜ਼ਮੀਰ ਨਾ ਜਾਗਦੇ ਹੁੰਦੇ। ਮਹਾਰਾਜ ਦੀ ਜ਼ਮੀਰ ਬੜੀ ਜਾਗਦੀ ਹੈ। ਉਹ ਹਿੰਦੁਸਤਾਨ ਦੇ ਉੱਤੇ ਚੜ੍ਹ ਕੇ ਆਇਆ ਬਾਬਰ ਬਾਦਸ਼ਾਹ, ਜਿਹਦਾ ਨਾਮ ਸੁਣ ਕੇ ਜਿਹੜੇ ਲੋਕ ਸਨ, ਜਿਹੜੀਆਂ ਫੌਜਾਂ ਸਨ, ਜਿਹੜੇ ਜਰਨੈਲ ਸਨ, ਹਿੰਦੁਸਤਾਨ ਦੇ ਬਾਦਸ਼ਾਹ ਰਾਜੇ ਰਜਵਾੜੇ ਕੰਬਦੇ ਸਨ। ਪਰ ਜੇ ਨਹੀਂ ਕੰਬਿਆ ਤੇ ਮੇਰਾ ਗੁਰੂ ਨਾਨਕ ਨਹੀਂ ਕੰਬਿਆ। ਮੇਰੇ ਹਜ਼ੂਰ ਨੇ ਉਹਦੇ ਮੂੰਹ ਤੇ ਆਖਿਆ ਏ, ਬਾਬਰ ਤੂੰ ਜ਼ਾਬਰ ਹੈ, ਤੂੰ ਕਾਬਰ ਹੈ, ਤੂੰ ਰਾਜ ਕਰਨ ਦੇ ਲਾਇਕ ਨੇ। ਐਡੀ ਵੱਡੀ ਗੱਲ ਬਾਬਰ ਦੇ ਮੂੰਹ ਤੇ ਕਹਿ ਦੇਣੀ। ਮੇਰੇ ਧੰਨ ਗੁਰੂ ਨਾਨਕ ਸਾਹਿਬ ਜੀ ਮਹਾਰਾਜ ਨੂੰ ਬਣ ਆਈ ਹੈ। ਮੇਰੇ ਸਤਿਗੁਰੂ ਗੁਰੂ ਨਾਨਕ ਸਾਹਿਬ ਜੀ ਮਹਾਰਾਜ ਨੇ ਹਰ ਬੁਰਾਈ ਦਾ ਟੱਕਰਾ ਵਿਚਾਰਾਂ ਦੇ ਨਾਲ ਕੀਤਾ। ਮਹਾਰਾਜ ਸੱਚੇ ਪਾਤਸ਼ਾਹ ਨੇ ਢੰਗ ਦੇ ਨਾਲ ਕੀਤਾ। ਭਾਵੇਂ ਸਤਿਗੁਰਾਂ ਨੇ ਸ਼ਸਤਰ ਨਹੀਂ ਚੁੱਕੇ, ਪਰ ਬਾਬਾ ਜੀ ਦੀ ਪਾਵਨ ਬਾਣੀ ਕਹਿੰਦੀ ਹੈ, ਗਰੀਬੀ ਗਦਾ ਹਮਾਰੀ ਖੰਨਾ ਸਗਲ ਰੇ ਨਿਸ਼ਾਰੀ। ਤੇ ਗਦਾ ਕਿਹਾ ਜਾਂਦਾ ਏ ਉਸ ਗੁਰਜ ਨੂੰ ਜਿਹਦੇ ਨਾਲ ਵੱਡੇ ਵੱਡੇ ਯੋਧੇ ਜਿਹੜੇ ਜੰਗ ਜਿੱਤ ਜਾ ਕਰਦੇ ਨੇ। ਮਹਾਰਾਜ ਨੇ ਨਿਮਰਤਾ ਦਾ ਗਦਾ ਹੱਥ 'ਚ ਫੜਿਆ, ਇਹੋ ਜਿਹਾ ਸ਼ਸਤਰ ਪੜਿਆ, ਇਹੋ ਜਿਹੀ ਵਿਚਾਰ ਫੜੀ, ਵੱਡੇ ਵੱਡੇ ਜਿਹੜੇ ਸਨ ਉਹਨਾਂ ਨੂੰ ਪਸਤ ਕਰਕੇ ਰੱਖ ਦਿੱਤਾ ਏ। ਕਿਤੇ ਕੌਡੇ ਰਾਖਸ਼ ਵਰਗੇ ਮਹਾਰਾਜ ਦੇ ਚਰਨਾਂ ਤੇ ਢਹਿ ਪਏ, ਕਿਤੇ ਸੱਜਣ ਠੱਗ ਵਰਗੇ ਮਹਾਰਾਜ ਦੇ ਚਰਨਾਂ ਤੇ ਢਹਿ ਪਏ, ਕਿਤੇ ਵਲੀ ਕੰਧਾਰੀ ਵਰਗੇ ਢਹਿ ਪਏ। ਮੇਰੇ ਕਹਿਣ ਤੋਂ ਭਾਵ ਸਤਿਗੁਰੂ ਨਾਨਕ ਦੇਵ ਜੀ ਮਹਾਰਾਜ ਨੇ ਪਾਨ ਪੰਜਾਬੀਆਂ ਨੇ ਇਹੋ ਜਿਹੀ ਚਾੜ ਦਿੱਤੀ। ਪੰਚਮ ਪਾਤਸ਼ਾਹ ਦੀ ਸ਼ਹੀਦੀ ਨੇ ਰੰਗ ਲਿਆ ਦਿੱਤਾ। 6ਵੇਂ ਸਤਿਗੁਰਾਂ ਨੇ ਮਾਲਾ ਦੇ ਨਾਲ ਖੰਡੇ ਫੜਾ ਦਿੱਤੇ। ਆਹ ਬਾਜਾਂ ਵਾਲੇ ਸਤਿਗੁਰਾਂ ਨੇ ਛਕਾ ਕੇ ਅੰਮ੍ਰਿਤ ਆਪਣੇ ਚਾਰੇ ਪੁੱਤ ਵਾਰ ਕੇ ਖਾਲਸੇ ਨੂੰ ਜਿਹੜੀਆਂ ਬਖਸ਼ਿਸ਼ਾਂ ਕਰ ਦਿੱਤੀਆਂ, ਉਹਨਾਂ ਦਾ ਜ਼ਿਕਰ ਤੁਹਾਡੀ ਸੇਵਾ ਦੇ ਵਿੱਚ ਢਾਡੀ ਜਥਾ ਇਉਂ ਬਿਆਨ ਕਰਦਾ ਜੀ।
ਦੀ ਗੱਲ ਤੋਂ ਖੁਸ਼ ਹੋ ਕੇ ਮੇਰੇ ਸਤਿਕਾਰਯੋਗ ਵੀਰ ਜੀ ਵੀਰ ਸੁਖਵਿੰਦਰ ਸਿੰਘ ਜੀ ਬਿਲਗਾ, ਉਹਨਾਂ ਵੱਲੋਂ $20 ਸਰਦਾਰ ਜਸਵਿੰਦਰ ਸਿੰਘ ਤੇ ਸਨੀ ਸਿੰਘ ਜੀ ਉਹਨਾਂ ਦੇ ਨਾਮ ਦੇ ਉੱਤੇ ਭੇਟਾ ਕੀਤੇ ਨੇ। ਸਤਿਗੁਰੂ ਹਾਜ਼ਰੀ ਦਰ ਪ੍ਰਵਾਨ ਕਰਨ, ਜਿਨ੍ਹਾਂ ਖਜ਼ਾਨਿਆਂ ਵਿੱਚੋਂ ਮਾਇਆ ਆਈ ਹੈ, ਡਾਲਰ ਆਏ ਨੇ, ਗੁਰੂ ਪਾਤਸ਼ਾਹ ਦੀ ਖਜ਼ਾਨੇ ਭਰਪੂਰ, ਹਰ ਮੈਦਾਨ ਸਤਿਗੁਰੂ ਜੀ ਫਤਿਹ ਬਖਸ਼ਿਸ਼ ਕਰਨ ਜੀ। ਇਹਨਾਂ ਪੰਜਾਬ ਦੇ ਮਹਾਨ ਗੱਭਰੂਆਂ ਦੇ ਬਾਰੇ, ਅਣਖੀਲੇ ਲੋਕਾਂ ਦੇ ਬਾਰੇ, ਜੋ ਛੀਲਿਆਂ ਦੇ ਬਾਰੇ, ਯੋਧਿਆਂ ਦੇ ਬਾਰੇ ਪੰਜਾਬੀ ਦਾ ਇੱਕ ਸ਼ਾਇਰ ਗੱਲ ਕਹਿੰਦਾ ਏ, ਭਗਤ ਸੂਰਮਾ ਤੇ ਦਾਨ ਦੇ ਕਰਨ ਵਾਲਾ, ਲਾਲ ਮਾਂ ਵਿਰਲੀ ਪੈਦਾ ਕਰੇ ਕੋਈ ਕੋਈ। ਭਗਤ ਸੂਰਮਾ ਦੇ ਦਾਨ ਦੇ ਕਰਨ ਵਾਲਾ, ਲਾਲ ਮਾਂ ਵਿਰਲੀ ਪੈਦਾ ਕਰੇ ਕੋਈ ਕੋਈ। ਵੰਡ ਆਪਣੀ ਹਰ ਕੋਈ ਚੁੱਕ ਸਕਦਾ, ਭਾਰ ਕਿਸੇ ਦਾ ਸੀਸ ਤੇ ਧਰੇ ਕੋਈ ਕੋਈ। ਮਿੱਠਾ ਬੋਲਿਆ ਹੁੰਦੀ ਏ ਖੁਸ਼ ਦੁਨੀਆ, ਤੇ ਕੌੜਾ ਬੋਲਿਆ ਕਿਸੇ ਦਾ ਜਰੇ ਕੋਈ ਕੋਈ। ਖਾਤਰ ਆਪਣੀ ਤਾਂ ਮਰਦੀ ਕੁੱਲ ਦੁਨੀਆ, ਪਰ ਅਣਖ ਖਾਤਰ ਖਾਲਸਾ ਜੀ ਮਰੇ ਕੋਈ ਕੋਈ। ਖਾਲਸਾ ਹੀ ਅਣਖ ਦੀ ਖਾਤਰ ਮਰਦਾ ਆਇਆ ਏ। ਖਾਲਸਾ ਮੇਰੋ ਰੂਪ ਹੈ ਖਾਸ, ਖਾਲਸੇ ਮੇ ਹੋ ਕਰੋ ਨਿਵਾਸ। ਖਾਲਸਾ ਮੇਰੋ ਸੱਜਣ ਸੂਰਾ, ਖਾਲਸਾ ਮੇਰੋ ਸਤਿਗੁਰ ਪੂਰਾ। ਕਹਿ ਕੇ ਬਾਜਾਂ ਵਾਲੇ ਸਤਿਗੁਰਾਂ ਨੇ ਇਸ ਖਾਲਸੇ ਨੂੰ, ਇਹਨਾਂ ਯੋਧਿਆਂ ਨੂੰ ਜੋ ਮਾਣ ਬਖਸ਼ਿਆ, ਉਹਦਾ ਜ਼ਿਕਰ ਤੁਹਾਡੀ ਸੇਵਾ 'ਚ, ਤੁਹਾਡੀ ਜਥਾ ਅਗਲੀਆਂ ਲਾਈਨਾਂ ਦੇ ਵਿੱਚ ਇਹੋ ਕਰੇ। ਪੰਜਾਬੀ ਰੇਡੀਓ USA ਲਾਈਵ ਦੇਖ ਰਹੇ ਸੁਣ ਰਹੇ ਮੇਰੇ ਸਾਰੇ ਭੈਣਾਂ ਭਰਾਵਾਂ ਨੂੰ ਰਾਣੀ ਕਾਲੋਂ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਹਰ ਪ੍ਰਭ ਕਾਜ ਰਚਾਇਆ ਗੁਰਮੁਖ ਵਿਆਹਣ ਆਇਆ। ਇਸ ਵੇਲੇ ਅਸੀਂ ਫਰੀਮੌਂਟ ਦੀ ਧਰਤੀ ਤੇ ਖੜੇ ਹਾਂ ਜੀ। ਗੁਰਦੁਆਰਾ ਸਾਹਿਬ ਅੱਜ ਬਿਲਗੇ ਦੀ ਸੰਗਤ ਵੱਲੋਂ ਗੁਰਪੁਰਬ ਮਨਾਇਆ ਜਾ ਰਿਹਾ, ਵਿਆਹ ਪੁਰਬ ਗੁਰੂ ਅਰਜਨ ਦੇਵ ਜੀ ਦਾ। ਤੇ ਆਪਾਂ ਇੱਥੇ ਗੰਨੇ ਦੇ ਰਸ ਦਾ ਇਹਨਾਂ ਨੇ ਸਟਾਲ ਲਾਇਆ ਹੋਇਆ। ਆਪਾਂ ਸੇਵਾਦਾਰਾਂ ਨਾਲ ਥੋੜ੍ਹੀ ਜਿਹੀ ਗੱਲਬਾਤ ਕਰਦੇ ਹਾਂ ਕਿ ਕਿੱਦਾਂ ਲੱਗ ਰਿਹਾ ਉਹਨਾਂ ਨੂੰ ਸੇਵਾ ਕਰਕੇ, ਕਿਉਂਕਿ ਗੰਨੇ ਦੇ ਰਸ ਨੂੰ ਸਾਰੇ ਮਿਸ ਕਰਦੇ ਆ। ਕਿਉਂਕਿ ਆਪਾਂ ਜਦੋਂ ਪੰਜਾਬ ਦੇ ਵਿੱਚ ਹੁੰਦੇ ਸੀਗੇ ਤੇ ਗਰਮੀਆਂ ਵਿੱਚ ਤਾਂ ਵੈਸੇ ਰਸ ਘੱਟ ਪੀਣ ਨੂੰ ਮਿਲਦੀ ਸੀਗੀ, ਪਰ ਜਦੋਂ ਮੌਸਮ ਹੁੰਦਾ ਸੀਗਾ ਗੰਨੇ ਦਾ ਉਦੋਂ ਸਾਰੇ ਬੜੇ ਚਾਅ ਨਾਲ ਰਸ ਪੀਂਦੇ ਹੁੰਦੇ ਸੀਗੇ। ਪਰ ਇੱਥੇ ਕੈਲੀਫੋਰਨੀਆ ਦੇ ਵਿੱਚ ਤੁਸੀਂ ਜਿਹੜੇ ਮਰਜ਼ੀ ਮੌਸਮ ਦੇ ਵਿੱਚ ਦੇਖ ਲਓ, ਤੁਹਾਨੂੰ ਗੰਨੇ ਦਾ ਰਸ ਜ਼ਰੂਰ ਮਿਲੂਗਾ। ਭਾਵੇਂ ਕਿਤੇ ਨਗਰ ਕੀਰਤਨ ਹੋਵੇ ਜਾਂ ਧੰਨ ਧੰਨ ਸ਼੍ਰੀ ਗੁਰੂ ਅਰਜਨ ਦੇਵ ਜੀ ਦਾ ਵਿਆਹ ਪੁਰਬ ਹੋਵੇ ਜਾਂ ਕੋਈ ਹੋਰ ਪੁਰਬ ਹੋਵੇ, ਤੇ ਗੰਨੇ ਦਾ ਰਸ ਉੱਥੇ ਜ਼ਰੂਰ ਹੁੰਦਾ ਆ। ਤੇ ਹਾਂਜੀ ਭਾਈ ਸਾਹਿਬ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਸ ਵੇਲੇ ਪੰਜਾਬੀ ਰੇਡੀਓ USA ਦੀ ਸਾਰੀ ਆਪਣੇ ਸੰਗਤ ਤੁਹਾਨੂੰ ਲਾਈਵ ਦੇਖ ਰਹੀ ਆ ਜੀ। ਸੰਗਤ ਹੀ ਕਵਾਂਗੇ ਆਪਾਂ ਅੱਜ ਦੇ, ਤੇ ਜਿੰਨੇ ਵੀ ਸਰੋਤੇ ਤੁਹਾਨੂੰ ਲਾਈਵ ਦੇਖ ਰਹੇ ਸੁਣ ਰਹੇ ਆ, ਸਾਰਿਆਂ ਨੂੰ ਤੁਸੀਂ ਗੁਰਪੁਰਬ ਦੀਆਂ ਵਧਾਈਆਂ ਵੀ ਦਿਓ, ਵਿਆਹ ਪੁਰਬ ਦੀਆਂ। ਤੇ ਤੁਸੀਂ ਦੱਸੋ ਕਿ ਤੁਹਾਨੂੰ ਕਿੱਦਾਂ ਲੱਗ ਰਿਹਾ ਸੇਵਾ ਕਰਕੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਸਾਡਾ 25ਵਾਂ ਪ੍ਰੋਗਰਾਮ ਆ ਪਿੰਡ ਬਿਲਗਾ ਤੇ ਸਮੂਹ ਇਲਾਕਾ ਨਿਵਾਸੀਆਂ ਵਜੋਂ।
25 ਸਾਲ ਹੋ ਗਏ ਸਾਨੂੰ ਕਰਾਉਂਦਿਆਂ ਨੂੰ ਇਹ, ਤੇ ਇਹਨੂੰ ਪ੍ਰਪੇਅਰ ਕਰਨ ਲਈ ਬੜਾ ਉਦਮ ਕਰਨਾ ਪੈਂਦਾ, ਨਾਲ ਦਿਆਂ ਸਾਰਿਆਂ ਦਾ ਬੜਾ ਸਹਿਯੋਗ ਆ, ਤੇ ਬਾਕੀ ਸੰਗਤ ਵੀ ਕਾਫੀ ਹੋ ਜਾਂਦੀ ਹੈ ਇਸ ਪ੍ਰੋਗਰਾਮ ਤੇ, ਕਿਉਂਕਿ ਸਾਰੇ ਰਲ ਮਿਲ ਕੇ ਕਰਾਉਂਦੇ ਆ, ਕਿਸੇ ਦਾ ਇਕੱਲੇ ਦਾ ਪ੍ਰੋਗਰਾਮ ਨਹੀਂ ਹੈ, ਸਾਰਿਆਂ ਦਾ ਸਾਂਝਾ ਪ੍ਰੋਗਰਾਮ ਹੈ। ਤੇ ਜਿੱਦਾਂ ਤੁਹਾਨੂੰ ਪਤਾ ਹੀ ਆ, ਗੰਨੇ ਦਾ ਰਸ, ਉੱਧਰ ਹੋਰ ਚਾਟ ਚੱਲਦੀ ਆ, ਗੋਲ ਗੱਪੇ ਚੱਲਦੇ ਆ, ਇਹ ਚੀਜ਼ ਨੂੰ ਟਾਈਮ ਵੀ ਲੱਗਦਾ ਬਣਾਉਣ ਨੂੰ, ਇੱਕ ਹਫ਼ਤਾ ਤਕਰੀਬਨ ਹੋ ਗਿਆ ਪ੍ਰਪੇਅਰ ਕਰਦਿਆਂ ਨੂੰ। ਤੇ ਬਾਕੀ ਆਈ ਹੋਈ ਸੰਗਤ ਦਾ ਬਹੁਤ ਬਹੁਤ ਧੰਨਵਾਦ ਆ, ਸਾਰੇ ਕਰਦੇ ਅਸੀਂ, ਇੱਕ ਇੱਕ ਕਦਮ ਤੁਹਾਡਾ ਸਿਰ ਮੱਥੇ ਸਾਡੇ ਆਇਆ ਵਾ, ਤੇ ਪ੍ਰਮਾਤਮਾ ਸਾਰਿਆਂ ਨੂੰ ਚੜ੍ਹਦੀ ਕਲਾ 'ਚ ਰੱਖੇ, ਤੇ ਅਸੀਂ ਪ੍ਰੋਗਰਾਮ ਇੱਦਾਂ ਹੀ ਮਨਾਈਏ ਹਰੇਕ ਸਾਲ ਦੀ ਤਰ੍ਹਾਂ। ਤੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ, ਤੇ ਜੀ ਸਰੋਤਿਓ, ਗਰਮੀ ਵੀ ਬਹੁਤ ਪੈ ਰਹੀ ਆ, ਤੇ ਮੈਂ ਦੇਖਿਆ ਕਿ ਸਵੇਰ ਤੋਂ ਲੈ ਕੇ ਸਭ ਤੋਂ ਜ਼ਿਆਦਾ ਭੀੜ ਗੰਨੇ ਦੇ ਰਸ ਦੇ ਸਟਾਲ ਦੇ ਉੱਤੇ ਸੀਗੀ, ਕਿਉਂਕਿ ਬਹੁਤ ਸਵਾਦ ਰਸ ਇਹ ਪਿਲਾ ਰਹੇ ਆ ਜੀ, ਸੰਗਤ ਦੀ ਸੇਵਾ ਕਰ ਰਹੇ ਆ। ਤੇ ਹੁਣ ਸਾਨੂੰ ਦਿਓ ਜੀ ਇਜਾਜ਼ਤ, ਤੇ ਸਾਰੇ ਸਰੋਤਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਤੁਸੀਂ ਸੁਣਦੇ ਰਹੋ ਜੀ, ਦੇਖਦੇ ਰਹੋ ਪੰਜਾਬੀ ਰੇਡੀਓ USA। ਤੇ ਜੀ ਸਰੋਤਿਓ, ਇੱਥੇ ਸਟਾਲ ਲੱਗਾ ਹੋਇਆ ਜੀ ਠੰਡੇ ਠੰਡੇ ਜੂਸ ਦਾ, ਤੇ ਆਪਾਂ ਸੇਵਾਦਾਰਾਂ ਨੂੰ ਪੁੱਛਦੇ ਹਾਂ ਜੀ ਅੱਜ ਸੇਵਾ ਕਰਕੇ ਇਹਨਾਂ ਨੂੰ ਕਿੱਦਾਂ ਲੱਗ ਰਿਹਾ, ਕਿਉਂਕਿ ਆਪਾਂ ਫਰੀਮੌਂਟ ਗੁਰੂ ਘਰ ਨਾਲ ਜੁੜੇ ਹੋਏ ਹਾਂ ਲਾਈਵ ਅੱਜ, ਤੇ ਗੁਰੂ ਅਰਜਨ ਦੇਵ ਜੀ ਦਾ ਵਿਆਹ ਪੁਰਬ ਮਨਾ ਰਹੇ ਇੱਥੇ ਬਿਲਗੇ ਦੀ ਸੰਗਤ, ਤੇ ਆਪਾਂ ਇਹਨਾਂ ਨਾਲ ਗੱਲਬਾਤ ਕਰਦੇ ਹਾਂ ਜੀ। ਹਾਂਜੀ, ਪਹਿਲੇ ਤੇ ਪੰਜਾਬੀ ਰੇਡੀਓ ਸਾਡਾ ਸਾਰਿਆਂ ਦਾ ਕੌਮ ਦਾ ਇੱਕ ਇੱਥੇ ਸਰਮਾਇਆ, ਜੋ ਸਾਰੀ ਰਿਕਾਰਡਿੰਗ ਕਵਰ ਕਰਦੇ ਆ, ਤੇ ਮੈਂ ਨਿੱਜੀ ਤੌਰ ਤੇ ਕੋਈ ਵੀ ਸਾਡਾ ਜਿਹੜਾ ਗੁਰਪੁਰਬ ਵਗੈਰਾ ਸਾਨੂੰ ਸਿੱਖਿਆ ਦਿੰਦੇ, ਇਤਿਹਾਸ ਨਾਲ ਜੋੜਦੇ, ਮੈਂ ਇਹਨਾਂ ਦੀ ਚੜ੍ਹਦੀ ਕਲਾ ਵਾਸਤੇ ਗੁਰੂ ਸਾਹਿਬ ਅੱਗੇ ਅਰਦਾਸ ਕਰਦਾ। ਗੁਰੂ ਘਰ ਦੇ ਆਪਾਂ ਵਜ਼ੀਰ ਹੈਗੇ ਆ, ਸੋ ਇਹ ਸਾਰੇ ਵੀਰ ਸਾਰੀ ਸੰਗਤ ਇੱਕ ਆਪਣੀ ਗੁਰੂ ਦੀ ਜੋ ਪਰੰਪਰਾ ਨੂੰ ਲੈ ਕੇ, ਇਤਿਹਾਸ ਨੂੰ ਲੈ ਕੇ ਚੱਲਦੇ ਹਨ, ਤੇ ਇਸ ਦੇ ਵਿੱਚ ਆਪਾਂ ਸਾਰੇ ਮਿਲ ਕੇ ਇਕੱਤਰ ਹੁੰਦੇ ਆ, ਤੇ ਸਾਰਿਆਂ ਦੇ ਆਪਣੇ ਯੋਗਦਾਨ ਪਾ ਕੇ ਗੁਰੂ ਸਾਹਿਬ ਦੀ ਖੁਸ਼ੀਆਂ ਨੂੰ ਲਾਹਾ ਲੈਂਦੇ ਹਨ, ਪ੍ਰਾਪਤ ਕਰਦੇ ਹਨ। ਸੋ ਮੈਂ ਫਿਰ ਪੰਜਾਬੀ ਰੇਡੀਓ ਦਾ ਬਹੁਤ ਰਿਸਪੈਕਟ ਕਰਦਾ, ਕਿਉਂਕਿ ਮੈਂ ਅਕਸਰ ਸਾਰੇ ਵੀਰ ਗੱਡੀਆਂ ਵਿੱਚ ਕਿਧਰੇ ਬਹਿੰਦੇ ਇਹਨਾਂ ਦੇ ਵਿਚਾਰ ਸੁਣਦੇ ਹਾਂ, ਸਾਰੇ ਅੱਛੇ, ਮੱਲੀ ਭਾਜੀ, ਪ੍ਰਵੀਨ ਜੀ, ਸਾਰਿਆਂ ਨੂੰ ਮੈਂ ਜਾਣਦਾ। ਸੋ ਮੈਂ ਸਾਰਿਆਂ ਦਾ ਪਹਿਲਾਂ ਧੰਨਵਾਦ ਕਰਦਾ ਕਿ ਸਾਰਿਆਂ ਨੂੰ ਕਵਰ ਕਰ ਰਿਹਾ ਗਿਆ। ਭੈਣ ਜੀ, ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ, ਬਹੁਤ ਬਹੁਤ ਧੰਨਵਾਦ ਜੀ। ਤੇ ਹਾਂਜੀ, ਇਹ ਜੀ ਹੈਗਾ ਮਿਲਕ ਬਦਾਮ। ਹਾਂਜੀ ਹਾਂਜੀ, ਮਿਲਕ ਬਦਾਮ। ਹਾਂਜੀ, ਆਹ ਦੇਖੋ ਜੀ, ਮਿਲਕ ਬਦਾਮ ਦੀ ਸੇਵਾ ਕਰ ਰਹੇ ਆ, ਕਿਉਂਕਿ ਇੱਕ ਗਰਮੀ ਬਹੁਤ ਪੈ ਰਹੀ ਆ, ਤੇ ਕਿਉਂਕਿ ਗਰਮ ਚੀਜ਼ ਖਾਣ ਨੂੰ ਕਿਸੇ ਦਾ ਵੀ ਗਰਮੀ ਦੇ ਵਿੱਚ ਜੀਅ ਨਹੀਂ ਕਰਦਾ ਹੁੰਦਾ, ਤੇ ਇਸ ਕਰਕੇ ਇਹਨਾਂ ਦੀ ਸੇਵਾ ਤੋਂ ਬਾਰੇ ਜਾਈਏ ਜੀ, ਕਿੰਨੀ ਮਿਹਨਤ ਕਰ ਰਹੇ ਆ ਇਹ, ਤੇ ਸਾਰੀ ਸੰਗਤ ਨੂੰ ਮਿਲਕ ਬਦਾਮ ਤੇ ਹੋਰ ਜੂਸ, ਠੰਡਾ ਸੋਡਾ ਵਗੈਰਾ ਦੀ ਸੇਵਾ ਜਿਹੜੀ ਕਰ ਰਹੇ ਆ ਜੀ। ਤੇ ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਜੀ ਤੁਹਾਡਾ। ਤੇ ਜੀ ਸਰੋਤਿਓ, ਅੱਗੇ ਆ ਗਏ ਆ ਜੀ ਆਪਾਂ ਅਗਲੇ ਸਟਾਲ ਤੇ। ਇੱਥੇ ਕਹਿੰਦੇ ਆ ਜੀ ਫਰਿਜ਼ਨੋ ਦੀ ਸ਼ਕਰਕੰਦੀ ਤੇ ਨਾਲ ਦਹੀਂ ਭੱਲੇ ਤੇ ਠੰਡੇ ਠੰਡੇ ਦਹੀਂ ਭੱਲੇ, ਤੇ ਆਪਾਂ ਆਪਣੇ ਸੇਵਾਦਾਰਾਂ ਨਾਲ ਇੱਥੇ ਵੀ ਥੋੜੀ ਜਿਹੀ ਗੱਲਬਾਤ ਕਰਦੇ ਆ ਕਿ ਉਹਨਾਂ ਨੂੰ ਕਿੱਦਾਂ ਲੱਗ ਰਿਹਾ ਜੀ। ਹਾਂਜੀ, ਤੁਸੀਂ ਸ਼ਕਰਕੰਦੀ ਵੇਚਦੇ ਆ ਕਿ ਜਾਂ ਸੇਵਾ ਕਰਦੇ ਆ? ਸੇਵਾ ਕਰ ਰਹੇ ਆ ਜੀ, ਯਾਰ ਅਸੀਂ ਵੇਚਣ ਵਾਲਿਆਂ ਵਾਂਗੂ ਰਹੇ ਆ, ਤੇ ਫੇਰ ਹੀ ਆਊਗੀ ਸੰਗਤ ਦੇਖ ਕੇ। ਤੇ ਟਿਕਟ ਕਿੱਥੇ ਦੀ ਫ੍ਰੀ ਦੇ ਰਹੇ ਆ ਤੁਸੀਂ? ਟਿਕਟ ਸਾਨੂੰ ਕਿ ਕਸਟਮਰ ਦੇ ਕੇ ਗਿਆ, ਸਾਨੂੰ ਕਹਿੰਦੇ ਕਿ ਫ੍ਰੀ ਦੇ ਦੇਣੀ ਹੈ, ਅਸੀਂ ਕੋਈ ਵੀ ਹੋਵੇ ਤੁਸੀਂ ਦੇਖ ਲਓ, ਦਿਖਾ ਸਕਦੇ ਆ। ਠੀਕ ਹੈ ਜੀ, ਫ੍ਰੀ ਹੈ ਜੀ ਟਿਕਟ। ਤੇ ਤੁਸੀਂ ਸਾਡੇ ਸਰੋਤੇ ਤੁਹਾਨੂੰ ਇਸ ਵੇਲੇ ਲਾਈਵ ਦੇਖ ਰਹੇ ਆ, ਤੇ ਤੁਸੀਂ ਕੋਈ ਸੁਨੇਹਾ ਦੇਣਾ ਚਾਹੋਗੇ ਜੀ ਪੰਜਾਬੀ ਰੇਡੀਓ USA ਤੇ? ਤੁਸੀਂ ਇਸ ਵੇਲੇ ਆ ਕੇ ਸੇਵਾ ਕਰੋ ਮੇਰੇ ਵੀਰ, ਸਾਰਿਆਂ ਨੂੰ ਮੁਬਾਰਕਾਂ ਬਹੁਤ ਬਹੁਤ ਗੁਰੂ ਅਰਜਨ ਦੇਵ ਜੀ ਦੇ ਵਿਆਹ ਪੁਰਬ ਦੀਆਂ। ਬਾਕੀ ਸਾਰੇ ਮੇਰੇ ਵੀਰਾਂ ਨੂੰ ਹੱਥ ਜੋੜ ਕੇ ਬੇਨਤੀ ਹੈ, ਆਪਣਾ ਕੰਮ ਕਰੋ, ਆਪਣੇ ਪੰਜਾਬੀ ਭਰਾਵਾਂ ਦਾ ਜਿਹੜੇ ਨਵੇਂ ਆਉਂਦੇ ਆ ਸਾਰੇ ਉਹਨਾਂ ਦੀ ਹੈਲਪ ਕਰੋ। ਸਾਰੇ ਕੋਈ ਮਾੜਾ ਨਹੀਂ ਹੁੰਦਾ, ਸਾਰੇ ਚੰਗੇ ਹੀ ਹੁੰਦੇ ਆ ਭਾਜੀ, ਸਾਰਿਆਂ ਦੀ ਹੈਲਪ ਕਰੋ, ਨਵੇਂ ਬੰਦੇ ਦੀ ਜ਼ਰੂਰ ਹੈਲਪ ਕਰਿਆ ਕਰੋ, ਲੱਤਾਂ ਨਾ ਖਿੱਚਿਆ ਕਰੋ। ਇਹੀ ਆ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ, ਸਤਿ ਸ੍ਰੀ ਅਕਾਲ, ਫਤਿਹ, ਪੰਥ ਕੀ ਜੀਤ, ਪੰਥ ਕੀ ਜੀਤ, ਰਾਜ ਕਰੇਗਾ ਖਾਲਸਾ। ਸਤਿ ਸ੍ਰੀ ਅਕਾਲ। ਤੇ ਜੀ ਸਰੋਤਿਓ, ਜੀ ਤੁਸੀਂ ਕੋਈ ਸੰਗਤ ਨੂੰ ਸੁਨੇਹਾ ਦੇਣਾ ਚਾਹੋਗੇ ਜੀ? ਸੰਗਤ ਦਾ ਜੀ ਇਕੱਠ ਬਹੁਤ ਜ਼ਿਆਦਾ ਆ, ਜਿੱਦਾਂ ਪਿਛਲੀ ਵਾਰੀ ਨੂੰ ਵੀ ਬਹੁਤ ਜ਼ਿਆਦਾ ਹੈ, ਗਰਮੀ ਵੀ ਬਹੁਤ ਆ, ਪਰ ਗਰਮੀ ਨੂੰ ਦੇਖਦੇ ਹੋਗੇ ਜਿੱਦਾਂ ਸੰਗਤਾਂ ਹਮ ਕੇ ਪਹੁੰਚ ਰਹੀਆਂ, ਅਸੀਂ ਆਸ ਕਰਦੇ ਹਾਂ ਕਿ ਅਗਲੀ ਵਾਰੀ ਜਦੋਂ ਅਸੀਂ ਗੁਰੂ ਅਰਜਨ ਦੇਵ ਜੀ ਦਾ ਵਿਆਹ ਪੁਰਬ ਮਨਾਈਏ ਤੇ ਇਸ ਤੋਂ ਵੱਧ ਸੰਗਤ ਹਮ ਕੇ ਪਹੁੰਚੇ।
ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੀ। ਬਹੁਤ ਬਹੁਤ ਧੰਨਵਾਦ ਜੀ, ਬਹੁਤ ਵਧੀਆ ਸੁਨੇਹਾ ਤੁਹਾਡਾ। ਤੇ ਜੀ ਸਰੋਤਿਓ, ਹੁਣ ਅਸੀਂ ਆ ਗਏ ਹਾਂ ਜੀ ਠੰਡੇ ਗੋਲ ਗੱਪੇ ਨੇ, ਗਰਮ ਗੋਲ ਗੱਪੇ ਤੇ ਠੰਡੀ ਕੀ ਕਹਿੰਦੇ ਆ ਜੀ ਤੁਸੀਂ, ਕਿਉਂਕਿ ਸਾਡੇ ਦੁਆਬੇ 'ਚ ਤਾਂ ਗੋਲ ਗੱਪਿਆਂ ਦਾ ਪਾਣੀ ਕਹਿੰਦੇ, ਤੁਸੀਂ ਕਾਂਜੀ, ਕਿਉਂਕਿ ਕਈ ਲੋਕ ਇਹਨੂੰ ਕਾਂਜੀ ਵੀ ਬੋਲ ਦਿੰਦੇ ਆ, ਤੇ ਪਰ ਅਸੀਂ ਤੇ ਗੋਲ ਗੱਪਿਆਂ ਦਾ ਪਾਣੀ ਕਹਿੰਦੇ ਹੁੰਦੇ ਆ ਜ਼ਿਆਦਾ। ਤੇ ਇਹ ਬਹੁਤ ਦਿਲ ਨੂੰ ਠੰਡਕ ਪਹੁੰਚਾਉਂਦਾ ਆ। ਤੇ ਇਹ ਵੀ ਮੇਰੇ ਵੀਰ ਸਵੇਰ ਤੋਂ ਸੇਵਾ ਕਰ ਰਹੇ ਆ ਜੀ ਗੋਲ ਗੱਪਿਆਂ ਦੀ, ਤੇ ਆਪਾਂ ਇਹਨਾਂ ਨਾਲ ਗੱਲਬਾਤ ਕਰਦੇ ਹਾਂ ਜੀ। ਹਾਂਜੀ, ਸਤਿ ਸ਼੍ਰੀ ਅਕਾਲ ਜੀ। ਹਾਂਜੀ, ਦਿਓ ਸੁਨੇਹਾ ਸੰਗਤ ਨੂੰ। ਆਓ ਭਾਜੀ ਦੇਣਗੇ, ਆਓ ਭਾਜੀ ਦੋ, ਤੁਸੀਂ ਦੋ ਹੀ, ਤੁਹਾਨੂੰ ਪਤਾ ਹੀ ਕਿੱਦਾਂ ਦੇਣਾ। ਮੈਂ ਮਾਈਕ ਕੌਣ ਹੈ ਜੀ? ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਆਪ ਸਭ ਸਿੱਖ ਸੰਗਤ ਨੂੰ ਸ੍ਰੀ ਗੁਰੂ ਅਰਜਨ ਦੇਵ ਜੀ ਦੇ ਵਿਆਹ ਪੁਰਬ ਤੇ ਸਭ ਸੰਗਤ ਨੂੰ ਲੱਖ ਲੱਖ ਵਧਾਈ ਹੋਵੇ, ਤੇ ਗੁਰੂ ਅਰਜਨ ਦੇਵ ਜੀ ਦਾ ਹਮੇਸ਼ਾ ਮਿਹਰ ਭਰਿਆ ਹੱਥ ਆਪਣੇ ਸਾਰਿਆਂ ਦੇ ਸਿਰ ਉੱਤੇ ਰਵੇ। ਤੇ ਅੱਜ ਮੇਲੇ ਦੇ ਸੰਬੰਧ ਵਿੱਚ ਸਭ ਸੰਗਤਾਂ ਨੇ ਦਰਸ਼ਨ ਦਿੱਤੇ ਹਨ। ਗੁਰੂ ਮਹਾਰਾਜ ਦੀ ਬਹੁਤ ਵੱਡੀ ਕਿਰਪਾ, ਅਪਾਰ ਕਿਰਪਾ, ਰਹਿਮਤ ਬਖਸ਼ਿਸ਼ ਹੋਈ ਹੈ। ਤੇ ਸਮੂਹ ਸਰਬੱਤ ਬਿਲਗਾ ਦੀ ਸਾਧ ਸੰਗਤ ਵੱਲੋਂ ਸਭ ਸਿੱਖ ਸੰਗਤ ਨੂੰ ਗੁਰੂ ਅਰਜਨ ਦੇਵ ਜੀ ਦੇ ਵਿਆਹ ਪੁਰਬ ਦੀਆਂ ਲੱਖ ਲੱਖ ਵਧਾਈਆਂ ਹੋਣ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਧੰਨਵਾਦ ਜੀ। ਤੇ ਦੇਖੋ ਜੀ, ਗੋਲ ਗੱਪੇ ਬਣਾਉਂਦੇ ਤਾਂ ਨਹੀਂ ਹੈਗੇ ਸਾਹਮਣੇ, ਪਰ ਜਿਹੜੇ ਸੰਗਤ ਨੂੰ ਖਿਲਾਉਂਦੇ ਆ ਉਹ ਇੱਕ ਵਾਰ ਦੇਖ ਲਓ ਕਿ ਕਿੱਦਾਂ ਰੈਡੀ ਕਰਦੇ ਆ। ਆਹ ਦੇਖੋ ਕਿੰਨਾ ਵਧੀਆ ਮਿਊਜ਼ਿਕ ਵੱਜ ਰਿਹਾ ਨਾਲ ਨਾਲ, ਪਰ ਬੋਲਣ ਤੋਂ ਪਤਾ ਨਹੀਂ ਕਿਉਂ ਸਾਰੇ ਜੱਕਦੇ ਆ, ਪਤਾ ਨਹੀਂ, ਆਈ ਡੋਂਟ ਨੋ। ਪਰ ਤੁਸੀਂ ਇੰਨਾ ਵੱਧ ਚੜ ਕੇ ਸੇਵਾ ਵਿੱਚ ਹਿੱਸਾ ਲੈ ਰਹੇ ਆ, ਤੇ ਥੋੜਾ ਥੋੜਾ ਆਪਣੀ ਸੰਗਤ ਨੂੰ ਸੁਨੇਹਾ ਵੀ ਜ਼ਰੂਰ ਦਿਆ ਕਰੋ, ਕਿਉਂਕਿ ਬੋਲਣਾ ਕੋਈ ਔਖਾ ਨਹੀਂ ਹੈਗਾ। ਤੇ ਬਸ ਤੁਸੀਂ ਕੋਈ ਸੰਗਤ ਨੂੰ ਸੁਨੇਹਾ ਹੀ ਦੇਣਾ ਹੈ। ਅੰਕਲ ਜੀ ਚਲੋ ਬੋਲੋ, ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਅੰਕਲ ਜੀ ਦਿਓ, ਇਹਨਾਂ ਨੂੰ ਦਿਓ। ਪੰਜਾਬੀ ਰੇਡੀਓ USA ਦੇਖ ਰਹੇ ਸੁਣ ਰਹੇ ਮੇਰੇ ਸਾਰੇ ਭੈਣਾਂ ਭਰਾਵਾਂ ਨੂੰ ਰਾਣੀ ਕਾਲੋ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਤੇ ਅੱਜ ਬਿਲਗੇ ਦੀ ਸੰਗਤ ਵੱਲੋਂ ਗੁਰਦੁਆਰਾ ਸਾਹਿਬ ਫਰੀਮੌਂਟ ਸ਼੍ਰੀ ਗੁਰੂ ਅਰਜਨ ਦੇਵ ਜੀ ਦਾ ਵਿਆਹ ਪੁਰਬ ਮਨਾ ਰਹੇ ਆ ਜੀ। ਤੇ ਆਪਾਂ ਮੁੱਖ ਸੇਵਾਦਾਰ ਆਪਣੇ ਨਾਲ ਖੜੇ ਆ ਜੀ, ਸਰਦਾਰ ਚਮਕੌਰ ਸਿੰਘ ਜੀ, ਤੇ ਆਪਾਂ ਥੋੜੀ ਜਿਹੀ ਇਹਨਾਂ ਨਾਲ ਗੱਲਬਾਤ ਕਰਾਂਗੇ, ਤੇ ਨਾਲੇ ਇਹ ਸੰਗਤ ਨੂੰ ਤੁਸੀਂ ਜ਼ਰੂਰ ਕੋਈ ਨਾ ਕੋਈ ਸੁਨੇਹਾ ਦਿਓ। ਤੇ ਅੱਜ ਦੇ ਦਿਨ ਤੇ ਤੁਸੀਂ ਸੰਗਤ ਨੂੰ ਕੀ ਕਹਿਣਾ ਚਾਹੋਗੇ ਜੀ? ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਤਾਂ ਪਹਿਲਾਂ ਤਾਂ ਮੈਂ ਤੁਹਾਨੂੰ ਜੀ ਆਇਆਂ ਆਖਦਾ ਪੰਜਾਬੀ ਰੇਡੀਓ USA। ਧੰਨਵਾਦ ਜੀ। ਤੇ ਹਰੇਕ ਸਾਲ ਦੀ ਤਰ੍ਹਾਂ ਤੁਸੀਂ ਸਾਡਾ ਪ੍ਰੋਗਰਾਮ ਸਾਰੇ ਵਰਲਡ ਦੇ ਵਿੱਚ ਕੋਨੇ ਵਿੱਚ ਪਹੁੰਚਾਉਂਦੇ ਆ, ਤੁਹਾਡਾ ਬਹੁਤ ਬਹੁਤ ਧੰਨਵਾਦ। ਤੇ ਜਿੰਨੇ ਵੀ ਸੱਜਣ ਜੋ ਵੀ ਦੂਰੋਂ ਨੇੜਿਓਂ ਆਏ ਆ, ਅਸੀਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਆ। ਤੇ ਪ੍ਰਮਾਤਮਾ ਅੱਗੇ ਤੋਂ ਵੀ ਉਹਨਾਂ ਨੂੰ ਇਸੇ ਤਰ੍ਹਾਂ ਵੱਧ ਚੜ ਕੇ ਹਿੱਸਾ ਸਾਡੇ ਪ੍ਰੋਗਰਾਮ ਦੇ ਵਿੱਚ ਪਾਉਣ। ਆਸ ਕਰਦੇ ਆ ਕਿ ਇਦੋਂ ਵੀ ਵੱਧ ਅਗਲੇ ਸਾਲ ਵੀ ਆਪਾਂ ਇੱਦਾਂ ਰੌਣਕਾਂ ਫੈਲਾਵਾਂਗੇ ਜੀ। ਤੇ ਅੱਜ ਤੋਂ 25ਵਾਂ ਪ੍ਰੋਗਰਾਮ ਹੈ। 25 ਸਾਲ ਪਹਿਲਾਂ ਸਾਰਿਆਂ ਨੇ ਆਪਾਂ ਆਰੰਭ ਕੀਤਾ ਸੀ ਰਲ ਮਿਲ ਕੇ ਪ੍ਰੋਗਰਾਮ, ਤੇ ਹੁਣ ਇਹ ਇੱਕ ਮੇਲੇ ਦੀ ਤਰ੍ਹਾਂ ਬਣ ਗਿਆ ਪ੍ਰੋਗਰਾਮ। ਤੇ ਸਾਰੇ ਭੈਣ ਭਰਾਵਾਂ ਦੇ ਸਹਿਯੋਗ ਦੇ ਨਾਲ ਤੇ ਸਾਰੇ ਵੱਧ ਚੜ ਕੇ ਆਪਾਂ ਇੱਥੇ ਕਰਦੇ ਆ, ਸੇਵਾ ਕਰਦੇ ਆ। ਗੰਨੇ ਦੀ ਸੇਵਾ, ਤਰ੍ਹਾਂ ਤਰ੍ਹਾਂ ਦੇ ਲੰਗਰ ਲੱਗੇ ਆ, ਕਿਸੇ ਨੂੰ ਬਾਹਲਾ ਕੰਪੈਲ ਨਹੀਂ ਕਰੀਦਾ, ਸਿਰਫ ਆਪੋ ਆਪਣੀ ਮਰਜ਼ੀ ਦੇ ਨਾਲ ਹੀ ਇੱਥੇ ਲੰਗਰਾਂ ਦੀ ਸੇਵਾ ਕਰਦੇ ਆ। ਤਾਂ ਅਸੀਂ ਸਾਰਿਆਂ ਦਾ ਪਿੰਡ ਬਿਲਗਾ ਤੇ ਇਲਾਕਾ ਨਿਵਾਸੀਆਂ ਵੱਲੋਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਹਰੇਕ ਵੀ ਜਿਹੜਾ ਸਾਡੇ ਨਿੱਕੇ ਜਿਹੇ ਸੱਦੇ ਤੇ ਆਪਣੇ ਚੱਲ ਕੇ ਆ, ਅਸੀਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਤੇ ਪੰਜਾਬੀ ਰੇਡੀਓ USA ਦੇਖ ਰਹੇ ਸੁਣ ਰਹੇ ਮੇਰੇ ਸਾਰੇ ਭੈਣਾਂ ਭਰਾਵਾਂ ਨੂੰ ਰਾਣੀ ਕਾਲੋਂ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੀ। ਤੇ ਅੱਜ ਅਸੀਂ ਇੱਥੋਂ ਲਾਈਵ ਕਰ ਰਹੇ ਹਾਂ ਜੀ ਫਰੀਮੌਂਟ ਗੁਰੂ ਘਰ ਤੋਂ। ਧੰਨ ਧੰਨ ਸ਼੍ਰੀ ਗੁਰੂ ਅਰਜਨ ਦੇਵ ਜੀ ਦਾ ਵਿਆਹ ਪੁਰਬ ਇਲਾਕੇ ਦੀ ਸੰਗਤ ਵੱਲੋਂ ਮਨਾਇਆ ਜਾ ਰਿਹਾ। ਤੇ ਆਪਾਂ ਗੁਰੂ ਘਰ ਦੇ ਸੇਵਾਦਾਰਾਂ ਨਾਲ ਥੋੜੀ ਗੱਲਬਾਤ ਕਰਾਂਗੇ ਜੀ, ਕਿਉਂਕਿ ਹਰੇਕ ਸਾਲ ਦੀ ਤਰ੍ਹਾਂ ਮੈਨੂੰ ਦੂਜੇ ਸੇਵਾਦਾਰਾਂ ਤੋਂ ਪਤਾ ਲੱਗਾ ਕਿ 25 ਸਾਲ ਹੋ ਗਏ ਇਹਨਾਂ ਨੂੰ ਇਹ ਵਿਆਹ ਪੁਰਬ ਮਨਾਉਂਦਿਆਂ ਨੂੰ। ਤੇ ਆਪਾਂ ਆਪਣੇ ਇਸ ਘਰ ਦੇ ਸੇਵਾਦਾਰਾਂ ਦੇ ਨਾਲ ਗੱਲਬਾਤ ਕਰਾਂਗੇ ਜੀ। ਤੇ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਤੇ ਤੁਸੀਂ ਕੀ ਸੁਨੇਹਾ ਦੇਣਾ ਚਾਹੋਗੇ ਜੀ ਆਪਣੇ ਸਾਰੇ ਸਰੋਤਿਆਂ ਨੂੰ? ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਦਾਸ ਸੁਰਿੰਦਰਪਾਲ ਸਿੰਘ, ਦਾਸ ਦਾ ਪਿੰਡ ਬਿਲਗਾ ਹੈ, ਔਰ ਸਾਨੂੰ ਇੱਥੇ ਪਹੁੰਚਣ ਨੂੰ ਕਾਫੀ ਚਿਰ ਹੋ ਗਿਆ ਹੈ। ਤੇ ਇਹ 25ਵਾਂ ਪ੍ਰੋਗਰਾਮ ਸਾਧ ਸੰਗਤ ਦੀ ਆਸ਼ੀਰਵਾਦ ਦੇ ਨਾਲ ਅਸੀਂ ਇਹ ਮਨਾ ਰਹੇ ਹਾਂ। ਤੇ ਅਸੀਂ ਬਿਲਗਾ ਤੇ ਇਲਾਕਾ ਨਿਵਾਸੀ ਜਿੰਨੇ ਵੀ ਇੱਥੇ ਇਸ ਪ੍ਰੋਗਰਾਮ 'ਚ ਹਿੱਸਾ ਪਾਉਂਦੇ ਨੇ,
ਉਹਨਾਂ ਦਾ ਬਹੁਤ-ਬਹੁਤ ਧੰਨਵਾਦ ਕਰਦੇ ਹਾਂ। ਸੰਗਤ ਦਾ ਬਹੁਤ-ਬਹੁਤ ਧੰਨਵਾਦ ਕਰਦੇ ਹਾਂ, ਜਿਹੜਾ ਕਿ ਸਾਨੂੰ ਹੌਸਲਾ ਦਿੰਦੇ ਨੇ ਕਿ ਇਹ ਪ੍ਰੋਗਰਾਮ ਹਰ ਸਾਲ ਇਸੇ ਤਰ੍ਹਾਂ ਹੀ ਮਨਾਇਆ ਕਰੋ। ਉਹਨਾਂ ਦੀ ਬੇਨਤੀ, ਉਹਨਾਂ ਦਾ ਹੁਕਮ ਸਾਡੇ ਸਿਰ ਮੱਥੇ ਤੇ ਹੈ ਤੇ ਮਹਾਰਾਜ ਅੱਗੇ ਅਰਦਾਸ ਕਰਦੇ ਹਾਂ ਵੀ ਇਹ ਪ੍ਰੋਗਰਾਮ ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਕਰੇ। ਤੇ ਦਾਸ ਆਪਣੇ ਵੱਲੋਂ, ਆਪਣੇ ਭਰਾਵਾਂ ਵੱਲੋਂ ਆਈ ਹੋਈ ਸੰਗਤ ਦਾ ਤਹਿ ਦਿਲੋਂ ਸ਼ੁਕਰੀਆ ਅਦਾ ਕਰਦਾ ਹੈ ਤੇ ਅਰਦਾਸ ਕਰਦਾ ਵੀ ਇਹ ਸਾਨੂੰ ਹੋਰ ਮਹਾਰਾਜ ਸਮੱਤ ਬਖਸ਼ੇ। ਜਿਹੜੀਆਂ ਕਿ ਤਰੁੱਟੀਆਂ ਭੁੱਲਾਂ ਸਾਡੇ ਕੋਲ ਰਹਿ ਜਾਂਦੀਆਂ ਨੇ, ਅਸੀਂ ਉਹਨਾਂ ਨੂੰ ਪੂਰੀਆਂ ਕਰਨ ਦੀ ਕੋਸ਼ਿਸ਼ ਕਰੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਫਤਿਹ ਵਜਾਓ ਜੀ, ਆਖੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਪੰਜਾਬੀ ਰੇਡੀਓ US ਚੈਨਲ ਦਾ ਬਹੁਤ ਬਹੁਤ ਧੰਨਵਾਦੀ ਹਾਂ, ਜਿਹੜਾ ਇਹ ਸਾਡਾ ਪ੍ਰੋਗਰਾਮ ਨੂੰ ਇਹ ਸਾਰੀ ਦੁਨੀਆ ਤੱਕ ਪਹੁੰਚਾ ਰਿਹਾ। ਇਹਨਾਂ ਦੇ ਬਹੁਤ ਬਹੁਤ ਧੰਨਵਾਦੀ ਹਾਂ। ਤੇ ਵਾਹਿਗੁਰੂ ਦੀ ਕਿਰਪਾ ਦੇ ਨਾਲ ਵਿਆਹ ਪੁਰਬ ਸਾਰੀ ਸੰਗਤ ਬਿਲਗੇ ਦੀ ਤੇ ਇਲਾਕਾ ਨਿਵਾਸੀ ਇਹ 25 ਸਾਲ ਤੋਂ ਸ਼ੁਰੂ ਕੀਤਾ ਸੀ। ਲਗਾਤਾਰ ਸਾਰੇ ਸੇਵਾਦਾਰ ਮਨ ਤਨ ਧਨ ਦੇ ਨਾਲ ਇਹ ਸੇਵਾ ਦੇ ਵਿੱਚ ਹਿੱਸਾ ਪਾਉਂਦੇ ਆ ਤੇ 25 ਸਾਲ ਹੋ ਗਏ ਆ ਅੱਜ। ਤੇ ਸਾਰੇ ਬਹੁਤ ਬਹੁਤ ਵਧਾਈ ਸਾਰੀ ਸੰਗਤ ਨੂੰ ਤੇ ਸਾਰੇ ਇਲਾਕੇ ਦੇ ਨਿਵਾਸੀਆਂ ਵੱਲੋਂ ਤੇ ਸਾਰੇ ਜਗਤ ਨੂੰ ਬਹੁਤ ਬਹੁਤ ਵਧਾਈ ਹੋਵੇ ਗੁਰੂ ਮਹਾਰਾਜ ਦੇ ਵਿਆਹ ਪੁਰਬ ਦੀ। ਤੇ ਅਖੀਰ ਵਿੱਚ ਫਤਿਹ ਗਜਾਓ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਮੈਂ ਪਿੰਡ ਬਿਲਗਾ ਤੇ ਇਲਾਕਾ ਨਿਵਾਸੀਆਂ ਵੱਲੋਂ ਸਾਰੀ ਸੰਗਤ ਦਾ ਬਹੁਤ ਹੀ ਧੰਨਵਾਦੀ ਹਾਂ, ਕਿਉਂਕਿ ਅਸੀਂ 25 ਸਾਲ ਪਹਿਲੋਂ 2000 ਦੇ ਵਿੱਚ ਅਸੀਂ ਜਦੋਂ ਪ੍ਰੋਗਰਾਮ ਇਹ ਸ਼ੁਰੂ ਕੀਤਾ ਸੀ, ਇਹ ਬਹੁਤ ਹੀ ਇਸ ਪ੍ਰੋਗਰਾਮ ਦਾ ਬਹੁਤ ਹੀ ਛੋਟਾ ਦਾਇਰਾ ਸੀ। ਕੁਝ ਲਿਮਟਿਡ ਬੰਦਿਆਂ ਨੇ ਇਸ ਪ੍ਰੋਗਰਾਮ ਨੂੰ ਸ਼ੁਰੂ ਕੀਤਾ ਸੀ, ਪਰ ਅੱਜ 25 ਸਾਲ ਬਾਅਦ ਇਹ ਪ੍ਰੋਗਰਾਮ ਇੰਨਾ ਮਸ਼ਹੂਰ ਹੋ ਗਿਆ ਕਿ ਇਸ ਦਾ ਕੋਈ ਵੀ ਅੰਦਾਜ਼ਾ ਨਹੀਂ ਲਾਇਆ ਜਾ ਸਕਦਾ ਵੀ ਸੰਗਤ ਜਿੰਨੀ ਵੀ ਇਲਾਕੇ ਦੀ ਸੀ, ਕੁਝ ਇੱਥੋਂ ਵੀ ਲੋਕਲ ਸੰਗਤ ਵੀ, ਕੁਝ ਇੰਟਰਨੈਸ਼ਨਲ ਲੈਵਲ ਤੇ ਵੀ ਸੰਗਤ ਬਹੁਤ ਮਤਲਬ ਹਾਈ ਲੈਵਲ ਤੇ ਇਸ ਪ੍ਰੋਗਰਾਮ ਨਾਲ ਜੁੜ ਚੁੱਕੀ ਆ ਕਿ ਜਿਹਦਾ ਕੋਈ ਵੀ ਅੰਦਾਜ਼ਾ ਨਹੀਂ ਲਾਇਆ ਜਾ ਸਕਦਾ। ਸੋ ਇਸ ਕਰਕੇ ਅਸੀਂ ਸਾਰੀ ਸੰਗਤ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਕਿ ਜਿਹੜਾ ਇਸ ਪ੍ਰੋਗਰਾਮ ਨੂੰ ਇੰਨੇ ਹਾਈ ਲੈਵਲ ਤੱਕ ਲੈ ਕੇ ਗਏ ਆ। ਵਾਹਿਗੁਰੂ ਜੀ ਕਾ ਖਾਲਸਾ।